हर गुण गावो सदा सुपाई। सदा सुभाई। मन चिंदे सगले फल पावो। सगले फल पावो। जी के संग सहाई। जी के संग सहाई। गुरपुर चरनी लाया। गुरपुर चरनी लाया। हर संग सहाय पाया। हर संग सहाई पाया। गुरपुर चरनी लाया। गुरपुर चरनी लाया। नारायण प्राण आधारा। नयन प्राण आधारा। हम संत जना रे नारा। संत जनारे नारा। पतित पुनीत कर लीने। भगत पुनीत कर लीने। कर कृपा हर जस दीने। कर कृपा हर जस दीन। दीने। गुरपुर चरनी लाया। गुरपुर चरनी लाया। हर
ਸਾਹਿਬਾ ਕੌਣ ਜਾਣੈ ਗੁਣ ਤੇਰੇ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਕਹਿ ਨਾ ਜਾਣੀ ਓ ਗੁਣ ਮੇਰੇ ਇਹ ਨ ਜਾਣੀ ਔਗਣ ਮੇਰੇ ਕੌਣ ਜਾਣੈ ਗੁਣ ਤੇਰੇ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਤਤ ਕੀ ਮਾਈ ਬਾਪ ਤਤ ਤੇਰਾ ਕਿਦੋਂ ਖਾਵੋ ਹਮਿਆਏ ਤਤ ਕੀ ਮਾਈ ਬਾਪ ਤਤ ਤੇਰਾ ਕਿਤੋਂ ਥਾਵੋ ਹਮ ਆਏ ਅਗਨ ਬਿੰਬ ਜਲ ਪੀਤਰ ਨਿਪਜੇ ਕਾਹੇ ਕੰਮ ਉਪਾਏ ਅਗਨ ਬਿੰਬ ਜਲ ਪੀਤਰ ਨਿਪਜੇ ਕਾਹੇ ਕੰਮ ਉਪਾਏ ਅਗਨ ਬਿੰਬ ਜਲ ਪੀਤਰ ਨਿਪਜੇ ਕਾਹੇ ਕੰਮ ਉਪਾਏ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਕੇਤੇ ਰੁਖ ਬਿਰਖ ਹਮ ਚੀਨੇ ਕੇਤੇ ਪਛੂ ਉਪਾਏ ਕੇਤੇ ਰੁਖ ਬਿਰਖ ਹਮ ਕੀਨੇ ਕੇਤੇ ਪਸ਼ੂ ਉਪਾਏ ਕੇਤੇ ਨਾਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਕੇਤੇ ਨਾਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਕੇਤੇ ਨਾਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਹਟ ਪਟਣ ਵਿੱਚ ਮੰਦਰ ਪੰਨੈ ਕਰ ਚੋਰੀ ਕਰ
ਕਰ ਚੋਰੀ ਘਰ ਆਵੇ ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਾਂਚ ਪਾਵੇ ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਾਂਚ ਪਾਵੇ ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਾਂਚ ਪਾਵੇ ਮੇਰੀ ਸਾਹਿਬਾ ਕੌਣ ਜਾਣੈ ਗੁਣ ਤੇਰੇ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਤਟ ਤੀਰਥ ਹਮ ਨਭ ਖੰਡ ਦੇਖੇ ਹਟ ਪਟਣ ਬਾਜਾਰਾ ਤਟ ਤੀਰਥ ਹਮ ਨਭ ਖੰਡ ਦੇਖੇ ਅਟ ਪਟਨ ਬਾਜਾਰਾ ਲੈ ਕੇ ਤਕੜੀ ਤੋਲਣ ਲਾਗਾ ਖਟ ਹੀ ਮੈਂ ਬਣਦਾ ਲੈ ਕੇ ਤਕੜੀ ਤੋਲਣ ਲਾਗਾ ਘਟ ਹੀ ਮੈਂ ਬਣਦਾਰਾ ਲੈ ਕੇ ਤਕੜੀ ਤੋਲਣ ਲਾਗਾ ਖਟ ਹੀ ਮੈਂ ਬਣਦਾਰਾ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਚੇਤਾ ਸਮੁੰਦ ਸਾਗਰ ਨੀਰ ਭਰਿਆ ਤੇ ਔਗਣ ਚੇਤਾ ਸਮੁੰਦਰ ਸਾਗਰ ਵੀਰ ਭਰਿਆ ਏਤੇ ਆਂਗਣ ਹਮਾਰੇ ਦਇਆ ਕਰੋ ਕਿਛ ਮੇਰੇ ਉਪਾਵੋ ਡੁੱਬਦੇ ਪਰਤਾਰੇ ਦਇਆ ਕਰੋ ਕਿਛ ਮਿਹਰ ਪਾਵੋ ਡੁੱਬਦੇ ਕਰਤਾਰੇ ਦਇਆ ਕਰੋ ਕਿਛ ਮੇਰ ਪਾਵੋ ਡੁੱਬਦੇ ਪਰਤਾਰੇ ਮੇਰੀ ਸਾਹਿਬਾ ਕੌਣ ਜਾਣੈ ਗੁਣ ਤੇਰੇ ਮੇਰੇ ਸਾਹਿਬਾ ਕੌਣ ਜਾਣੈ ਤੇਰੇ ਜੀੜਾ ਅਗਨ ਬਰਾਬਰ ਤਪੈ ਪੀਤਰ ਵਗੈ ਕਾਤੀ ਬੜਾ ਮਰਤ ਪੈ ਪ੍ਰਣਵਤ ਨਾਨਕ ਹੁਕਮ ਪਛਾਣੈ ਸੁਖ ਹੋਵੇ ਦਿਨ ਰਾਤੀ
प्रणवत नानक हुक्म पछाणै, सुख होवे दिन राती। मेरे साहिबा कौन जाने गुण तेरे, मेरे साहिबा गुण तेरे, कह न जानी अवगुण मेरे। कौन जाने गुण ते मेरे साहिबा, कौन जाने गुण तेरे, कौन जाने गुण तेरे, कौन जाने गुण तेरे। वाहिगुरु। इतनी सेवा प्रवान करना ਦਿੱਤੇ ਸਮੇਂ ਦੀ ਸਮਾਪਤੀ ਹੈ। ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਇਤਨੀ ਹੀ ਬੇਨਤੀ ਹੈ ਕਿ ਭਾਈ ਸਮਾਂ ਕੱਢਿਆ ਕਰੀਏ, ਬੈਠਿਆ ਕਰੀਏ, ਕਿਉਂਕਿ ਜਿਸ ਮਰਿਆਦਾ ਦੇ ਵਿੱਚ ਆਪਾਂ ਬੈਠੇ ਆ ਨਾ, ਇਹ ਗੁਰੂ ਦੀ ਮਰਿਆਦਾ ਹੈ। ਇਹ ਕਿਸੇ ਜਥੇਬੰਦੀ ਦਾ ਪ੍ਰੋਗਰਾਮ ਨਹੀਂ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਦਿੱਤੀ ਮਰਿਆਦਾ ਹੈ। ਜਦੋਂ ਇਤਿਹਾਸ ਵੱਲ ਨਿਗਾਹ ਮਾਰਦੇ ਆ ਨਾ, ਧੰਨ ਗੁਰੂ ਅਮਰਦਾਸ ਪਿਤਾ ਮਹਾਰਾਜ ਜੀਆਂ ਦੇ ਬਾਬਾ ਦਾਤੂ ਜੀ ਲੱਤ ਮਾਰਦੇ ਨੇ। ਜਦੋਂ ਲੱਤ ਮਾਰਦੇ ਨੇ ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਤੁਸੀਂ ਗੁਰੂ ਪੁੱਤਰ ਹੋ, ਤੁਹਾਡੇ ਸੱਟ ਤਾਂ ਨਾ ਲੱਗੀ। ਹੋਰ ਇਤਿਹਾਸ ਦੇ ਵਿੱਚ ਬਹੁਤ ਘਟਨਾਵਾਂ ਨੇ, ਪਰ ਜਦੋਂ ਧੰਨ ਗੁਰੂ ਹਰਿਰਾਏ ਸਾਹਿਬ ਪਿਤਾ ਮਹਾਰਾਜ ਜੀ ਬਾਬੇ ਰਾਮ ਰਾਏ ਨੂੰ ਔਰੰਗਜ਼ੇਬ ਦੇ ਦਰਬਾਰ ਭੇਜਦੇ ਨੇ ਨਾ, ਕੇਵਲ 2 ਸ਼ਬਦ ਬਦਲੇ ਨੇ। ਜਿੱਥੇ ਮਿੱਟੀ ਮੁਸਲਮਾਨ ਕੀ, ਉੱਥੇ ਮਿੱਟੀ ਬੇਈਮਾਨ ਦੀ ਕਿਹਾ। ਤੇ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ ਮੇਰੇ ਮੱਥੇ ਨਾ ਲੱਗੀ, ਜਿੱਧਰ ਮੂੰਹ ਉਧਰ ਚਲਿਆ ਜਾ। ਇਹਦਾ ਭਾਵ ਪਤਾ ਕੀ ਹੈ? ਗੁਰੂ ਸਾਹਿਬ ਕਹਿੰਦੇ ਗੁਰ ਕੀ ਨਿੰਦਾ ਸੁਣੈ ਨਾ ਕਾਨ, ਕਿ ਭਾਈ ਇੱਥੇ ਆਪਣਾ ਫਰਜ਼ ਸਮਝਦੇ ਆ ਹਾਜ਼ਰੀ ਭਰਿਆ ਕਰੀਏ। ਜਿਤਨਾ ਵੀ ਸਮਾਂ ਵੱਧ ਤੋਂ ਵੱਧ ਹਾਜ਼ਰੀਆਂ ਭਰਿਆ ਕਰੋ, ਕਿਉਂਕਿ ਗੁਰੂ ਨੇ ਵਡਿਆਈ ਬਖਸ਼ਣੀ ਹੈ, ਕਾਰਜ ਗੁਰੂ ਦਾ ਹੈ। ਜਿਵੇਂ ਨਾ ਕਹਿੰਦੇ ਕਿਸੇ ਜੰਗਲ ਵਿੱਚ ਅੱਗ ਲੱਗ ਗਈ, ਜਦੋਂ ਜੰਗਲ ਦੇ ਵਿੱਚ ਅੱਗ ਲੱਗੀ ਸਭ ਨੂੰ ਭੱਜ ਨੱਠ ਪੈ ਗਈ। ਇੱਕ ਚਿੜੀ ਆਵੇ, ਉਹ ਆਪਣੀ ਚੁੰਝ ਦੇ ਵਿੱਚ ਪਾਣੀ ਲੈ ਕੇ ਆਵੇ, ਚੁੰਝ ਨਾਲ ਪਾਣੀ ਪਾਈ ਜਾਵੇ, ਤੇ ਸਾਰੇ ਜਾਨਵਰ ਹੱਸਣ ਲੱਗ ਗਏ। ਉਹ ਕਹਿੰਦੇ ਭਲਾ ਤੇਰੇ ਐਨੇ ਕੁ ਪਾਣੀ ਨਾਲ ਅੱਗ ਬੁਝਣ ਲੱਗੀ ਆ? ਤੇ ਚਿੜੀ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦੀ ਮੈਨੂੰ ਵੀ ਪਤਾ ਮੇਰੇ ਐਨੇ ਕੁ ਨਾਲ ਅੱਗ ਨਹੀਂ ਬੁਝਣੀ, ਪਰ ਇੱਕ ਨਾ ਇੱਕ ਦਿਨ ਅੱਗ ਬੁਝੂਗੀ ਜ਼ਰੂਰ। ਜਿੱਦਣ ਅੱਗ ਬੁਝੂਗੀ ਨਾ, ਉਦਣ ਮੇਰਾ ਨਾਮ ਅੱਗ ਲਾਉਣ ਵਾਲਿਆਂ 'ਚ ਨਹੀਂ, ਅੱਗ ਬੁਝਾਉਣ ਵਾਲਿਆਂ 'ਚ ਆਊਗਾ। ਇਸ ਕਰਕੇ ਗੁਰਮੁਖੋ ਆਪਾਂ ਹਾਜ਼ਰੀ ਭਰਿਆ ਕਰੀਏ, ਕਿਉਂਕਿ ਇਹ ਗੁਰੂ ਸਾਹਿਬ ਨੇ ਵਡਿਆਈ ਦਿੱਤੀ ਹੈ। ਉਹਨਾਂ ਸਿੰਘਾਂ ਨੇ ਵੀ ਬਰੀ ਹੋਣਾ। ਤੇ ਗੁਰੂ ਸਾਹਿਬ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਈ, ਰਾਮ ਕਸੌਟੀ ਸੋਸ ਹੈ ਜੋ ਮਰਜੀ ਵਾ ਹੋਏ। ਸੋ ਭਾਈ ਹਾਜ਼ਰੀ ਭਰਿਆ ਕਰੋ। ਫਿਰ ਜਦੋਂ ਵੀ ਸਮਾਂ ਬਣਿਆ ਆਪ ਜੀ ਦੇ ਦਰਸ਼ਨ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਬਲਜਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ, ਤੇ ਉਹਨਾਂ ਜਿਸੇ ਪਾਸੋਂ ਆਪ ਜੀ ਨੇ ਬਹੁਤ ਹੀ ਰਸ ਭਿੰਨਾ ਕੀਰਤਨ ਸਰਵਣ ਕੀਤਾ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਖਰੜ ਤੋਂ ਆ ਕੇ ਕਈ ਵਾਰ ਇੱਥੇ ਹਾਜ਼ਰੀ ਭਰ ਕੇ ਗਏ ਹੈ। ਸੋ ਆਸ ਕਰਦੇ ਗਾਂ ਵਾਸਤੇ ਵੀ ਇਸ ਤਰ੍ਹਾਂ ਹੀ ਜਿਥੇ ਸਮੇਤ ਹਾਜ਼ਰੀਆਂ ਲਵਾਉਣਗੇ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਵਾਲਾ ਗੁਰਸਿੱਖੀ ਜੀਵਨ ਬਖਸ਼ੀ ਕਰਨ। ਤੇ ਮੈਂ ਹੁਣ ਬੇਨਤੀ ਕਰਾਂ ਭਾਈ ਦਵਿੰਦਰ ਸਿੰਘ ਭੁੱਲਰ, ਪਿੰਡ ਭੈਣੀ ਮੀਆਂ ਖਾਨ, ਗੁਰਦਾਸਪੁਰ ਤੋਂ, ਉਹ ਆਪ ਜੀ ਨੂੰ ਸ਼ਬਦ ਦੁਆਰਾ ਨਿਹਾਲ ਕਰਨਗੇ। ਸੋ ਇਹਨਾਂ ਪਾਸੇ ਸ਼ਬਦ ਸੁਣੀਏ। ਤੇ ਉਹਨਾਂ ਤੋਂ ਬਾਅਦ ਭਾਈ ਗਗਨਦੀਪ ਸਿੰਘ ਜੀ ਮੁੱਲਾਪੁਰ ਤੋਂ, ਉਹ ਆਪ ਜੀ ਨੂੰ ਗੁਰੂ ਵਿਚਾਰਾਂ ਦੁਆਰਾ ਨਿਹਾਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਕਿ ਫਤਿਹ ਨੂੰ ਜਰਾ ਗੱਜ ਕੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ ਭਜਾਈ ਸਤਿਗੁਰ ਆਪ, ਫਤਿਹ ਵਿੱਚ ਸਤਿਗੁਰ ਦਾ ਪ੍ਰਤਾਪ। ਸਾਰੇ ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨਿਆ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਸਾਡੇ ਖੇਤ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੋ ਸੰਗਤਾਂ ਆਸੇ-ਪਾਸੇ ਤੁਰੀਆਂ ਫਿਰਦੀਆਂ ਹਨ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਪੰਡਾਲ ਵਿੱਚ ਆ ਕੇ ਬੈਠਿਆ ਕਰੋ, ਕਿਉਂਕਿ ਤੁਹਾਡੀ ਜਿਹੜੀ ਹਾਜ਼ਰੀ ਆ ਉਹ ਪੰਡਾਲ ਵਿੱਚ ਆਇਆ ਹੀ ਲੱਗਣੀ ਆ। ਲੰਗਰ ਪਾਣੀ ਛਕੋ, ਲੰਗਰ ਪਾਣੀ ਛਕਣ ਤੋਂ ਬਾਅਦ ਚ ਪੰਡਾਲ ਵਿੱਚ ਆ ਕੇ ਸੱਜਿਆ ਕਰੋ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਕਿ ਆ ਕੇ ਪੰਡਾਲ ਵਿੱਚ ਜ਼ਰੂਰ ਸੱਜਿਆ ਕਰੋ। ਆਪਾਂ ਅੱਗੇ ਵੀ ਇੱਕ ਬੇਨਤੀ ਕੀਤੀ ਸੀ ਕਿ ਪੰਜਾਬ ਦੇ ਵਿੱਚ 12,937 ਪਿੰਡ ਹਨ, 12,937 ਪਿੰਡ ਹਨ ਤੇ ਜੇਕਰ ਹਰ ਪਿੰਡ ਦੇ 5-5 ਸਰੀਰ ਇਸ ਮੋਰਚੇ ਵਿੱਚ ਆ ਜਾਣ, ਜਿਸ ਦਿਨ 12,937 ਪਿੰਡਾਂ ਦੇ 5-5 ਜੀ ਵੀ ਇਸ ਮੋਰਚੇ ਵਿੱਚ ਆ ਗਏ, ਉਸੇ ਦਿਨ ਸਾਡੀ ਫਤਿਹ ਹੋ ਜਾਊਗੀ। ਕਿਉਂਕਿ ਸੁੱਤੀਆਂ ਜ਼ਮੀਰਾਂ ਨੂੰ ਜਗਾਉਣਾ ਬਹੁਤ ਹੀ ਜ਼ਰੂਰੀ ਆ। ਐਦਾਂ ਭਾਵੇਂ ਅਸੀਂ ਜਿੰਨੇ ਮਰਜ਼ੀ ਧਰਨੇ ਲਾਈ ਜਾਵਾਂਗੇ, ਜਿੰਨਾ ਚਿਰ ਸਾਡੀ ਜ਼ਮੀਰ ਸਾਰਿਆਂ ਦੀ ਜਾਗਦੀ ਨਹੀਂ ਆ, ਕਿਉਂਕਿ ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਇਸ ਧਰਤੀ ਤੇ ਕਲਗੀਧਰ ਪਾਤਸ਼ਾਹ ਦੇ ਲਾਲਾਂ ਦਾ ਖੂਨ ਡੁੱਲਿਆ ਹੋਇਆ ਆਜ਼ਾਦੀ ਵਾਸਤੇ। ਇਸ ਕਰਕੇ ਸ਼ਾਇਰ ਨੇ ਲਿਖਿਆ, ਕਹਿੰਦਾ ਤੇਰੇ ਲਾਲਾਂ ਦਾ ਖੂਨ ਜੇ ਡੁੱਲਦਾ ਨਾ, ਸਿਰ ਸਿੱਖੀ ਅੱਜ ਨਾ ਤਾਜ ਰਹਿੰਦਾ। ਤਾਲੇ ਟੁੱਟਦੇ ਕਦੇ ਨਾ ਗੁਲਾਮੀਆਂ ਦੇ, ਦੇਸ਼ ਅੱਜ ਵੀ ਓਏ ਮਤਾਜ ਰਹਿੰਦਾ। ਨੌਵੇਂ ਪਾਤਸ਼ਾਹ ਜੀ ਜੇ ਬਲੀਦਾਨ ਨਾ ਦਿੰਦੇ, ਤੇ ਜੰਜੂ ਲਾਉਣ ਦਾ ਅੱਜ ਵੀ ਰਿਵਾਜ ਰਹਿੰਦਾ। ਦਸਮ ਪਿਤਾ ਸਰਬੰਸ ਨਾ ਵਾਰਦਾ ਜੇ, ਤੇ ਅੱਜ ਵੀ ਮੁਗਲਾਂ ਦਾ ਰਾਜ ਰਹਿੰਦਾ, ਤੇ ਅੱਜ ਵੀ ਮੁਗਲਾਂ ਦਾ ਰਾਜ ਰਹਿੰਦਾ। ਇੱਕ ਆਪਾਂ ਛੋਟਾ ਜਿਹਾ ਸ਼ਬਦ ਲਿਖਿਆ ਕਿ ਜਿੰਨਾ ਚਿਰ ਸਾਡੀ ਜ਼ਮੀਰ ਨਹੀਂ ਜਾਗਦੀ ਉਹਨਾਂ ਚਿਰ ਅਸੀਂ ਜਿੰਨੇ ਮਰਜ਼ੀ ਰੋਸ ਕਰੀ ਜਾਈਏ, ਧਰਨੇ ਲਾਈ ਜਾਈਏ, ਕਿਉਂਕਿ ਆਪਾਂ ਧਰਨੇ ਲਾਉਣ ਇਸ ਟਾਈਮ ਤੇ ਥੋੜੇ ਆ ਸਰੀਰ। ਸਾਨੂੰ ਸਾਰਿਆਂ ਦੀ ਏਕੇ ਦੀ ਲੋੜ ਆ। ਸਾਡਾ ਜਿਹੜਾ ਪੰਥ ਆ ਉਹਨੂੰ ਇਕੱਠਾ ਹੋਣਾ ਪੈਣਾ। ਲਿਖਿਆ ਹੈ, ਕਰੀ ਜਾਵੋ ਰੋਸ ਭਾਵੇਂ ਲਾਈ ਜਾਵੋ ਧਰਨੇ, ਐਦਾਂ ਨਹੀਂ ਉਹ ਮਸਲੇ ਕਿਸੇ ਨੇ ਹੱਲ ਕਰਨੇ।
ਕਰੀ ਜਾਵੋ ਰੋਸ ਭਾਵੇਂ ਲਾਈ ਜਾਵੋ ਧਰਨੇ, ਏਦਾਂ ਨਹੀਂ ਉਹ ਮਸਲੇ ਕਿਸੇ ਨੇ ਹੱਲ ਕਰਨੇ। ਏਦਾਂ ਨਹੀਂ ਉਹ ਮਸਲੇ ਕਿਸੇ ਨੇ ਹੱਲ ਕਰਨੇ, ਏਦਾਂ ਨਹੀਂ ਉਹ ਮਸਲੇ ਕਿਸੇ ਨੇ ਹੱਲ ਕਰਨੇ। ਗੱਲ ਪੁੱਛੋਗੇ ਤਾਂ ਕੋਈ ਨਾ ਜਵਾਬ ਆਊਗਾ, ਗੱਲ ਪੁੱਛੋਗੇ ਤਾਂ ਕੋਈ ਨਾ ਜਵਾਬ ਆਊਗਾ। ਜਿਸ ਦਿਨ ਸੁੱਤੀ ਪਈ ਜ਼ਮੀਰ ਜਾਗ ਪਈ, ਮੈਂ ਕਿਹਾ ਉਸੇ ਦਿਨ ਖਾਲਸੇ ਦਾ ਰਾਜ ਆਊਗਾ। ਜਿਸ ਦਿਨ ਸੁੱਤੀ ਪਈ ਜ਼ਮੀਰ ਜਾਗ ਪਈ, ਮੈਂ ਕਿਹਾ ਉਸੇ ਦਿਨ ਸੱਚਾ ਸੁੱਚਾ ਰਾਜ ਆਊਗਾ। ਮੈਂ ਕਿਹਾ ਉਸੇ ਦਿਨ ਸੱਚਾ ਸੁੱਚਾ ਰਾਜ ਆਊਗਾ। ਜੇਕਰ ਅੱਜ ਤੁਸੀਂ ਕੀਤਾ ਨਾ ਏਕਾ ਜੀ, ਕੱਲੇ ਬੰਦੇ ਦਾ ਨਹੀਂ ਓਏ ਕੋਈ ਠੇਕਾ ਜੀ। ਕੱਲੇ ਬੰਦੇ ਦਾ ਨਹੀਂ ਓਏ ਕੋਈ ਠੇਕਾ ਜੀ, ਕੱਲੇ ਬੰਦੇ ਦਾ ਨਹੀਂ ਓਏ ਕੋਈ ਠੇਕਾ ਜੀ। ਜੇਕਰ ਅੱਜ ਤੁਸੀਂ ਕੀਤਾ ਨਾ ਏਕਾ ਜੀ, ਕੱਲੇ ਬੰਦੇ ਦਾ ਨਹੀਂ ਓਏ ਕੋਈ ਠੇਕਾ ਜੀ। ਕੱਲੇ ਬੰਦੇ ਦਾ ਨਹੀਂ ਓਏ ਕੋਈ ਠੇਕਾ ਜੀ, ਕੱਲੇ ਬੰਦੇ ਦਾ ਨਹੀਂ ਓਏ ਕੋਈ ਠੇਕਾ ਜੀ। ਆਓ ਰਲ ਬੈਠੋ ਕਰਾਵਾਂ ਤੁਹਾਨੂੰ ਚੇਤਾ ਜੀ, ਪੈ ਗਿਆ ਏ ਸਾਡਾ ਸਰਕਾਰ ਨਾਲ ਪੇਚਾ ਜੀ। ਪੈ ਗਿਆ ਏ ਸਾਡਾ ਸਰਕਾਰ ਨਾਲ ਪੇਚਾ ਜੀ, ਪੈ ਗਿਆ ਏ ਸਾਡਾ ਸਰਕਾਰ। ਨਾਲ ਪੇਚਾ ਜੀ। ਆਓ ਰਲ ਬੈਠੋ ਕਰਾਵਾਂ ਤੁਹਾਨੂੰ ਚੇਤਾ ਜੀ, ਪੈ ਗਿਆ ਏ ਸਾਡਾ ਸਰਕਾਰ ਨਾਲ ਪੇਚਾ ਜੀ। ਪੈ ਗਿਆ ਏ ਸਾਡਾ ਸਰਕਾਰ ਨਾਲ ਪੇਚਾ ਜੀ, ਪੈ ਗਿਆ ਏ ਸਾਡਾ ਸਰਕਾਰ ਨਾਲ ਪੇਚਾ ਜੀ। ਜਦੋਂ ਹਰ ਕੋਈ ਮੁੜ ਕੇ ਪਿਆਰ ਆਊਗਾ, ਜਦੋਂ ਹਰ ਕੋਈ ਮੁੜ ਕੇ ਪੰਜਾਬ ਆਊਗਾ। ਜਿਸ ਦਿਨ ਸੁੱਤੀ ਪਈ ਜ਼ਮੀਰ ਜਾਗ ਪਈ, ਮੈਂ ਕਿਹਾ ਉਸੇ ਦਿਨ ਖਾਲਸੇ ਦਾ ਰਾਜ ਆਊਗਾ। ਜਿਸ ਦਿਨ ਸੁੱਤੀ ਪਈ ਜ਼ਮੀਰ ਜਾਗ ਪਈ, ਮੈਂ ਕਿਹਾ ਉਸੇ ਦਿਨ ਸੱਚਾ ਸੁੱਚਾ ਰਾਜ ਆਊਗਾ। ਮੈਂ ਕਿਹਾ ਉਸੇ ਦਿਨ ਸੱਚਾ ਸੁੱਚਾ ਰਾਜ ਆਊਗਾ। ਓ ਪੁੱਤਰ ਜੇ ਬਣਨਾ ਹੈ, ਓ ਪੁੱਤਰ ਜੇ ਬਣਨਾ ਹੈ ਅੱਗੇ ਆਕਾਰੀ ਜੀ, ਹੋਣਾ ਪਊਗਾ ਤੁਹਾਨੂੰ ਅੰਮ੍ਰਿਤ ਤਾਰੀ ਬਈ। ਹੋਣਾ ਪਊਗਾ ਤੁਹਾਨੂੰ ਅੰਮ੍ਰਿਤ ਤਾਰੀ ਜੀ, ਹੋਣਾ ਪਊਗਾ ਤੁਹਾਨੂੰ ਅੰਮ੍ਰਿਤ ਤਾਰੀ ਜੀ। ਪੁੱਤਰ ਜੇ ਬਣਨਾ ਹੈ ਅੱਗੇ ਆਕਾਰੀ ਜੀ, ਹੋਣਾ ਪਊਗਾ ਤੁਹਾਨੂੰ ਅੰਮ੍ਰਿਤ ਤਾਰੀ ਜੀ। ਹੋਣਾ ਪਊਗਾ ਤੁਹਾਨੂੰ ਅੰਮ੍ਰਿਤ ਤਾਰੀ ਜੀ, ਹੋਣਾ ਪਊਗਾ ਤੁਹਾਨੂੰ ਅੰਮ੍ਰਿਤ ਤਾਰੀ ਜੀ। ਸਿੱਖੀ ਹੋਵੇ ਜਿਹਨੂੰ ਜਾਨੋਂ ਵੱਧ ਪਿਆਰੀ ਜੀ, ਹੋਇਆ ਉਹ ਸੱਜਿਆ ਹੋਵੇਗਾ ਜਿਹੜਾ ਸ਼ਸਤਰ ਤਾਰੀ ਜੀ। ਸੱਜਿਆ ਹੋਵੇਗਾ ਜਿਹੜਾ ਸ਼ਸਤਰ ਤਾਰੀ ਜੀ, ਸੱਜਿਆ ਹੋਵੇਗਾ ਜਿਹੜਾ ਸ਼ਸਤਰ ਤਾਰੀ ਜੀ। ਉਹ ਬਾਜਾਂ ਵਾਲੇ ਦਾ ਉੱਥੇ ਬਾਜ ਆਊਗਾ, ਫਿਰ ਬਾਜਾਂ ਵਾਲੇ ਦਾ ਉੱਥੇ ਬਾਜ ਆਊਗਾ। ਜਿਸ ਦਿਨ ਸੁੱਤੀ ਪਈ ਜ਼ਮੀਰ ਜਾਗ ਪਈ, ਮੈਂ ਕਿਹਾ ਉਸ ਦਿਨ ਖਾਲਸੇ ਦਾ ਰਾਜ ਆਊਗਾ। ਜਿਸ ਦਿਨ ਸੁੱਤੀ ਪਈ ਜ਼ਮੀਰ ਜਾਗ ਪਈ, ਮੈਂ ਕਿਹਾ ਉਸੇ ਦਿਨ ਖਾਲਸੇ ਦਾ ਰਾਜ ਆਊਗਾ। ਮੈਂ ਕਿਹਾ ਉਸੇ ਦਿਨ ਸੱਚਾ ਸੁੱਚਾ ਰਾਜ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਆਪਾਂ ਲਿਖਿਆ ਸੀ ਤੇ ਉਸ ਦਿਨ ਮੇਰੀਆਂ ਦੋਨੋਂ ਬੇਟੀਆਂ ਆਈਆਂ ਸੀ, ਉਹਨਾਂ ਨੇ ਰਿਹਰਸਲ ਚੰਗੀ ਤਰ੍ਹਾਂ ਕੀਤੀ ਸੀ। ਉਹ ਬੇਟੀਆਂ ਮੇਰੀਆਂ ਵੱਡੀਆਂ ਵਾ ਤੇ ਭੁਜੰਗੀ ਮੇਰਾ ਛੋਟਾ ਵਾ, ਪਰ ਚਲੋ ਜੋ ਵੀ ਇਹਨੇ ਕੀਤਾ ਵਧੀਆ ਕਰ ਦਿੱਤਾ। ਸੰਗਤ ਵਿੱਚ ਜਾਣ ਕੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਨਾਲ ਲਿਆਇਆ ਕਰਾਂ ਇੱਥੇ ਤੇ ਸਿੱਖੀ ਬਾਰੇ ਦੱਸਾਂ, ਕਿਉਂਕਿ ਸਾਡੇ ਮਾਪਿਓ ਨੇ ਸਾਨੂੰ ਨਹੀਂ ਦੱਸਿਆ। ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਬੱਚਿਆਂ ਨੂੰ ਸਿੱਖੀ ਇਤਿਹਾਸ ਸਾਰਾ ਹੀ ਸਮਝਾਵਾਂ, ਤੇ ਲੋੜ ਪਵੇ ਤੇ ਸ਼ਾਇਦ ਜੇ ਆਪਾਂ ਨੂੰ ਆਪਣਾ ਆਪ ਵਾਰਨਾ ਪਵੇ ਤੇ ਸਭ ਤੋਂ ਅੱਗੇ ਆਪਾਂ ਹੋਵਾਂਗੇ ਜੀ। ਸਾਡੇ ਸਿੱਖ ਪੰਥ ਨੂੰ ਢਾਹ ਲਾਉਣ ਵਾਸਤੇ ਇਹਨਾਂ ਪਾਪੀਆਂ ਨੇ ਬੜੀਆਂ ਤਗੜੀਆਂ ਚਾਲਾਂ ਚੱਲੀਆਂ। ਪਹਿਲਾਂ ਜਿਹੜੇ ਸਾਡੇ ਚਾਚੇ ਸੀ, ਮੇਰੇ ਚਾਚੇ 7 ਚਾਚੇ ਸੀ, ਇੱਕ ਮੇਰੀ ਭੂਆ ਤੇ 7 ਚਾਚੇ ਸੀ। ਜੇ ਉਹਨਾਂ ਵਿੱਚੋਂ 2 ਨਿਹੰਗਾ ਸਿੰਘਾਂ ਨੂੰ ਆਪਾਂ ਗੁਰੂ ਦੇ ਲੜ ਲਾ ਦਿੰਦੇ ਤੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ 5 ਸਿੰਘ ਫਿਰ ਚਾਚੇ ਮੇਰੇ ਕੋਲ ਬਚ ਜਾਣੇ ਸੀ। ਹੁਣ ਇਸ ਟਾਈਮ ਤੇ ਕੀ ਕੀਤਾ ਉਹਨਾਂ ਨੇ ਦੱਸਤਾ ਕਿ ਤੁਸੀਂ ਇੱਕ ਇੱਕ ਪੁੱਤ ਪੈਦਾ ਕਰੋ। ਜੇਕਰ ਮੇਰਾ ਇੱਕੋ ਪੁੱਤ ਭਜੰਗੀ ਆ ਤੇ ਮੈਂ ਇਹਨੂੰ ਨਿਹੰਗਾ ਸਿੰਘਾਂ ਬਾਰੇ ਗੁਰੂ ਦੇ ਲੜ ਲਾਵਾਂ ਜਾਂ ਪੜਾਵਾਂ ਕਿ ਜਾਂ ਕਿੱਧਰ ਕਰਾਂ। ਦੇਖੋ ਕਿੱਦਾਂ ਦੀ ਚਾਲ ਉਹਨਾਂ ਨੇ ਖੇਡ ਦਿੱਤੀ ਤੇ ਅਸੀਂ ਵੀ ਉਦਾਂ ਹੀ ਚੱਲ ਪਏ ਮਗਰ। ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ। ਮੇਰੇ ਦੇਖੋ ਲੋਕੀ ਕਹਿੰਦੇ ਆ ਕਿ ਹਰੇ ਆਪਾਂ ਕੰਮ ਕਰਾਂਗੇ ਤੇ ਫਿਰ ਸਾਨੂੰ ਕੁਝ ਮਿਲਣਾ। ਇਦਾਂ ਗੁਰੂ ਪਿਆਰੀ ਸਾਧ ਸੰਗਤ ਜੀ ਕੁਝ ਨਹੀਂ ਹੈਗਾ। ਮੈਂ ਇੱਕ ਦਿਹਾੜੀਦਾਰ ਬੰਦਾ ਵਾਂ, ਜੱਟਾਂ ਦਾ ਪੁੱਤ ਵਾਂ। ਚਲੋ ਨਹੀਂ ਮੈਂ ਆਪਣੇ ਘਰ ਚੋਂ ਛਲਿਆ, ਪਰ ਮੈਂ ਦਿਹਾੜੀ ਲਾ ਕੇ ਆਪਣੇ ਬੱਚੇ ਪਾਲਦਾ। ਹੁਣ ਮੈਂ ਦਿਹਾੜੀ ਲਾ ਕੇ ਆਪਣੇ ਘਰ ਆਟਾ ਉਟਾ ਦੇ ਕੇ ਆਇਆ ਸੀ ਕਿ ਜੇਕਰ ਮਹੀਨਾ ਲੱਗ ਜੇ ਤਾਂ ਵੀ ਕੋਈ ਗੱਲ ਨਹੀਂ, 2 ਮਹੀਨੇ ਲੱਗ ਜਾਣਗੇ ਤਾਂ ਵੀ ਕੋਈ ਗੱਲ ਨਹੀਂ। ਹੁਣ ਮੈਂ ਫੇਰ ਜਾਵਾਂਗਾ, ਮੈਂ ਫੇਰ ਜਾ ਕੇ ਦਿਹਾੜੀਆਂ ਲਾ ਕੇ ਉਹਨਾਂ ਨੂੰ ਦੇ ਕੇ ਆਵਾਂਗਾ। ਬਾਕੀ ਅਕਾਲ ਪੁਰਖ
ਸਾਡੇ ਨਾਲ ਆ। ਮੇਰੀ ਸਿੰਘਣੀ ਕਦੀ ਬਿਊਟੀ ਪਾਰਲਰ ਨਹੀਂ ਜਾਂਦੀ। ਮੇਰੀਆਂ 3 ਧੀਆਂ ਵਾ, ਕਦੀ ਬਿਊਟੀ ਪਾਰਲਰ ਪਾਸੇ ਨਹੀਂ ਜਾਂਦੀਆਂ। ਇਸ ਕਰਕੇ ਸਾਡਾ ਖਰਚਾ ਬਹੁਤ ਹੀ ਜ਼ਿਆਦਾ ਘੱਟ ਵਾ। ਸਾਦਾ ਪ੍ਰਸ਼ਾਦਾ ਛਕੀਦਾ। ਮਹਾਰਾਜ ਅਕਾਲ ਪੁਰਖ ਸਾਡੇ ਨਾਲ ਨਾਲ ਹੀ ਰਹਿੰਦੇ ਆ ਜੀ। ਸ਼ਬਦ ਸਾਰੀ ਸੰਗਤ ਨਾਲ ਇੱਕ ਸਾਂਝਾ ਸ਼ਬਦ ਕਰੋ, ਬੋਲਦੇ ਆ ਜੀ। ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤਪਾਨ ਕਰਾ ਕੇ ਸਾਜੇ 5 ਪਿਆਰੇ ਸੀ। ਇੱਕ ਛੋਟਾ ਜਿਹਾ ਸ਼ਬਦ ਸੰਗਤ ਦੇ ਚਰਨਾਂ ਵਿੱਚ ਆ, ਉਸ ਤੋਂ ਬਾਅਦ ਸਮਾਪਤੀ ਆ। ਬਾਜਾਂ ਵਾਲਿਆ ਕਰਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਨਾਲੋਂ ਤੇਰਾ ਆਕਾਰ ਵੱਡਾ। ਕਲਗੀਧਰ ਪਾਤਸ਼ਾਹ ਦੀ ਆਪਾਂ ਸਿਫਤ ਕਰੀਏ ਤੇ ਕਰ ਹੀ ਨਹੀਂ ਸਕਦੇ, ਕਿਉਂਕਿ ਜੇ ਉਹਨਾਂ ਨੂੰ ਆਪਾਂ ਕਵੀਆਂ ਵਾਲੇ ਪਾਸੋਂ ਦੇਖਾਂਗੇ ਤੇ ਉਹ ਸਭ ਤੋਂ ਵੱਡੇ ਕਵੀ ਹਨ। ਜੇਕਰ ਕਲਗੀਧਰ ਪਾਤਸ਼ਾਹ ਨੂੰ ਆਪਾਂ ਨੂੰ ਗੁਰੂਆਂ ਵਾਲੇ ਪਾਸੇ ਵੇਖੀ ਤਾਂ ਉਹ ਗੁਰੂਆਂ ਦਾ ਗੁਰੂ। ਜੇਕਰ ਆਪਾਂ ਉਹਨੂੰ ਦਾਨ ਵਾਲੇ ਪਾਸੇ ਵੇਖੋ ਤੇ ਸਭ ਤੋਂ ਵੱਡਾ ਦਾਨੀ ਕਲਗੀਧਰ ਪਾਤਸ਼ਾਹ। ਲਿਖਾਰੀ ਲਿਖਣ ਲੱਗਾ, ਕਹਿੰਦਾ ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਉਹ ਕਾਗਜ਼ ਕਲਮ ਨਾਲੋਂ ਤੇਰਾ ਆਕਾਰ ਵੱਡਾ। ਜੁਗਾਂ ਤੱਕ ਨਾ ਲੱਥਣਾ ਖਾਲਸੇ ਤੋਂ, ਉਹ ਸਿੱਖ ਕੌਮ ਦੇ ਸਿਰ ਤੇ ਭਾਰ ਵੱਡਾ। ਸਾਡੇ ਸਿਰ ਤੇ ਬਹੁਤ ਵੱਡਾ ਭਾਰ ਚੜਾ ਕੇ ਗਿਆ ਕਲਗੀਧਰ ਪਾਤਸ਼ਾਹ। ਉਹਨਾਂ ਨੇ ਤਾਂ ਸਮੇਂ-ਸਮੇਂ ਆਪਣੀਆਂ ਕਿਸ਼ਤਾਂ ਲਾਈਆਂ। ਪਹਿਲਾਂ 9 ਸਾਲ ਵਿੱਚ ਉਹਨਾਂ ਆਪਣਾ ਬਾਪ ਵਾਰ ਦਿੱਤਾ, ਆਪਣਾ ਆਪ ਵੀ ਇੱਕ ਹਿਸਾਬ ਨਾਲ ਉਹਨਾਂ ਨੇ ਸਾਡੇ ਉੱਤੋਂ ਹੀ ਵਾਰਿਆ। ਆਪਣੀ ਮਾਤਾ ਵਾਰ ਦਿੱਤੀ, ਆਪਣੇ ਬੱਚੇ ਵਾਰ ਦਿੱਤੇ ਸਾਡੇ ਉੱਤੋਂ। ਇਸ ਕਰਕੇ ਸਾਨੂੰ ਸਿੱਖੀ ਸਰੂਪ ਵਿੱਚ ਪੂਰੇ ਆਉਣਾ ਹੀ ਪਏਗਾ। ਜੇ ਨਾ ਆਵਾਂਗੇ ਤੇ ਆਪਾਂ ਫੇਰ ਮਰਾਂਗੇ, ਫੇਰ ਜੰਮਾਂਗੇ, ਫੇਰ ਆਵਾਂਗੇ, ਫੇਰ ਮਰਾਂਗੇ, ਫੇਰ ਜੰਮਾਂਗੇ, ਫੇਰ ਆਵਾਂਗੇ। ਇਸ ਕਰਕੇ ਮੁਕਤੀ ਪਾਉਣ ਦਾ ਇੱਕੋ ਇੱਕ ਰਾਹ ਸਾਹਮਣੇ ਸਾਡਾ ਪਿਓ ਆ। ਜਿੱਦਣ ਆਪਾਂ ਸਹੀ ਤਰ੍ਹਾਂ ਪਿਓ ਮੰਨ ਲਿਆ, ਉਦੋਂ ਆਪਾਂ ਮੁਕਤ ਹੋ ਜਾਵਾਂਗੇ। ਹੋ ਅੰਮ੍ਰਿਤਪਾਨ ਕਰਾ ਕੇ ਸਾਜੇ 5 ਪਿਆਰੇ ਸੀ, ਤਮਰਨ ਦੀ ਖਾਤਰ ਵਾਰੇ ਸਤਿਗੁਰ ਪੁੱਤਰ ਚਾਰੇ ਸੀ। ਅੰਮ੍ਰਿਤਪਾਨ ਕਰਾ ਕੇ ਸਾਜੇ 5 ਪਿਆਰੇ ਸੀ, ਧਰਮ ਦੀ ਖਾਤਰ ਵਾਰੇ ਸਤਿਗੁਰ ਪੁੱਤਰ ਚਾਰੇ ਸੀ। 1.25 ਲੱਖ ਨਾਲ ਇੱਕ ਲੜਾਇਆ ਸੰਤ ਸਿਪਾਹੀ ਨੇ, 1.25 ਲੱਖ ਨਾਲ ਇੱਕ ਲੜਾਇਆ ਸੰਤ ਸਿਪਾਹੀ ਨੇ। ਖਾਲਸਾ ਪੰਥ ਸਜਾਇਆ ਬਾਜਾਂ ਵਾਲੇ ਮਾਹੀ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਮਾਹੀ ਨੇ। ਖਾਲਸਾ ਪੰਥ ਸਜਾਇਆ ਬਾਜਾਂ ਵਾਲੇ ਮਾਹੀ ਨੇ। ਹੋ ਪੜ ਕੇ ਬਾਣੀਆਂ 5 ਤੇ ਅੰਮ੍ਰਿਤ ਨੂੰ ਤਿਆਰ ਕੀਤਾ, ਪੜ ਕੇ ਬਾਣੀਆਂ 5 ਤੇ ਅੰਮ੍ਰਿਤ ਨੂੰ ਤਿਆਰ ਕੀਤਾ। ਵਿਸਾਖੀ ਵਾਲੇ ਦਿਨ ਇਕੱਠ ਲੱਖ ਹਜ਼ਾਰ ਕੀਤਾ, ਵਿਸਾਖੀ ਵਾਲੇ ਦਿਨ ਇਕੱਠ ਲੱਖ ਹਜ਼ਾਰ ਕੀਤਾ। ਉਹ ਨਿਕਲ ਤੰਬੂ ਚੋਂ ਬਾਹਰ ਪੰਜਸਿਰ ਕਹਿੰਦਾ ਚਾਹੀਦੇ, ਨਿਕਲ ਤੰਬੂ ਚੋਂ ਬਾਹਰ ਪੰਜਸਿਰ ਕਹਿੰਦਾ ਹੀ ਚਾਹੀਦੇ। ਖਾਲਸਾ ਪੰਥ ਸਜਾਇਆ ਬਾਜਾਂ ਵਾਲੇ ਮਾਹੀ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਮਾਹੀ ਨੇ। ਖਾਲਸਾ ਪੰਥ ਸਜਾਇਆ ਬਾਜਾਂ ਵਾਲੇ ਮਾਹੀ ਨੇ। ਵਾਹਿਗੁਰੂ। ਅਕਾਲ ਪੁਰਖ ਨੂੰ ਪਾਉਣਾ ਹੁਣ ਬਹੁਤ ਹੀ ਸੌਖਾ ਹੋ ਚੁੱਕਾ, ਜੇ ਤੇ ਆਪਾਂ ਪਾਉਣਾ। ਜੇ ਆਪਾਂ ਨਹੀਂ ਪਾਉਣਾ ਤੇ ਫਿਰ ਬੜੇ ਬਹਾਨੇ। ਫਿਰ ਆਪਾਂ ਕਹਿਣਾ ਕਿ ਜੇ ਸਾਡਾ ਭਜੰਗੀ ਛੋਟਾ ਵਾ, ਥੋੜਾ ਵੱਡਾ ਹੋ ਲੈਂਦੋ ਤੇ ਫਿਰ ਸਿੱਖੀ ਤੇ ਲੜ ਲਾਵਾਂਗੇ। ਮੈਂ ਨਹੀਂ ਮੰਨਦਾ ਕਿ ਜੇਕਰ ਬੱਚਾ ਹੁਣ ਜੇ ਪੜ੍ਹਾਈ ਤੋਂ ਆਪਾਂ ਆਪਣੇ ਗੁਰਲਾਲ ਨੂੰ ਮੈਂ ਪੜ੍ਹਾਈ ਤੋਂ 2-4 ਸਾਲ ਲੰਘਾਦਾ ਤੇ ਮੁੜ ਕੇ ਵੱਡਾ ਹੋ ਕੇ ਫੇਰ ਪੜ੍ਹਾਊਂਗਾ, ਨਹੀਂ ਪੜ੍ਹ ਸਕਦਾ। ਕਿਉਂਕਿ ਇਹਨੂੰ ਆਪਾਂ ਨੂੰ ਛੋਟਿਆਂ ਨੂੰ ਲਾਵਾਂਗੇ, ਦੱਸਾਂਗੇ ਵੀ ਕੀ ਕੀ ਹੋਇਆ ਸਾਡੇ ਸਿੱਖ ਧਰਮ ਵਿੱਚ ਤੇ ਸਾਨੂੰ ਕੀ ਕਰਨਾ ਪੈ ਸਕਦਾ। ਮੈਂ ਇੱਕ ਸੰਗਤ 'ਚ ਵਾਅਦਾ ਕਰਦਾ, ਮੇਰੀ ਸ਼ਕਲ ਦੇਖ ਲਓ, ਜੇਕਰ ਲੋੜ ਪਏਗੀ ਤੇ ਮੈਂ ਸਭ ਤੋਂ ਅੱਗੇ ਹੋਵਾਂਗਾ। ਇਹ ਮੇਰਾ ਗ੍ਰੰਥ ਸਾਹਿਬ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਸਾਰੀ ਸੰਗਤ ਨਾਲ ਵਾਅਦਾ ਆ, ਕਿਉਂਕਿ ਇਹ ਜਿਹੜਾ ਮੋਰਚਾ ਆ ਇਹ ਸਾਡੀ ਅਣਖ ਨੂੰ ਵੰਗਾਰ ਰਹੇ ਆ। ਤੇ ਜਿਹੜੇ ਸਿੰਘ ਸਾਡੇ ਅੰਦਰ ਬੰਦੀ ਸਿੰਘ ਵਾ, ਉਹਨਾਂ ਨੇ ਆਪਣੀ ਸਜ਼ਾ ਜਿਹੜੀਆਂ ਪੂਰੀਆਂ ਕਰ ਲੀਆਂ ਵਾ, ਸੰਵਿਧਾਨ ਦੇ ਮੁਤਾਬਕ ਸਜ਼ਾ ਪੂਰੀਆਂ ਹੋ ਗਈਆਂ ਵਾ। ਇਹ ਲੋਕ ਸੰਵਿਧਾਨ ਨੂੰ ਹੱਥ 'ਚ ਲੈ ਕੇ ਸਿੱਖੀ ਕੌਮ ਨੂੰ ਟਾਰਗੇਟ ਕਰਦੇ ਆ। ਇਹ ਆਪਣਾ ਹਿੰਦੁਸਤਾਨ ਬਣਾਉਣ ਵਾਸਤੇ ਬਹੁਤ ਕਾਲੇ ਆ। ਤੇ ਜੇ ਕਿਤੇ ਆਪਾਂ ਕਹਿ ਦਈਏ ਖਾਲਿਸਤਾਨ ਬਾਰੇ
ਤੇ ਖਾਲਿਸਤਾਨ ਕਿਹਨੂੰ ਕਿਹਾ ਜਾਂਦਾ? ਸੱਚੇ ਸੁੱਚੇ ਰਾਜ ਨੂੰ। ਖਾਲਿਸ ਜਿਹਨੂੰ ਕਹਿ ਰਿਹਾ, ਖਾਲਿਸ ਤੋਂ ਇਹ ਸੱਚਾ ਸੁੱਚਾ ਰਾਜ ਚਾਹੁੰਦੇ ਜਾਂ ਨਹੀਂ? ਅਸੀਂ ਤੇ ਆਪਾਂ ਹੁਣ ਬੇਨਤੀ ਕਰਦੇ ਹਾਂ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਉਹ ਪਰ ਸਾਨੂੰ ਸੱਚਾ ਸੁੱਚਾ ਰਾਜ ਤੇ ਲਿਆ ਦਿਓ। ਹੁਣ ਹੀ ਕੋਈ ਸੱਚਾ ਸੁੱਚਾ ਐਸਾ ਰਾਜ ਜਿਹੜਾ ਰਾਜ ਕਹਿੰਦਾ ਕੁੱਤੇ ਦੇ ਗਲੋਂ ਨਾ ਕੋਈ ਕੈਂਠਾ ਲਾਊਗਾ, ਉਹ ਰਾਜ ਆਉਣਾ ਚਾਹੀਦਾ ਕਿ ਕੁੱਤੇ ਦੇ ਗਲ 'ਚ ਕੈਂਠਾ ਹੋਵੇ ਤੇ ਕਿਸੇ ਨੂੰ ਪਤਾ ਨਾ ਹੋਵੇ ਵੀ ਇਹ ਕੈਂਠਾ ਵਾ ਕਿ ਜਾਂ ਕੀ ਆ। ਇਹ ਜਿਹੜੇ ਲੋਕਾਂ ਨੇ ਇਹਨਾਂ ਨੇ ਬਹੁਤ ਜ਼ਿਆਦਾ ਐਸੀ ਭੁੱਖ ਖਿਲਾਰੀ ਆ, ਸਾਡੇ ਪੰਜਾਬ ਨੂੰ ਸਾਰੇ ਪਾਸਿਓਂ ਘੋਣ ਵਾਂਗੂ ਖਾ ਰਹੇ ਆ। ਮੇਰੀ ਬੇਨਤੀ ਆ ਸਾਰੇ ਹੀ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਕਿ ਆਪਣੇ ਬੱਚਿਆਂ ਦਾ ਥੋੜਾ ਜਿਹਾ ਧਿਆਨ ਰੱਖਿਆ ਕਰੋ। ਜਦੋਂ ਤੁਸੀਂ ਉਹਨੂੰ ਮੋਬਾਈਲ ਫੋਨਦੇ ਹੋ, ਮੋਬਾਈਲ ਵਿੱਚ ਵੇਖੋ ਕਿ ਸਾਡੇ ਬੱਚੇ ਜਿਹੜੀ ਗੇਮ ਖੇਡਦੇ ਆ ਉਹ ਕਿਹੜੀ ਗੇਮ ਖੇਡਣ ਦੇ ਆ, ਉਹਨਾਂ ਨੂੰ ਲਾ ਕੇ ਦਿਆ ਕਰੋ ਗੱਤਕਾ ਸਿੱਖਣ ਦੀਆਂ ਸਿਖਲਾਈਆਂ, ਦਮਾਲਾ, ਜਿੱਦਾਂ ਦਮਾਲਾ ਛੋਟੇ ਛੋਟੇ ਭਜੰਗੀ ਦਮਾਲਾ ਸਜਾਉਂਦੇ ਆ, ਇਦਾਂ ਦੀਆਂ ਉਹਨਾਂ ਨੂੰ ਸਿਖਲਾਈਆਂ ਦਿਆ ਕਰੋ। ਕਿਉਂਕਿ ਸਾਡੇ ਬੱਚੇ ਜੇਕਰ ਸਾਰੇ ਹੀ ਸਿੱਖ ਬਣ ਜਾਣ, ਦਮਾਲੇ ਸਜਾਏ ਹੋਣ, ਸਾਰੇ ਪਿੰਡਾਂ ਵਿੱਚੋਂ 5-5 ਸਿੰਘ ਦਮਾਲੇ ਸਜਾ ਕੇ ਇੱਥੇ ਆ ਜਾਓ, ਉਸੇ ਦਿਨ ਹੀ ਆਪਾਂ ਨੂੰ ਖਾਲਸਾ ਰਾਜ ਮਿਲ ਸਕਦਾ ਜੀ। ਸੋ ਸਾਰੀ ਸੰਗਤ ਸਿਮਰਨ ਕਰੋ, ਸਿਮਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਜਿੰਨੀਆਂ ਬੀਬੀਆਂ ਭੈਣਾਂ ਭਾਈ ਆ, ਜਿੱਥੋਂ ਟਾਈਮ ਮਿਲਦਾ ਲੰਗਰ ਛਕੋ, ਪਹਿਲਾਂ ਲੰਗਰ ਛਕੋ। ਲੰਗਰ ਨਾਲ ਆਪਣਾ ਜੋ ਕਿਸ ਨੂੰ ਚਾਹੀਦਾ ਦੁੱਧ ਛਕੋ, ਜੋ ਜੋ ਛਕ ਸਕਦੇ। ਛਕਣ ਤੋਂ ਬਾਅਦ 'ਚ ਅਕਾਲ ਪੁਰਖ ਦਾ ਸਿਮਰਨ ਜ਼ਰੂਰ ਕਰੋ। ਜਿੰਨਾ ਸਿਮਰਨ ਕਰੋਗੇ ਉਨੀ ਛੇਤੀ ਆਪਾਂ ਜਿੱਤ ਪ੍ਰਾਪਤ ਕਰ ਸਕਦੇ ਆ, ਕਿਉਂਕਿ ਇੱਕ ਨਾਲੇ ਆਪਾਂ ਨੂੰ ਮੌਕਾ ਮਿਲਿਆ। ਆਪਾਂ ਕਹਿ ਨਹੀਂ ਸਕਦੇ ਕਿ ਆਪਾਂ ਨੂੰ ਮੌਕਾ ਨਹੀਂ ਮਿਲਿਆ, ਆਪਾਂ ਨੂੰ ਖੁੱਲਾ ਮੌਕਾ ਮਿਲਿਆ ਵਾ। ਤੇ ਇਸ ਕਰਕੇ ਅਕਾਲ ਪੁਰਖ ਨੂੰ ਸਾਡੇ ਕੋਲ ਆ, ਪਿਓ ਸਾਡਾ ਸਾਡੇ ਕੋਲ ਆ, ਸਿਮਰਨ ਕਰਿਆ ਕਰੋ ਜਿੰਨਾ ਹੋ ਸਕਦਾ। ਆਸੇ ਪਾਸੇ ਨਾ ਤੁਰੇ ਫਿਰੋ। ਮੈਂ ਦੇਖਣ ਡਿਆ ਬਹੁਤ ਜਿਹੜੇ ਮੇਰੇ ਵੀਰ ਵਾ, ਮੇਰੇ ਜਿੰਨੀ ਉਮਰ ਵਾਲੇ, ਇਹ ਸਾਰੇ ਰੋਡ ਤੇ ਤੁਰੇ ਫਿਰਦੇ। ਰੋਡਾਂ ਤੋਂ ਇੱਧਰ ਆਓ, ਪੰਡਾਲ ਵਿੱਚ ਬੈਠਿਆ ਕਰੋ, ਆਪਣੇ ਪਿਓ ਦੇ ਲਾਗੇ ਬੈਠੋ। ਪਿਓ ਨੂੰ ਪਤਾ ਹੋਵੇ ਕਿ ਮੇਰਾ ਪੁੱਤ ਮੇਰੇ ਲਾਗੇ ਬੈਠਾ। ਜੇਕਰ ਪਿਓ ਤੋਂ ਪਰੇ ਪਰੇ ਤੁਰੇ ਫਿਰਾਂਗੇ ਤੇ ਫਿਰ ਪਿਓ ਦਾ ਵੀ ਧਿਆਨ ਸਾਡੇ ਵੱਲ ਨਹੀਂ ਰਹਿੰਦਾ। ਇਸ ਕਰਕੇ ਪਿਓ ਦੀਆਂ ਨਜ਼ਰਾਂ ਵਿੱਚ ਰਹੋ, ਆਪਣੇ ਪਿਓ ਦੀਆਂ ਨਜ਼ਰਾਂ 'ਚ ਰਹੋਗੇ, ਘਾਟਾ ਨਹੀਂ ਖਾਓਗੇ। ਇਹ ਮੇਰਾ ਵਾਅਦਾ ਤੁਹਾਡੇ ਨਾਲ, ਜਿਹੜਾ ਬੰਦਾ ਪਿਓ ਦੀ ਨਜ਼ਰਾਂ 'ਚ ਰਹੂਗਾ ਘਾਟਾ ਨਹੀਂ ਖਾਂਦਾ। ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਦਵਿੰਦਰ ਸਿੰਘ ਭੁੱਲਰ, ਪਿੰਡ ਭੈਣੀ ਮੀਆਂ ਖਾਨ, ਗੁਰਦਾਸਪੁਰ ਤੋਂ। ਸੋ ਇਹਨਾਂ ਨੇ ਆਪਣੇ ਵਿਚਾਰ ਅਤੇ ਗੀਤ ਤੁਹਾਡੇ ਸਾਹਮਣੇ ਰੱਖਿਆ, ਸੋ ਇਹਨਾਂ ਦਾ ਧੰਨਵਾਦ। ਤੇ ਮੈਂ ਬੇਨਤੀ ਕਰਾਂ ਕਿ ਆਪਣੇ ਸਮੇਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂਕਿ ਬਾਕੀ ਵੀ ਜਿਹੜੇ ਬੁਲਾਰੇ ਬਹੁਤ ਹੁੰਦੇ ਆ। ਸੋ ਹੁਣ ਤੁਹਾਡੇ ਸਾਹਮਣੇ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਮੁੱਲਾਂਪੁਰ ਤੋਂ, ਉਹ ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਇਹਨਾਂ ਤੋਂ ਬਾਅਦ ਜਗਸੀਰ ਸਿੰਘ ਸਿੱਧੂਪੁਰ, ਮੈਂ ਬੇਨਤੀ ਕਰਾਂ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਗੁਰਚਰਨ ਸਿੰਘ ਜੀ, ਜਿਹੜੇ ਕਿ ਜਥੇਦਾਰ ਹਵਾਰਾ ਜੀ ਦੇ ਪਿਤਾ ਜੀ ਹੈਗੇ, ਉਹ ਸੰਗਤਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਆ। ਸੋ ਉਹਨਾਂ ਤੋਂ ਆਪਾਂ ਸਰਵਣ ਕਰੀਏ ਤੇ ਉਹਨਾਂ ਤੋਂ ਬਾਅਦ ਭਾਈ ਸਾਹਿਬ ਜੀ ਆਪਣੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਅਗਵਾਈ ਵਿੱਚ ਲੱਗੇ ਕੌਮੀ ਇਨਸਾਫ ਮੋਰਚੇ ਵਿੱਚ ਦੂਰ ਦਰਾਡਿਆਂ ਤੋਂ ਪਹੁੰਚੇ ਹੋਏ ਗੁਰੂ ਰੂਪ ਖਾਲਸਾ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਭਲੀ ਭਾਂਤ ਜਾਣੂ ਕਿ 4 ਮੁੱਦਿਆਂ ਤੇ ਇਨਸਾਫ ਲੈਣ ਲਈ ਸਰਕਾਰਾਂ ਤੋਂ
ਜੋ 7 ਜਨਵਰੀ ਤੋਂ ਚੰਡੀਗੜ੍ਹ ਦੀ ਬਰੂਹਾਂ ਤੇ ਮੋਰਚਾ ਲੱਗਿਆ, ਇਸ 'ਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਤਨ ਮਨ ਧਨ ਨਾਲ ਹਿੱਸਾ ਪਾ ਰਹੀਆਂ। ਪਰੰਤੂ ਜ਼ਿਲ੍ਹਾ ਸਰਕਾਰਾਂ ਤੋਂ ਅਸੀਂ ਇਨਸਾਫ ਲੈਣਾ, ਉਹ ਸਰਕਾਰਾਂ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਬਦੀ ਦਾ ਇਨਸਾਫ ਦੇਣ ਲਈ ਤਿਆਰ ਨਹੀਂ। 4 ਮੁੱਦਿਆਂ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਜਿਸ ਵੀ ਪਵਿੱਤਰ ਗ੍ਰੰਥ, ਭਾਵੇਂ ਉਹ ਕਿਸੇ ਵੀ ਧਰਮ ਦਾ, ਉਹਦੀ ਬੇਅਬਦੀ ਹੁੰਦੀ ਹੈ, ਸਰਕਾਰ ਉਹਦੇ ਖਿਲਾਫ ਸਖਤ ਕਾਨੂੰਨ ਬਣਾਵੇ ਤਾਂ ਕਿ ਉਹ ਦੋਸ਼ੀ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਨਾ ਕਰਨ, ਬੇਅਬਦੀ ਕਰਨ ਦੀ। ਸੋ ਸਰਕਾਰਾਂ ਸਾਨੂੰ ਇਨਸਾਫ ਦੇਣ ਲਈ ਤਿਆਰ ਨਹੀਂ, ਸਗੋਂ ਸਾਡੇ ਕੌਮੀ ਇਨਸਾਫ ਮੋਰਚੇ ਨੂੰ ਦਬਾਉਣ ਲਈ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ, ਗੁੰਮਰਾਹਕੁਨ ਪ੍ਰਚਾਰ ਸਾਡੇ ਖਿਲਾਫ ਕਰ ਰਹੀਆਂ। ਇੱਕ ਆਮ ਸਰਕਾਰ ਵੱਲੋਂ ਅਫਵਾਹ ਫੈਲਾਈ ਗਈ ਹੈ, ਮੈਂ ਉਹਨੂੰ ਕਲੀਅਰ ਕਰਨ ਵਾਸਤੇ ਸੰਗਤਾਂ ਦੇ ਰੂਬਰੂ ਹੋਇਆ ਕਿ ਇਹ ਮੋਰਚਾ 22 ਮਾਰਚ ਨੂੰ ਚੱਕਿਆ ਜਾਵੇਗਾ। ਮੈਂ ਸਪਸ਼ਟ ਕਰ ਦਿਆਂ, ਇੱਕ ਅਰਾਈਵ ਸੇਫ ਆਰਗੇਨਾਈਜੇਸ਼ਨ ਹੈ ਜਿਹਦਾ ਕੋਈ ਆਗੂ ਹੈ ਹਰਮਨ ਸਿੰਘ ਸਿੱਧੂ, ਉਹਨੇ ਇੱਕ ਰਿਟ ਪਟੀਸ਼ਨ ਪਾਈ ਹੈ ਹਾਈ ਕੋਰਟ 'ਚ ਕਿ ਮੈਨੂੰ ਇੱਥੇ ਜਾਂਦਿਆਂ ਕੋਈ ਦਿੱਕਤ ਆਉਂਦੀ ਹੈ, ਮੈਨੂੰ ਫੋਰਟਿਸ ਹਸਪੀਟਲ ਜਾਣਾ ਪੈਂਦਾ। ਅਸੀਂ ਕਲੀਅਰ ਕਰਦੇ ਹਾਂ ਕੌਮੀ ਇਨਸਾਫ ਮੋਰਚੇ ਦੀ ਸਟੇਜ ਤੋਂ ਕਿ ਜਿਸ ਦਿਨ 7 ਜਨਵਰੀ ਨੂੰ ਇਹ ਮੋਰਚਾ ਲੱਗਿਆ, ਅਸੀਂ ਕੋਈ ਵੀ ਕਿਸੇ ਵੀ ਸੜਕ ਨੂੰ ਬਲੌਕ ਨਹੀਂ ਕੀਤਾ ਗਿਆ। ਜਦੋਂ ਅਸੀਂ ਗੁਰਦੁਆਰਾ ਅੰਬ ਸਾਹਿਬ ਤੋਂ ਅਰਦਾਸ ਕਰਕੇ ਤੁਰੇ, ਇੱਥੇ ਜਿੱਥੇ ਬੈਰੀਕੇਡ ਲਾ ਕੇ ਇਹਨਾਂ ਸੜਕਾਂ ਨੂੰ ਪ੍ਰਸ਼ਾਸਨ ਵੱਲੋਂ ਬਲੌਕ ਕੀਤਾ ਗਿਆ। ਸਾਡੇ ਤਾਂ ਚੰਡੀਗੜ੍ਹ ਜਾਣ ਦੀ ਮਨਸਾ ਸੀ, ਸਾਨੂੰ ਜਾਣ ਦਿੰਦੇ ਚੰਡੀਗੜ੍ਹ। ਸੋ ਇਹ ਜਿਹੜੀਆਂ ਸੜਕਾਂ ਬਲੌਕ ਕੀਤੀਆਂ ਗਈਆਂ ਉਹ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ। 9 ਜਨਵਰੀ ਨੂੰ ਸਾਡੀ ਮੀਟਿੰਗ ਹੋਈ ਪ੍ਰਸ਼ਾਸਨ ਨਾਲ, ਉਹ ਕਹਿੰਦੇ ਤੁਸੀਂ ਸੜਕਾਂ ਖਾਲੀ ਕਰ ਦਿਓ। ਅਸੀਂ ਕਿਹਾ ਵੀ ਅਸੀਂ ਇੱਕ ਸੜਕ ਤੇ ਬੈਠਣਾ, ਦੂਜੀ ਤੁਸੀਂ ਖੋਲ ਦਿਓ ਤਾਂ ਕਿ ਜਨਤਾ ਨੂੰ ਪਤਾ ਲੱਗੇ ਵੀ ਇਹ ਮੋਰਚਾ ਕਾਹਦੇ ਵਾਸਤੇ ਲੱਗਿਆ, ਕਿਉਂ ਲੱਗਿਆ, ਸਾਡਾ ਪ੍ਰਚਾਰ ਹੋਵੇਗਾ। ਪਰੰਤੂ ਪ੍ਰਸ਼ਾਸਨ ਉਸ ਤੇ ਰਾਜੀ ਨਹੀਂ ਹੋਇਆ। ਸੋ ਇਹ ਜਿਹੜੀ ਸੜਕ ਨਾਲ ਦੀ ਹੈ, ਇਹ ਪ੍ਰਸ਼ਾਸਨ ਵੱਲੋਂ ਬਲੌਕ ਕੀਤੀ ਗਈ ਹੈ। 22 PS ਚੌਕ ਹੈ ਜਿਹੜਾ, ਉੱਥੋਂ ਜਿਹੜੀ 4 ਸੜਕਾਂ ਜਾਂਦੀਆਂ ਉਹ ਚਾਰੇ ਖੁੱਲੀਆਂ, ਕਿਸੇ ਨੂੰ ਬਲੌਕ ਨਹੀਂ ਕੀਤਾ ਗਿਆ। 7 ਫੇਸ ਗੁਰਦੁਆਰਾ ਸਿੰਘ ਸ਼ਹੀਦਾਂ ਨੂੰ ਸੜਕ ਜਾਂਦੀ ਹੈ, ਉਹ ਖੁੱਲੀ ਹੈ, ਆਮ ਆਵਾਜਾਈ ਚਾਲੂ ਹੈ ਉਸ ਤੇ। ਦੂਜੀ ਸੜਕ ਮਦਨਪੁਰ ਚੌਕ ਨੂੰ ਜਾਂਦੀ ਹੈ, ਆਵਾਜਾਈ ਨਿਰੰਤਰ ਜਾ ਰਹੀ ਹੈ, ਕੋਈ ਉਸ ਨੂੰ ਬਲੌਕ ਨਹੀਂ ਕੀਤਾ ਗਿਆ ਸਾਡੇ ਵੱਲੋਂ। ਦੂਜੀ 22 PS ਸਕੂਲ ਨੂੰ ਜਾਂਦੀ ਹੈ, ਉਹ ਵੀ ਖੁੱਲੀ ਹੈ। ਸੋ ਇਸ ਤਰ੍ਹਾਂ ਦੇ ਗੁੰਮਰਾਹਕੁਨ ਪ੍ਰਚਾਰ 'ਚ ਆਉਣ ਦੀ, ਇਸ ਤੋਂ ਡਰਨ ਦੀ ਕੋਈ ਲੋੜ ਨਹੀਂ। ਸਾਡਾ ਮੋਰਚਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਨੂੰ ਇਹਨਾਂ ਮੁੱਦਿਆਂ ਤੇ ਇਨਸਾਫ ਨਹੀਂ ਮਿਲ ਜਾਂਦਾ। ਬੋਲੇ ਸੋ ਨਿਹਾਲ। ਸਾਡੇ ਬੰਦੀ ਸਿੰਘ ਰਿਹਾ ਹੋ ਕੇ ਸਾਡੇ ਵਿੱਚ ਨਹੀਂ ਆ ਜਾਂਦੇ। ਜਿਨ੍ਹਾਂ 9 ਬੰਦੀ ਸਿੰਘਾਂ ਦੀ ਅਸੀਂ ਰਿਹਾਈ ਦੀ ਮੰਗ ਕਰਦੇ ਹਾਂ, ਇੱਕ ਇੱਕ ਦੀ ਰਿਹਾਈ ਤੱਕ ਮੋਰਚਾ ਜਾਰੀ ਰਹੇਗਾ। ਬੋਲੇ ਸੋ ਨਿਹਾਲ। ਸੋ ਜਿਹੜੀ ਉਹ ਸੱਜਣ ਨੇ ਹਾਈ ਕੋਰਟ 'ਚ ਰਿਟ ਪਟੀਸ਼ਨ ਪਾਈ ਹੈ, ਅਸੀਂ ਕਾਨੂੰਨੀ ਤੌਰ ਤੇ ਵੀ ਉਹਦਾ ਜਵਾਬ ਦੇਣਾ, ਕਿਉਂ ਸਾਡੇ ਵਕੀਲ ਐਡਵੋਕੇਟ ਅਮਰ ਸਿੰਘ ਚਾਲ, ਉਹ ਵੀ ਇੱਕ ਸਾਨੂੰ ਇਸ ਕੌਮੀ ਇਨਸਾਫ ਮੋਰਚੇ ਨੂੰ ਉਸ ਧਿਰ ਬਣਾ ਰਹੇ ਹੈ। ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ ਹੈ ਪੰਜਾਬ ਸਰਕਾਰ ਨੂੰ। ਸੋ ਮੈਂ ਜਿੱਥੇ ਇਹ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ, ਉੱਥੇ ਪੰਜਾਬ ਸਰਕਾਰ ਨੂੰ ਵੀ ਸਾਡੀ
ਇੱਕ ਚੇਤਾਵਨੀ ਹੈ ਵੀ ਜੇ ਇੱਕ ਕੋਰਟ ਦੇ ਆਰਡਰ ਤੇ ਕੋਈ ਇਸ ਤਰ੍ਹਾਂ ਦਾ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਤੀਜੇ ਹੋਰ ਹੀ ਨਿਕਲਣਗੇ, ਕਿਉਂਕਿ ਸਰਕਾਰਾਂ ਦੇ ਇੱਕ ਮੋਰਚਿਆਂ ਨੂੰ ਦਬਾਉਣ ਵਾਸਤੇ ਤਰੀਕੇ ਹੁੰਦੇ ਆ। ਜਦੋਂ ਸਾਡਾ ਕਿਸਾਨੀ ਸੰਘਰਸ਼ ਦਿੱਲੀ ਦੀ ਬਰੂਹਾਂ ਤੇ ਚੱਲਿਆ, ਉੱਥੇ 3 ਪਾਸੇ ਮੋਰਚੇ ਲਾਏ ਗਏ ਸੀ, 3 ਸੜਕਾਂ ਬਲੌਕ ਕੀਤੀਆਂ ਗਈਆਂ ਸੀ। ਉਸ ਸਮੇਂ ਵੀ ਸੁਪਰੀਮ ਕੋਰਟ 'ਚ ਕਈ ਗਏ ਉਹਨਾਂ ਨੂੰ ਖਿਲਾਉਣ ਵਾਸਤੇ, ਪਰੰਤੂ ਜਦੋਂ ਤੱਕ ਉਹ ਸੰਘਰਸ਼ ਜਿੱਤਿਆ ਨਹੀਂ ਗਿਆ, ਕੋਈ ਜ਼ਬਰਦਸਤੀ ਕਰਕੇ ਉੱਥੇ ਸਰਕਾਰਾਂ ਵੱਲੋਂ ਸੜਕ ਨਹੀਂ ਖਿਲਾਈ ਗਈ। ਸੋ ਜਿੱਥੇ ਅਸੀਂ ਹਾਈ ਕੋਰਟ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕੋਈ ਵੀ ਰੋਡ ਬਲੌਕ ਨਹੀਂ ਕੀਤੀ ਗਈ, ਜਿੰਨੀਆਂ ਵੀ ਸੜਕਾਂ ਇੱਥੇ ਜਾਂਦੀਆਂ ਉਹ ਸਾਰੀਆਂ ਖੁੱਲੀਆਂ, ਉੱਥੇ ਤੋਂ ਸੰਗਤਾਂ ਆ ਰਹੀਆਂ। ਸੋ ਇਸ ਤਰ੍ਹਾਂ ਦੇ ਪ੍ਰਚਾਰ ਤੋਂ ਡਰਨ ਦੀ ਕੋਈ ਲੋੜ ਨਹੀਂ। ਆਮ ਅਫਵਾਹ ਫੈਲਾਈ ਜਾ ਰਹੀ ਹੈ ਕਿ ਉਹਨਾਂ ਨੇ ਜ਼ਬਰਦਸਤੀ 22 ਮਾਰਚ ਨੂੰ ਮੋਰਚਾ ਚੁਕਾ ਦੇਣਾ। ਸੰਗਤਾਂ ਥੋੜੀ ਨਿਰਾਸ਼ਾ ਆਈ ਹੈ। ਸੋ ਅਸੀਂ ਇਹ ਸਪਸ਼ਟ ਕਰਨ ਵਾਸਤੇ ਕਿ ਨਿਰਾਸ਼ਾ ਇਸ ਤੋਂ ਡਰਨ ਦੀ ਕੋਈ ਲੋੜ ਨਹੀਂ। ਆਓ ਵਹੀਰਾਂ ਕੱਤ ਕੇ ਆਓ, ਆਪਣਾ ਫਰਜ਼ ਬਣਦਾ, ਕਿਉਂਕਿ ਉਹ ਜਿਨ੍ਹਾਂ ਕੌਮੀ ਯੋਧਿਆਂ ਦੀ ਅਸੀਂ ਰਿਹਾਈ ਦੀ ਗੱਲ ਕਰ ਰਹੇ ਹਾਂ, ਉਹਨਾਂ ਨੇ ਕੌਮ ਵਾਸਤੇ ਕਾਰਜ ਕੀਤਾ। ਅੱਜ ਕੌਮ ਦਾ ਫਰਜ਼ ਬਣਦਾ ਉਹਨਾਂ ਨਾਲ ਡਟ ਕੇ ਖੜੇ। ਸੋ ਆਉਣ ਵਾਲੇ ਦਿਨਾਂ ਵਿੱਚ ਮੇਰੀ ਸੰਗਤਾਂ ਨੂੰ ਅਪੀਲ ਹੈ, ਦੇਸ਼ ਵਿਦੇਸ਼ ਦੀਆਂ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਕੇ ਇੱਥੇ ਵੀ ਜਿੰਨੇ ਉਹ ਇੱਥੇ ਪਹੁੰਚਣ। ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਕਿ ਪ੍ਰਸ਼ਾਸਨ ਕਹਿ ਰਿਹਾ ਮੋਹਾਲੀ ਦੀਆਂ ਸੰਗਤਾਂ ਆਮ ਇੱਥੇ ਆ ਰਹੀਆਂ, ਮੋਰਚੇ 'ਚ ਹਾਜ਼ਰੀ ਭਰ ਰਹੀਆਂ, ਉਹ ਬੜੀ ਖੁਸ਼ੀ ਨਾਲ ਇੱਥੇ ਹਾਜ਼ਰੀ ਲਵਾ ਰਹੀਆਂ। ਜਿਹੜੀਆਂ ਸੰਗਤਾਂ ਇਸ ਮੋਰਚੇ ਦੀ ਹਮਾਇਤ ਕਰ ਰਹੀਆਂ, ਉਹ ਇਸ ਦਾ ਵਿਰੋਧ ਕਿਸ ਤਰ੍ਹਾਂ ਕਰ ਸਕਦੀਆਂ? ਸੋ ਇਹ ਸਰਾਸਰ ਗਲਤ ਪ੍ਰਚਾਰ ਹੈ। ਸਾਨੂੰ ਇਸ ਪ੍ਰਚਾਰ ਤੋਂ ਸੁਚੇਤ ਹੋਣ ਦੀ ਲੋੜ ਹੈ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰੀ ਲਵਾਈਏ। ਦੂਜਾ, ਇੱਕ ਇਸ ਕੌਮੀ ਇਨਸਾਫ ਮੋਰਚੇ ਦੀ ਸਟੇਜ ਤੋਂ ਇੱਕ ਨੌਜਵਾਨ ਜਿਹੜਾ ਕਬੱਡੀ ਪ੍ਰਮੋਟਰ ਸੀ ਜਸਦੇਵ ਸਿੰਘ ਗੋਲਾ, ਜਿਸ ਦਿਨ ਤੋਂ 7 ਜਨਵਰੀ ਤੋਂ ਇਹ ਮੋਰਚਾ ਲੱਗਿਆ, ਲਗਾਤਾਰ ਦੁੱਧ ਦੀ ਸੇਵਾ ਨਿਭਾ ਰਿਹਾ ਸੀ। ਆਪਣੀ ਇਨੋਵਾ ਗੱਡੀ ਵਿੱਚ 3-4 ਕੁਇੰਟਲ ਦੁੱਧ ਲੈ ਕੇ ਇੱਥੇ ਪਹੁੰਚਦਾ ਸੀ, ਹਾਜ਼ਰੀ ਲਵਾਉਂਦਾ ਸੀ। ਉਹਦਾ 9 ਮਾਰਚ ਨੂੰ ਐਕਸੀਡੈਂਟ ਹੋ ਗਿਆ, ਉਹ ਚੜਾਈ ਕਰ ਗਿਆ। ਸੋ ਸਾਨੂੰ ਬੜੇ ਅਫਸੋਸ ਦੀ, ਪਰਿਵਾਰ ਨਾਲ ਸਾਡੀ ਪੂਰੀ ਹਮਦਰਦੀ ਹੈ ਕੌਮੀ ਇਨਸਾਫ ਮੋਰਚੇ ਵਿੱਚ, ਕਿਉਂਕਿ ਉਹਦੇ ਜਾਣ ਨਾਲ ਕੌਮੀ ਇਨਸਾਫ ਮੋਰਚੇ ਨੂੰ ਵੀ ਘਾਟਾ ਪਿਆ। ਉੱਥੇ ਅਸੀਂ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਯੋਧੇ ਨੂੰ, ਜਿਹੜਾ ਸੇਵਾ ਭਾਵਨਾ ਨਾਲ ਇੱਥੇ ਸੇਵਾ ਕਰ ਰਿਹਾ ਸੀ, ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਉਹਨਾਂ ਦਾ ਭੋਗ ਦਾ 1-2 ਦਿਨ 'ਚ ਕਲੀਅਰ ਹੋ ਜਾਵੇਗਾ। ਅਸੀਂ ਜਾ ਕੇ ਭੋਗ ਤੇ ਵੀ ਹਾਜ਼ਰੀ ਲਵਾਉਣੀ ਹੈ। ਸੋ ਅਸੀਂ ਉਸ ਜਸਦੇਵ ਸਿੰਘ ਗੋਲਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪਰਿਵਾਰ ਨਾਲ ਪੂਰੀ ਹਮਦਰਦੀ ਹੈ। ਸੋ ਇਹਨਾਂ ਬੇਨਤੀਆਂ ਤੇ ਜ਼ਰੂਰ ਧਿਆਨ ਦੇਣਾ, ਕਿਉਂਕਿ ਸਾਨੂੰ ਕੋਈ ਡਰਨ ਦੀ ਲੋੜ ਨਹੀਂ। ਸਰਕਾਰਾਂ ਨਾਲ ਇਹ ਸਾਡੇ ਮੋਰਚੇ ਲੱਗਦੇ ਆਏ ਹੈ। ਜੇ ਆਪਣਾ ਪੁਰਾਣਾ ਇਤਿਹਾਸ ਦੇਖੀਏ, ਸੋ ਵਹੀਰਾਂ ਘੱਤ ਕੇ ਇਸ ਮੋਰਚੇ ਵਿੱਚ ਸ਼ਾਮਲ ਹੋਈਏ ਤੇ ਆਪਾਂ ਸਰਕਾਰਾਂ ਤੋਂ ਆਪਣੇ ਹੱਕ ਲੈ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਾਪੂ ਗੁਰਚਰਨ ਸਿੰਘ ਜੀ, ਜਹੇਦਾਰ ਜਗਤਾਰ ਸਿੰਘ ਜੀ ਹਵਾਰਾ ਦੇ ਪਿਤਾ ਜੀ, ਜਿਨ੍ਹਾਂ ਨੇ ਕਿ ਆਪ ਜੀ ਨੂੰ ਸੰਦੇਸ਼ ਦਿੱਤਾ ਕਿ ਭਾਈ ਸੜਕਾਂ ਜਿਹੜੀਆਂ ਉਹ ਸੰਗਤਾਂ ਨੇ ਨਹੀਂ ਬੰਦ ਕੀਤੀਆਂ, ਸੰਗਤਾਂ ਤਾਂ ਹੁਣ ਵੀ ਤਿਆਰ ਹੈ, ਸੜਕਾਂ ਖੋਲ੍ਹ ਦੇਣ, ਸੰਗਤਾਂ ਚੰਡੀਗੜ੍ਹ ਚਲੇ ਜਾਣਗੀਆਂ ਸੰਦੇਸ਼ ਦੇਣ ਵਾਸਤੇ ਆਪਣਾ। ਸੋ ਇਸ ਕਰਕੇ ਇਹ ਸੜਕਾਂ ਸਰਕਾਰਾਂ ਨੇ ਬੰਦ ਕੀਤੀਆਂ ਤੇ ਇੱਕ ਪਾਸੇ ਜਿਹੜੀਆਂ ਸੰਗਤਾਂ ਬੈਠੀਆਂ, ਦੂਆ ਪਾਸਾ ਅਜੇ ਵੀ ਖੁੱਲ੍ਹਾ ਹੈਗਾ। ਸੋ ਇਸ ਕਰਕੇ ਇਹ ਜਿਹੜਾ ਮੋਰਚਾ ਹੈਗਾ, ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰਪ੍ਰਸਤੀ ਹੇਠ ਲੱਗਿਆ ਹੈ। ਸੰਗਤਾਂ ਉਦੋਂ ਤੱਕ ਬੈਠਣਗੀਆਂ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਇਨਸਾਫ ਦੇ ਦੇਣ, ਸੰਵਿਧਾਨ ਮੁਤਾਬਕ ਸਾਰੇ ਜਿਹੜੇ ਹੈ
ਇਹ ਸਾਡੇ ਚਾਰੇ ਮਸਲੇ ਸੰਵਿਧਾਨ ਤਾਂ ਸਹੀ ਹੈ, ਸਾਨੂੰ ਦੇ ਦੇਣ ਤੇ ਅਸੀਂ ਘਰੇ ਚੱਲ ਜਾਣਾ, ਅਸੀਂ ਇੱਥੇ ਬੈਠ ਹੀ ਕਰਨਾ। ਕੋਈ ਵਿਹਲੇ ਥੋੜ੍ਹੀ ਸਿੱਖ ਇੱਥੇ। ਇਸ ਕਰਕੇ ਇਹ ਸਰਕਾਰਾਂ ਜਿਹੜੀਆਂ ਗਲਤ ਨੀਤੀਆਂ ਚੱਲ ਰਹੀਆਂ ਹੈਗੀਆਂ ਤੋ ਉਹਨਾਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਕਿ ਜਿਹੜੇ ਸਿੱਖ ਹੈ ਇਹ ਵੀ ਭਾਰਤ ਦੇ ਵਾਸੀ ਹੈਗੇ, ਇਹ ਕੋਈ ਬਾਹਰੋਂ ਨਹੀਂ ਚੱਲ ਕੇ ਆਏ। ਸਭ ਤੋਂ ਵੱਧ ਕੁਰਬਾਨੀਆਂ ਸਿੱਖ ਕੌਮ ਦੀਆਂ ਹੈਗੀਆਂ ਜਿਨ੍ਹਾਂ ਦੇ ਨਾਲ ਅੱਜ ਧੱਕਾ ਹੋ ਰਿਹਾ ਹੈਗਾ। ਸੋ ਕਿਸੇ ਨੂੰ ਡਰਨ ਦੀ ਲੋੜ ਨਹੀਂ, ਆਪਾਂ ਵੱਧ ਤੋਂ ਵੱਧ ਇੱਥੇ ਹਾਜ਼ਰੀਆਂ ਭਰੀਏ ਤੇ ਮੋਰਚੇ ਨੂੰ ਜਿਹੜਾ ਸਫਲ ਬਣਾਈਏ। ਹੁਣ ਭਾਈ ਸਾਹਿਬ ਜੀ ਆਪਾਂ ਦੇ ਨਾਲ ਗੁਰੂ ਵਿਚਾਰਾਂ ਸਾਂਝਾ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਹ ਸਿਵਾ ਬਰ ਮੋਹਿ ਹੈ, ਸੁਭ ਕਰਮਨ ਤੇ ਕਬਹੂ ਨਾ ਡਰੋ, ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸਚੈ ਕਰ ਆਪਣੀ ਜੀਤ ਕਰੋ। ਇੱਕ ਸਿੱਖ ਹਉ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤਉ ਉਚਰੋ। ਜਬ ਆਵ ਕੀ ਔਧ ਨਿਦਾਨ ਬਨੈ, ਅਤ ਹੀ ਰਨ ਮੈਂ ਤਬ ਜੂਝ ਮਰੋ। ਅਤ ਹੀ ਰਣ ਮੈਂ ਤਬ ਜੂਝ ਮਰੋ। ਪਰਮ ਸਨਮਾਨਯੋਗ ਪਰਮ ਪੂਜਨੀਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਸਤਿਗੁਰੂ ਪਾਤਸ਼ਾਹ ਜੀ ਦੀ ਰਹਿਨਮਾਈ ਦੇ ਵਿੱਚ ਚੱਲ ਰਹੇ ਕੌਮੀ ਇਨਸਾਫ ਮੋਰਚੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 2 ਮਹੀਨਿਆਂ ਤੋਂ ਗੁਰੂ ਪਿਆਰਿਓ ਉੱਪਰ ਦਾ ਸਮਾਂ ਹੋ ਚੁੱਕਾ ਹੈ। ਇਨਸਾਫ ਦੀ ਲੜਾਈ ਚੱਲ ਰਹੀ ਹੈ। ਹਰ ਇੱਕ ਇਨਸਾਫ ਪਸੰਦ ਪ੍ਰਾਣੀ ਉਹ ਕਿਸੇ ਵੀ ਸੰਸਥਾ ਧਰਮ ਮਜ਼ਹਬ ਦੇ ਨਾਲ ਸੰਬੰਧਿਤ ਹੈ, ਉਹ ਇਸ ਕੌਮੀ ਇਨਸਾਫ ਦੇ ਵਿੱਚ ਇਨਸਾਫ ਮੋਰਚੇ ਦੇ ਵਿੱਚ ਜਿੱਥੇ ਸ਼ਮੂਲੀਅਤ ਕਰ ਰਿਹਾ ਹੈ, ਉਥੇ ਤਨ ਮਨ ਧਨ ਦੇ ਨਾਲ ਸਹਿਯੋਗ ਵੀ ਕਰ ਰਿਹਾ ਹੈ। ਕਿਉਂਕਿ ਇਹ ਮੋਰਚਾ ਉਹਨਾਂ ਗੁਰਮੁਖ ਪਿਆਰੀਆਂ ਰੂਹਾਂ ਜਿਨ੍ਹਾਂ ਗੁਰੂ ਦੇ ਪਿਆਰ ਵਿੱਚ ਆਪਣੇ ਇਸ ਵਤਨ ਦੇ ਉਜਲੇ ਭਵਿੱਖ ਹਿੱਤ ਨੌਜਵਾਨੀ ਨੂੰ ਬਚਾਉਣ ਲਈ ਜਾਨਾਂ ਤੇ ਖੇਡੇ ਕੁਰਬਾਨੀਆਂ ਕੀਤੀਆਂ, ਵਿੱਚੋਂ ਜਿਹੜੇ ਸਿੰਘ ਸ਼ਹੀਦ ਨਹੀਂ ਹੋਏ, ਗ੍ਰਿਫਤਾਰ ਹੋ ਗਏ, ਫੜੇ ਗਏ, ਜੇਲ੍ਹਾਂ ਵਿੱਚ ਡੱਕ ਛੱਡੇ, ਜੋ ਇਸ ਦੇਸ਼ ਦੇ ਕਾਇਦੇ ਕਾਨੂੰਨ ਬਣੇ ਨੇ ਉਹਨਾਂ ਅਨੁਸਾਰ ਸਜ਼ਾਵਾਂ ਹੋਈਆਂ ਤੇ ਗੁਰੂ ਪਿਆਰਿਓ ਉਹ ਸਜ਼ਾਵਾਂ ਜਿਹੜੀਆਂ ਨੇ ਪੂਰੀਆਂ ਹੋ ਚੁੱਕੀਆਂ ਨੇ, ਪਰੰਤੂ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਤੇ ਅਸੀਂ ਵੇਖ ਰਹੇ ਹਾਂ ਕਿ 1995 ਦੇ ਕਰੀਬ ਜੋ ਇਹ ਹਾਦਸੇ ਹੋਏ,
ਕਹਿਰ ਢਹਿ ਰਿਹਾ ਸੀ, ਕਹਿਰ ਹੋ ਰਿਹਾ ਸੀ। ਪੰਜਾਬ ਦੀ ਸਿੱਖ ਨੌਜਵਾਨੀ ਨੂੰ ਨਸਲ ਕੁਸ਼ ਕੀਤਾ ਜਾ ਰਿਹਾ ਸੀ, ਨਸਲ ਕੁਸ਼ੀ ਕੀਤੀ ਜਾ ਰਹੀ ਸੀ। ਗੁਰੂ ਪਿਆਰਿਓ, ਆਵਾਜ਼ ਬੁਲੰਦ ਕੀਤੀ ਗਈ, ਸਮੇਂ-ਸਮੇਂ ਨਾਲ ਦਲੀਲਾਂ ਅਪੀਲਾਂ ਕੀਤੀਆਂ ਗਈਆਂ, ਪਰ ਨਹੀਂ ਕਿਸੇ ਨੇ ਸੁਣੀ। ਤਾਂ ਫਿਰ ਇਹਨਾਂ ਗੁਰੂ ਕੇ ਪਿਆਰਿਆਂ ਨੇ, ਲਾਡਲੇ ਯੋਧਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੁਕਮ ਤੇ ਸਨੱਧਬੱਧ ਹੋਣਾ ਕੀਤਾ, ਹਥਿਆਰਬੰਦ ਸੰਘਰਸ਼ ਕੀਤਾ, ਜਿਹਦੇ ਵਿੱਚ ਵੱਡੇ ਵੱਡੇ ਜ਼ੁਲਮ ਕਰਨ ਵਾਲਿਆਂ ਨੂੰ ਸਦਾ ਦੀ ਨੀਂਦ ਸਵਾਇਆ। ਇਹ ਜ਼ੁਲਮਕਾਰਾਂ ਦੀ ਮਾਂ ਬਣੇ ਬੈਠੇ ਉਸ ਸਮੇਂ ਦੇ ਇਹ ਪੰਜਾਬ ਦੇ ਮੁੱਖ ਮੰਤਰੀ ਕਹਾਉਂਦੇ ਬੇਅੰਤ ਸਿਉ ਨੇ। ਗੁਰੂ ਪਿਆਰਿਓ, ਇਹ ਸਭ ਕੁਝ ਕਰਾਇਆ ਤੇ ਜਿਹਦੇ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਨਾਲ ਗੁਰੂ ਕੇ ਯੋਧਿਆਂ ਭਾਈ ਸਾਹਿਬ ਭਾਈ ਦਿਲਾਵਰ ਸਿੰਘ ਜੀ, ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ ਰਾਜਵਾੜਾ, ਇਸੇ ਤਰ੍ਹਾਂ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ। ਸੋ ਗੁਰੂ ਪਿਆਰਿਓ, ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਭਿਓਰਾ, ਜਿਨ੍ਹਾਂ ਦੀਆਂ ਤਸਵੀਰਾਂ ਅਸੀਂ ਸਟੇਜ ਤੇ ਵੇਖ ਰਹੇ ਹਾਂ, ਤੇ ਇਹਨਾਂ ਵਿੱਚੋਂ ਸਿੰਘਾਂ ਨੇ ਪਲਾਨ ਦੇ ਨਾਲ ਇਸ ਮੁੱਖ ਮੰਤਰੀ ਨੂੰ ਧੁਰ ਦੀ ਟਿਕ ਦਿੱਤੀ। ਭਾਈ ਸਾਹਿਬ ਭਾਈ ਦਿਲਾਵਰ ਸਿੰਘ ਜੀ, ਉਹਨਾਂ ਕੁਰਬਾਨੀ ਕੀਤੀ ਤੇ ਉਸੇ ਕੇਸ ਦੇ ਵਿੱਚ ਗੁਰੂ ਪਿਆਰਿਓ ਇਹਨਾਂ ਯੋਧਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਕੁਝ ਅਜਿਹੇ ਯੋਧੇ ਜਿਨ੍ਹਾਂ ਨੂੰ ਕੇਵਲ ਸ਼ੱਕ ਦੇ ਆਧਾਰ ਤੇ ਸ਼ੰਕੇ ਬਣੇ ਨੇ, 20-20 ਸਾਲ 25-25 ਸਾਲ ਹੋ ਗਏ, ਸ਼ੰਕੇ ਨਹੀਂ ਇਹਨਾਂ ਦੇ ਨਿਵਰਤ ਹੋ ਸਕੇ, ਇਹ ਦੋਸ਼ ਨਹੀਂ ਸਿੱਧ ਕਰ ਸਕੇ। ਤੇ ਕਿੱਡੀ ਬੇਇਨਸਾਫੀ। ਸਮਾਂ ਗੁਰੂ ਪਿਆਰਿਓ ਬਹੁਤ ਘੱਟ ਹੈ ਮੇਰੇ ਕੋਲ ਤੇ ਬੁਲਾਰੇ ਬਹੁਤ ਜ਼ਿਆਦਾ ਨੇ, ਇਸ ਕਰਕੇ ਮੈਂ ਜੇ ਇਹਨੂੰ ਚੰਗੀ ਤਰ੍ਹਾਂ ਸਮਝੀਏ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਗੱਲ ਸ਼ੁਰੂ ਕਰਨੀ ਪੈਂਦੀ ਹੈ, ਤੇ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਕਰਨੀ ਪੈਂਦੀ ਹੈ। ਸ਼ਹਾਦਤਾਂ ਹੋਈਆਂ, ਬਾਅਦ ਵਿੱਚ ਗੁਰੂ 6ਵੇਂ ਪਾਤਸ਼ਾਹ ਮੀਰੀ ਪੀਰ ਦੇ ਮਾਲਕ ਦੀ ਗੱਲ ਹੁੰਦੀ ਹੈ। ਫਿਰ 7ਵੇਂ ਪਾਤਸ਼ਾਹ, 8ਵੇਂ ਪਾਤਸ਼ਾਹ, 9ਵੇਂ ਪਾਤਸ਼ਾਹ ਜੀ ਦੀ ਕੁਰਬਾਨੀ, ਦਸ਼ਮੇਸ਼ ਪਿਤਾ ਜੀ ਨੇ ਖਾਲਸਾ ਪੰਥ ਦੀ ਸਾਜਣਾ, 14 ਵੱਡੇ ਜੰਗ, ਤੇ ਇਸੇ ਤਰ੍ਹਾਂ ਗੁਰੂ ਪਿਆਰਿਓ ਇਹ ਇਨਸਾਫ ਕਰਨਾ ਖਾਲਸੇ ਨੂੰ ਮਹਾਰਾਜ ਦੇ ਗਏ। ਜੋਤੀ ਜੋਤ ਸਮਾ ਗਏ ਔਰ ਜਾਂਦੇ ਬਚਨ ਕਰ ਗਏ ਸੀ, ਆਤਮਾ ਗ੍ਰੰਥ ਚ ਤੇ ਸਰੀਰ ਪੰਥ ਚ। ਤੇ ਇਸ ਲਈ ਉਹ ਗੁਰੂ ਕੇ ਯੋਧੇ ਗੁਰੂ ਸਾਹਿਬ ਜੀ ਦਾ ਇਹ ਬਚਨ ਪੂਰਿਆਂ ਕਰਦਿਆਂ ਹੋਇਆਂ, ਇਨਸਾਫ ਕਰਦੇ ਕਰਦੇ ਆਪਣੀਆਂ ਜਵਾਨੀਆਂ ਜੇਲ੍ਹਾਂ ਵਿੱਚ ਗੁਰੂ ਪਿਆਰਿਓ ਕੱਟ ਚੁੱਕੇ ਨੇ। ਅਜੇ ਮੁੱਛ ਫੁੱਟਦੀ ਸੀ, ਮੁਸ਼ੇਰੇ ਫੁੱਟ ਰਹੇ ਸੀ ਜਦੋਂ ਇਹ ਯੋਧੇ ਜੇਲ੍ਹਾਂ ਵਿੱਚ ਗਏ। ਅੱਜ ਦਾੜੀਆਂ ਚਿੱਟੀਆਂ ਹੋਣ ਤੇ ਆਈਆਂ ਨੇ ਗੁਰੂ ਪਿਆਰਿਓ। ਤੇ ਇਹ ਉਹ ਦੇਸ਼ ਹੈ ਜਿਸ ਨੂੰ ਆਜ਼ਾਦ ਕਰਨ ਲਈ ਸਾਡੇ ਪੁਰਖਿਆਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ। 100 ਦੇ ਵਿੱਚੋਂ 94 ਸਿਰ ਗੁਰੂ ਪਿਆਰਿਓ ਇਸ ਪੰਜਾਬ ਦੀ ਧਰਤੀ ਤੇ ਜੰਮੇ ਜਾਇਆਂ ਦਿੱਤੇ ਐ, ਉਹ ਗੁਰੂ ਕੇ ਸਿੱਖਾਂ ਦਿੱਤੇ ਐ, ਤੇ ਇਹ ਮੁਲਕ ਆਜ਼ਾਦ ਹੋਇਆ।
ਆਜ਼ਾਦ ਹੁੰਦਿਆਂ ਹੀ ਸਾਡੇ ਉੱਤੇ ਅਜਿਹੇ ਗੁਰੂ ਪਿਆਰਿਓ ਬਿਆਨ ਕਰ ਦਿੱਤੇ, ਚਿੱਠੀਆਂ ਕੱਢ ਦਿੱਤੀਆਂ, ਤੇ ਉਦੋਂ ਤੋਂ ਫਿਰ ਧਰਨੇ ਸ਼ੁਰੂ ਹੋ ਗਏ। ਆ ਪਿੱਛੇ ਬੁਲਾਰਾ ਬੋਲ ਰਿਹਾ ਸੀ ਵੀ ਧਰਨਿਆਂ ਮੁਜ਼ਾਹਰਿਆਂ ਨਾਲ ਕੁਝ ਨਹੀਂ ਹੁੰਦਾ। ਗੁਰੂ ਪਿਆਰਿਓ ਕਹਿੰਦੇ ਜ਼ਮੀਰ ਜਗਾਉਣੀ ਚਾਹੀਦੀ ਹੈ, ਸੁੱਤੀ ਜ਼ਮੀਰ ਜਾਗੇ। ਆ ਜਿਹੜਾ ਧਰਨਾ ਲੱਗਾ ਏ ਇਹ ਇਸ ਗੱਲ ਦੀ ਗਵਾਹੀ ਭਰ ਰਿਹਾ ਏ, ਸਬੂਤ ਹੈ ਵੀ ਸਾਡੀ ਜ਼ਮੀਰ ਜਾਗੀ ਹੈ, ਜ਼ਮੀਰ ਜਾਗੀ ਹੈ। ਜਿਉਂ ਗੁਰੂ ਪਿਆਰਿਓ 1947 ਤੋਂ ਹੀ 48 ਤੋਂ ਇਹ ਧਰਨੇ ਮੁਜ਼ਾਹਰੇ ਚੱਲੀ ਜਾਂਦੇ ਆ। ਉਹ ਭਾਵੇਂ ਪੰਜਾਬੀ ਸੂਬੇ ਦੀਆਂ ਗੱਲਾਂ ਹੋਣ, 1955 ਦੀ ਘਟਨਾ ਹੋਵੇ, ਤੇ ਉਦੋਂ ਬਾਅਦ ਸਮੇਂ-ਸਮੇਂ ਤੇ ਕੁਰਬਾਨੀਆਂ, ਫਿਰ ਜਾ ਕੇ 66 ਦੇ ਵਿੱਚ ਸੂਬਾ ਬਣਿਆ, 84 ਦੀਆਂ ਗਥਾਵਾਂ, ਕਿਤੇ ਗੱਲ ਮੁੱਕਦੀ ਹੈ। ਚੱਪੇ ਚੱਪੇ ਤੇ ਸਾਡੇ ਸ਼ਹੀਦ ਸ਼ਹੀਦੀਆਂ ਪਾ ਗਏ ਨੇ, ਤੇ ਕਹਿੰਦੇ ਅਸੀਂ ਆਜ਼ਾਦ ਮੁਲਕ ਦੇ ਵਸਿੰਦੇ ਨਹੀਂ। ਗੁਰੂ ਪਿਆਰਿਓ ਅਸੀਂ ਕੱਲ ਵੀ ਗੁਲਾਮ ਸੀ ਤੇ ਅੱਜ ਵੀ ਗੁਲਾਮ ਆ, ਪਰ ਸਿੱਖ ਕਦੇ ਗੁਲਾਮੀ ਬਰਦਾਸ਼ਤ ਨਹੀਂ ਕਰਦਾ। ਇਸ ਕਰਕੇ ਇਹ ਮੋਰਚੇ ਲੱਗੇ ਨੇ। ਭਾਈ ਸਾਹਿਬ ਭਾਈ ਜਥੇਦਾਰ ਹਵਾਰਾ ਜੀ ਦੇ ਪਿਤਾ ਜੀ ਇਹ ਹੁਣੇ ਕਹਿ ਕੇ ਗਏ ਨੇ ਵੀ ਮਤਾ ਕੋਈ ਭੁਲੇਖੇ ਵਿੱਚ ਇਹ ਗੱਲ ਆਪਣੇ ਮਨ ਅੰਦਰ ਲੈ ਆਵੇ ਵੀ ਸ਼ਾਇਦ ਮੋਰਚਾ ਹੁਣ ਚੱਕਿਆ ਜਾਵੇਗਾ। ਅਫਵਾਹਾਂ ਉੱਡ ਰਹੀਆਂ ਨੇ। ਗੁਰੂ ਪਿਆਰਿਓ ਜੇ ਅਜਿਹੇ ਸਾਡੇ ਆਗੂ ਹੋਣ ਅੱਗੇ ਹੋ ਕੇ ਤੇ ਆਪਣੇ ਬੋਲਾਂ ਤੇ ਦ੍ਰਿੜ ਰਹਿਣ ਤਾਂ ਸਾਰੀ ਕੌਮ ਇਹਨਾਂ ਦੇ ਪਿੱਛੇ ਹੈ। ਜਿੱਥੇ ਇਹ ਕਹਿ ਰਹੇ ਨੇ ਉੱਥੇ ਆਉਂਦੀ ਹੈ ਕੌਮ। ਕਿੰਨੀ ਸੰਗਤ ਜੁੜ ਬੈਠੀ ਹੈ, ਰੋਜ਼ਾਨਾ ਹਾਜ਼ਰੀਆਂ ਭਰਦੇ ਆ। ਸੋ ਗੁਰੂ ਪਿਆਰਿਓ ਇਹ ਇਹਨਾਂ ਦੇ ਬੋਲ ਨੇ। ਜਿੱਦੇ ਕੋਈ ਬੋਲ ਤੋਂ ਖਿਸਕਦਾ ਹੈ ਉਹਦੇ ਕੌਮ ਨੂੰ ਗੁਰੂ ਪਿਆਰਿਓ ਬਹੁਤ ਦੁੱਖ ਹੁੰਦਾ ਹੈ, ਉਦੋਂ ਕਿੰਨਾ ਪਿੱਛੇ ਅਸੀਂ ਪੈ ਜਾਂਦੇ ਹਾਂ। ਇਸ ਕਰਕੇ ਅਸੀਂ ਸਦਾ ਹੀ ਅਰਦਾਸ ਕਰਦੇ ਹਾਂ, ਰੋਜ਼ਾਨਾ ਅਸੀਂ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹ ਮੋਰਚਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਮਸਕਾਰ ਅਰਦਾਸ ਕਿ ਪਾਤਸ਼ਾਹ ਇਸ ਮੋਰਚੇ ਨੂੰ ਸਫਲਤਾ ਬਖਸ਼ਣੀ। ਸਫਲਤਾ ਉਪਰੰਤ ਹੀ ਇਹ ਮੋਰਚਾ ਚੜ੍ਹਦੀ ਕਲਾ ਵਿੱਚ ਜੈਕਾਰੇ ਲਾਉਂਦਾ ਹੋਇਆ, ਅਰਦਾਸਾਂ ਕਰਦਾ ਹੋਇਆ, ਆਪ ਜੀ ਦਾ ਸ਼ੁਕਰਾਨਾ ਕਰਦਾ ਹੋਇਆ ਹਰ ਇੱਕ ਪ੍ਰਾਣੀ ਸਿੱਖ ਆਪਣੇ ਘਰਾਂ ਨੂੰ ਜਾਵੇ। ਗੱਜ ਕੇ ਫਤਿਹ ਬੁਲਾਓ। ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਜਕ ਹੈ ਜੀ। ਫਤਿਹ ਬੁਲਾਓ ਜੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਗਗਨਦੀਪ ਸਿੰਘ ਜੀ ਮੁੱਲਾਂਪੁਰ, ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ ਅਤੇ ਕੌਮ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣ ਦਾ ਸੰਦੇਸ਼ ਅਤੇ ਦ੍ਰਿੜ ਇਰਾਦੇ ਨਾਲ ਮੋਰਚੇ ਨੂੰ ਮਦਦ ਕਰਨ ਦੀ ਜਿਹੜੀ ਹੈ ਅਪੀਲ ਕੀਤੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ। ਤੇ ਮੈਂ ਹੁਣ ਬੇਨਤੀ ਕਰਾਂ, ਸਾਡੇ ਵਿਚਕਾਰ ਭਾਈ ਬਲਜਿੰਦਰ ਸਿੰਘ ਜੀ ਪਰਵਾਨਾ ਰਾਜਪੁਰੇ ਤੋਂ ਪਹੁੰਚੇ ਹੈ, ਜਿਨ੍ਹਾਂ ਨੇ ਕਿ ਪਹਿਲੇ ਦਿਨ ਤੋਂ ਹੀ ਇੱਥੇ YPS ਚੌਂਕ ਤੇ ਤੰਬੂ ਲਾਇਆ ਹੋਇਆ ਹੈ ਤੇ ਸਿੰਘ ਉੱਥੇ ਬੈਠੇ ਹਨ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਤੋਂ ਬਾਅਦ ਭਾਈ ਧਰਮਪਾਲ ਸਿੰਘ ਜਗੀਰਦਾਰ ਘਟੌਰ ਤੋਂ ਉਹ ਆਪ ਜੀ ਦੇ ਸਾਹਮਣੇ ਆਪਣੇ ਵਿਚਾਰ ਰੱਖਣਗੇ। ਉਹ ਸਟੇਜ ਦੇ ਨੇੜੇ ਆ ਜਾਣ। ਤੇ ਮੈਂ ਹੁਣ ਬੇਨਤੀ ਕਰਾਂ ਭਾਈ ਬਲਜਿੰਦਰ ਸਿੰਘ ਜੀ ਪਰਵਾਨਾ ਰਾਜਪੁਰੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂਓ ਪੱਟ ਹੋਣੀ ਜੜ, ਸਾਡੀ ਇੰਨੀ ਮਜ਼ਬੂਤ, ਪੀੜ੍ਹੀਆਂ ਤੋਂ ਲੱਗਾ ਜ਼ੋਰ ਕਿੰਨੇ ਚਿਰ ਦਾ, ਸਿੰਘ ਮੁੱਕੇ ਨਹੀਂ ਮੁਕਾਇਆ, ਮੁੱਕ ਗਿਆ ਅਬਦਾਲੀ। ਇੱਥੇ ਅੱਜ ਤੋਂ ਨਹੀਂ ਪੈਂਦਾ
ਮੁੱਲ ਸਾਡੇ ਸਿਰ ਦਾ। ਦੇਖੀ ਮਹਿੰਗੇ ਪੈਣੇ ਸਾਡੇ ਚੁੱਕੇ ਹਥਿਆਰ, ਤੁਸੀਂ ਹਟੇ ਨਹੀਂ ਹਟਾਇਆ। ਵਰਜੇ ਸਿਰ ਚੱਕ ਕੇ ਜਿਉਣਾ, ਭਾਵੇਂ ਨੱਚਦੀ ਆ ਮੌਤ, ਗੱਲ ਸੱਚ ਦੀ ਕਰਾਂਗੇ। ਲੱਖ ਪੈਣ ਪਰਚੇ, ਗੱਲ ਸੱਚ ਦੀ ਕਰਾਂਗੇ। ਲੱਖ ਪੈਣ ਪਰਚੇ। कोले आलम सुल्तान वालिए दो जहान आवाज ए शब्द मुजस्समा आबे हयात समग्र राजान राज पानान पान देवान देव उपमा महान दे समरथ गुरु पातशाह साहिब श्री गुरु ग्रंथ साहिब जी महाराज जी दी मुकद्दस हजूरी च हाजरीन गुरु की संगत असीस बख्शो गज वज के आखो जियो वाहिगुरु जी का। 7 जनवरी तो ਬੰਦੀ ਸਿੰਘਾਂ ਦੀ ਰਿਹਾਈ ਦਾ ਇਹ ਮੋਰਚਾ ਚੱਲ ਰਿਹਾ ਹੈ। ਇਹ ਬੇਸ਼ੱਕ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਲੱਗਦਾ ਹੋਵੇ ਆਪਾਂ ਨੂੰ, ਪੰਜਾਬ ਵਾਲਿਆਂ ਨੂੰ ਜਾਂ ਪੰਜਾਬ ਤੋਂ ਬਾਹਰ ਵਾਲਿਆਂ ਨੂੰ ਵੀ 7 ਜਨਵਰੀ ਨੂੰ ਬੈਠੇ ਆ, ਪਰ 7 ਜਾਣਿਓ ਤੇ ਪੰਜਾਬ ਦੇ ਜੰਮਿਆਂ ਨੂੰ ਤੇ ਨਿਤ ਹੀ ਮੁਹਿੰਮਾਂ ਨੇ ਇਹ ਸੰਘਰਸ਼, ਇਹ ਮੁਜ਼ਾਹਰੇ, ਇਹ ਧਰਨੇ, ਇਹ ਜਦੋਂ ਤੋਂ ਕੋਈ ਕੌਮ ਦੇ ਵਿੱਚ ਜਨਮ ਲੈਂਦਾ ਉਸੇ ਦਿਨ ਤੋਂ ਉਹਦਾ ਸੰਘਰਸ਼ ਜਿਹੜਾ ਸ਼ੁਰੂ ਹੋ ਜਾਂਦਾ ਹੈ। ਬਾਪੂ ਜੀ ਬੈਠੇ ਨੇ, ਇਹ ਮਤ ਜਾਣਿਓ ਕਿਤੇ 7 ਜਨਵਰੀ ਤੋਂ ਸੰਘਰਸ਼ ਸ਼ੁਰੂ ਕੀਤਾ ਹੈ। ਉਮਰ ਲੰਘ ਚੱਲੀ ਆ ਇਹਨਾਂ ਸੰਘਰਸ਼ਾਂ ਦੇ ਵਿੱਚ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ चिंतित हो रहा है पंजाब। मैं एक बेनती करांगा, जिथे तुसी हुण चिंता करते हो उत्थे चिंतन करना भी शुरू कर दो। कली चिंता ना गल नहीं बननी, चिंतन भी करो। चिंतन की है? चिंतन ये है भी ये मोर्चे नू कामयाब किवें करना है, क्योंकि जे थोड़ा मोर्चा कामयाब होगा ਤਾਂ ਤੁਹਾਡੀ ਗੱਲ ਸੈਂਟਰ ਦੇ ਟੇਬਲ ਤੇ ਪਹੁੰਚਣੀ ਹੈ, ਨਹੀਂ ਤੇ ਕੰਨਾਂ ਤੇ ਜਿਵੇਂ ਕਹਿੰਦੇ ਸਿਰ ਤੇ ਜੂੰ ਨਹੀਂ ਸਰਕਣੀ ਉਹਨਾਂ ਦੇ, ਜੇ ਮੋਰਚਾ ਤੁਹਾਡਾ ਕਾਮਯਾਬ ਹੈ। ਮੈਂ ਅਕਸਰ ਗੱਲ ਕਰਦਾ ਹੁੰਨਾ ਵੀ ਜੇ ਦਿੱਲੀ ਦਾ ਮੋਰਚਾ ਸੀ ਜਿੱਤਿਆ ਨਾ, ਤਾਂ ਉਹ ਜਿੱਤਿਆ ਨੌਜਵਾਨਾਂ ਕਰਕੇ, ਜਵਾਨੀ ਕਰਕੇ। ਜਵਾਨੀ ਨੇ ਭੰਨੇ ਸੀ ਬੈਰੀਕੇਡ ਤੇ ਤਾਂ ਜਾ ਕੇ ਦਿੱਲੀ ਜਾ ਕੇ ਬਹਿ ਗਏ ਸੀ। ਤੇ ਜੇ ਜਵਾਨੀ ਨੇ ਦਿੱਲੀ ਦੇ ਵਿੱਚ ਆਪਣਾ ਫਰਜ਼ ਨਿਭਾਇਆ ਤੇ ਅੱਜ ਉਸ ਜਵਾਨੀ ਦਾ ਫਰਜ਼ ਇੱਥੇ ਵੀ ਹੈ, ਇੱਥੇ ਵੀ ਆਪਣੀਆਂ ਜ਼ਿੰਮੇਵਾਰੀਆਂ ਸਮਝੇ, ਇੱਥੇ ਵੀ ਟਰੈਕਟਰ ਟਰਾਲੀਆਂ ਲੈ ਕੇ। ਦੇਖੋ ਮੈਨੂੰ ਯਾਦ ਹੈ ਮੈਂ ਲਗਭਗ ਦੂਜੇ ਤੀਜੇ ਦਿਨ ਸੰਗਤ ਦੇ ਦਰਸ਼ਨ ਕਰ ਜਾਣਾ, ਪਰ ਸਟੇਜ ਤੇ ਅੱਜ ਮੈਂ ਦੂਜੀ ਵਾਰ ਬੋਲਣ ਲੱਗਾ। ਉਹ ਵੀ ਬਾਪੂ ਜੀ ਦਾ ਹੁਕਮ ਹੋਇਆ, ਗੁੱਸੇ ਹੋਏ ਨੇ ਵੀ ਨਹੀਂ, ਕਿਉਂਕਿ ਮੇਰੇ ਮਨ 'ਚ ਹੁੰਦਾ ਵੀ ਸੰਗਤੀ ਰੂਪ 'ਚ ਆਈਏ, ਦਰਸ਼ਨ ਕਰੀਏ ਤੇ ਸੰਗਤ ਦੇ ਦਰਸ਼ਨ। ਕਿਉਂਕਿ ਪਹਿਲੇ ਦਿਨ ਤੋਂ ਬਾਹਰ YPS ਚੌਂਕ ਤੇ ਵੀਰ ਮਨਜੋਤ ਸਿੰਘ ਹਰਾਂ ਦਾ ਜਿਹੜਾ ਲੰਗਰ ਹੈ ਉਹ ਆਪਣਾ ਭਰਾ ਹੈ, ਰਲ ਮਿਲ ਕੇ ਸੇਵਾਵਾਂ ਕਰੀ ਜਾਂਦੇ ਆ। ਤੇ ਨਾਲ ਪਹਿਲੇ ਦਿਨ ਤੋਂ ਮੈਡੀਕਲ ਕੈਂਪ ਹੈ, ਇੱਕ ਐਂਬੂਲੈਂਸ ਜਿਹੜੀ ਹੈ ਉਹ ਵੀ ਪਹਿਲੇ ਦਿਨ ਤੋਂ ਇੱਥੇ ਸੇਵਾ ਕਰ ਰਹੀ ਹੈ ਵੀਰ ਦਵਿੰਦਰ ਸਿੰਘ ਜੀ ਮੋਣਕਾਂ ਤੋਂ ਜਿਹੜੇ ਬੈਠੇ ਨੇ ਉਹਨਾਂ ਦੇ ਸਹਿਯੋਗ ਨਾਲ। ਸੋ ਸਾਡਾ ਇਹ ਕੋਈ ਆਸਾਨ ਨਹੀਂ ਆ ਵੀ ਆਪਾਂ ਇੱਥੇ ਕੋਈ ਕੰਮ ਲਾਇਆ ਜਾਂ ਲੰਗਰ ਲਾਇਆ ਜਾਂ ਮੈਡੀਕਲ ਦਾ ਕੈਂਪ ਲਾਇਆ, ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਪਰ ਇੱਕ ਗੱਲ ਯਾਦ ਰੱਖਿਓ ਜੇ ਵੀ ਪਿੱਛੇ ਜੇ ਹੁਣ ਹੋਲਾ ਮਹੱਲਾ ਜਿਹੜਾ ਹੈ ਸ਼੍ਰੀ ਅਨੰਦਪੁਰ ਸਾਹਿਬ ਦਾ ਲੰਘਿਆ, ਮੈਂ ਉਹ ਗੱਲ ਕਰਨੀ ਜ਼ਰੂਰੀ ਸਮਝਦਾ ਇਸ ਸਟੇਜ ਤੋਂ। ਉੱਥੇ ਘਟਨਾ ਵਾਪਰਦੀ ਹੈ, ਇੱਕ ਸਾਡਾ ਇੱਕ ਭਰਾ ਨਿਹੰਗ ਸਿੰਘ ਫੌਜ, ਗੁਰੂ ਕੀ ਲਾਡਲੀ ਫੌਜ, ਜਿਹੜਾ ਉਹ ਜੰਗ ਯੁੱਧ ਕਰਦਾ, ਆਪਣੇ 5 ਭੌਤਿਕ ਸਰੀਰ ਨੂੰ ਤਿਆਗ ਦਿੰਦਾ ਹੈ। ਉੱਥੇ ਕੁਝ ਨੌਜਵਾਨ ਫੱਟੜ ਵੀ ਹੁੰਦੇ ਨੇ ਔਰ ਉਹਨਾਂ ਦੁਆਰਾ ਉਸ ਨਿਹੰਗ ਸਿੰਘ ਨੂੰ ਕਤਲ ਕਰ ਦਿੱਤਾ ਜਾਂਦਾ ਹੈ। ਇੱਥੇ ਇੱਕ ਗੱਲ ਸੋਚਣ ਤੇ ਸਮਝਣ ਵਾਲੀ ਇਹ ਹੈ ਵੀ ਜਿਹੜਾ ਮਰ ਗਿਆ ਉਹ ਵੀ ਸਾਡਾ ਸੀ ਤੇ ਜਿਹੜਾ ਹਸਪਤਾਲ 'ਚ ਪਿਆ ਹੈ ਤੇ ਉਹ ਵੀ ਸਾਡਾ ਹੀ ਹੈ ਨਾ। ਕੋਈ ਬਾਹਰਲੀ ਕਿਸੇ ਹੋਰ ਬਰਾਦਰੀ ਦਾ, ਕਿਸੇ ਹੋਰ ਭਾਈਚਾਰੇ ਦਾ,
ਜਾਂ ਕਿਸੇ ਹੋਰ ਕਮਿਊਨਿਟੀ ਨਾਲ ਸੰਬੰਧਤਾ ਨਹੀਂ ਰੱਖਦਾ, ਹੈ ਤਾਂ ਉਹ ਵੀ ਪੰਜਾਬੀ ਭਾਈਚਾਰੇ ਚੋਂ ਜਾਂ ਸਿੱਖ ਕੌਮ ਦੇ ਵਿੱਚੋਂ ਹੈ, ਪਰ ਰੀਜ਼ਨ ਕੀ ਹੈ, ਕਾਰਨ ਕੀ ਹੈ, ਫਰਕ ਕੀ ਹੈ, ਕਿਉਂ ਇਦਾਂ ਦੇ ਹਾਲਾਤ ਬਣ ਰਹੇ ਨੇ ਵੀ ਸਾਡੇ ਆਪਸ ਵਿੱਚ ਹੀ ਆਪਣੇ ਲੜ ਕੇ ਮਰ ਰਹੇ ਨੇ। ਇਸ ਗੱਲ ਨੂੰ ਵੀ ਸੋਚਣਾ ਪੈਣਾ ਹੈ। ਕਿਉਂ? ਕਿਉਂਕਿ ਹੋਲਾ ਮਹੱਲਾ ਸਾਡਾ ਜੋੜ ਮੇਲਾ ਹੈ। ਮੇਰੀ ਗੱਲ ਨੂੰ ਫਿਰ ਗੌਰ ਕਰਿਓ ਜੇ, ਜਿਹੜੇ ਗੁਰੂ ਕੇ ਦਿਹਾੜੇ ਨੇ ਉਹ ਸਾਡੇ ਜੋੜ ਮੇਲੇ ਨੇ, ਉਹਨਾਂ ਨੂੰ ਤਮਾਸ਼ੇ ਬਣਾਉਣੇ ਛੱਡ ਦਿਓ। ਇਹ ਤਮਾਸ਼ੇ ਬਣਾ ਰਹੇ ਆ ਤੇ ਆਪਸੀ ਲੜਾਈਆਂ ਦਾ ਸ਼ਿਕਾਰ ਅਸੀਂ ਆਪਸ 'ਚ ਹੋਈ ਜਾਂਦੇ ਆ। ਫਿਰ ਜ਼ਿੰਮੇਵਾਰੀ ਕਿਹਦੀ ਆ? ਗੱਲ ਤੇ ਫਿਰ ਇਹ ਵੀ ਇੱਥੇ ਆ ਜਾਂਦੀ ਆ ਵੀ ਜ਼ਿੰਮੇਵਾਰੀ ਕੱਲੀ ਕੇ ਸੰਪਰਦਾਵਾਂ ਦੀ ਆ, ਕਿਆ ਕੱਲੀ ਨਿਹੰਗ ਸਿੰਘ ਜਥੇਬੰਦੀਆਂ ਦੀ ਆ, ਕਿਆ ਕੱਲੀ ਸ਼੍ਰੋਮਣੀ ਕਮੇਟੀ ਦੀ ਆ? ਨਹੀਂ, ਭਾਈ ਵੀਰ ਸਿੰਘ ਜੀ ਕਹਿੰਦੇ ਨੇ ਇੱਕ ਇੱਕ ਸਿੱਖ ਜਿਸ ਦਿਨ ਆਪਣੇ ਜੀਵਨ ਨੂੰ ਉન્નਤ ਕਰ ਲਏਗਾ, ਉਸ ਦਿਨ ਜਿਹੜੀ ਕੌਮ ਦੀ ਚੜ੍ਹਦੀ ਕਲਾ ਹੈ ਹੋ ਜਾਵੇਗੀ। ਤੇ ਸਿੱਖ ਦਾ ਜੀਵਨ ਉન્નਤ ਕਦੋਂ ਹੋਵੇਗਾ, ਕਿਵੇਂ ਹੋਵੇਗਾ? ਤੇ ਭਾਈ ਸਾਹਿਬ ਭਾਈ ਵੀਰ ਸਿੰਘ ਕਹਿੰਦੇ ਨੇ ਜਿਸ ਦਿਨ ਉਹ ਬਾਣੀ ਨਾਲ ਜੁੜ ਜਾਏਗਾ। ਮੈਂ ਇੱਕ ਬੇਨਤੀ ਕਰਾਂਗਾ, ਨਿਹੰਗ ਸਿੰਘ ਫੌਜਾਂ ਬੈਠੀਆਂ ਨੇ, ਇਹਨਾਂ ਨੂੰ ਇਹ ਗੱਲ ਭਲੀ ਪ੍ਰਕਾਰ ਪਤਾ ਹੈ ਵੀ ਅੱਜ ਕੱਲ ਦੇ ਨੌਜਵਾਨ ਬਾਣੇ ਪਾ ਕੇ ਤਾਂ ਬਹੁਤ ਆਉਂਦੇ ਨੇ, ਮਹੱਲੇ ਤੇ ਵੇਖਦੇ ਨਾ ਆਪਾਂ, ਨੀਲੇ ਬਾਣੇ ਪਾਏ ਨੇ ਨੀਲੇ, ਪਰ ਮਰਿਆਦਾ ਕਿੰਨਿਆਂ ਕਦੇ ਪੱਲੇ ਆ? ਇਸ ਗੱਲ ਦਾ ਖਿਆਲ ਨਿਹੰਗ ਸਿੰਘ ਫੌਜਾਂ ਨੇ ਰੱਖਣਾ ਹੈ, ਜ਼ਿੰਮੇਵਾਰੀ ਹੈ ਇਹਨਾਂ ਦੀ। ਕਿਉਂਕਿ ਨਿਹੰਗ ਸਿੰਘ ਦਾ ਬਾਣਾ ਕੋਈ ਮਜ਼ਾਕ ਨਹੀਂ ਹੈ। ਮੈਂ ਅਕਸਰ ਕਹਿਣਾ ਹੁੰਨਾ ਵੀ ਜਿਹਨੇ ਨਿਹੰਗ ਸਿੰਘ ਬੰਨਾ ਉਹ ਦਲ ਪੰਥ 'ਚ ਜਾ ਕੇ ਰਹਿ ਕੇ ਆਵੇ, ਪਤਾ ਲੱਗੇਗਾ ਵੀ ਘੋੜਿਆਂ ਦੀ ਸੇਵਾ ਕਿਵੇਂ ਕਰੀਦੀ ਆ ਤੇ ਨਿਹੰਗ ਸਿੰਘ ਕਿਵੇਂ ਸੱਜਦਾ ਹੈ, ਤੇ ਨਿਹੰਗ ਸਿੰਘ ਦੀ ਕਮਾਈ ਕੀ ਆ, ਨਿਹੰਗ ਸਿੰਘ ਦਾ ਜੀਵਨ ਕੀ ਆ। ਫਰਕ ਇਹ ਹੈ ਵੀ ਹਥਿਆਰ ਸਾਡੇ ਹੱਥਾਂ ਦੇ ਵਿੱਚ ਵੀ ਨੇ, ਹਥਿਆਰ ਸਾਡੀ ਮੰਡੀਰ ਨੇ ਵੀ ਫੜ ਲਏ ਨੇ, ਗੈਂਗਸਟਰਾਂ ਦੇ ਹੱਥਾਂ ਵਿੱਚ ਵੀ ਆ ਗਏ ਨੇ। ਉਹਨਾਂ ਦੀ ਸੋਚ ਨੂੰ ਬਦਲਣ ਦਾ ਵੇਲਾ ਹੈ। ਗੱਲ ਫਿਰਤੀ ਦੀ ਹੈ। ਬਲੇਡ ਡਾਕਟਰ ਦੇ ਹੱਥ ਦੇ ਵਿੱਚ ਵੀ ਹੁੰਦਾ ਹੈ, ਡਾਕਟਰ ਦੇ ਟੇਬਲ ਤੇ ਪਿਆ ਹੁੰਦਾ ਹੈ, ਤੇ ਬਲੇਡ ਜੇਬ ਕਤਰੇ ਦੇ ਹੱਥ ਵਿੱਚ ਵੀ ਹੁੰਦਾ ਹੈ। ਡਾਕਟਰ ਬਲੇਡ ਚਲਾਏਗਾ ਉਹ ਕਿਸੇ ਦੀ ਜਾਨ ਬਚਾਉਣ ਵਾਸਤੇ, ਤੇ ਜੇਬ ਕਤਰਾ ਬਲੇਡ ਚਲਾਏਗਾ ਕਿਸੇ ਨੂੰ ਜਾਨੋਂ ਮਾਰਨ ਵਾਸਤੇ। ਫਰਕ ਇਹ ਹੈ, ਹਥਿਆਰ ਤਾਂ ਉਹੀ ਹੈ ਨਾ, ਫਰਕ ਸੋਚ ਦਾ ਹੈ। ਸਾਨੂੰ ਸਾਡੇ ਯੂਥ ਦੀ ਸੋਚ ਬਦਲਣੀ ਪੈਣੀ ਹੈ, ਤੇ ਉਸੇ ਸੋਚ ਨੂੰ ਬਚਾਉਣ ਵਾਸਤੇ ਬੇਅੰਤੇ ਬੁੱਚੜ ਨੂੰ ਗੱਡੀ ਚਾੜਿਆ ਸੀ ਭਾਈ ਦਿਲਾਵਰ ਸਿੰਘ ਹਰਾਂ ਨੇ, ਸਰਦਾਰ ਜਗਤਾਰ ਸਿੰਘ ਹਵਾਰਾ ਵਰਗੇ ਯੋਧਿਆਂ ਨੇ। ਉਸੇ ਸੋਚ ਨੂੰ ਬਚਾਉਣ ਵਾਸਤੇ ਜੇ ਅੱਜ ਬੇਅੰਤਾ ਬੁੱਚੜ ਗੱਡੀ ਨਾ ਚੜਦਾ ਤੇ ਮੈਂ ਦਾਅਵੇ ਨਾਲ ਕਹਿਣਾ ਤੁਹਾਡੇ ਪਿੰਡਾਂ ਚੋਂ ਅੱਜ ਵੀ ਬਰਾਤਾਂ ਨਹੀਂ ਸੀ ਚੜਨੀਆਂ, ਤੁਹਾਡੇ ਨੌਜਵਾਨ ਘੋੜੀਆਂ ਨਹੀਂ ਚੜਨੇ। ਇਹ ਹਾਲਾਤ ਬਣੇ ਹੋਣੇ ਸੀ ਤੁਹਾਡੇ ਪੰਜਾਬ ਦੇ। ਉਹ ਸੋਚ ਨੂੰ ਬਚਾਉਣ ਵਾਸਤੇ 28 ਸਾਲਾਂ ਤੋਂ ਸਲਾਖਾਂ ਦੇ ਪਿੱਛੇ ਬੈਠੇ ਨੇ, ਤੇ ਅੱਜ ਸਾਡਾ ਫਰਜ਼ ਹੈ ਉਸੇ ਸੋਚ ਨੂੰ ਬਚਾਉਣਾ, ਔਰ ਉਹਨਾਂ ਨੂੰ ਜਿਨ੍ਹਾਂ ਨੇ ਸੋਚ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਕੀਤੀਆਂ ਉਹਨਾਂ ਨੂੰ ਬਾਹਰ ਲਿਆਉਣਾ। ਕਿਉਂਕਿ ਜਿਸ ਦਿਨ ਜੇ ਭਾਈ ਜਗਤਾਰ ਸਿੰਘ ਜੀ ਹਵਾਰਾ ਇੱਕ ਗੱਲ ਸੋਚ ਲਿਓ ਜੇ, ਮੈਂ ਕੱਲ ਵੀ ਇੱਕ ਗੱਲ ਕੀਤੀ ਸੀ ਵੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਲੇ ਮਹਾਂਪੁਰਖਾਂ ਦੇ ਨੌਜਵਾਨੋ ਧਿਆਨ ਦਿਓ ਜੇ, ਉਹਨਾਂ ਦੀ ਤਸਵੀਰ ਲੱਗੀ ਹੁੰਦੀ ਹੈ, ਉਹ ਤਸਵੀਰ ਜ਼ਮੀਰਾਂ ਜਗਾ ਰਹੀ ਹੈ, ਉਹਨਾਂ ਦੀ ਤਸਵੀਰ ਆਪਣੇ ਫਰਜ਼ ਨਿਭਾ ਰਹੀ ਹੈ, ਉਹਨਾਂ ਦੀ ਤਸਵੀਰ ਕੌਮ ਨੂੰ ਹਲੂਣਾ ਦੇ ਰਹੀ ਹੈ। ਤੇ ਫਿਰ ਜਿਹੜੇ ਜਿਉਂਦੇ ਜ਼ਮੀਰਾਂ ਵਾਲੇ ਨੇ, ਜਾਗਦੇ ਪਏ ਨੇ ਸਰੀਰਾਂ ਕਰਕੇ, ਉਹ ਕਿੱਥੇ ਮਰ ਗਏ ਨੇ? ਸਾਡੇ ਜਥੇਦਾਰ ਕਿੱਥੇ ਨੇ? ਫਿਰ ਇਹ ਜਥੇਦਾਰ ਜਿਨ੍ਹਾਂ ਨੂੰ 15 ਲੱਖ ਖਾਲਸੇ ਨੇ ਸਰਬੱਤ ਦੇ ਖਾਲਸੇ ਦੇ ਵਿੱਚ ਉਹ ਚੰਬੇ ਦੀ ਧਰਤੀ ਤੇ ਜਥੇਦਾਰ ਥਾਪਿਆ, ਤੇ ਅੱਜ ਉਹ ਯੋਧੇ ਦੀ, ਉਹ ਜਥੇਦਾਰ ਦੀ ਤਸਵੀਰ ਵੀ ਜੇਲ੍ਹਾਂ 'ਚ ਬੈਠਾ ਹੈ, ਪਰ ਤਸਵੀਰ ਨੌਜਵਾਨਾਂ ਨੂੰ ਸਿੰਘ ਸਜਾ ਰਹੀ ਹੈ। ਤੇ ਜਿਸ ਦਿਨ ਭਾਈ ਜਗਤਾਰ ਸਿੰਘ ਹਵਾਰਾ ਸਰੀਰ ਕਰਕੇ ਸਾਡੇ ਵਿੱਚ ਹੋਇਆ, ਤੇ ਉਸ ਦਿਨ ਕੀ ਰਿਜ਼ਲਟ ਮਿਲਣਗੇ ਇਹ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਉਹਦੀ ਤਸਵੀਰ ਜੇ ਕੰਮ ਕਰ ਰਹੀ ਹੈ ਤੇ ਸਰੀਰ ਕੀ ਕੰਮ ਕਰੇਗਾ ਕੌਮ ਦੇ ਵਿੱਚ। ਸੋ ਇਸ ਕਰਕੇ ਇਹਨਾਂ ਦਾ ਬਾਹਰ ਆਉਣਾ ਬਹੁਤ ਜ਼ਰੂਰੀ ਆ। ਗੁਲਾਮੀ ਦਾ ਅਹਿਸਾਸ, ਕਈ ਸਾਨੂੰ ਕਹਿੰਦੇ ਕਾਹਦੇ ਗੁਲਾਮ ਤੁਸੀਂ ਤਾਂ ਜੀ ਤੁਰੇ ਫਿਰਦੇ ਹੋ। ਆ ਪਿੱਛੇ ਜੇ ਹੁਣ ਭਾਈ ਅਮਰਤਪਾਲ ਸਿੰਘ ਦਾ ਸੁਣਿਆ ਵੀ ਲਾਇਸੈਂਸ ਕੈਂਸਲ ਕਰਦੇ, ਕੀ ਹੋ ਜੂ ਬਈ? ਜਵਾਬ ਦਿਓ,
ਕੀ ਫਰਕ ਪੈ ਜਾਏਗਾ ਲਾਇਸੈਂਸ ਕੈਂਸਲ ਕਰਨ ਨਾਲ? ਸਾਨੂੰ ਤਾਂ ਸਾਡੇ ਪਿਤਾ ਨੇ ਕਿਹਾ ਖਖੰਡ ਬਹੰਡੰ ਖਲਦਲ ਖੰਡੰ ਅਤਰਣ ਮੰਡੰ ਵਰਬੰਡੰ ਪੁਜਦੰਡੀ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪਰਬੰ ਸੁਖ ਸੰਤਾ ਕਰਨੰ ਦੁਰਮਤ ਦਰਨੰ ਕਿਲਵ ਕਰਨੰ ਆਸ ਸਰਨੰ ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਣ ਮਮ ਪ੍ਰਤ ਪਾਰਣ ਜੈ ਤੇਗੰ। ਸਾਡੇ ਹੱਥਾਂ 'ਚ ਸਤਿਗੁਰਾਂ ਤੇਗ ਫੜਾਈ ਆ ਤੇਗ। ਕਰ ਲੋ ਲਾਇਸੈਂਸ, ਕਰ ਲੋ ਜਿਹੜੇ ਲਾਇਸੈਂਸ ਕੈਂਸਲ ਕਰਨੇ ਨੇ ਬਾਬਾ ਜੀ। ਆ ਸਾਡਾ ਪਿਓ ਇਹਨੂੰ ਭਗਉਤੀ ਪ੍ਰਥਮ ਭਗਉਤੀ ਸਿਮਰ ਕੈ ਪ੍ਰਥਮ ਭਗਉਤੀ ਇਹ ਪੀਰ ਹੈ। ਤੇ ਜਦੋਂ ਤੱਕ ਸਾਡਾ ਪਿਓ ਸਾਡੇ ਨਾਲ ਹੈ, ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਡੇ ਨਾਲ ਹੈ, ਕਿਹੜਾ ਝਾਕੂ ਸਾਡੇ ਵਾਲੇ? ਕਿਹੜਾ ਕਰੂ ਆ ਇੱਧਰ? ਕਿਹੜਾ ਕਰੂ ਮੂੰਹ ਇੱਧਰ? ਕਰ ਲੋ ਜਿਹੜੇ ਲਾਇਸੈਂਸ ਕੈਂਸਲ ਹੁੰਦੇ ਨੇ, ਕਰ ਲੋ। ਮੇਰੇ ਵੀ ਜਮਾ ਕੀਤੇ ਹੋਏ ਬੜੀ ਦੇਰ ਦੇ, ਕਰ ਲੋ। ਸਾਡੇ ਕੋਲ ਸਾਡੇ ਪਿਓ ਆ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰਤੀ ਸਾਹਿਬ ਸਰੋਹੀ ਸਹਿਤੀ ਯਾ ਹਮਾਰੇ ਪੀਰ। ਆ ਪੀਰ ਸਾਡੇ ਕੋਲ ਨੇ ਸਾਡੀ ਰੱਖਿਆ ਕਰਨ ਵਾਸਤੇ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ। ਇਸੇ ਤਰ੍ਹਾਂ ਮੋਰਚੇ ਦੇ ਵਿੱਚ ਗੱਜ ਵੱਜ ਕੇ ਆਪਣੀਆਂ ਹਾਜ਼ਰੀਆਂ ਨੂੰ ਬਣਾਓ। ਸਰੀਰਕ ਤੌਰ ਤੇ ਜਿਹੜੀਆਂ ਆਪਣੀਆਂ ਹਾਜ਼ਰੀਆਂ ਨੇ ਉਹ ਸਰੀਰਕ ਤੌਰ ਤੇ ਵੱਧ ਤੋਂ ਵੱਧ ਇੱਥੇ ਹਾਜ਼ਰੀਆਂ ਜਿਹੜੀਆਂ ਨੇ ਉਹ ਭਰਦੇ ਰਹੋ। ਇੰਨੀਆਂ ਕੋਈ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਉਮੀਦ ਕਰਦਾ ਵੀ ਮੈਂ ਸੰਗਤੀ ਰੂਪ 'ਚ ਆਵਾਂ, ਸੰਗਤੀ ਰੂਪ 'ਚ ਦਰਸ਼ਨ ਕਰਾਂ। ਜੋ ਮੇਰੇ ਲਈ ਹੁਕਮ ਹੋਵੇ ਸੇਵਾਵਾਂ ਦਾ ਸਾਨੂੰ ਹੁਕਮ ਕਰਿਆ ਕਰੋ। ਜਿੰਨੀ ਕੁ ਔਕਾਤ ਹੈ ਉਹ ਸੰਗਤ ਵਿੱਚ ਅਸੀਂ ਹਾਜ਼ਰ ਹੁੰਦੇ ਰਵਾਂਗੇ। ਤੇ ਇੱਕ ਵਾਰੀ ਫੇਰ ਮੈਂ ਵੀਰ ਮਨਜੋਤ ਸਿੰਘ ਵੱਲੋਂ ਜੋ ਸੇਵਾ ਚੱਲ ਰਹੀ ਹੈ, ਵੀਰ ਦਵਿੰਦਰ ਸਿੰਘ ਜੀ ਮੋਣਕ ਉਹਨਾਂ ਦੇ ਸਹਿਯੋਗ ਨਾਲ ਜੋ ਪਹਿਲੇ ਦਿਨ ਤੋਂ ਲੰਗਰ ਪ੍ਰਸ਼ਾਦਾ ਚਾਹ ਪਾਣੀ ਸੰਗਤ ਦਾ ਟੈਂਟ ਦਵਾਈਆਂ ਐਂਬੂਲੈਂਸ ਤੇ ਅੱਗੇ ਸਾਡੀ ਕੋਸ਼ਿਸ਼ ਹੈ ਇੱਕ ਐਂਬੂਲੈਂਸ ਸ਼ਾਇਦ ਹੋਰ ਕੱਲ ਨੂੰ ਇੱਕ ਹੋਰ ਇੱਥੇ ਪਹੁੰਚਦੀ ਕਰ ਦੇਵਾਂਗੇ। ਕਿਤੇ ਵੀ ਜ਼ਰੂਰਤ ਪੈਂਦੀ ਆ ਕੋਈ ਹੋਰ ਵੀ ਭਾਵੇਂ ਇਹ ਸੇਵਾ ਦਾ ਲਾਹਾ ਲਏ, ਕੋਈ ਭਾਵੇਂ ਸੰਗਤ ਵਿੱਚੋਂ ਲਏ। ਇੰਨੀਆਂ ਕੋਈ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ। ਸਾਰੀ ਸੰਗਤ ਗੱਜ ਵੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਲਜਿੰਦਰ ਸਿੰਘ ਜੀ ਪਰਵਾਨਾ ਰਾਏਪੁਰੇ ਤੋਂ, ਜਿਨ੍ਹਾਂ ਨੇ ਆਪ ਦੇ ਨਾਲ ਵਿਚਾਰ ਸਾਂਝੇ ਕੀਤੇ ਅਤੇ ਨੌਜਵਾਨਾਂ ਨੂੰ ਵੀ ਇਹ ਸੰਦੇਸ਼ ਦਿੱਤਾ ਕਿ ਆਪਾਂ ਇੱਥੇ ਬਾਣਾ ਧਾਰਨ ਕਰਨਾ ਹੈ, ਸ਼ਾਸਤਰ ਧਾਰਨ ਕਰਨੇ ਹੈ ਤੇ ਨਾਲ ਨਾਲ ਗੁਰੂ ਦੀ ਸੋਝੀ ਵੀ ਹੋਣੀ ਬਹੁਤ ਜ਼ਰੂਰੀ ਹੈ। ਇਹ ਨਹੀਂ ਵੀ ਐਵੇਂ ਕਿਰਪਾਨਾਂ ਚੱਕ ਲੀਆਂ, ਪਤਾ ਹੈ ਨਹੀਂ ਗੁਰਮਤਿ ਦਾ। ਸੋ ਇਸ ਕਰਕੇ ਭਾਈ ਇਹ ਜਿਹੜੇ ਸ਼ਾਸਤਰ ਹੈਗੇ ਇਹ ਸਤਿਗੁਰਾਂ ਦੀ ਕਿਰਪਾ ਦੁਆਰਾ, ਸਤਿਗੁਰਾਂ ਦੀ ਕਿਰਪਾ ਨਾ ਤਾਂ ਵਰਤਣੀ ਹੈ ਜੇ ਆਪਾਂ ਬਾਣੀ ਦੇ ਨਾਲ ਲੜਨ ਲੱਗਾਂਗੇ, ਗੁਰੂ ਵਾਲੇ ਬਣਾਂਗੇ, ਅੰਮ੍ਰਿਤਧਾਰੀ ਬਣਾਂਗੇ, ਪੰਜਾਂ ਪਿਆਰਿਆਂ ਤੋਂ ਉਪਦੇਸ਼ ਲਵਾਂਗੇ ਤਾਂ ਜਾਣੀ ਸਾਨੂੰ ਸਮੱਤ ਆਣੀ ਹੈਗੀ। ਸੋ ਗੁਰ ਕੀ ਮਾਤੋਂ ਲੈ ਆਣੇ ਭਗਤ ਬਿਨਾ ਬਹੁ ਡੂਬੇ ਸਿਆਣੇ। ਬੜੇ ਬੜੇ ਸਿਆਣੇ ਜਿਹੜੇ ਭਗਤੀ ਤੋਂ ਬਿਨਾ ਬਾਣੀ ਤੋਂ ਬਿਨਾ ਉਹ ਡੁੱਬ ਜਾਂਦੇ ਹੈਗੇ। ਸੋ ਇਸ ਕਰਕੇ ਜਿੱਥੇ ਆਪਾਂ ਸ਼ਾਸਤਰ ਚੱਕਣੇ ਹੈ ਤੇ ਨਾਲ ਨਾਲ ਬਾਣੀ ਦੇ ਧਾਰਨੀ ਹੋਣਾ ਵੀ ਜ਼ਰੂਰੀ ਹੈ। ਬਾਣੀ ਪਾ ਕੇ ਆਪਾਂ ਜਿਹੜਾ ਹੈ ਇਹਨੂੰ ਲਾਜ ਨਹੀਂ ਲਾਣੀ, ਸ਼ੁਭ ਕਰਮ ਕਰਨੇ ਹੈਗੇ। ਤੇ ਕਈ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਕਿ ਬਾਣੇ ਪਾ ਕੇ ਸਿੰਘ ਗਲਤ ਕੰਮ ਕਰਦੇ ਹੈਗੇ। ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ ਆਪਾਂ ਬਾਣੇ ਦਾ ਧਿਆਨ ਰੱਖਣਾ ਹੈਗਾ, ਇਹੋ ਜਿਹਾ ਕੰਮ ਨਹੀਂ ਕਰਨਾ ਕੋਈ ਉਂਗਲ ਉਠਾਵੇ ਸਾਡੇ ਬਾਣੇ ਤੇ, ਗੁਰੂ ਸਾਹਿਬ ਦੇ ਬਾਣੇ ਤੇ ਬਾਣਾ ਗੁਰੂ ਦਾ ਹੈਗਾ, ਇਹ ਨਹੀਂ ਸਮਝਣਾ ਵੀ ਮੇਰਾ ਇਹ। ਸੋ ਇਸ ਕਰਕੇ ਭਾਈ ਬਾਣੇ ਦਾ ਆਪਾਂ ਜਿਹੜਾ ਸਤਿਕਾਰ ਕਰਨਾ ਹੈਗਾ। ਤੇ ਮੈਂ ਹੁਣ ਬੇਨਤੀ ਕਰਾਂ ਧਰਮਪਾਲ ਸਿੰਘ ਜੀ ਜਗੀਰਦਾਰ ਘਟੌਰ ਤੋਂ, ਉਹ ਜੇ ਬੈਠੇ ਨਾ ਸਟੇਜ ਤੇ ਆ ਜਾਣ। ਉਹਨਾਂ ਤੋਂ ਬਾਅਦ ਕਵਿਸ਼ਰੀ ਜਥਾ ਜਗਵੀਰ ਸਿੰਘ ਜੱਗਾ ਉਹ ਜਿਹੜੇ ਹੈ ਆਪ ਨੂੰ ਮੁਖਾਤਬ ਹੋਣਗੇ। ਤੇ ਇਹਨਾਂ ਤੋਂ ਬਾਅਦ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਜਥੇਦਾਰ ਰਾਜਾ ਰਾਜ ਸਿੰਘ ਜੀ ਵਿਰਾਜਮਾਨ ਹੈ ਅਰਬਾਂ ਖਰਬਾਂ ਦਲ ਤੋਂ। ਉਹ ਸੋ ਉਹਨਾਂ ਵੱਲੋਂ ਬੇਨਤੀ ਆਈ ਹੈ ਕਿ ਨਹੀਂ ਬੋਲਣਾ। ਸੋ ਧੰਨਵਾਦ ਜੀ ਉਹਨਾਂ ਦਾ ਬਹੁਤ ਬਹੁਤ। ਤੇ ਜਗਵੀਰ ਸਿੰਘ ਜੀ ਜੱਗਾ ਭਾਈ ਧਰਮਪਾਲ ਸਿੰਘ ਜੀ ਜਗੀਰਦਾਰ ਘਟੌਰ ਤੋਂ, ਉਹ ਆਪ ਦੇ ਨਾਲ ਚਾਰ ਸ਼ਬਦ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਨੀ ਤੇ ਭਾਈ ਸੂਰਮੇ ਤਿੰਨੇ ਜਗ ਸ਼ੋਭਾ ਦਿੰਦੇ ਖਾਲਸਾ ਜੀ। ਮੈਂ ਬੇਨਤੀ ਕਰਾਂ, ਸੂਰਮਿਆਂ ਤੇ ਬਗੈਰ ਇਹ ਜੰਗ ਨਹੀਂ ਜਿੱਤੇ ਜਾਂਦੇ।
ਜਿਸ ਤਰ੍ਹਾਂ ਕਿ ਰਾਜਾ ਰਾਜ ਸਿੰਘ ਜੀ ਬੈਠੇ ਹੈ, ਇਹਨੇ ਪਰਵਾਹ ਨਹੀਂ ਸਮਝੀ ਆਪਣੇ ਸਰੀਰ ਦੀ, ਤੇ ਦਾਨੀਆਂ ਦੀ ਵੀ ਲੋੜ ਹੈ ਅੱਜ, ਤੇ ਭਗਤਾਂ ਦੀ ਵੀ ਲੋੜ ਹੈ। ਜਦੋਂ ਲੱਗਦੀ ਹੈ ਕਸਵੱਟੀ ਸੱਚੇ ਤੇਰੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ, ਟ੍ਰਾਂਸਪੋਰਟੀ ਸੋਸ ਹੈ ਜੋ ਮਰੀਵਾ ਹੋਏ। ਖਾਲਸਾ ਜੀ ਜਿਹੜੀ ਸੰਗਤ ਬੈਠੀ ਹੈ ਇਹ ਕੌਣ ਹੈ? ਇਹ ਮਰ ਜੀਵੜੇ ਹੈ। ਜ਼ਿੰਦਗੀ ਕਿੱਥੇ ਹੈ? ਮੌਤ ਵਿੱਚ ਜ਼ਿੰਦਗੀ ਹੈ ਖਾਲਸਾ ਜੀ। ਇੱਥੇ ਜੀਵੜੇ ਬੈਠੇ, ਮੇਰੇ ਬੋਲ ਜਿਹੜੇ ਥੋੜੇ ਕੌੜੇ ਹੋਣਗੇ। ਜਿਹੜੇ ਸਿੱਖ ਹੈ ਉਹ ਮਰ ਜੀਵੜੇ ਹੈ, ਜਿਹੜੇ ਚੌਰਾਂ ਝੁਲਦੇ ਹੈ, ਸਾਰਿਆਂ ਨੂੰ ਨਹੀਂ ਕਹਿੰਦਾ, ਜੋ ਪਿੰਡਾਂ ਚੌਰਾਂ ਝੁਲਦੇ ਆ, ਗ੍ਰੰਥੀ ਬੈਠੇ ਹੈ। ਅੱਜ ਕਿਸੇ ਨੇ ਅਨਾਉਂਸਮੈਂਟ ਨਹੀਂ ਕੀਤੀ, ਜਿਸ ਦੇ ਘਰ ਤੇ ਖਾਨੇ ਹੈ। ਖਾਲਸਾ ਜੀ ਮੈਨੂੰ ਬੜੀ ਅਫਸੋਸ ਦੀ ਗੱਲ ਹੈ, ਕਿਤੇ ਧਰਨਾ ਲਾਉਨੇ ਹੈ, ਗੁਰੂ ਗ੍ਰੰਥ ਸਾਹਿਬ ਦੇ ਰਖਵਾਲੇ ਬਣਦੇ ਹੈ, ਕਿਤੇ 50 ਬੰਦੇ ਬੈਠੇ ਹੈ, ਉੱਥੇ ਪੁਲਿਸ ਵਾਲਾ ਮੈਨੂੰ ਜਵਾਬ ਦਿੰਦਾ, ਬਾਪੂ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਰਖਵਾਲੇ ਹੋ। ਮੈਂ ਕਿਹਾ ਤੁਸੀਂ ਕੌਣ ਹੈ? ਉਹ ਚੁੱਪ ਹੋ ਗਿਆ। ਕਹਿੰਦਾ ਬਾਪੂ ਜੀ ਜੇ ਬੁੜਾ ਮਰ ਜਾ ਨਾ, ਬਿਮਾਰ ਹੋ ਕੇ ਉਹਦੀ ਅਰਦਾਸਾਂ ਕਰਾਉਣੇ ਆ ਵੀ ਉਹਨੂੰ ਚੱਕ ਲੈ, ਕਹਿੰਦਾ ਉਹਦੇ ਵੀ ਇੰਨੇ ਆਉਣੇ ਆ। ਕਹਿੰਦਾ ਤੁਸੀਂ ਤਾਂ ਇੱਥੇ ਕੁਛ ਵੀ ਨਹੀਂ ਬੈਠੇ। ਖਾਲਸਾ ਜੀ ਮੈਂ ਉੱਥੇ ਗੱਲ ਨੂੰ ਲੈ ਕੇ ਆਵਾਂ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਹੈ। ਪਹਿਲੀ ਬੇਅਦਬੀ ਬਾਦਲ ਸਰਕਾਰ ਦੇ ਟਾਈਮ ਵਿੱਚ ਮੇਰੇ ਨੇੜੇ ਮਰੰਡੇ ਦੇ ਨਾਲ ਰਤਨਗੜ੍ਹ ਦੇ ਵਿੱਚ ਹੋਈ। ਤੜਕੇ ਨੂੰ 5 ਵਜੇ ਗੁਰੂ ਗ੍ਰੰਥ ਸਾਹਿਬ ਚੱਕ ਕੇ ਰਸੂਲਪੁਰ ਦੇ ਵਿੱਚ ਅੰਗ ਪਾੜੇ ਉਹਦੇ। ਉਹ ਸਰਕਾਰ ਨੇ ਕੀ ਕੀਤਾ, ਉਸ ਪਿਆਰੂ ਨੂੰ ਜੱਡ ਸਿਕਿਉਰਿਟੀ ਦਿੱਤੀ ਕਿ ਆਪਾਂ ਇਨਸਾਫ ਮੰਨਦੇ ਹਾਂ। ਉਹ ਜਿਹੜੀ ਤਖੜੀ ਦੇ ਆਪਾਂ ਦੇਖ ਕੇ ਭਰਾਵੇਂ ਵਿੱਚ ਉਹਨਾਂ ਨੂੰ ਵੋਟਾਂ ਪਾਉਂਦੇ ਰਹੇ, ਉਹਨਾਂ ਨੇ ਸਾਡੀ ਸਿੱਖੀ ਦਾ ਘਾਣ ਕੀਤਾ। ਖਾਲਸਾ ਜੀ ਮੈਂ ਉੱਥੇ ਵੀ ਚੁੱਪ ਹੋ ਜਾਵਾਂ। ਤੇ ਬੇਅਦਬੀ ਦੇ ਮਾਮਲੇ 24-25 ਸਤੰਬਰ ਖਾਲਸਾ ਜੀ ਉਹਨਾਂ ਪੋਸਟਰ ਲਾਏ ਫਿਰ ਥੋੜਾ ਗੁਰੂ ਗ੍ਰੰਥ ਸਾਹਿਬ ਚੋਰੀ ਕਰਨਾ। ਉੱਥੇ ਵੀ ਚੁੱਪ ਹੋ ਗਈ ਸਰਕਾਰਾਂ, ਉੱਥੇ ਵੀ ਜਥੇਦਾਰ ਚੁੱਪ ਹੋ ਗਏ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਹੋਣਾ ਕੀ ਤਾਂ ਉਹਨਾਂ ਨੇ ਫਿਰ ਪੋਸਟਰ ਗੁਰੂ ਗ੍ਰੰਥ ਸਾਹਿਬ ਚੋਰੀ ਕਰ ਲਿਆ। ਉਹ ਕਹਿੰਦਾ ਥੋੜਾ ਗੁਰੂ ਗ੍ਰੰਥ ਸਾਹਿਬ ਹੀ ਚੋਰੀ ਕਰ ਲਿਆ। ਉੱਥੇ ਵੀ ਸਰਕਾਰ ਨਾ ਬੋਲੀ, ਕੋਈ ਜਥੇਦਾਰ ਨਾ ਬੋਲਿਆ। ਖਾਲਸਾ ਜੀ ਸ਼ਰਮ ਦੀ ਗੱਲ ਆਉਂਦੀ ਹੈ, ਮੇਰੇ ਅੱਖਾਂ 'ਚ ਪਾਣੀ ਆਉਂਦਾ ਬੀਬੀਓ। ਖਾਲਸਾ ਜੀ ਉੱਥੇ ਵੀ ਚੁੱਪ ਹੋ ਗਏ। ਉਹ ਜਦ ਗੁਰੂ ਤੁਸੀਂ ਨਾ ਬੋਲੇ ਤਾਂ ਕੀ ਹੋਇਆ? ਉਹ ਚੌਰਾਂ ਚੁੱਕਣ ਵਾਲਿਓ ਤੁਸੀਂ ਕਿੱਥੇ ਤੇ? ਅੱਜ ਉੱਥੇ ਕੀ ਹੋਇਆ? ਜਦ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਉਹ ਗਲੀਆਂ 'ਚ ਖਿਲਾਰੇ, ਫੇਰ ਵੀ ਖਾਲਸਾ ਜੀ ਤੁਸੀਂ ਮਰ ਜੀਵੜੇ ਭੋਲੇ ਲੋਕ ਸੜਕਾਂ ਤੇ ਆਏ, ਜਿਨ੍ਹਾਂ ਤੇ ਕਿਆ ਹੋਇਆ? ਇਨਸਾਫ ਮੰਗਣੋਂ ਥੋੜੇ ਗੋਲੀਆਂ ਚਲਾਈਆਂ। ਖਾਲਸਾ ਜੀ ਇੱਥੇ ਵੀ ਚੁੱਪ ਹੋ ਗਈ ਸਰਕਾਰ। ਤੁਸੀਂ ਨਿਆਂ ਦੀ ਗੱਲ ਕਰਦੇ ਆ ਸਿੱਖ। ਮੈਂ ਖਾਲਸਾ ਜੀ ਮੈਂ ਉਸ ਤਰ ਤੇ ਉੱਠਿਆ, ਮੈਂ ਥੋੜਾ ਬਿਮਾਰ ਤਾਂ ਜਦ ਡਿਬੇਟ ਤੇ ਇਹ ਗੱਲ ਆਈ ਤੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਕਿਤੇ ਲਿਜਾ ਨਹੀਂ ਸਕਦੇ ਕਿ ਜਨਾਲੇ ਕਿਉਂ ਲੈ ਗਏ? ਖਾਲਸਾ ਜੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵੀ ਤੋੜ ਸਕਦੇ ਆ। ਉਹ ਅੱਜ ਸਾਡੇ ਬਾਪੂ ਨੂੰ ਗੁਰਦੁਆਰਿਆਂ ਦੇ ਵਿੱਚ ਜਿੰਦੇ ਲਵਾਤੇ। ਉਹ ਬਾਪ ਨੂੰ ਖਤਰਾ ਹੋ ਗਿਆ। ਉਹ ਬਾਪ ਦੀ ਦਾੜੀ ਪੱਟ ਹੋਵੇ, ਪੁੱਤ ਬੋਲੇ ਨਾ, ਫਿਰ ਬਾਅਦ ਚ ਕਹਿੰਦਾ ਬਾਪੂ ਫਿਰ ਮੇਰੇ ਵਰਗੇ ਮੂੰਹ ਪਰ ਥੱਪੜ ਮਾਰਨਾ ਚਾਹੀਦਾ। ਖਾਲਸਾ ਜੀ ਜ਼ਮੀਰ ਜਗਾਉਣ ਦੀ ਲੋੜ ਹੈ, ਜ਼ਮੀਰ ਜਗਾਉਣ ਦੀ ਲੋੜ ਹੈ। ਉੱਥੇ ਵੀ ਕੁਛ ਨਹੀਂ ਹੋਇਆ। ਖਾਲਸਾ ਜੀ ਉਹ ਕਾਂਗਰਸੀ ਕੀ ਕਹਿੰਦੇ ਆ? ਅਸੀਂ ਧਰਨਾ ਦਵਾਂਗੇ, ਅੰਮ੍ਰਿਤਪਾਲ ਦੇ ਉੱਪਰ ਕੇਸ ਦਰਜ ਕਰੋ। ਕਾਨੂੰਨ ਕਿੱਥੇ ਗਿਆ? ਉਹ ਕਾਨੂੰਨ ਵਾਲਿਓ ਮੈਨੂੰ ਇਹ ਪਤਾ ਲੱਗਿਆ ਵੀ ਜਿੱਦਣ ਪੋਸਟਰ ਲੱਗੇ ਆ ਉਹ ਗਲੀਆਂ ਦੇ ਅੰਗ ਰੋਲੇ ਆ ਤੇ ਉਸ ਦਿਨ ਮੇਰਾ ਖਿਆਲ ਵੀ ਖਾਲਸਾ ਜੀ ਉਹ ਵਿਕਰਮ ਸਿੰਘ ਮਜੀਠੀਆ, ਉਹ ਰਾਜਾ ਵੜਿੰਗ, ਮੈਨੂੰ ਪਤਾ ਲੱਗਿਆ ਵੀ ਤੇਰਾ ਜਨਮ ਵੀ ਨਾ ਹੋਇਆ ਹੋਵੇ ਉੱਥੇ। ਜੇ ਤੇਰਾ ਜਨਮ ਹੋਇਆ ਹੁੰਦਾ ਤਾਂ ਅੱਜ ਇਹ ਗੱਲ ਨਾ ਕਹਿੰਦਾ। ਖਾਲਸਾ ਵੀ ਉੱਥੇ ਵੀ ਮੈਂ ਕਹਿ ਦੇਵਾਂ ਤੇ ਮੇਰੇ ਸਾਹਮਣੇ ਇੱਕ ਸਿੱਖ ਸਾਡੀ ਵਿਰੋਧਤਾ ਕਰਦਾ ਹੋਵੇ, ਨਾ ਹਥਿਆਰਾਂ ਤੇ ਨਾ ਸਰਕਾਰਾਂ ਤੇ ਨਾ ਨੇਜਾਂ ਤੇ ਡਰ ਲੱਗਦਾ ਮੇਰੇ ਯਾਰਾਂ ਤੇ। ਅੱਜ ਸਾਨੂੰ ਸਾਡੇ ਆਪਣੇ ਤਾੜਦੇ ਖਾਲਸਾ ਜੀ। ਉੱਥੇ ਵੀ ਗੱਲ ਨਾ ਕਹਾਂ ਤਾਂ ਮੈਨੂੰ ਇੱਥੇ ਇਹ ਗੱਲ ਦਾ ਆਉਣਾ ਪਿਆ ਗਿਆ। ਖਾਲਸਾ ਜੀ ਜਿਹੜੇ ਅੱਜ ਦੀ ਇੱਕ ਗੱਲ ਬਣੀ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਕੋਈ ਐਸਾ ਸਪਸ਼ਟੀਕਰਨ ਵੀ ਧਰਨਿਆਂ ਵਿੱਚ ਨਹੀਂ ਲਿਜਾ ਸਕਦੇ।
ਖਾਲਸਾ ਜੀ ਮੈਂ ਤਾਂ ਇਹ ਵੀ ਕਹਿ ਦਿੰਦਾ ਵੀ ਖਾਲਸਾ ਜੀ ਅਸੀਂ ਕਿਤੇ ਨਗਰ ਕੀਰਤਨ ਕਰਦੇ ਆ ਤੇ ਸਾਡੀ ਉਹਦੇ ਹੀ ਪਾਬੰਦੀ ਲੱਗ ਸਕਦੀ ਹੈ, ਉਹਦੇ ਕਹੂੰ ਬੇਅਦਬੀ ਹੋ ਜੂਗੀ। ਖਾਲਸਾ ਜੀ ਮੈਂ ਇਸ ਕਰਕੇ ਤਾਂ ਸਟੇਜ ਤੇ ਅੱਜ ਬੋਲਿਆ ਹਾਂ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਨਿਹੰਗ ਸਿੰਘ ਫੌਜਾਂ ਬੈਠੀਆਂ ਅਕਾਲੀ ਫੂਲਾ ਸਿੰਘ ਨੂੰ, ਜੇ ਸ਼੍ਰੋਮਣੀ ਕਮੇਟੀ ਉਹ ਹਰਪ੍ਰੀਤ ਸਿੰਘ ਉਹ ਫੂਲਾ ਸਿੰਘ ਨੂੰ ਮੰਨਦੇ ਆ ਵੀ ਇਹ ਪੰਥ ਦਾ ਇਹ ਬੁੱਢਾ ਦਲ ਦਾ ਜਥੇਦਾਰ ਤਾਂ ਉਹ ਜਥੇਦਾਰ ਨੇ ਉਹ ਮੁਲਤਾਨੀ ਜੰਗ ਦੇ ਵਿੱਚ ਖਾਲਸਾ ਜੀ ਉਹ ਮੁਲਤਾਨੀ ਕਿਲੇ ਨੂੰ ਜਿੱਤਣ ਵਾਸਤੇ ਉਸ ਹਾਥੀ ਦੇ ਉੱਪਰ ਉਸ ਅੰਬਾਰੀ ਵਿੱਚ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਸਬੂਤ ਕਰਕੇ ਚੌਰ ਚੌਲ ਕੇ ਜੰਗ ਵਿੱਚ ਗਏ ਆ। ਖਾਲਸਾ ਜੀ ਆਪਾਂ ਕਿੱਥੇ ਬੈਠੇ ਆ? ਮੈਂ ਇਹ ਵੀ ਗੱਲ ਕਹਿ ਦਿਓ ਮਾਵਾ ਤੂੰ ਉਹ ਬੀਬੀ ਐ, ਸਰਨਕੌਰ ਤੂੰ ਉਹ ਬੀਬੀ ਐ ਜਿਹਨੇ ਸਿੰਘਾਂ ਦਾ ਸਤਿਕਾਰ ਕੀਤਾ। ਮਾਤਾ ਤੁਸੀਂ ਉਹ ਹੈ ਜਿਨ੍ਹਾਂ ਬੱਚੇ ਬੰਨੂ ਆਪਣੇ ਟੋਟੇ ਟੋਟੇ ਗਲਾਂ 'ਚ ਹਾਰ ਪਵਾ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਪਰ ਬੀਬਿਓ ਮੈਨੂੰ ਤੁਹਾਡੇ ਉੱਪਰ ਤੇ ਇੱਕ ਰੋਸ ਪੈਦਾ ਹੁੰਦਾ। ਅੱਜ ਜੇ ਤੁਸੀਂ ਕੌਮ ਨੂੰ ਉੱਚਾ ਚੱਕਣਾ, ਅੱਜ ਤੇ 10 ਸਾਲ ਵੀ ਲੱਗ ਸਕਦੇ, 20 ਸਾਲ ਵੀ। ਜਿਹੜੇ ਬੱਚੇ ਜਨਮਦੇ ਆ ਉਹਨਾਂ ਦੇ ਮਾਂ 'ਚ ਜਾਂ ਮਾਂ ਸਿਮਰਨ ਕਰਦੀ ਹੈ ਤਾਂ ਸੂਰਮੇ ਪੈਦਾ ਹੁੰਦੇ, ਭਾ ਸੂਰਮੇ ਹੁੰਦੇ। ਖਾਲਸਾ ਜੀ ਤਾਂ ਮੈਂ ਇੱਕੋ ਬੇਨਤੀ ਕਰਾਂ ਬੀਬੀਓ, ਤੁਹਾਡੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਇਸ ਜਾੜੇ ਦੇ ਮੈਂ ਤੁਹਾਡੇ ਚਰਨਾਂ ਦੀ ਜੋੜਿਆਂ ਨੂੰ ਝਾੜ ਸਕਦਾ। ਜੇ ਸੰਘਰਸ਼ ਨੂੰ ਤੁਸੀਂ ਜਿੱਤਣਾ ਬੀਬੀਓ, ਜੇ ਤੁਸੀਂ ਆਪਣੇ ਪਰਿਵਾਰਾਂ ਨੂੰ ਅੱਜ ਚੂੜੀਆਂ ਦੇਵੋਗੀਆਂ, ਵੀ ਚੂੜੀਆਂ ਲੈ ਜਾਓ ਘਰ ਬੈਠ ਜਾਓ, ਤੁਸੀਂ ਰੋਟੀ ਪਕਾ ਲਓ, ਅਸੀਂ ਉਹ ਸੰਘਰਸ਼ ਮੋਰਚੇ 'ਚ ਚੱਲੀਆਂ। ਅੱਜ ਕਿੱਥੇ ਗਏ ਜਮੀਰ, ਕਿੱਥੇ ਮਰ ਗਏ? ਉਹ ਦਿੱਲੀ ਦੇ ਵਿੱਚ ਧਰਨੇ ਲਾਉਣੇ ਵਾਲੇ ਸੀ ਵਿੱਚੇ ਤੇ ਖਾਲਸਾ ਜੀ ਅੱਜ ਬੜੀ ਨਮੋਸੀ ਦੀ ਗੱਲ ਹੈ ਤੇ ਘਰ 'ਚ ਬੈਠ ਕੇ ਉਹ ਆਪਣੀਆਂ ਜਾਇਦਾਦਾਂ ਨੂੰ 10-10 ਹਜ਼ਾਰ ਦਾ ਤੇਲ, 20-20 ਹਜ਼ਾਰ ਦਾ ਤੇਲ ਫੂਕੇ ਜਾਂਦੇ ਰਹੇ। ਉਹ ਕਿਸਾਨ ਯੂਨੀਅਨ ਦੇ ਮੈਂਬਰ ਅੱਜ ਘਰਾਂ 'ਚ ਬੈਠੇ ਆ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਅੱਜ ਜੇ ਗੁਰੂ ਗ੍ਰੰਥ ਸਾਹਿਬ ਭੀੜ ਪੈ ਗਈ, ਤੁਸੀਂ ਆਪਣੇ ਘਰ 'ਚ ਲੁਕੇ ਬੈਠ ਗਏ। ਮੈਂ ਜਗੀਰਦਾਰ ਕਿਉਂ ਕਹਾਉਣਾ? ਮੈਂ ਕੋਈ ਜਗੀਰ ਦਾ ਮਾਲਕ ਨਹੀਂ ਹੈਗਾ। ਮੁਕਤਸਰ ਦੀ ਜੰਗ ਦੇ ਵਿੱਚ ਖਾਲਸਾ ਜੀ ਅਸੀਂ ਸ਼ਹੀਦੀਆਂ ਪਾਈਆਂ, ਸਾਡਾ ਮੁੱਲ ਪਾਇਆ। ਅਸੀਂ ਉਹ ਜਗੀਰਦਾਰ 'ਚ ਸਾਡਾ 40 ਮੁਕਤਿਆਂ ਵਿੱਚ ਮੇਰੇ ਪਰਿਵਾਰ ਦਾ ਨਾਮ ਹੈ। ਸਾਨੂੰ 25-26 ਨੰਬਰ ਕਹਿ ਕੇ, ਖਾਨ ਦਾ ਨੰਬਰ 25-26 ਕਹਿ ਕੇ ਸਾਨੂੰ ਜਗੀਰ ਮਿਲਦੀ ਸੀ। ਇਹ ਦੇਸੀ ਸਰਕਾਰ ਨੇ ਸਾਡੀ ਜਗੀਰ ਬੰਦ ਕਰਤੀ। ਖਾਲਸਾ ਵੀ ਬਹੁਤਾ ਕੁਛ ਨਾ ਕਹਾ। ਬੀਬੀਓ ਤੁਸੀਂ ਇਹ ਸੰਦੇਸ਼ਾ ਦੇਣਾ, ਮੇਰਾ WhatsApp ਤੇ ਨੰਬਰ ਪਾ ਕੇ ਉਹਨਾਂ ਲੋਕਾਂ ਨੂੰ ਕਹਿ ਦਿਓ, ਜੇ ਤੁਸੀਂ ਜਿਉਂਦੇ ਆ ਤਾਂ ਇਹ ਸੰਘਰਸ਼ ਵਿੱਚ ਆ ਜਾਓ, ਨਹੀਂ ਆਪਣੇ ਪਿੱਛੇ ਆਪਣਾ ਜਿਹੜਾ ਨਾਮ ਹੈ ਨਾ ਸਿੱਖ, ਉਹ ਕਟਾ ਕੇ ਕੋਈ ਕੁਮਾਰ, ਕੋਈ ਚੰਦ, ਕੋਈ ਸਹਿਬ ਲਿਖਾ ਦੂ। ਮੈਂ ਬਹੁਤੀਆਂ ਗੱਲਾਂ ਨਾ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਤੇ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਧਰਮਪਾਲ ਸਿੰਘ ਜੀ ਜਗੀਰਦਾਰ ਘਟੌਰ ਤੋਂ, ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਕਵਿਸ਼ਰੀ ਜਥਾ ਜੰਗਵੀਰ ਸਿੰਘ ਜੀ ਜੱਗਾ, ਉਹ ਆਪ ਜੀ ਨੂੰ ਅੱਧੇ ਘੰਟੇ ਲਈ ਜਿਹੜੇ ਵਾਰਾਂ ਦੁਆਰਾ ਨਿਹਾਲ ਕਰਨਗੇ। ਸੋ ਉਹਨਾਂ ਤੋਂ ਬਾਅਦ ਭਾਈ ਕਰਨੈਲ ਸਿੰਘ ਜੀ ਖਲੌਰ, ਭਾਈ ਮੋਹਰ ਸਿੰਘ ਜੀ ਭਾਗੋ ਮਾਜਰਾ, ਉਹ ਆਪ ਜੀ ਦੇ ਨਾਲ ਵਿਚਾਰਾਂ ਸਾਂਝੀਆਂ ਕਰਨਗੇ। ਤੇ ਜਿਵੇਂ ਪਰਵਾਨਾ ਜੀ ਪਹਿਲਾਂ ਕਹਿ ਕੇ ਗਏ ਹੈ ਕਿ ਸਾਡੇ ਜਿਹੜੇ ਲਾਇਸੈਂਸ ਉਹ ਕੈਂਸਲ ਕਰ ਦਿੱਤੇ, ਪਰ ਸਰਕਾਰਾਂ ਜਿਹੜੀਆਂ ਸਿੱਖਾਂ ਦੇ ਵਿਰੁੱਧ ਬੋਲਦੇ ਆ ਉਹਨਾਂ ਨੂੰ ਸਿਕਿਉਰਟੀਆਂ ਦੇ ਰਹੇ ਹੈ, ਤੇ ਜਿਹੜੇ ਸਾਡੇ ਸਿੰਘਾਂ ਦੇ ਕੋਲ ਸਰਕਾਰ ਵੱਲੋਂ ਅਥਰਾਈਜ਼ ਲਾਇਸੈਂਸ ਉਹਨਾਂ ਨੂੰ ਕੈਂਸਲ ਕਰ ਰਹੇ ਹੈ। ਇਹ ਸਾਡੇ ਨਾਲ ਜਿਹੜਾ ਧੱਕਾ ਹੋ ਰਿਹਾ ਹੈ। ਸੋ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹ ਧੱਕਾ ਕਰਨਾ ਬੰਦ ਕਰਨ, ਤਾਂ ਹੀ ਜਿਹੜੇ ਲੋਕੀ ਫਿਰ ਸੜਕਾਂ ਤੇ ਆਉਂਦੇ ਆ ਤੇ ਮੋਰਚੇ ਲਾਣੇ ਪੈਂਦੇ ਆ। ਸੋ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਏਕਤਾ ਸਬੂਤ ਦਈਏ, ਕਿਉਂਕਿ ਸੰਗਤਾਂ ਬਹੁਤ ਦੇਰ ਤੋਂ ਕਹਿ ਰਹੀਆਂ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ, ਇਕੱਠੇ ਹੋਣਾ ਚਾਹੀਦਾ ਹੈ।
ਸੋ ਹੁਣ ਜਦੋਂ ਆ ਮੋਰਚਾ ਲੱਗ ਗਿਆ, ਸਾਰੇ ਇਕੱਠੇ ਹੋ ਰਹੇ ਹੈ, ਸਾਰੀਆਂ ਜਥੇਬੰਦੀਆਂ ਇੱਥੇ ਆ ਰਹੀਆਂ, ਸੋ ਆਪਣਾ ਸਭ ਦਾ ਫਰਜ਼ ਬਣਦਾ ਹੈ, ਜਿਹੜਾ ਵੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਦਾ ਹੈ, ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, ਉਹਦਾ ਫਰਜ਼ ਬਣਦਾ ਹੈ ਕਿ ਇੱਥੇ ਮੋਰਚੇ ਦੇ ਵਿੱਚ ਹਾਜ਼ਰੀ ਭਰੇ। ਕੱਲੀ ਹਾਜ਼ਰੀ ਨਹੀਂ ਭਰਨੀ, ਇੱਥੇ ਪੱਕੇ ਮੋਰਚੇ ਲਾਈਏ, ਪੱਕੇ ਬੈਠੀਏ। ਮੋਰਚੇ ਦਾ ਮਤਲਬ ਹੁੰਦਾ ਆਪਣਾ ਮੋਰਚਾ ਸਾਂਭ ਕੇ ਬੈਠਣਾ, ਇਹ ਨਹੀਂ ਵੀ ਇੱਥੇ ਆਏ ਹਾਜ਼ਰੀ ਲਵਾਈ ਚਲੇ ਗਏ। ਤੇ ਕਈ ਤਾਂ ਇਸ ਤਰ੍ਹਾਂ ਹੀ ਆਉਂਦੇ ਆਏ ਹਾਜ਼ਰੀ ਲਾ ਕੇ ਚਲੇ ਗਏ। ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਾਂ, ਜਿਹੜੇ ਸਾਡੇ 31 ਮੈਂਬਰ ਹੈਗੇ ਜਥੇਬੰਦੀ ਦੇ, ਜਿਨ੍ਹਾਂ ਨੇ ਮੋਰਚਾ ਲਾਇਆ 35 ਬੰਦੇ ਹੈਗੇ, ਉਹ ਵੀ ਆ ਕੇ ਭਾਈ ਘੱਟੋ ਘੱਟ 15 ਦਿਨ ਬਾਅਦ, ਹਫ਼ਤੇ ਬਾਅਦ ਤਾਂ ਇੱਥੇ ਹਾਜ਼ਰੀ ਜ਼ਰੂਰ ਲਾਇਆ ਕਰੋ, 2 ਦਿਨ ਤਾਂ ਬੈਠਿਆ ਕਰਨ। ਸੋ ਇਸ ਕਰਕੇ ਉਹਨਾਂ ਨੂੰ ਮੇਰੀ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਇਹ ਨਹੀਂ ਵੀ ਇੱਕ ਵਾਰ ਆ ਕੇ ਚਲੇ ਗਏ। ਤੇ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਹਰ ਰੋਜ਼ ਸਟੇਜ ਦੇ ਉੱਤੇ ਵਾਰੀ ਆਉਣ, ਤਾਂ ਕਿ ਸੰਗਤਾਂ ਨੂੰ ਵੀ ਜਿਹੜਾ ਪਤਾ ਲੱਗੇ ਵੀ ਇਹ ਜਿਹੜੇ 31 ਮੈਂਬਰਾਂ ਦੇ ਵਿੱਚੋਂ ਹੋਣਗੇ। ਤੇ ਇਹ ਨਾ ਹੋਵੇ ਵੀ ਕੱਲ੍ਹ ਨੂੰ ਜਦੋਂ ਕੋਈ ਗੱਲਬਾਤ ਹੋਣੀ ਹੈ ਫਿਰ ਸਾਰੇ ਆ ਜਾਣ ਤੇ ਹੁਣ ਕੋਈ ਵੀ ਨਹੀਂ ਬੈਠਦਾ ਇੱਥੇ। ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਮੋਰਚਾ ਕਿਵੇਂ ਚੱਲ ਰਿਹਾ ਹੈਗਾ। ਸੋ ਸਾਰੇ ਮੈਂਬਰਾਂ ਨੂੰ ਬੇਨਤੀ ਹੈ ਕਿ ਉਹ ਆਪਣੀ ਹਾਜ਼ਰੀ ਇੱਥੇ ਵੱਧ ਤੋਂ ਵੱਧ ਲਵਾਉਣ। ਆਓ ਇਹਨਾਂ ਪਾਸੋਂ ਆਪਾਂ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਆ ਦੂਜਾ ਮੈਕ ਚਲਾ ਦਿਓ ਜੀ। ਵਾਹਿਗੁਰੂ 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 ਜੀ, ਵਾਹਿਗੁਰੂ ਜੀ। ਆਏ ਮੈਂ ਭਰਮ ਹੈ ਸਾਡੀਆਂ ਕਾਤਲਾਂ ਨੂੰ, ਭਰਮ ਹੈ ਸਾਡੀਆਂ ਕਾਤਲਾਂ ਨੂੰ, ਕਿ ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਬਦਲੇ ਲਿਆ ਤੋਂ ਵੀ ਜਿਹੜੀ ਮੁੱਕਣੀ ਨਾ, ਏਡੀ ਲੰਮੀ ਐ ਸਾਡੀ ਕਤਾਰ ਲੋਕੋ। हेलो चल रही है ना माइक नहीं नहीं वो चल रही है रोज चलोगे चलो फोन लाओ। वाहिगुरू हेलो हेलो वाहिगुरू फिर ऐ करो एक मिनट आप पीछे मैं
ਹਾਰਮੋਨੀਅਮ ਵਜਾ ਲੈਣਾ। ਤੈਨੂੰ ਮੈਕ ਦੇ ਦਿਓ। ਬਣਦਾ ਕਦੇ ਇਤਿਹਾਸ ਨਾ ਇਸ ਗੱਲੇ ਕਿ ਬਹੁਤੇ ਰਾਜਿਆਂ ਨੇ ਕਿੰਨੇ ਪੂਰ ਜੰਮੇ ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। हेलो गुरु की साजी नवाजी साध संगत जियो एक बारी सारे कलगीधर दशमेश पिता ने जो जित दा फतेह दा नारा बख्शिया है सारे आपो अपनी रसना ते लियाओ कोई भी रसना बांझी ना रहे गजबज के सारे आखो जी वाहिगुरू जी का खालसा वाहिगुरू जी की फतेह। ਤੁਸੀਂ ਸਾਰੇ ਵੱਡੇ ਭਾਗਾਂ ਵਾਲੇ ਹੋ ਜੋ ਸਤਸੰਗ ਦੇ ਵਿੱਚ ਜੁੜ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਕਿਉਂ ਮੈਂ ਆਪਣੇ ਵੱਲੋਂ ਨਹੀਂ ਸਤਿਗੁਰੂ ਪਾਵਨ ਬਾਣੀ ਦੇ ਵਿੱਚ ਹੁਕਮ ਕਰਦੇ ਨੇ ਵਡਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਇੱਥੇ ਆ ਕੇ ਮਾੜੀ ਮੱਤ ਦਾ ਨਾਸ ਹੋ ਜਾਂਦਾ ਹੈ ਮਾੜੀ ਮੱਤ ਖਤਮ ਹੋ ਜਾਂਦੀ ਹੈ। ਸੋ ਅਸੀਂ ਇਤਿਹਾਸ ਤੋਂ ਸ਼ੁਰੂ ਹੋ ਕੇ ਤੁਹਾਨੂੰ ਇਸ ਮੋਰਚੇ ਤੱਕ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਨੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ 4 ਪੁੱਤਰ ਸ਼ਹੀਦ ਹੋ ਗਏ ਜਦੋਂ ਮਹਾਰਾਜ ਚਮਕੌਰ ਦੀ ਗੜੀ ਛੱਡਣ ਲੱਗੇ। जब 1.5 घड़ी रात गुजरे जिक्र खुदा में खैमे से निकल आए सरकार हवा में कदमों से टहलते थे मगर दिल था दुआ में बोले आए खुदावंद मैं खुश हूं तेरी रजा में करतार से कहते थे गोया रूबरू होकर कल जाऊं चमकौर से मैं सुरखरू होकर। महाराज माछीवाड़ा लाल कला कटाना साहब आलमगीर हुंदे हुए किथे चले गए। रायकोट तो भाई नूरे नू महाराज ने छोटे साहबजादे दी शहादत का पता लाउण वास्ते भेजिया ते उस तो बाद सतगुर दीने कांगड़ पहुंच गए। दीने कांगड़ बैठ के महाराज ने विचारा कर रहे सी। सिखा ने आके बेनती की कहते सतगुरु औरंगजेब ने साडा बड़ा नुकसान किया तुहाडे पुत्र शहीद करवा दिते ते आप हुक्म करो एक कला ही संग जाके शरे दरबार औरंगजेब का सिर तलवार दे नाल कलम कर देवेगा। महाराज हस के कहंदे भाई जेकर उन्होंने मारना ही होवे तां उन्होंने तलवार नाल नहीं असीं कलम दे नाल ही खत्म कर सकते। सिखा ने बेनती की कहंदे महाराज जे दुश्मन गुड़ दिते ही मर जावे फिर उन्होंने जहर देण दी की लोड़ है जी ਤਾਂ ਕੋਈ करामात दिखाओ। महाराज कहते करामात नहीं ओदी सुत्ती हुई जमीर नूं जगाउण दी जरूरत है। साडे विच भी साडे गुरसिखां दे विच भी कई सुत्तियां होईयां जमीरां वाले इत्थे जो पिछली बार बंदा गल करे कहंदा तुसीं खालस्तान लैके करोगे क्या। मैं कहा क्यों कहंदा तुहानूं कोई मतलब समुंदर का कंढा तो लगता नहीं। मैं कहा सानूं बैठण जोगी मंजी के जोगी थां देखे तां देखण बाकी तां असीं आप अगे तक बढ़ जावांगे। सत श्री अकाल। सो साध संगत जी जिन्हें आप ना कुछ करना ना मरना ना किसी नूं करन देना वो चुंच ज्ञानी साडे हौसले ढा रहे ने। अफसोस नाल कहना पैंदा कि वो भी सिखां दे घरां दे विच जम्मे ने। सत श्री अकाल। सो आओ
ਮਹਾਰਾਜ ਨੇ ਉੱਥੇ ਬੈਠ ਕੇ ਫਿਰ ਜਫਰਨਾਮਾ ਲਿਖਿਆ। ਕਈ ਵਾਰ ਤੁਸੀਂ ਕੈਲੰਡਰਾਂ ਦੇ ਉੱਤੇ ਪੜ੍ਹਦੇ ਹੋ, ਫਾਰਸੀ ਦੇ ਵਿੱਚ ਲਿਖਿਆ ਹੋਇਆ ਉਹ। ਕੈਲੰਡਰਾਂ ਦੇ ਉੱਤੇ ਥੱਲੇ 2 ਲਾਈਨਾਂ ਲਿਖੀਆਂ ਹੁੰਦੀਆਂ, ਚੁੰਕਾਰ ਅਜ ਹਮਾ ਹੀਰ ਤੇ ਦਰ ਗੁਦਸ ਹਲਾਲਸ ਵਰਦਨ ਬਾ ਸ਼ਮਸ਼ੀਰ ਦਸ। ਇਹਦਾ ਅਰਥ ਪੰਜਾਬੀ ਦੇ ਵਿੱਚ ਬਣਦਾ ਹੈ ਵੀ ਜਦੋਂ ਧਿਰ ਉਪਾਵਾਂ ਦੀ ਹਾਰ ਦੀ, ਉਦੋਂ ਜਾਇਜ਼ ਵਰਤੋਂ ਹਥਿਆਰ ਦੀ। ਵਾਹ, ਜਦੋਂ ਸਾਰੇ ਹੀਲਿਆਂ ਤੋਂ ਕੰਮ ਟੱਪ ਜਾਵੇ ਫਿਰ ਸੂਰਮਾ ਆਪਣੀ ਕਿਸਮਤ ਹਥਿਆਰਾਂ ਦੇ ਨਾਲ ਅਜਮਾ ਸਕਦਾ ਹੈ। ਇਹ ਜਾਇਜ਼ ਹੈ। ਸਤਿਗੁਰਾਂ ਨੇ ਉੱਥੇ ਬੈਠ ਕੇ ਜਫਰਨਾਮਾ ਲਿਖਿਆ, ਜਿਹਨੂੰ ਪੜ੍ਹਦੇ ਪੜ੍ਹਦੇ ਸਾਰੀ ਔਰੰਗਜ਼ੇਬ ਦੇ ਪ੍ਰਾਣ ਪਖੇਰੂ ਖਤਮ ਹੋ ਗਏ। ਉਹਦੇ ਸਾਹ ਗਲ ਦੇ ਵਿੱਚ ਅਟਕ ਗਏ, ਗਲ ਦੇ ਵਿੱਚ ਅਟਕੇ ਹੋਏ, ਮਰੇ ਨਾ ਤੇਰੀ ਗਲ ਦੇ ਵਿੱਚ ਸਾਹ ਅਟਕੇ ਹੋਏ ਨੇ। ਕੋਲ ਖਲੋਤੀ ਸੀ ਉਹਦੀ ਲੜਕੀ, ਕਿਉਂਕਿ ਥੱਲੇ ਲਿਖਿਆ ਸੀ ਮਹਾਰਾਜ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹ ਇਹ ਨਾ ਕਹੇ, ਜਿਹੜਾ ਲਿਖਿਆ ਹੋਇਆ ਸੀ ਥੱਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੋਲ ਖਲੋਤੀ ਸੀ ਉਹਦੀ ਲੜਕੀ ਜੇਬਲ ਨਿਸਾ, ਉਹ ਕਹਿੰਦੀ ਅੱਬਾ ਜਾਨ ਕਹਿ ਦੇ, ਜੇ ਛਟਕਾਰਾ ਚਾਹੁੰਦਾ ਹੈ ਤਾਂ ਕਹਿ ਦੇ। ਉਹਨੇ ਸਿਰ ਮਾਰਤਾ, ਬੜਾ ਪੱਕਾ ਸੀ ਉਹ ਵੀ, ਕਹਿੰਦਾ ਕਹਿਣਾ ਨਹੀਂ ਹੈਗਾ। ਕਹਿੰਦੀ ਚੰਗਾ ਜੇ ਨਹੀਂ ਕਹਿਣਾ ਤਾਂ ਧਰਤੀ ਦੇ ਉੱਤੇ ਹੱਥ ਦੇ ਨਾਲ ਲਿਖ ਦੇ। ਔਰੰਗਜ਼ੇਬ ਨੇ ਫਿਰ ਲਿਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਲਿਖਦੀ ਸਾਰੇ ਉਹਦੇ ਪ੍ਰਾਣ ਪਖੇਰੂ ਉੱਡ ਗਏ। ਅਸੀਂ ਤੁਹਾਨੂੰ ਉਹ ਜਫਰਨਾਮੇ ਦੀ ਇੱਕ ਝਲਕ ਪੇਸ਼ ਕਰਨੀ ਹੈ ਪਹਿਲਾਂ ਸਾਰਿਆਂ ਤੋਂ। ਮਹਾਰਾਜ ਦੀਨੇ ਕਾਂਗੜ ਇੱਕ ਮਿਸਤਰੀ ਸਿੱਖ ਦੇ ਚਵਾਰੇ ਦੇ ਵਿੱਚ ਬੈਠੇ ਲਿਖ ਰਹੇ ਨੇ। ਕੀ ਲਿਖ ਰਹੇ ਨੇ? ਕਹਿੰਦੇ ਔਰੰਗਜ਼ੇਬ ਖੱਤ ਤੇਰੇ ਬਾਚੇ ਗਏ, ਵਾਅਦੇ ਤੇਰੇ ਪਰਖੇ ਗਏ, ਪਰ ਬਾਦਸ਼ਾਹੀ ਦੇ ਨਸ਼ੇ ਵਿੱਚ ਖਬਰ ਕੁਝ ਤੈਨੂੰ ਨਹੀਂ। ਤੈਨੂੰ ਜੇਕਰ ਜ਼ੁਲਮ ਦਾ ਤੇ ਰਾਜ ਦਾ ਅਭਿਮਾਨ ਹੈ ਤਾਂ ਫਿਰ ਤੇਰੇ ਜ਼ੁਲਮ ਦੀ ਪਰਵਾਹ ਵੀ ਕੋਈ ਮੈਨੂੰ ਨਹੀਂ। ਜ਼ਿੰਦਗੀ ਦੀ ਦੱਸ ਤੂੰ ਕਦੀ ਸਦਰ ਵੀ ਪਰਖੀ ਹੈ ਕੋਈ? ਰੱਖਿਆ ਹੀ ਕਦੀ ਖੌਫ ਦਿਲ ਵਿੱਚ ਅੱਲਾਹ ਪਾਕ ਦਾ? ਤੂੰ ਕਤਲ ਕੀਤਾ ਸੀ ਜਦੋਂ ਗੱਦੀ ਲਈ ਭਾਈ ਅਤੇ ਬਾਪ ਨੂੰ ਖੁੱਲ ਗਿਆ ਸੀ ਪਾਜ, ਉਦੋਂ ਹੀ ਤੇਰੇ ਵੱਡੇ ਨਾ ਪਾਕ ਦਾ। ਤੂੰ ਅਮੀਰਾਂ ਦਾ ਸ਼ਹਿਨशाह ਹੈ, ਗਰੀਬਾਂ ਦਾ ਨਹੀਂ। ਯਾਦ ਰੱਖ, ਗਰੀਬਾਂ ਨਾਲ ਖਾਰ ਖਾ ਕੇ ਤੂੰ ਇੱਕ ਦਿਨ ਪਛਤਾਏਗਾ। ਲਹੂ ਬਦੋਸ਼ ਲੋਕਾਂ ਦਾ ਤੇਰੇ ਮਾਸੂਮ ਹੱਥਾਂ ਤੇ ਇਸੇ ਖੂਨ ਦੇ ਸੇਕ ਵਿੱਚ ਤੂੰ ਸੜ ਬਲ ਕੇ ਮੁੱਕ ਜਾਏਗਾ। ਮੇਰੇ ਵਿਸ਼ਵਾਸ ਤੋਂ ਮੈਨੂੰ ਜਰਾ ਥਕਾ ਨਹੀਂ ਸਕਦਾ। ਵਿਛੋੜਾ ਬਾਪ ਮਾਤਾ ਦਾ ਅਤੇ ਪੁੱਤਰਾਂ ਹਜ਼ਾਰਾਂ ਦਾ, ਜੇ ਦੀਵਾ ਰਹਿ ਸਕੇ ਜਗ ਦਾ ਮਾਸੂਮਾਂ ਤੇ ਨਾਥਾਂ ਦਾ, ਮੈਂ ਰੀਝਾਂ ਨਾਲ ਪਾਇਆ ਏ ਖੂਨ ਵਿੱਚ ਲਾਲ ਚਾਰਾਂ ਦਾ। ਮੈਂ ਲੋਕਾਂ ਦੇ ਸਮੁੰਦਰ ਵਿੱਚ ਆਪਾ ਖੋਰ ਦਿੱਤਾ ਏ ਜ਼ੁਲਮ ਦੇ ਬਾਜ, ਜਦ ਲੋਕਾਂ ਨੂੰ ਚਿੜੀਆਂ ਵਾਂਗ ਸੀ ਫੜਦੇ। ਬੜਾ ਖੁਸ਼ ਹੁੰਦਾ ਹਾਂ ਮੈਂ ਦੇਖ ਕੇ ਸਾਵੇਂ ਨਜ਼ਾਰੇ ਨੂੰ, ਗਿੱਦੜ ਨੂੰ ਦੇਖਦਾ ਮੈਂ ਸ਼ੇਰ ਦੀ ਜਦ ਹਿੱਕ ਤੇ ਚੜ੍ਹਦੇ। ਬਈ ਕਦੇ ਵੀ ਡਰ ਡਰ ਕੇ ਕੋਈ ਮਕਸਦ ਆਪਣਾ ਪਾਇਆ ਨਹੀਂ ਜਾਂਦਾ। ਇਹ ਸਾਰੇ ਹੀ ਨੋਟ ਕਰ ਲਿਓ। ਕਦੇ ਵੀ ਡਰ ਡਰ ਕੇ ਆਪਣਾ ਮਕਸਦ ਪਾਇਆ ਨਹੀਂ ਜਾਂਦਾ। ਮਕਸਦ ਹੋਰ ਸੀ ਮੇਰਾ, ਕਦੇ ਚੰਡੀ ਰਿਝਾਵਣ ਦਾ। ਬੜਾ ਫਰਕ ਹੁੰਦਾ ਹੈ। ਮੇਰਾ ਮਿਸ਼ਰੀ ਦੇ ਪਾਣੀ 'ਚ ਲਹਿਜਾ ਹੋਰ ਹੀ ਸੀ ਕਨਈਏ ਦੇ ਪਾਣੀ ਪਿਲਾਵਣ ਦਾ। ਮਹਾਰਾਜ ਦੀਨੇ ਕਾਂਗੜ ਬੈਠ ਕੇ ਔਰੰਗਜ਼ੇਬ ਨੂੰ ਕੀ ਲਿਖ ਰਹੇ ਨੇ, ਉਹਦਾ ਪੰਜਾਬੀ ਦੇ ਵਿੱਚ ਰੂਪ ਜੱਥਾ ਇਸ ਤਰ੍ਹਾਂ ਪੇਸ਼ ਕਰ ਰਿਹਾ ਹੈ। ਰੰਗ ਰੇਟੇ ਆਖ ਕੇ ਮੈਂ ਕਿਰਤੀ ਦਾ ਸਤਿਕਾਰ ਕਰਦਾ ਹਾਂ, ਕਿਉਂਕਿ ਦਰਸ਼ ਪਿਤਾ ਦਾ ਅੰਤਮ ਇਨਾਮ ਮੈਨੂੰ ਕਰਾਇਆ ਸੀ। ਮੈਂ ਨਾਈਆਂ ਛਿਪਿਆ ਝੂਰਾਂ ਤੋਂ ਜ਼ੁਲਮੀ ਛੱਟ ਲਹਾਉਣੀ ਏ। ਸਾਂਝਾ ਪੰਥ ਸਾਜਣ ਦਾ ਤਾਂਯੋ ਕੋਤਕ ਰਚਾਇਆ ਸੀ। ਉਹ ਅਜੇ ਸ਼ਹਿਨशाह ਗੱਲਾਂ
ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਉਹ ਸਿਰ ਪੈਰਾਂ ਦੀ ਪਾ ਦੂੰ ਬਈਆ ਸਿਰ ਪੈਰਾਂ ਦੀ ਪਾ ਦੂੰ ਰਾਣੀ ਖਾਮਦ ਵਖਤਾਂ ਨੂੰ ਉਹ ਜਿਸ ਦਾ ਇੱਕ ਫੁੰਕਾਰਾ ਫੁੱਕੂ ਤਾਜਾਂ ਤਖਤਾਂ ਸਦੀਆਂ ਦਾ ਠਰਿਆ ਕਿੰਨੀਆਂ ਸਦੀਆਂ ਦਾ ਠਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਖਾਲਸਾ ਅਜੇ ਨਹੀਂ ਮਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਉਹ ਬੀਜ ਦਿੱਤੇ ਵਿੱਚ ਧਰਤੀ ਬਈਓ ਬੀਜ ਦਿੱਤੇ ਵਿੱਚ ਧਰਤੀ ਅਰਬਾਂ ਮਣ ਚੰਗਿਆੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚੱਲੀ ਚਾੜੇ ਮੈਂ ਵੀ ਉਹਨਾਂ ਦਾ ਸਰਹੰਦ ਉੱਤੇ ਵਰਿਆ ਕੇ ਵਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਸ਼ਾਹੀ ਮਹਿਲਾ ਉੱਤੇ ਤੋਪਾਂ ਦਾਗਣਗੇ ਵਿੱਚ ਦਾ ਸ਼ਹਿਰ ਵਿੱਚ ਕੇ ਵਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਸ਼ੇਰਾਂ ਵਾਂਗੂ ਸਰਹੰਦ ਮੇਰੇ ਜੋਧੇ ਬੁੱਕਣਗੇ ਸ਼ੇਰਾਂ ਵਾਂਗੂ ਸਰਹੰਦ ਮੇਰੇ ਜੋਧੇ ਬੁੱਕਣਗੇ ਘਰੇ ਵਜੀਦ ਖਾਨ ਦੇ ਜਾਨੀ ਬਣ ਬਣ ਟੁੱਕਣਗੇ ਖੂਨ ਦਾ ਬਦਲਾ ਖੂਨ ਇਰਾਦਾ ਇਹਨਾਂ ਨੇ ਕਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਕੁੰਡਲੀਆ ਸਪ ਵੀਰ ਖਾਲਸਾ ਅਜੇ ਨਹੀਂ ਮਰਿਆ ਉਹ ਦੇਸ ਮਾਲਵੇ ਅੰਦਰ ਵਿਤਰਿਆ ਚੰਦ ਮਹੀਨੇ ਮੈਂ ਚਿੱਠੀ ਲਿਖੀ ਹਕੀਕੀ ਬੈ ਕੇ ਕੰਗਣ
मरिया कुंडलिया सब वीर खालसा अजय नहीं मरिया कुंडलिया सप वीर खालसा अजय नहीं मरिया। साध संगत जी पहला भी बेनती करके आए हैं, पंजा दरियावां की धरती है जग उत्ते। एक शायर ने बहुत बढ़िया गल्लां लिखियां ने, वो कहता जद भी देश नूं खून की लोड़ पैगी हम ही हस के भरी पंजाबियां ने। जदों जुल्मां की नदी विच कांग आई छाला मार के तरी पंजाबियां ने। रचिया किते स्वयंवर दा विध माता लाड़ी मौत दी बरी पंजाबियां ने। चौहां पासियां तो किधरों भी आई गोली पहला हिक ते जरी पंजाबियां ने। पंजां दरियावां दी धरती है जग उत्ते जड़ी मौत दी हिक ते बसदी है। इको मां पंजाबन है जग उत्ते जड़ी पुत मरवा के भी हसदी है, जड़ी पुत मरवा के भी हसदी है। सो साध संगत जी जथा अगली कविता शहीदां नूं समर्पित कह रहा है, क्योंकि जदों जुल्म बढ़ जाता है तां जुल्म नूं रोकण वास्ते भी कोई ताकत दुनिया दे उत्ते आउंदी है। साध संगत जी ध्यान दे ना सुनियो, भाई जब जोड़े होए दो हत्थां दी कोई समझे ना मजबूरी। जब जोड़े होए दो हत्थां दी कोई समझे ना मजबूरी। जद हंझू भरियां अखां दी गल मन्ने ना मगरूरी। जद थर थराउंदे बुल्लां दी जालम ना समझे भाषा। जद झुकी होई किसे गर्दन नूं कोई जालम समझे हासा। फिर कंबदे बुल आजादी दे शुरू कर दे नगमा गाउणा। फिर नाल अणख दे उठदियां जो झुकियां होईयां धौणा। फिर जुल्म दे हड़ नूं रोकण लई, फिर जुल्म दे हड़ नूं रोकण लई जद उठदियां ने शंगीना। फिर पिंडरां वाले जमदियां पिंड रोडे दियां जमीनां। फिर पिंडरां वाले जमदियां पिंड रोडे दियां जमीनां। ये शहीद अणख दे दंदां नाल खोल दिंदे, शहीद अणख दे दंदां नाल खोल दिंदे। पेचे पाए जो निमक हरामियां दे भाई देश भगतां नूं शाबा दा तिलक लगे ते मुकबर खट दे टिके बदनामियां दे। कहंदे जदों धर्म युद्ध रचिया होया सी महाराज दशमेश पिता ने, एक मां ने अपने पुੱਤ ਨੂੰ ਕਿਹਾ ਕਹਿੰਦੀ ਜਾ ਪੁੱਤ गुरु साहब ने धर्म युद्ध रचिया तू भी जाके होर नहीं फटड़ा नूं पानियों पिलाई जाई, तू भी जाके गुरु साहब की मदद कर। वो मां कहंदा पुत्र कहंदा मां नूं कहंदा मां तेनू मेरा जमा ही प्यार नहीं। कहंदी कहते कहंदा उत्थे गोलियां चलदियां तोपां चलदियां तलवारां खड़कदियां ने तू मैनू बलदी दे बूथे भेज रही है। मां बड़ी सियाणी सी, मां ने शाम नूं मोठां दी दाल रिन्नी मोठां दी बाणी दे विच मोठां दी दाल वाले विचार आउंदा कोरड़ मोठ जनेहा। कई बंदे यह जे हुंदे ने जिवें कुड़कुड़ू दे उत्ते कोई असर नहीं हुंदा, बंगां दे उत्ते भी असर नहीं हुंदा किसी दी गल दा। कोरड़ मोठ जनेहा मां ने अणचुगी जी दाल धरी मोठां दी विच कुछ कुड़कुड़ू जद ओदी जार थल्ले आए आके मां नूं कहण लगा कहना मां आ दाल कही जी बनाई है, अद्धी दाल कच्ची पई है। तां जमां ही ध्यान नहीं धरिया। कहंदी देख ला पुत बराबर दी अग दित्ती है, बराबर दा पानी पाया ते बराबर दा लूण मिर्च पाया। मैं तेनू ताड़ना कर दिया भी जीने बचना ओने बलदी अग दे विचों भी बच जाना। जिस तरह मोठ बचे पे ने भी हाले भी टाइम है, तू जाके गुरु साहब की मदद कर। वो सी बेचारा मेरे वर्गा कहता आ जेड़े तेरे पुतंदर चार तीन हिस्से रिजे पे ने, कहता मैं तो रिजिया होया चुईया। साडे भी हौसले घेर वाले उरे भी आ जाते ने। कहते जी खालसा ने इन्ना ख लेके तुसीं की करोगे, थानू तो समुद्र का कंढा ही नहीं लगता। मैं कहा पैर धरन जोगी सानू जगह दे के तो देखो गां तो असीं आप ही बच जाना। आखो सारे सतनाम श्री वाहिगुरू। सो गुरु खालसा जी ए जो जथेबंदियां ने ये शहीदां दी जथेबंदियां ने। जथा शहीदां नूं नमस्कार। कविता कह रहा पूजी दे शहीद जिवें चन्न दूईदा उन्हां दे बुत्तां नूं जहान फूईदा।
ਪਰਵਾਨ ਤੇ ਮਰੀਦ ਦੇਸ਼ ਦੇ ਜੇ ਸਮੂਤੇ ਉੱਚ ਸੂਝ ਪੂਜਦਾ ਉਹਨਾਂ ਦੇ ਬੁੱਤਾਂ ਨੂੰ ਜਹਾਨ ਪੂਜਦਾ ਪੂਜੀ ਦੇ ਸ਼ਹੀਦ ਜਿਵੇਂ ਚੰਨ ਦੂਜਦਾ ਉਹਨਾਂ ਦੇ ਬੁੱਤਾਂ ਨੂੰ ਜਹਾਨ ਪੂਜਦਾ ਉਹ ਉੱਠਿਆ ਸਾਰਾ ਪਿਓ ਰਗੀਲਾ ਗੱਭਰੂ ਤੁੰਬ ਗਿਆ ਦੇਸ਼ ਨੂੰ ਦਸ਼ੀਲਾ ਗੱਭਰੂ ਉੱਠਿਆ ਸਰਾਬੇ ਉਹ ਰਗੀਲਾ ਗੱਭਰੂ ਡੁੱਬ ਗਿਆ ਦੇਸ਼ ਨੂੰ ਜ਼ਰੀਲਾ ਗੱਭਰੂ ਉਹ ਧੋ ਗਿਆ ਕਲੰਕ ਕਰਤਾਰ ਊਜਦਾ ਧੋ ਗਿਆ ਕਲੰਕ ਕਰਤਾਰ ਊਜਦਾ ਉਹਨਾਂ ਦੇ ਬੁੱਤਾਂ ਨੂੰ ਜਹਾਨ ਪੂਜਦਾ ਪੂਜੀ ਦੇ ਸ਼ਹੀਦ ਜਿਵੇਂ ਚੰਨ ਦੂਜਦਾ ਉਹਨਾਂ ਦੇ ਬੁੱਤਾਂ ਨੂੰ ਜਹਾਨ ਪੂਜਦਾ ਉਹ ਭਗਤ ਸਖਦੇਵ ਰਾਜਗੁਰੂ ਤਿੰਨਾਂ ਨੇ ਫਾਂਸੀ ਵੀ ਹੱਸ ਕੇ ਚੜਾਈ ਜਿਨ੍ਹਾਂ ਨੇ ਸਖਦੇਵ ਰਾਜਗੁਰੂ ਤਿੰਨਾਂ ਨੇ ਫਾਂਸੀ ਪੀਂਗ ਹੱਸ ਕੇ ਚੜਾਈ ਜਿਨ੍ਹਾਂ ਨੇ ਪੀਕੇ ਦੱਤ ਜੋਦਾ ਗੜ ਸੀ ਮੈਂ ਭੂਜਦਾ ਪੀਕੇ ਦੱਤ ਜੋਦਾ ਗੜ ਸੀ ਮੈਂ ਭੂਜਦਾ ਉਹਨਾਂ ਦੇ ਬੁੱਤਾਂ ਨੂੰ ਜਹਾਨ ਪੂਜਦਾ ਪੂਜੀ ਦੇ ਸ਼ਹੀਦ ਜਿਵੇਂ ਚੰਨ ਦੂਜਦਾ ਉਹਨਾਂ ਦੇ ਬੁੱਤਾਂ ਨੂੰ ਜਹਾਨ ਪੂਜਦਾ ਉਹ ਊਦਮ ਦਲੇਰ ਢੂੰਡ ਰਿਹਾ ਨਿਤ ਸੀਓ ਉਹ ਊਦਮ ਦਲੇਰ ਢੂੰਡ ਰਿਹਾ ਨਿਤ ਸੀ ਲੰਡਨ ਜਾ ਕੀਤਾ ਅਡਵਾਰ ਚਿੱਤ ਸੀ ਊਦਮ ਦਲੇਰ ਢੂੰਡ ਰਿਹਾ ਨਿਤ ਸੀ ਲੰਡਨ ਜਾ ਕੀਤਾ ਅਡਵਾਰ ਚਿੱਤ ਸੀ ਉਹ ਦੇਸ਼ ਦੀ ਆਜ਼ਾਦੀ ਲਈ ਰਿਹਾ ਜੂਝਦਾ ਉਹਨਾਂ ਦੇ ਮੁੱਤਾਂ ਨੂੰ ਜਹਾਨ ਪੂਜਦਾ ਪੂਜੀ ਦੇ ਸ਼ਹੀਦ ਜਿਵੇਂ ਚੰਨ ਦੂਜਦਾ ਉਹਨਾਂ ਦੇ ਬੁੱਤਾਂ ਨੂੰ ਜਹਾਨ ਪੂਜਦਾ ਸੋ ਸਾਧ ਸੰਗਤ ਜੀ ਸਾਨੂੰ ਦਿੱਤੇ ਹੋਏ ਸਮੇਂ ਦੇ ਵਿੱਚੋਂ 2-3 ਮਿੰਟ ਬਾਕੀ ਨੇ ਅਸੀਂ ਇੱਕ ਚੀਜ਼ ਕਹਿ ਕੇ ਤੁਹਾਡੇ ਕੋਲ ਖਿਮਾ ਦੇ ਯਾਚਕ ਹੋ ਜਾਣਾ ਹੈ ਕਈ ਵਾਰੀ ਪੰਜਾਬ ਦੀ ਧਰਤੀ ਤੇ ਜੰਮੇ ਜਾਏ ਸ਼ਹੀਦ ਊਧਮ ਸਿੰਘ ਜੀ ਸਨਾਮੀ ਜਿਨ੍ਹਾਂ ਨੇ ਲੰਡਨ ਦੇ ਵਿੱਚ ਜਾ ਕੇ 21 ਸਾਲ ਉਹ ਜਰਨਲ ਅਡਵਾਇਰ ਦੇ ਮਗਰ ਪਿਆ ਰਿਹਾ 21 ਸਾਲ ਬਾਅਦ 7 ਸਮੁੰਦਰਾਂ ਤੋਂ ਪਾਰ ਜਾ ਕੇ ਉਸ ਨੇ ਉਹਦਾ ਘੋਗਾ ਚਿੱਤ ਕੀਤਾ ਕੈਂਕਸਟਨ ਹਾਲ ਦੇ ਵਿੱਚ ਅੱਜ ਉਹਦੀ ਤਮੰਨਾ ਪੂਰੀ ਹੋਈ ਉਹਨੇ ਆਪਣੀ ਕਿਤਾਬ ਦੇ ਵਿੱਚ ਵਕੀਲਾਂ ਵਾਲੀ ਕਿਤਾਬ ਦੇ ਵਿੱਚ ਕੱਟ ਕੇ ਫਿੱਟ ਕਰਿਆ ਹੋਇਆ ਸੀ ਰਿਵਾਲਵਰ ਜਿਹਦੇ ਨਾਲ ਉਹਨੂੰ ਗੱਡੀ ਚਾੜਿਆ ਸ਼ਾਇਦ ਲਿਖਦਾ ਵੀ ਆ ਕੇ ਡਾਇਰ ਸਟੇਜ ਤੇ ਤੜੇ ਇਦਾਂ ਮਾਰੇ ਕਹਿੰਦਾ ਮੈਨੂੰ ਭੇਜੋ ਇੰਡੀਆ ਮੈਂ ਕਰਾਂ ਤਿਆਰੇ ਜੇ ਨਾ ਬਾਗੀ ਭਾਰਤੀ ਮੈਂ ਕੁੱਲ ਸੁਧਾਰੇ ਉਹਦਾ ਆਪਣਾ ਛੱਡ ਕੇ ਹੋ ਬਹੁ ਕਿਨਾਰੇ ਕਹਿੰਦਾ ਮੈਨੂੰ ਇੱਕ ਵਾਰ ਫੇਰ ਇੰਡੀਆ ਦੇ ਵਿੱਚ ਭੇਜੋ ਜਦੋਂ ਉਹ ਆ ਕੇ ਬਕਵਾਸ ਕਰਨ ਲੱਗਿਆ ਤਾਂ ਸ਼ਹੀਦ ਊਧਮ ਸਿੰਘ ਨੇ ਆਪਣੀ ਕਿਤਾਬ ਦੇ ਵਿੱਚੋਂ ਅਸੀਂ ਜੇ ਕਿਤੇ ਸਮਾਂ ਹੁੰਦਾ ਪਹਿਲਾਂ ਤੁਹਾਨੂੰ ਚੀਜ਼ ਸੁਣਾਉਂਦੇ ਸਾਧ ਸੰਗਤ ਜੀ ਕੰਨੀ ਸੁਣੇ ਗਏ ਨਾ ਬੋਲ ਯਾਰੋ ਡੈਰ ਦੇ ਲੱਗੇ ਊਧਮ ਨੂੰ ਬਾਣ ਸੀ ਉਹ ਜ਼ਹਿਰ ਦੇ ਕੰਨੀ ਸੁਣੇ ਗਏ ਨਾ ਬੋਲ ਯਾਰੋ ਡੈਰ ਦੇ ਲੱਗੇ ਊਧਮ ਨੂੰ ਬਾਣ ਸੀ ਉਹ ਜ਼ਹਿਰ ਦੇ ਕਹਿੰਦਾ ਸੀ ਮਕਾਤੇ ਮੈਂ ਤਾਂ ਸੂਰ ਮੈਂ ਪੰਜਾਬ ਵਿੱਚੋਂ ਮਾਰਦਾ ਸੀ ਐਵੇਂ ਫੜਾਂ ਜੀਆਂ ਫੋਕੀਆਂ ਲੰਡਨ ਦੇ ਵਿੱਚ ਅਡਵਾਇਰ ਦੀਆਂ ਸੂਰਮੇ ਨੇ ਕੰਧਾਂ ਨਾਲ ਦਿੱਤੀਆਂ ਚਮੇੜ ਬੋਟੀਆਂ ਗੋਲੀਆਂ ਮਾਰ ਮਾਰ ਕੇ ਉਹਦੇ ਚਿਥੜੇ ਉੱਡ ਕੇ ਕੰਧਾਂ ਦੇ ਨਾਲ ਚਿੰਬੜ ਗਏ ਲੰਡਨ ਦੇ ਵਿੱਚ ਅਡਵਾਇਰ ਦੀਆਂ ਸੂਰਮੇ ਨੇ ਕੰਧਾਂ ਨਾਲ ਦਿੱਤੀਆਂ ਚਮੇੜ ਬੋਟੀਆਂ ਕਹਿੰਦਾ ਜੱਲਿਆਂਵਾਲੇ ਬਾਗ ਦਾ ਮੈਂ ਤੇਥੋਂ ਬਦਲਾ ਆ ਲੈਣ ਵੇਰੀਆ ਲੱਖਾਂ ਭੈਣਾਂ ਰੋਂਦੀਆਂ ਸੀ ਸੁਣੇ ਗਏ ਨਾ ਮੈਥੋਂ ਕੰਨੀ ਬੈਣ ਵੇਰੀਆ ਕੱਢ ਕੇ ਕਿਤਾਬ ਵਿੱਚੋਂ ਫਿੱਟ ਪਿਸਤੌਲ ਉਹਨੇ ਕਾੜ ਕਾੜ ਜ਼ਾਲਮ ਦੀ ਛਾਤੀ ਠੋਕੀਆਂ ਲੰਡਨ ਦੇ ਵਿੱਚ ਅਡਵਾਇਰ ਦੀਆਂ ਸੂਰਮੇ ਨੇ ਕੰਧਾਂ ਨਾਲ ਦਿੱਤੀਆਂ
ਚਮੇੜ ਬੋਟੀਆਂ ਸ਼ਹੀਦ ਊਧਮ ਸਿੰਘ ਜਨਰਲ ਡਾਇਰ ਤੋਂ ਜੱਲਿਆਂਵਾਲੇ ਬਾਗ ਦਾ ਬਦਲਾ ਇਸ ਤਰ੍ਹਾਂ ਲੈ ਰਹੇ ਨੇ ਤੁਹਾਡੇ ਸਾਹਮਣੇ। ਜੱਥਾ ਇਸ ਤਰ੍ਹਾਂ ਪੇਸ਼ ਕਰ ਰਿਹਾ ਹੈ। मेरी लेखे लगी जिंदगी हरी काब लिखणगे शायर। इन्नी सेवा प्रवान करो सच्चे सकत्तर साहबान दा सत्कारयोग बापू जी सरदार गुरचरण सिंह जी उन्हां दा ते सारी ही कति मैंबरी कमेटी है जो मोर्चा चला रही सारियां दा बहुत बहुत धन्यवाद। तुहाडे अपने सेवादार साथ दे रहे सन काका सुखविंदर सिंह जी रहल ढोलक ते संगत कर रहे सन जतिंदर सिंह जी जोत दास तुहाडा रमाना सेवादार जगवीर सिंह जग्गा ठीकरीवाल फतेह ना छुट्टियां बख्शो आखो जी सारे गज बच के जिन्हां गुरमुख प्यारियां ने बेअंत माया दे नाल सत्कार भेजिया है सारियां दा ना सच्चे पातशाह आप जानते ने महाराज सारे चढ़ती कला बख्शे सारे एकता इतफाक बख्शे। एक गल कह के मैं फतेह बुला दूँ तकरीबन हरेक स्टेज के उत्ते गल कही दी है भाई मां फुट के पानी दे विच गलदे फुट्टा फुट के आपा गवाउंदियां ने पाओ फुट्टे हनेरे दा नाश हुंदा है फुट फुट्टियां दही रड़काउंदियां ने टिंडे फुट्टे कपाह दे चुगे जांदे मुछां फुट हंकार लियाउंदियां ने पर जेड़ियां कौमां विच दिलबरा फुट पै जाए वो कौमां भी गर्क हो जांदियां।
ਸੋ ਸਾਧ ਸੰਗਤ ਦੀ ਫੁੱਟ ਤੋਂ ਬਚ ਕੇ ਬਹੁਤ ਏਜੰਸੀਆਂ ਤੁਹਾਨੂੰ ਖੇਰੂ ਖੇਰੂ ਕਰਨ ਨੂੰ ਫਿਰਦੀਆਂ ਨੇ, ਤੁਹਾਡੇ ਵਿੱਚ ਭੁਲੇਖੇ ਪੈਦਾ ਕਰਕੇ। ਇਹ ਫੁੱਟ ਤੋਂ ਬਚ ਕੇ ਏਕਤਾ ਦੇ ਨਾਲ ਆਪਾਂ ਨੇ ਸਾਰਾ ਮੋਰਚਾ ਜਿੱਤਣਾ। ਫਤਿਹ ਦਾ ਛੁੱਟੀਆਂ ਬਖਸ਼ੋ ਸਾਰੇ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜਗਵੀਰ ਸਿੰਘ ਜੀ ਜੱਗਾ, ਜਿਨ੍ਹਾਂ ਨੇ ਕਈਸਰੀ ਵਾਰਾਂ ਰਾਹੀਂ ਆਪ ਜੀ ਨੂੰ ਨਿਹਾਲ ਕੀਤਾ ਅਤੇ ਇਤਿਹਾਸ ਸਰਵਣ ਕਰਵਾਇਆ। ਸੋ ਇਹਨਾਂ ਦਾ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰਾਂ, ਜਥੇਦਾਰ ਅਛਰਾ ਸਿੰਘ ਜੀ ਹਮੀਦੀ ਬਰਨਾਲਾ ਤੋਂ ਸੰਗਤ ਲੈ ਕੇ ਆਏ ਹੈ, ਅਕਾਲ ਯੂਥ ਜਥੇਬੰਦੀ ਤੋਂ ਉਹ ਪਹੁੰਚੇ ਇੱਥੇ। ਸੋ ਉਹਨਾਂ ਦਾ ਪਹੁੰਚਣ ਤੇ ਜੀ ਆਇਆਂ ਧੰਨਵਾਦ। ਉਹ ਆਪ ਜੀ ਨੂੰ 5 ਮਿੰਟ ਲਈ ਮੁਖਾਤਬ ਹੋਣਗੇ ਤੇ ਇਹਨਾਂ ਤੋਂ ਬਾਅਦ ਭਾਈ ਮੋਹਰ ਸਿੰਘ ਜੀ ਭਾਗੋ ਖਾਲਸਾ ਭਾਗੋ ਮਾਜਰਾ, ਉਹ ਵੀ 2 ਮਿੰਟ ਲਈ ਆਪਣੇ ਵਿਚਾਰ ਤੁਹਾਡੇ ਨਾਲ ਰੱਖਣਗੇ। ਤੇ ਸਾਡੇ ਵਿਚਕਾਰ ਗਿਆਨੀ ਜਸਮੇਰ ਸਿੰਘ ਜੀ ਖੇੜੀ ਢਾਡੀ ਜਥਾ ਉਹ ਵੀ ਪਹੁੰਚ ਚੁੱਕਿਆ ਹੈ। ਸੋ ਉਹਨਾਂ ਦੇ ਪਹੁੰਚਣ ਤੇ ਜੀ ਆਇਆਂ। ਤੇ ਉਹਨਾਂ ਤੋਂ ਬਾਅਦ ਫਿਰ ਉਹ ਵੀ ਆਪਣੇ ਵਿਚਾਰ ਤੇ ਢਾਡੀ ਵਾਰਾਂ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਜੋ 4 ਮੰਗਾਂ ਤੇ ਆਧਾਰਿਤ ਸਰਬੱਤ ਖਾਲਸਾ ਦੇ ਚੁਣੇ ਹੋਏ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਹੁਕਮਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਹੈ। ਇਸ ਕਰਕੇ ਆਪਾਂ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੀ ਕਰਾਂਗੇ। ਤੇ ਪਹਿਲਾਂ ਜਿਹੜੀ ਸੰਗਤ ਸਾਡੇ ਨਾਲ ਪਿੰਡ ਹਮੀਦੀ ਤੋਂ ਪਹੁੰਚੀ ਹੈ, ਸੰਗਤਾਂ ਦੀ ਹੌਸਲਾ ਅਫਜ਼ਾਈ ਵਾਸਤੇ ਹਾਜ਼ਰੀ ਲਵਾਉਣੀ ਜ਼ਰੂਰੀ ਹੈ। ਦਾਸ ਜਥੇਦਾਰ ਅਛਰਾ ਸਿੰਘ, ਜਨਰਲ ਸਕੱਤਰ ਯੂਨਾਈਟਿਡ ਅਕਾਲੀ ਦਲ, ਜਿਸ ਦੇ ਚੇਅਰਮੈਨ ਸਰਦਾਰ ਗੁਰਦੀਪ ਸਿੰਘ ਬਠਿੰਡਾ ਅਤੇ ਬਹਾਦਰ ਸਿੰਘ ਰਾਹੋ, ਜਿਸ ਦੇ ਅੱਜ ਕੱਲ੍ਹ ਪ੍ਰਧਾਨ ਹਨ, ਅਤੇ ਬਾਪੂ ਸੂਰਤ ਸਿੰਘ ਖਾਲਸਾ, ਜੋ ਹੁਣੇ ਜਿਨ੍ਹਾਂ ਦੀ ਰਿਹਾਈ ਹੋਈ ਹੈ DMC ਹਸਪਤਾਲ ਵਿੱਚੋਂ, ਜਿਹੜੇ 22 ਤਰੀਕ ਨੂੰ ਇੱਥੇ ਪਹੁੰਚਣਗੇ, ਉਹ ਯੂਨਾਈਟਿਡ ਅਕਾਲੀ ਦਲ ਦੇ ਸਰਪ੍ਰਸਤ ਹਨ। ਤੇ ਸਰਪ੍ਰਸਤ ਸਿੱਧੂ ਸਾਹਿਬ ਜੀ, ਗੁਰਨਾਮ ਸਿੰਘ ਸਿੱਧੂ ਚੰਡੀਗੜ੍ਹ ਵਾਲੇ, ਇਹ ਵੀ ਸਰਪ੍ਰਸਤ ਹਨ। ਸੋ ਸੰਗਤਾਂ ਪਹਿਲਾਂ ਵੀ ਇੱਥੇ ਬੱਸਾਂ ਲੈ ਕੇ ਪਹੁੰਚੀਆਂ ਸੀ ਅਤੇ ਸੰਗਤਾਂ ਨੇ ਇਤਰਾਜ਼ ਕੀਤਾ ਕਿ ਸਾਡੀ ਹਾਜ਼ਰੀ ਨਹੀਂ ਕਿਸੇ ਨੇ ਲਵਾਈ। ਕਹਿੰਦੇ ਜਥੇਦਾਰ ਜੀ ਤੁਸੀਂ ਨਾਲ ਚੱਲੋ। ਇਸ ਕਰਕੇ ਮੈਂ ਸਾਰੇ ਸਿੰਘਾਂ ਦੀ, ਜਥੇਦਾਰ ਲੀਲਾ ਸਿੰਘ, ਜਥੇਦਾਰ ਰਣਜੀਤ ਸਿੰਘ ਬਾਨਦਲ ਵਾਲੇ ਤੇ ਗਿਆਨੀ ਜੀ ਤੇ ਭੋਲਾ ਸਿੰਘ ਤੇ ਕਰਨੈਲ ਸਿੰਘ, ਜਥੇਦਾਰ ਸਵਰਗਵਾਸੀ ਜੋਰਾ ਸਿੰਘ ਘੋੜਿਆਂ ਵਾਲਿਆਂ ਦੇ ਸਪੁੱਤਰ ਡਰਾਈਵਰ ਲੈਂਬਰ ਸਿੰਘ, ਸਾਰੀਆਂ ਸੰਗਤਾਂ ਬੜਾ ਉਦਮ ਦੇ ਨਾਲ ਸੇਵਾ ਕਰਦੀਆਂ ਹਨ ਅਤੇ ਲੱਖੇ ਸਿਧਾਣੇ ਦੀ ਤਰ੍ਹਾਂ ਮੋਟਰਸਾਈਕਲਾਂ ਤੇ ਮਾਰਚ ਕਰਕੇ ਪਿੰਡਾਂ ਦੇ ਵਿੱਚ ਸੰਗਤਾਂ ਨੂੰ ਹੋਕਾ ਦਿੰਦੀਆਂ ਰਹਿੰਦੀਆਂ ਹਨ। ਇਸ ਕਰਕੇ ਇਹ ਸਾਡੇ ਨਗਰ ਸੰਘੇੜਾ ਠੀਕਰੀ ਵਾਲਾ ਨਗਰ, ਜਿੱਥੋਂ ਦਾ ਜਥਾ ਬੋਲ ਕੇ ਗਿਆ ਹੈ, ਤੇ ਦਾਸ ਦਾ ਨਗਰ ਹਮੀਦੀ, ਇਹਨਾਂ ਨੇ ਬੜੇ ਸੰਘਰਸ਼ ਪਿੰਡਾਂ ਤੇ ਹੰਢਾ ਕੇ ਸੇਵਾ ਕੀਤੀ ਹੈ
ਅੱਜ ਵੀ ਸੇਵਾ ਕਰ ਰਹੇ ਹਨ। ਇਸ ਕਰਕੇ ਇਹਦੀ ਹਾਜ਼ਰੀ ਲਵਾਉਣੀ ਜ਼ਰੂਰੀ ਸੀ। ਹੁਣ ਆਪਾਂ ਗੱਲ ਕਰਾਂਗੇ ਕੌਮੀ ਇਨਸਾਫ ਮੋਰਚਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਦੇ ਵਿੱਚ ਚੱਲ ਰਿਹਾ ਹੈ। ਤਖਤ ਚਬਰ ਛਤਰ ਦੇ ਮਾਲਕ ਜੁਗੋ ਜੁਗਾ ਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਸੱਚੇ ਗੁਰੂ, ਇਹਨਾਂ ਦੀ ਹਜ਼ੂਰੀ ਵਿੱਚ ਸਦਾ ਹੀ ਜਿੱਤਾਂ ਪ੍ਰਾਪਤ ਹੁੰਦੀਆਂ ਹਨ। ਹਾਰ ਤਾਂ ਹੋ ਹੀ ਨਹੀਂ ਸਕਦੀ। ਜੇਕਰ ਖਾਲਸਾ ਪੰਥ ਸੱਚੇ ਮਨੋ ਤਖਤ ਛਤਰ ਚਬਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਪ੍ਰਾਪਤ ਕਰ ਲਵੇ। ਇਸ ਕਰਕੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਧਰਮ ਸੰਸਦ ਰਾਹੀਂ ਤੇ ਹਿੰਦੁਸਤਾਨ ਹਿੰਦੀ ਇਸ ਦੀ ਗੱਲ ਕਰ ਰਹੀਆਂ ਹਨ, ਉਹਨਾਂ ਨੂੰ ਵੀ ਅਸੀਂ ਸਟੇਜ ਤੋਂ ਹਦਾਇਤ ਵੀ ਦੇ ਰਹੇ ਹਾਂ ਅਤੇ ਵਾਰਨਿੰਗ ਵੀ ਦੇ ਰਹੇ ਹਾਂ। ਜਿੱਥੇ ਮਰਜੀ ਇਹ ਧਰਮ ਸੰਸਦ ਵਾਲੇ ਸਾਡੇ ਨਾਲ ਬੈਠ ਕੇ ਡਿਬੇਟ ਕਰ ਲੈਣ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਹਨ, ਸਤਜੁਗ ਸਤ ਤ੍ਰੇਤਾ ਜੱਗੀ ਦੁਆਪਰ ਪੂਜਾ ਚਾਰ, ਤੀਨੇ ਜਗ ਤੀਨੇ ਦਿਰੜੇ ਕਲ ਕੇਵਲ ਨਾਮ ਆਧਾਰ। ਸਤਜੁਗ ਦਾ ਸਮਾਂ ਸੀ। ਗੁਰਬਾਣੀ ਅਨੁਸਾਰ ਪਹਿਲਾਂ ਸੱਤੀ ਯੁੱਗ ਧੁੰਦੂਕਾਰ ਵਰਤਿਆ, ਫਿਰ ਪਰਮਾਤਮਾ ਨੇ ਇਹਨਾਂ ਯੁੱਗਾਂ ਦੀ ਰਚਨਾ ਕਰ ਦਿੱਤੀ। ਸਤਜੁਗ ਦੇ ਸਮੇਂ ਦੇ ਵਿੱਚ ਸੱਤ ਵਰਤਿਆ, ਦੁਆਪਰ ਦੇ ਵਿੱਚ ਦੇਵਤਿਆਂ ਦੀ ਪੂਜਾ ਤੇ 14 ਕਲਾ ਸੰਪੂਰਨ, ਤ੍ਰੇਤੇ ਦੇ ਵਿੱਚ ਦੇਵਤਿਆਂ ਦੀ ਪੂਜਾ ਤੇ ਦੁਆਪਰ ਪੂਜਾ ਚਾਰ, ਤੀਨੇ ਜਗ ਤੀਨੇ ਦੇੜੇ ਕਲ ਕੇਵਲ ਨਾਮ ਆਧਾਰ। ਤ੍ਰੇਤੇ ਦੇ ਵਿੱਚ ਦੇਵਤਿਆਂ ਦੀ ਪੂਜਾ ਤੇ ਦੁਆਪਰ ਦੇ ਵਿੱਚ ਪਹਿਲਾਂ ਦੁਆਪਰ ਫਿਰ ਤ੍ਰੇਤਾ, ਕ੍ਰਿਸ਼ਨ 16 ਕਲਾ ਸੰਪੂਰਨ ਤੇ ਜੱਗ ਰੰਭੇ, ਜੱਗਾਂ ਦਾ ਸਮਾਂ। ਉਹ ਸਮਾਂ ਨਿਕਲ ਗਿਆ ਤੇ ਕਲਯੁਗ ਦੇ ਵਿੱਚ ਕੋਈ ਪਿਛਲੇ ਯੁੱਗਾਂ 'ਚ 16 ਕਲਾ, ਕੋਈ 14 ਕਲਾ ਤੇ ਕਲਯੁਗ ਦੇ ਵਿੱਚ ਅਨੰਕ ਕਲਾ ਲੈ ਠਾਕਰ ਚੜਿਆ। ਗੁਰੂ ਨਾਨਕ ਦੇਵ ਜੀ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਭੱਟਾਂ ਦੇ ਸਵਈਆਂ ਦੇ ਵਿੱਚ ਜ਼ਿਕਰ ਆਉਂਦਾ ਹੈ। ਆਪ ਪਰਮੇਸ਼ਰ ਕਲਯੁਗ ਦੇ ਜਲਦੇ ਬਲਦੇ ਸੰਸਾਰ ਨੂੰ ਠਾਰਨ ਦੇ ਵਾਸਤੇ ਕਰੋੜਾਂ ਹੀ ਕਲਾ ਲੈ ਕੇ ਇਸ ਸੰਸਾਰ ਦੇ ਵਿੱਚ ਪ੍ਰਗਟ ਹੋਏ। ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਗਰਭ ਦੇ ਵਿੱਚੋਂ 5 ਭੂਤਕ 5 ਤੱਤਾਂ ਦਾ ਲੋਥੜਾ ਪ੍ਰਗਟ ਹੋਇਆ ਤੇ ਪਰਮੇਸ਼ਰ ਪਰਮਾਤਮਾ ਦੀ ਜੋਤ ਅੰਬਰਾਂ ਚੋਂ ਆਈ। ਤੇ ਜਦੋਂ ਹਰਦਿਆਲ ਪੰਡਤ ਤੇਵਾ ਲਾਉਣ ਵਾਸਤੇ ਪਹੁੰਚਿਆ ਤਾਂ ਦਾਈ ਦੌਲਤਾਂ ਨੇ ਜਦੋਂ ਜ਼ਿਕਰ ਕਰਿਆ ਕਿ ਬੱਚੇ ਦਾ ਜਨਮ ਕੈਸਾ ਹੋਇਆ, ਦਾਈ ਦੌਲਤਾਂ ਨੇ ਦੱਸਿਆ ਕਿ ਉਸ ਸਮੇਂ ਆਕਾਸ਼ ਦੇ ਵਿੱਚੋਂ ਸੁਗੰਧੀਆਂ ਤੇ ਬਾਜੇ ਢੋਲਕਾਂ ਤੇ ਇਸ ਤਰ੍ਹਾਂ ਦਾ ਮੈਂ ਕਿਸੇ ਬੱਚੇ ਦਾ ਕਦੇ ਜਨਮ ਨਹੀਂ ਵੇਖਿਆ। ਤੇ ਲਾਲਾ ਹਰਦਿਆਲ ਪੰਡਤ ਉਸੇ ਸਮੇਂ ਹੀ ਮੰਨ ਗਿਆ ਸੀ ਇਹ ਵਾਕਈ ਕੋਈ ਰੱਬੀ ਤਾਕਤ ਹੈ। ਅਤੇ ਫਿਰ ਜਨੇਊ ਪਾਉਣ ਵੇਲੇ ਵੀ ਲਾਲਾ ਹਰਦਿਆਲ ਨੇ ਤਾਂ ਜ਼ਿਆਦਾ ਜ਼ੋਰ ਨਹੀਂ ਕੀਤਾ, ਪਰ ਦੂਜੇ ਪੰਡਤਾਂ ਨੇ ਜ਼ਰੂਰ ਜ਼ੋਰ ਪਾਇਆ ਜਨੇਊ ਪਾਉਣ ਵਾਸਤੇ। ਪਰ ਗੁਰੂ ਨਾਨਕ ਦੇਵ ਜੀ ਨੇ ਛੋਟੀ ਉਮਰ ਵਿੱਚ ਹੀ ਠਕਰਾ ਦਿੱਤਾ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਸਾਡੀ ਭੈਣ ਸਾਥੋਂ ਵੱਡੀ ਹੈ
ਅਤੇ ਸਾਤੋਂ ਸਮਝਦਾਰ ਵੀ ਹੈ, ਤੁਸੀਂ ਪਹਿਲਾਂ ਜਨੇਊ ਉਸ ਨੂੰ ਪਾਓ। ਤਾਂ ਪੰਡਤ ਕਹਿਣ ਲੱਗਿਆ ਕਿ ਔਰਤ ਨੂੰ ਅਸੀਂ ਜਨੇਊ ਨਹੀਂ ਪਹਿਨਾ ਸਕਦੇ। ਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਤੁਸੀਂ ਤਾਂ ਸਾਡੇ ਘਰ ਵਿੱਚ ਹੀ ਪਾਟਕ ਪਾ ਰਹੇ ਹੋ, ਮੈਨੂੰ ਜਨੇਊ ਤੇ ਮੇਰੀ ਭੈਣ ਨੂੰ ਕੋਈ ਤੁਸੀਂ ਜਨੇਊ ਨਹੀਂ ਪਾ ਰਹੇ। ਇਹ ਜਨੇਊ ਤੁਹਾਡਾ ਏਕਤਾ ਦਾ ਪ੍ਰਤੀਕ ਨਹੀਂ, ਅਸੀਂ ਕੋਈ ਇਹ ਜਨੇਊ ਨਹੀਂ ਪਾਉਣਾ। ਤੇ ਜਦੋਂ ਪਹਿਲੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੱਟੀ ਲਿਖੀ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪਾਂਧੇ ਦੇ ਪਾਸ ਪਿਤਾ ਮਹਿਤਾ ਕਾਲੂ ਜੀ ਨੇ ਪੜ੍ਹਨੇ ਪਾ ਦਿੱਤਾ। ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਪਾਂਧਾ ਜੀ ਪੜ੍ਹਾਉਣ ਲੱਗੇ ਤੇ ਉਹ ਕੁਝ ਨਾ ਬੋਲੇ। ਤੇ ਅਗਲੇ ਦਿਨ ਮਹਿਤਾ ਕਾਲੂ ਜੀ ਨੂੰ ਆਖ ਦਿੱਤਾ ਕਿ ਤੁਹਾਡਾ ਪੁੱਤਰ ਤਾਂ ਕੁਝ ਨਹੀਂ ਪੜ੍ਹਦਾ। ਦੂਜੇ ਦਿਨ ਘਰੋਂ ਕਹਿ ਕੇ ਤੋਰਿਆ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਪੰਡਤ ਨੇ ਸੰਸਕ੍ਰਿਤ ਭਾਸ਼ਾ ਦੇ ਵਿੱਚ ਫੱਟੀ ਦੇ ਉੱਪਰ ਓਮ ਲਿਖ ਦਿੱਤਾ, ਓਮ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹ ਪੜਿਆ ਨਹੀਂ, ਅੱਗੇ ਆਪਣੇ ਹੱਥ ਨਾਲ ਏਕਾ ਲਾ ਦਿੱਤਾ, ਬੋਲੇ ਕੁਝ ਨਾ। ਤੇ ਜਦੋਂ ਪੰਡਤ ਨੇ ਕਿਹਾ ਇਹ ਕੀ ਹੈ, ਪਿਛਲੇ ਯੁੱਗਾਂ ਤੋਂ ਲੈ ਕੇ ਇਹ ਓਮ ਮੰਤਰ ਚੱਲ ਰਿਹਾ ਹੈ, ਤੁਸੀਂ ਇਹ ਕੀ ਲਿਖ ਦਿੱਤਾ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਕਿ ਤੁਸੀਂ ਤਾਂ 33 ਕਰੋੜ ਓਂਕਾਰ ਬਣਾ ਦਿੱਤੇ। ਸ਼ਿਵ ਜੀ ਕਹਿੰਦਾ ਮੈਂ ਭਗਵਾਨ, ਮੈਨੂੰ ਹੀ ਭਗਵਾਨ ਕਰਕੇ ਮੰਨ ਲਓ। ਕ੍ਰਿਸ਼ਨ ਕਹਿੰਦਾ ਮੈਂ ਭਗਵਾਨ, ਮੈਨੂੰ ਹੀ ਭਗਵਾਨ ਕਰਕੇ ਮੰਨੋ। ਤੇ ਰਾਮ ਕਹਿੰਦਾ ਮੈਂ ਭਗਵਾਨ, ਮੈਨੂੰ ਹੀ ਭਗਵਾਨ। ਸਾਰੇ 33 ਕਰੋੜ ਭਗਵਾਨ ਬਣ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਪਰਮੇਸ਼ਰ ਤਾਂ ਸਾਰਿਆਂ ਦਾ ਇੱਕ ਹੈ, ਜਿਸ ਦੇ ਨਾਲ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜੋੜਦੀ ਹੈ। ਅਤੇ ਜਥੇਦਾਰ ਸਕੱਤਰ ਸਾਹਿਬ ਜੀ ਖੜੇ ਹੋ ਗਏ, ਜਿਹੜੀ ਗੱਲ ਪੂਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਹਿਣ ਦਾ ਮਨ ਬਣਾਇਆ ਸੀ, ਪਰ ਮੈਂ ਛੇਤੀ ਨਿਬੇੜ ਦਿੰਦਾ। ਫਿਰ ਜਥੇਦਾਰ ਜੀ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਹਨ, ਅਕਾਲ ਤਖਤ ਸਾਹਿਬ ਜੀ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੁੰਦੀ ਹੈ। ਕੋਈ ਜਥੇਦਾਰ ਉੱਥੋਂ ਆਪਣਾ ਹੁਕਮ ਨਹੀਂ ਸੁਣਾ ਸਕਦਾ। ਜਿਸ ਤਰ੍ਹਾਂ ਬਾਦਲਾਂ ਦੇ ਜਥੇਦਾਰਾਂ ਨੇ ਸਰਸੇ ਵਾਲੇ ਨੂੰ ਮਾਫ ਕਰ ਦਿੱਤਾ ਸੀ ਤੇ ਪੰਥ ਦੇ ਵਿੱਚ ਝੱਟ ਰੌਲਾ ਪੈ ਗਿਆ ਸੀ ਅਤੇ ਉਹ ਹੁਕਮ ਪਾਸ ਨਹੀਂ ਹੋ ਸਕਿਆ ਤੇ ਹੁਕਮ ਵਾਪਸ ਲੈਣੇ ਪਏ। ਇਸ ਕਰਕੇ ਇਹ ਕੌਮੀ ਇਨਸਾਫ ਮੋਰਚੇ ਦਾ ਜਥੇਦਾਰ ਦੇ ਹੁਕਮ ਨਾਲ ਲਾਇਆ ਗਿਆ ਹੈ। ਤੇ ਤੀਜਾ, ਇਸ ਮੋਰਚੇ ਤੋਂ ਕਿ ਪੰਥ ਦੀ ਗਵਾਹੀ ਵਿੱਚ ਇੱਥੇ ਮੈਂ ਇਹ ਗੱਲ ਦਾ ਖੰਡਨ ਵੀ ਕਰਦਾ, ਮੈਨੂੰ ਪੰਥ ਦੀ ਗਵਾਹੀ ਨਹੀਂ ਦਿਸੀ ਕਦੇ। ਜਿੱਦੇ ਤੋਂ 7 ਜੂਨ ਤੋਂ ਪਹਿਲਾਂ ਇਹ ਮੋਰਚੇ ਦਾ ਐਲਾਨ ਕੀਤਾ ਗਿਆ ਸੀ, ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਝੂਠ ਨਾ ਬੋਲੀਏ, ਇਹ ਆਪਾਂ ਨੂੰ ਮਾਰ ਪੈ ਜੂ। ਕਿਉਂਕਿ ਗੁਰੂ ਸਾਹਿਬ ਤਾਂ ਸਾਰਾ ਕੁਝ ਜਾਣੀ ਜਾਣ ਹਨ, ਇਹਨਾਂ ਨੂੰ ਪਤਾ ਹੈ। ਜੇ ਬੇਅਮਰਤੀ ਇੱਥੇ ਕਹਿਣਾ ਸੀ ਪੰਥਾਂ, ਫਿਰ ਉਹ ਪੰਥ ਕਿਵੇਂ ਬਣ ਜਾਣਗੇ? ਪੰਥ ਦੀ ਗਵਾਹੀ ਗੁਰੂ ਸਾਹਿਬ ਜੀ ਨੇ ਪਹਿਲਾਂ 5ਵੇਂ ਪਾਤਸ਼ਾਹ ਨੇ ਆਦਿ ਗ੍ਰੰਥ ਦੀ ਬੀੜ ਲਿਖੀ, ਫਿਰ 10ਵੀਂ ਜੋਤ ਵਿੱਚ ਖਾਲਸਾ ਪੰਥ ਪ੍ਰਗਟ ਕੀਤਾ ਪਰਮਾਤਮਾ ਦੇ ਹੁਕਮ ਅਨੁਸਾਰ। ਜਾਂ ਤਾਂ ਬੇਅਮਰਤੀ ਲੋਕ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਣ, ਫਿਰ ਗੁਰੂ ਸਾਹਿਬ ਜੀ ਦੀ ਗਵਾਹੀ ਵਿੱਚ ਫਤਿਹ ਹੋਵੇਗੀ। ਨਹੀਂ ਤਾਂ ਐਵੇਂ ਝੂਠ ਨਾ ਬੋਲਣਾ, ਇਹਨਾਂ ਗੱਲਾਂ ਦੀ ਖਾਲਸਾ ਪੰਥ ਨੂੰ ਮਾਰ ਪੈ ਸਕਦੀ ਹੈ। ਸੋ ਇੰਨੀਆਂ ਬੇਨਤੀਆਂ ਕਰਦਾ, ਕੋਈ ਗੁੱਸਾ ਵੀ ਨਾ ਕਰੇ, ਕਿਉਂਕਿ ਜਿਹੜੇ ਪ੍ਰਬੰਧਕ ਹਨ, ਇਹ ਪ੍ਰਬੰਧ ਅਗਵਾਈ ਕਰਨੀ ਔਖੀ ਵੀ ਬੜੀ ਹੁੰਦੀ ਹੈ। ਬਲਵਿੰਦਰ ਸਿੰਘ ਵਰਗਿਆਂ ਨੇ ਬੜੀ ਮਿਹਨਤ ਕੀਤੀ ਹੈ, ਇਹਨਾਂ ਦੀ ਮਿਹਨਤ ਨੂੰ ਦਾਤ ਵੀ ਦੇਣੀ ਬਣਦੀ ਹੈ। ਇਸ ਕਰਕੇ ਮੈਂ ਕਿਸੇ ਨੂੰ ਕੋਈ ਨੀਵਾਂ ਦਿਖਾਉਣ ਵਾਸਤੇ ਨਹੀਂ ਕਹਿ ਰਿਹਾ, ਮੈਂ ਪੰਥ ਦਾ ਸੱਚ ਪ੍ਰਗਟ ਕਰ ਰਿਹਾ ਹਾਂ।
ਬਾਕੀ ਅਕਾਲੀ ਦਲ ਦੀ ਵੀ ਗੱਲ ਚੱਲਦੀ ਹੈ। ਅਕਾਲੀ ਦਲ ਵੀ ਵੱਖੋ ਵੱਖਰੇ ਨਾਵਾਂ ਦੇ ਉੱਪਰ ਬਣ ਗਏ, ਪਰ ਅਕਾਲੀ ਦਲ ਇੱਕ ਪੰਥ ਦਾ ਅੰਗ ਸੀ। ਇਸ ਨੂੰ ਮਾਰ ਇਸੇ ਕਰਕੇ ਪੈ ਗਈ ਕਿ ਬਾਦਲਾਂ ਤੋਂ ਲੈ ਕੇ ਬਾਬਾ ਖੜਕ ਸਿੰਘ ਤੱਕ ਅਗਵਾਈ ਠੀਕ ਚੱਲਦੀ ਰਹੀ। ਬਾਦਲਾਂ ਤੋਂ ਲੈ ਕੇ ਬੇਅਮਰਤੀਏ ਆ ਗਏ ਤੇ ਪੰਥ ਬਣ ਗਏ। ਭੇਖੀ ਹੁੰਦੇ ਨੇ, ਭੇਖੀ ਪੰਥ ਬਣ ਗਏ ਤੇ ਖਾਲਸਾ ਪੰਥ ਨੂੰ ਅੱਜ ਵੱਡੀ ਮਾਰ ਪੈ ਗਈ। ਮੈਂ ਯੂਨਾਈਟਿਡ ਅਕਾਲੀ ਦਲ ਗੁਰਦੀਪ ਸਿੰਘ ਬਠਿੰਡਾ ਵੱਲੋਂ ਬੋਲ ਰਿਹਾ ਹਾਂ, ਜਿਹੜਾ ਅੰਮ੍ਰਿਤ ਵੇਲੇ ਦਾ ਧਾਰਨੀ, ਨਿਤਨੇਮੀ, ਸਾਰੀ ਨਾਲ ਦੀ ਟੀਮ ਨਿਤਨੇਮੀ, ਤੇ ਸਾਡੇ ਵਰਗਿਆਂ ਨੂੰ ਵੀ ਗੁਰਦੀਪ ਸਿੰਘ ਕਹੂ ਅੰਮ੍ਰਿਤ ਵੇਲੇ ਉਠੋ ਨਿਤਨੇਮ ਕਰ ਲਿਆ, ਆਪ ਵੀ ਨਿਤਨੇਮੀ ਨੇ। ਉਹੀ ਖਾਲਸਾ ਖਵਾ ਸਕਦਾ, ਉਹੀ ਅਕਾਲੀ ਦਲ ਖਵਾਏਗਾ, ਉਸੇ ਨੂੰ ਗੁਰੂ ਸਾਹਿਬ ਮੰਨਣਗੇ। ਉਹੀ ਆਪਣਾ ਅਕਾਲ ਤਖਤ ਹੈ, ਜਿੱਤਾਂ ਅਕਾਲ ਤਖਤ ਦੀਆਂ ਹੋਣੀਆਂ ਹਨ। ਜਿਹੜੇ ਹਿੰਦੂ ਰਾਜ ਕਹਿ ਰਹੇ ਹਨ, ਇਹ ਗੁਰੂ ਸਾਹਿਬ ਵਿੱਚ ਇਹਨਾਂ ਨੇ ਗੱਲ ਕੀਤੀ ਹੈ, ਹਿੰਦੁਸਤਾਨ ਡਰਾਇਆ, ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਇਹ ਬਾਬਰ ਦੇ ਹਮਲੇ ਵੇਲੇ ਜਦੋਂ ਮੁਗਲਾਂ ਨੇ ਚੜ੍ਹ ਕੇ ਆਏ ਤਾਂ ਹਿੰਦੂਆਂ ਦੇ ਉੱਪਰ ਅਤਿਆਚਾਰ ਹੋਏ, ਉਦੋਂ ਖਾਲਸਾ ਪੰਥ ਅਜੇ ਪ੍ਰਗਟ ਨਹੀਂ ਸੀ ਹੋਇਆ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੇ ਹਿੰਦੂ ਕੌਮ ਨੂੰ ਹਿੰਦੁਸਤਾਨ ਦਾ ਨਾਂ ਲੈ ਕੇ ਆਖਿਆ ਗਿਆ ਹੈ। ਹੁਣ ਮੋਦੀ ਹੋਰੀ ਇਹ ਗੱਲ ਤਿਆਗ ਦੇਣ। ਮੋਦੀ ਹੋਰਾਂ ਦੀ ਇਹਨਾਂ ਗੱਲਾਂ 'ਚ ਜਿੱਤ ਨਹੀਂ ਹੋਣੀ। ਜਿੱਤ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਹੋਵੇਗੀ। ਜਿਹੜਾ ਕੁਝ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਖ ਗਏ, ਉਹੀ ਸੱਚ ਪ੍ਰਗਟ ਹੋਵੇਗਾ। ਸੋ ਇੰਨੀਆਂ ਬੇਨਤੀਆਂ ਕਰਦਿਆਂ ਹੋਇਆ, ਬੋਲਦਿਆਂ ਤੋਂ ਕੋਈ ਗਲਤੀ ਹੋ ਗਈ ਹੋਵੇ, ਖਾਲਸਾ ਪੰਥ ਗੁਰੂ ਦੀ ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਜਥੇਦਾਰ ਅੱਛਾ ਸਿੰਘ ਇਹਨਾਂ ਪਾਸੋਂ ਵਿਚਾਰ ਸਰਵਣ ਕੀਤੇ, ਤੇ ਮੈਂ ਬੇਨਤੀ ਕਰ ਦਵਾਂ ਕਿ ਇੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਜਿਹੜਾ ਹੈ ਮੋਰਚਾ ਲੱਗਿਆ ਹੈ। ਜਿਸ ਦਿਨ ਮੋਰਚੇ ਦੀ ਆਰੰਭਤਾ ਹੋਈ ਸੀ, ਜਿਹੜੇ ਅਕਾਲ ਤਖਤ ਤੋਂ 5 ਪਿਆਰੇ ਸਿੰਘ ਸਾਹਿਬਾਨ ਆਏ ਸੀ, ਉਹਨਾਂ ਨੇ ਅਰਦਾਸਾ ਸੋਧਿਆ ਸੀ। ਅਰਦਾਸਾ ਸੋਧ ਕੇ ਅੰਬ ਸਾਹਿਬ ਤੋਂ ਚੱਲੇ ਸੀ, ਤੇ ਇੱਥੇ ਹਰ ਰੋਜ਼ ਅੰਮ੍ਰਿਤ ਵੇਲੇ ਨਿਤਨੇਮ, ਆਸਾ ਦੀ ਵਾਰ, ਕੀਰਤਨ, ਢਾਡੀ ਵਾਰਾਂ ਇਹ ਲਗਾਤਾਰ ਚੱਲ ਰਹੀਆਂ ਹੈਗੀਆਂ। ਹਰ ਐਤਵਾਰ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈਗਾ। ਬੇਅੰਤ ਪ੍ਰਾਣੀ ਜਿਹੜੇ ਅੰਮ੍ਰਿਤ ਛਕ ਕੇ ਗੁਰੂ ਦੇ ਜਹਾਜ਼ੇ ਚੜ੍ਹ ਰਹੇ ਹੈਗੇ, ਪਰ ਕਈਆਂ ਨੂੰ ਨਹੀਂ ਸਮਝ ਲੱਗਦੀ, ਨਹੀਂ ਪਤਾ ਲੱਗਦਾ। ਆ ਸਾਰੇ ਪਾਸੇ ਆਪਣੇ ਖਾਲਸਾ ਦਲ ਬੈਠੇ ਹੈਗੇ, ਇਹ ਕੀ ਹੈਗੇ? ਇਹ ਸਾਰੇ ਇਹ ਖਾਲਸਾ ਹੈ ਇਹ। ਸੋ ਇਸ ਕਰਕੇ ਭਾਈ ਆਪਾਂ ਸਟੇਜ ਤੇ ਬੋਲਣਾ ਧਿਆਨ ਨਾਲ ਬੋਲਿਆ ਕਰੀਏ, ਤਾਂ ਕਿ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ। ਤੇ ਮੈਂ ਹੁਣ ਬੇਨਤੀ ਕਰਾਂ ਭਾਈ ਮੋਹਰ ਸਿੰਘ ਜੀ ਖਾਲਸਾ ਭਾਗੋ ਮਾਜਰਾ, ਉਹ ਆਪ ਜੀ ਦੇ ਨਾਲ 5 ਮਿੰਟ ਲਈ ਵਿਚਾਰਾਂ ਸਾਂਝੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਸਾਧ ਸੰਗਤ ਜੀ, ਆਪਾਂ ਨੇ ਨਾਮ ਲੈਣਾ ਵਾਹਿਗੁਰੂ ਜੀ ਦਾ। ਸਾਰੀ ਸੰਗਤ ਨੂੰ ਬੇਨਤੀ ਹੈ, ਅਪੀਲ ਹੈ, ਚਰਨਾਂ ਵਿੱਚ ਬੇਨਤੀ ਹੈ ਵੀ ਨਾਲ ਥੋੜਾ ਜਿਹਾ ਜਾਪ ਕਰੀਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀਓ, ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦੀ ਜ਼ਬਾਨ ਤੇ ਫਤਿਹ, ਉਹਦੀ
ਜਹਾਨ ਤੇ ਫਤਿਹ। ਇਹ ਫਤਿਹ ਜਿਹੜੀ ਸਾਨੂੰ ਬਖਸ਼ੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਖਾਲਸਾ ਜੀ, ਸਾਧ ਸੰਗਤ ਜੀ, ਗੁਰੂ ਨੇ ਸਾਧ ਸੰਗਤ ਆਪਣੇ ਨਾਲੋਂ ਵੱਡੀ ਕਿਹਾ। ਸਾਧ ਸੰਗਤ ਜੀ, ਸਾਧ ਸੰਗਤ ਵਿੱਚ ਰੱਬ ਵਸਦਾ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਕਈ ਸਿੰਘ ਇੱਥੇ ਸਾਡੇ ਬੁਲਾਰੇ ਕਹਿ ਜਾਂਦੇ ਹੈ ਵੀ ਚਿੰਤਾ ਜਾਂ ਚਿੰਤਿਤ ਕਰੋ। ਸਿੱਖ ਕਦੇ ਨਾ ਚਿੰਤਾ ਕਰੇ ਨਾ ਚਿੰਤਨ ਕਰੇਗਾ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। हर जन प्यारे, सतगुर तुमरे काज सवारे। साडा गुरु साडे नाल है। ਜਿਹੜੇ ਲੋਕ ਚਾਲਾਂ ਚੱਲ ਰਹੇ हैं साध संगत जी भी गुरु तो इन्हां नूं वख कर दईए, ਇਹ हो नहीं सकदा। गुरु साडे नालों कदे भी वख नहीं हो सकदा, ना असी गुरु नूं छड्ड सकदे हैं। गुरु तां सानूं छड्डेगा ही की, दसो। जद गुरु ने साध संगत अपने नालों वड्डी कह दी है, फिर तुसीं दसो भी साध संगत गुरु तो बिना किस तरह चल जाएगी। ਜਿਹੜੀਆਂ ਇਹ ਸਰਕਾਰਾਂ ਇਹ ਚਾਲਾਂ ਹੁੰਦੀਆਂ, ਸਾਧ ਸੰਗਤ ਜੀ ਬਹੁਤ ਪ੍ਰੇਮ ਨਾਲ ਬੈਠ ਕੇ ਸਮਝੋ ਇਸ ਗੱਲ ਨੂੰ। ਇਹ ਗੱਲ ਇਹਨਾਂ ਦੀਆਂ ਚਾਲਾਂ ਵਿੱਚ ਨਹੀਂ ਅਸਾਂ ਆਉਣਾ। ਜਿਹੜੇ ਕਹਿ ਦਿੰਦੇ ਹੈ ਵੀ ਅੰਮ੍ਰਿਤਪਾਲ ਫਲਾਣੀ ਜਗ੍ਹਾ ਗੁਰੂ ਗੋਬਿੰਦ ਸਿੰਘ ਨੂੰ ਮਹਾਰਾਜ ਜੀ ਨੂੰ ਲੈ ਗਏ ਨਾਲ। ਕਿਉਂ ਬਈ? ਵੱਡੀਆਂ ਵੱਡੀਆਂ ਜੰਗਾਂ ਦੇ ਵਿੱਚ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੋ ਕੇ ਅਗਵਾਈ ਕਰ ਰਹੇ ਹੈ। ਉਹ ਕੌਣ ਸੀ? ਉਹ ਹੋਰ ਗੁਰੂ ਗ੍ਰੰਥ ਸਾਹਿਬ ਸੀ? ਨਹੀਂ। ਇਹ ਚਾਲਾਂ ਸਾਧ ਸੰਗਤ ਜੀ, ਇਹ ਚਾਲਾਂ ਸਾਨੂੰ ਢਾਹ ਲਾ ਰਹੀਆਂ ਮੋਰਚੇ ਨੂੰ। ਗੁਰੂ ਗ੍ਰੰਥ ਸਾਹਿਬ ਨੂੰ ਸਾਤੋਂ ਨਖੇੜਨ ਦੀ ਗੱਲ ਕਰ ਰਹੇ ਹੈ ਲੋਕ। ਅਸੀਂ ਇਹਨਾਂ ਦੀਆਂ ਚਾਲਾਂ ਵਿੱਚ ਬਿਲਕੁਲ ਨਹੀਂ ਆਣਾ। ਅਸੀਂ ਅੰਮ੍ਰਿਤਪਾਲ ਦੀ ਸੋਚ ਨਾਲ ਡਟ ਕੇ ਖੜੇ हैं। संत सरनैल सिंह जी भिंडरां वालियां दी सोच दे उपर असीं पहरा दे रहे हैं। जिन्हां दे पिछे ये साडे बंदी सिंह जिहड़े संत भिंडरां वालियां दी सोच ते चल के जिन्हां ने पहरा दिता, जिन्हां दी असीं सोच ते हुण इन्हां नूं उस तरह ही असीं बाहर इन्हां नूं कढावांगे। ਅਸੀਂ ਵੀ ਇਹਨਾਂ ਦੀ ਸੋਚ ਤੇ ਚੱਲਾਂਗੇ। ਕਿਉਂ? ਇਹਨਾਂ ਨੇ ਕੁਰਬਾਨੀਆਂ ਆਪਣੇ ਵਾਸਤੇ ਕੋਈ ਕੁਰਬਾਨੀ ਨਹੀਂ ਦਿੱਤੀ। ਤੁਸੀਂ ਘਰ ਜਾ ਕੇ ਦੇਖ ਲਓ, ਇਹਨਾਂ ਦੇ ਮਹਿਲਾਂ ਵਰਗੇ ਘਰ ਹੈ। ਕੋਈ ਜ਼ਮੀਨਾਂ ਦਾ ਘਾਟਾ ਨਹੀਂ, ਕੋਈ ਪ੍ਰਾਪਰਟੀਆਂ ਦਾ ਘਾਟਾ ਨਹੀਂ, ਲੇਕਿਨ ਇਹਨਾਂ ਦੇ ਵਿੱਚ ਜਜ਼ਬਾ ਜੋ ਭਿੰਡਰਾਂ ਵਾਲੇ ਸੰਤ ਨੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਹਨਾਂ ਦੇ ਵਿੱਚ ਭਰਿਆ ਸੀ, ਉਹ ਇਹਨਾਂ ਨੂੰ ਪੂਰਾ ਤਾਰਿਆ। ਇਹਨਾਂ ਨੂੰ ਇਹਨਾਂ ਦੀ ਅਸੀਂ ਦੇਣ ਤਾਂ ਦੇ ਨਹੀਂ ਸਕਦੇ, ਲੇਕਿਨ ਅਸੀਂ ਸਾਧ ਸੰਗਤ ਜੀ ਮੇਰੀ ਅਪੀਲ ਬੇਨਤੀ ਹੈ, ਨੌਜਵਾਨਾਂ ਨੂੰ ਗੱਡ ਕੇ, ਨੌਜਵਾਨਾਂ ਤੋਂ ਬਿਨਾਂ ਕੋਈ ਮੋਰਚਾ ਫਤਿਹ ਨਹੀਂ ਹੁੰਦਾ। ਮੈਂ ਤਾਂ ਦੇਖਿਆ ਨਹੀਂ, 70 ਸਾਲ ਦੀ ਉਮਰ ਹੋ ਗਈ, 7-8 ਮੋਰਚਿਆਂ ਵਿੱਚ ਸਣੇ ਭਿੰਡਰਾਂ ਵਾਲੇ ਦਾ ਜਿਹੜਾ ਮੋਰਚਾ ਲੱਗਿਆ ਸੀ ਉਹਦੇ ਵਿੱਚ ਵੀ ਮੇਰਾ ਦਖਲ ਹੈ। ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ 200-150 ਨੌਜਵਾਨ ਸੰਤ ਭਿੰਡਰਾਂ ਵਾਲਿਆਂ ਨਾਲ ਦਰਬਾਰ ਸਾਹਿਬ ਵਿੱਚ ਕਿਸ ਤਰ੍ਹਾਂ ਲੜਿਆ। ਦੱਸੋ, ਮੇਰੇ ਵਰਗੇ ਬਜ਼ੁਰਗ ਉੱਥੇ ਸੀ, ਕੋਈ 80 ਸਾਲ ਦਾ, ਕੋਈ 75 ਸਾਲ ਦਾ, ਜਿਹੜੇ ਸੀਗੇ ਸਾਰੇ ਐ ਹੱਥ ਖੜੇ ਕਰਕੇ ਬਾਹਰ ਆਏ ਆ ਕਿ ਨਹੀਂ ਆਏ? ਦੱਸੋ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਮੋਰਚਾ ਤੁਹਾਡੇ ਸਿਰ ਤੇ ਸਾਰਾ ਚੱਲ ਰਿਹਾ ਹੈ, ਇਹ ਬਾਬਾ ਜੀ ਬੈਠੇ ਹੈ, ਰਾਜਾ ਰਾਜ ਸਿੰਘ ਤੇ ਅਮਨ ਸਿੰਘ ਚਮਕੌਰ ਸਾਹਿਬ ਵਾਲੇ, ਦੂਏ ਬਾਬਾ ਮਾਨ ਸਿੰਘ ਤੇ ਜਬਰ ਜੰਗ ਵਰਗੇ ਸਿੰਘ ਜਿਹੜੇ ਇੱਥੇ ਨੌਜਵਾਨ ਬੈਠੇ ਹੈ। ਖਾਲਸਾ ਜੀ, ਖਾਲਸਾ मेरो रूप है, खालसे में हूँ मैं करूँ निवास। इस करके खालसा जी साडे नाल मूहरे तुहाडे अड़िया होया है। नौजवानों, मेरी अपील है, हथ बन के बेनती है भी आ जाओ, डट जाओ। ये जिहड़ा हुण टाइम आया होया, देखो चालां सरकारां चल रहीआं, कोई पटीशन पार रहा, कोई कुछ हालात कर रहा, जिस तरह ਸਿੰਘੂ बार्डर ते करदियां सी सरकारां ही ਉਹੀ ਸੇਮ ਚੱਲ ਰਿਹਾ। ਜਿਹੜਾ ਹੁਣ ਮੋਰਚਾ ਤੁਸੀਂ ਉਹ ਕਹਿੰਦੇ ਸੀ ਆਪਣੀ ਜ਼ਬਾਨ ਤੋਂ ਅਸੀਂ ਸਿੰਘੂ ਬਾਰਡਰ ਤੇ ਜਿੱਤ ਕੇ ਆ ਗਏ, ਕਿਉਂ ਹੁਣ ਕਿਉਂ ਇਹਨਾਂ ਨੂੰ ਦੁਬਾਰੇ ਲਾਉਣਾ ਪੈ ਗਿਆ ਬਈ? ਦੱਸੋ ਤਾਂ ਮੇਰੀ ਗੱਲ। ਇਹ ਗੱਲਾਂ ਦਾ ਜਵਾਬ ਚਾਹੀਦਾ ਸਾਨੂੰ। ਇਹ ਸਾਡੇ ਮੋਰਚੇ ਨੂੰ ਢਾਹਾਂ ਲੱਗ ਰਹੀਆਂ। ਸਾਧ ਸੰਗਤ ਜੀ ਵਿਚਾਰ ਕਰਨੀ ਪਊਗੀ। उधर सरकार घेर रही है,
ਗ੍ਰੰਥ ਸਾਹਿਬ ਦਾ ਬਹਾਨਾ ਲੈ ਕੇ ਉਤਰੇ ਮੋਰਚਾ ਦੁਬਾਰੇ ਕਿਸਾਨੀ ਫੇਰ ਚੱਲ ਰਿਹਾ ਸਾਡੇ ਨਾਲ ਇਸ ਤਰ੍ਹਾਂ ਹੀ ਹੁੰਦਾ ਆਇਆ। ਕਿਉਂ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਵਿੱਚ ਬਿਰਾਜਮਾਨ ਹੋਏ ਹੈ, ਕਿਉਂ ਤੁਹਾਨੂੰ ਇਹ MSP ਹੋਰ ਸਾਰਾ ਕੁਝ ਦੇ ਨਹੀਂ ਸਕਦਾ ਗੁਰੂ ਗ੍ਰੰਥ ਸਾਹਿਬ? ਦੱਸੋ ਗੁਰੂ ਗ੍ਰੰਥ ਸਾਹਿਬ ਵਿੱਚ ਕਾਸੇ ਦਾ ਘਾਟਾ ਹੈਗਾ? ਸਮਝਾ ਦਵੇ ਕੋਈ ਕਿਸਾਨ ਜਥੇਬੰਦੀਆਂ ਬਥੇਰੀਆਂ ਇੱਥੇ ਗੱਜ ਵੱਜ ਕੇ ਆਈਆਂ, ਲੇਕਿਨ ਹੁਣ ਪਤਾ ਨਹੀਂ ਸਾਡੇ ਨਾਲ ਨਾ ਇਹਨਾਂ ਨੇ ਕੋਈ ਸਾਡੇ ਇੱਥੇ ਆਗੂਆਂ ਨਾਲ ਨਾ ਕੋਈ ਵਿਚਾਰ ਕਰੀ ਹੈ। ਸਾਡੇ ਰਾਜਾ ਰਾਜ ਸਿੰਘ ਹੋਰ ਸਿੰਘ ਬੈਠੇ ਹੈ, ਕਿਸੇ ਨੇ ਕੋਈ ਵਿਚਾਰ ਨਹੀਂ ਕਰੀ, ਦਿੱਲੀ ਵੱਲ ਨੂੰ ਮੂੰਹ ਕਰ ਲੇ। ਕਿਉਂ ਸਾਡਾ ਮੋਰਚਾ ਇੱਥੇ ਲੱਗਿਆ ਹੋਇਆ, ਜਿਹੜਾ ਸਭ ਤੋਂ ਵੱਡਾ ਮੋਰਚਾ ਜਿਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਬੈਠੇ ਹੈ, ਇਹਨਾਂ ਦੀ ਸਰਬਸੰਮਤੀ ਹੇਠ ਚੱਲ ਰਿਹਾ ਹੈ ਮੋਰਚਾ। ਬਾਪੂ ਜੀ ਹੁਣ ਕਹਿ ਕੇ ਹਟੇ ਤੁਹਾਡੇ ਸਾਹਮਣੇ ਵੀ ਕਿੰਨਿਆਂ ਨੇ ਇੱਥੇ ਬਹੁਤ ਕੁਝ ਕਰਨਾ ਹੈ, ਲੇਕਿਨ ਘਬਰਾਉਣਾ ਸਾਧ ਸੰਗਤ ਜੀ ਕਿਸੇ ਨੇ ਨਹੀਂ। ਜਦ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਸ਼ੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ, ਮੈਂ ਤੇਰਾ ਬੰਦਾ। ਇਹ ਗੁਰੂ ਜੀ ਨੇ ਸਾਨੂੰ ਕੋਈ ਘਾਟ ਨਹੀਂ ਰੱਖਣੀ, ਇਹ ਤਾਂ ਐਸੇ ਹੀ ਫਿਰ ਰਹੇ ਹੈ। ਅਸੀਂ MSP ਲੈਣੀ ਹੈ, ਅਸੀਂ ਪਾਣੀ ਲੈਣਾ, ਅਸੀਂ ਫਲਾਣਾ ਕੁਝ ਕਰਨਾ ਨਹੀਂ। ਅਸੀਂ ਪਹਿਲਾ ਮੋਰਚਾ ਇਹ ਜਿੱਤਣਾ, ਐਸੀ ਮੋਰਚੇ ਦੇ ਵਿੱਚ ਹਾਥੀ ਦੀ ਪੈੜ ਵਿੱਚ ਸਾਰਾ ਕੁਝ ਆ ਜਾਂਦਾ। ਜਦ ਗੁਰੂ ਗ੍ਰੰਥ ਸਾਹਿਬ ਜੀ ਸਾਡੀ ਅਗਵਾਈ ਕਰ ਰਹੇ ਹੈ, ਫਿਰ ਇਹਨਾਂ ਲੋਕਾਂ ਨੂੰ ਕਿਆ ਘਾਟ ਪੈਗੀ ਇੰਨੀ ਛੇਤੀ ਚੱਲਣ ਦੀ? ਪਹਿਲਾਂ ਜਥੇਬੰਦੀਆਂ ਨੇ ਕੁਝ ਕਰਿਆ ਸੀ, ਸਟਾਪ ਕਰ ਦਿਆ ਸੀ ਆਪਣਾ ਮੋਰਚਾ, ਅਸੀਂ ਉਹਨਾਂ ਨੂੰ ਸ਼ਾਬਾਸ਼ ਦਿੰਦੇ ਸੀ, ਲੇਕਿਨ ਹੁਣ ਆ ਕੇ ਫਿਰ ਇਹਨਾਂ ਨੇ ਵਿੱਚੇ ਸਾਡੇ ਇਹ ਭੰਬਲ ਭੂਸਾ ਜਾ ਪਾਤਿਆ। ਇਹ ਚੰਗੀਆਂ ਨਹੀਂ ਗੱਲਾਂ। ਅਸੀਂ ਹੱਥ ਬੰਨ੍ਹਦੇ ਹਾਂ ਦੋਏ ਟਾਈਮ ਮੋਰਚੇ ਤੋਂ ਸਾਧ ਸੰਗਤ ਜੀ ਵੀ ਗੁਰੂ ਜੀ ਸਾਡੇ ਵਿੱਚ ਬਿਰਾਜਮਾਨ ਹੈ। ਜੋ ਵੀ ਤੁਹਾਨੂੰ ਚੀਜ਼ਾਂ ਚਾਹੀਦੀਆਂ ਗੁਰੂ ਜੀ ਇੱਥੇ ਤੋਂ, ਗੁਰੂ ਜੀ ਤੋਂ ਜਿਹੜਾ ਕੁਝ ਮਰਜ਼ੀ ਮੰਗੋ ਸਭ ਕੁਝ ਮਿਲੇਗਾ। ਲੇਕਿਨ ਜੇ ਤੁਸੀਂ ਸਰਕਾਰਾਂ ਕੋਲ ਜਾਓਗੇ, ਅਸੀਂ 40 ਸਾਲ ਤੋਂ ਇਹਨਾਂ ਦੀਆਂ ਮਿੰਨਤਾਂ ਕਰ ਰਹੇ ਹਾਂ ਤੁਹਾਡੇ ਸਾਹਮਣੇ। 40 ਸਾਲ ਹੋ ਗਏ, ਨਾ ਸਾਨੂੰ ਬਰਗਾੜੀ ਦਾ ਇਨਸਾਫ, ਨਾ ਸਾਡੇ ਇਹਨਾਂ ਸਿੰਘਾਂ ਦਾ ਇਨਸਾਫ, ਨਾ 84 ਦਾ ਇਨਸਾਫ, ਨਾ 328 ਸਰੂਪਾਂ ਦਾ ਇਨਸਾਫ। ਦੱਸੋ ਕਿੰਨੇ ਸਾਲ ਹੋ ਗਏ ਅਸੀਂ ਇਹਨਾਂ ਨੂੰ ਕਹਿੰਦਿਆਂ ਨੂੰ। ਇਸ ਕਰਕੇ ਹੁਣ ਇਹ ਸਿਰ ਧੜ ਦੀ ਬਾਜੀ ਹੈ। ਪਹਿਲੇ ਦਿਨ ਇੱਥੇ ਕਿਹਾ ਹੋਇਆ ਸਿੰਘਾਂ ਨੇ, ਜਦੋਂ ਪਹਿਲੀ ਅਰਦਾਸ ਇੱਥੇ ਹੋਈ ਸੀ ਵੀ ਇਹ ਆਰ ਪਾਰ ਦੀ ਲੜਾਈ ਹੈ। ਦੱਸੋ ਕਿਹਾ ਨਹੀਂ ਸੀ ਜਾਂ ਨਹੀਂ ਕਿਹਾ ਸੀ? ਹੱਥ ਖੜੇ ਕਰੇ ਸੰਗਤ। ਪਹਿਲੇ ਦਿਨ ਇੱਥੇ ਅਨਾਉਂਸ ਹੋਇਆ ਸੀ ਵੀ ਇਹ ਆਰ ਪਾਰ ਦੀ ਲੜਾਈ ਹੋਏਗੀ। ਇੱਥੇ ਸੰਗਤਾਂ ਗੁਰੂ ਦੇ ਲਾਡਲੀਆਂ ਫੌਜਾਂ ਜੰਮ ਕੇ ਬੈਠੀਆਂ, ਜਿਸ ਤਰ੍ਹਾਂ ਪਹਿਲਾਂ ਬੈਠੀਆਂ ਸੀ। ਇਹਨਾਂ ਤੋਂ ਸਾਨੂੰ ਇੰਨਾ ਮਾਣ ਹੈ, ਅਸੀਂ ਇਹਨਾਂ ਨੂੰ ਗੱਲ ਮਤਲਬ ਇਹਨਾਂ ਦੀ ਦੇਣ ਨਹੀਂ ਦੇ ਸਕਦੇ, ਨਾ ਸਾਡੇ ਕੋਲ ਇਹਨਾਂ ਜਥੇਬੰਦੀਆਂ ਬਾਰੇ ਲਫ਼ਜ਼ ਹੈ। ਇਹ ਤਾਂ ਗੁਰੂ ਇਹ ਜਾਣਦਾ, ਜਿਹੜੇ ਗੁਰੂ ਨੇ ਇਹ ਲਾਡਲੀ ਫੌਜ ਬਣਾਈ ਹੈ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ ਹੈ। ਇਹ ਖਾਲਸਾ ਐਵੇਂ ਨਹੀਂ ਬਣਾਇਆ ਗਿਆ, ਇਹ ਗੁਰੂ ਦੀ ਮੌਜ ਨਾਲ ਖਾਲਸਾ ਆਇਆ। ਭਾਈ ਨੌਜਵਾਨੋ, ਮੈਨੂੰ ਅਪੀਲ ਹੈ, ਮੇਰੀ ਅਪੀਲ ਹੈ ਤੁਹਾਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਛੱਡ ਦਿਓ ਹੋਰ ਧੰਦੇ। ਜਿਹੜਾ ਇਹ ਮੋਰਚਾ ਨੌਜਵਾਨੀ ਮੂਹਰੇ ਆਏਗੀ, ਹੋਰ ਵੀ ਜਿੰਨੇ ਨਿਹੰਗ ਸਿੰਘ ਸਾਡੇ ਨੌਜਵਾਨ ਬੱਚੇ ਹੈ ਉਹ ਵੀ ਇੱਥੇ ਆਉਣਗੇ। ਇਹਨਾਂ ਜਥੇਬੰਦੀ ਦੀ ਜਿਹੜੀ ਇੱਥੇ ਜਥੇਬੰਦੀ ਬਣੀ ਹੈ ਉਹਨਾਂ ਦੀ ਗੱਡ ਕੇ ਸਪੋਰਟ ਕਰੋ ਤੇ ਸਟੇਜ ਤੇ ਵੀ ਆਇਆ ਕਰੋ। ਕਿਉਂ ਤੁਹਾਨੂੰ ਗੁਰੂ ਨੇ ਸਭ ਕੁਝ ਦਿੱਤਾ, ਤੁਹਾਨੂੰ ਪੜ੍ਹਾਈ ਦਿੱਤੀ ਹੈ, ਤੁਹਾਨੂੰ ਅਕਲ ਦਿੱਤੀ ਹੈ ਗੁਰੂ ਨੇ, ਪਰ ਤੁਸੀਂ ਸਟੇਜ ਤੇ ਆ ਕੇ, ਕਿਉਂਕਿ ਇਹਨਾਂ ਬੱਚਿਆਂ ਦਾ ਵਿਚਾਰਿਆਂ ਦਾ ਪਹਿਲਾਂ ਇਹ 2-2 2.5 ਮਹੀਨੇ ਹੋ ਗਏ। ਤੁਸੀਂ ਸੋਚ ਲਓ ਘਰਾਂ ਦੇ ਕਿੰਨੇ ਕੰਮ ਹੁੰਦੇ ਆ, ਹਰੇਕ ਬੰਦੇ ਦਾ ਰੁਝੇਵਾਂ ਹੁੰਦਾ, ਕਿਉਂਕਿ ਸਾਡੇ ਨਾਲ ਕੁਟੰਬ ਨਾਲ ਚੱਲਦਾ। ਗੁਰੂ ਜੀ ਨਾਲ ਕਹਿ ਰਹੇ ਹੈ ਵੀ ਕੁਟੰਬ ਵੀ ਦੇਖਣਾ ਹੈ, ਲੇਕਿਨ ਇਹਨਾਂ ਦੀ ਸੇਵਾ ਤੁਸੀਂ ਦੇਖੋ। 2-2.5 ਮਹੀਨੇ ਹੋ ਗਏ। ਕਈ ਮੈਨੂੰ ਕਹਿ ਦਿੰਦੇ ਆ ਇੱਥੇ ਵੀ ਬਾਬਾ ਜੀ ਉੱਥੇ ਬੈਠੇ ਤਾਂ ਐਂ ਬੈਠੇ, ਉਹ ਬਿਲਕੁਲ ਨਹੀਂ। ਮੈਂ ਉਹਨਾਂ ਦੇ ਮੂਹਰੇ ਫਿਰ ਹੱਥ ਬੰਨ੍ਹ ਦਿੰਦਾ। ਉਹ ਭਾਈ ਇਹ ਜਿਹੜੀ ਸੇਵਾ ਨਾ, ਇਹ ਇੱਕ ਭਗਤੀ ਹੈ। 9 ਕਿਸਮ ਦੀ ਭਗਤੀ ਗੁਰੂ ਗ੍ਰੰਥ ਸਾਹਿਬ 'ਚ ਦੱਸੀ ਹੋਈ ਹੈ। ਸਾਧ ਸੰਗਤ ਜੀ ਪੜੋ ਤੇ ਵਿਚਾਰੋ, ਫੇਰ ਪਤਾ ਲੱਗੇਗਾ। ਜਿਹੜੇ ਸਿੰਘ ਇੱਥੇ ਰੋਜ਼ 2-2.5 ਮਹੀਨੇ ਤੋਂ ਤੁਹਾਡੇ ਸਾਹਮਣੇ 9-10 ਵਜੇ ਇੱਥੇ ਪਹੁੰਚ ਜਾਂਦੇ ਆ। ਰਾਤ ਨੂੰ ਪਤਾ ਨਹੀਂ ਇਹਨੂੰ ਮੈਨੂੰ ਵੀ 9, 10 ਜਾਂ 11 ਵਜਦੇ ਆ। ਫਿਰ ਕੋਈ ਥੋੜੀ ਮੋਟੀ ਸੇਵਾ ਨਹੀਂ ਹੈ। ਉਹ ਨੌਜਵਾਨੋ, ਤੁਸੀਂ ਵੀ ਆਓ, ਤੁਸੀਂ ਵੀ ਇੱਥੇ ਆ ਕੇ ਹੱਥ ਵਟਾਓ। ਕੋਈ ਇੱਥੋਂ ਕਿਸੇ ਨੇ ਚੱਕ ਕੇ ਕੁਝ ਨਹੀਂ ਲਿਜਾਣਾ।
ਜੇ ਕਿਸੇ ਨੂੰ ਸ਼ੱਕ ਹੋਵੇ ਵੀ ਮਾਇਆ ਇਸ ਤਰ੍ਹਾਂ ਫਲਾਣੀ ਧਮਕੀ ਬਿਲਕੁਲ ਨਹੀਂ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਮੋਰਚਾ ਲੱਗਿਆ ਹੋਇਆ ਰਹਿਨਮਾਈ ਦੇ ਵਿੱਚ। ਇੱਥੇ ਕੋਈ ਇੱਕ ਨਵੇਂ ਪੈਸੇ ਦਾ ਘਾਟਾ ਵਾਧਾ ਨਹੀਂ, ਲੇਕਿਨ ਤੁਸੀਂ ਡਟ ਜਾਓ, ਸਰਕਾਰ ਦੀਆਂ ਚਾਲਾਂ ਤੋਂ ਸੁਚੇਤ ਹੋ ਜਾਓ। ਗੁਰੂ ਨੇ ਸਾਨੂੰ ਸੁਚੇਤ ਕਿਹਾ, ਅਚੇਤ ਨਹੀਂ ਕਿਹਾ। ਸਿੱਖ ਨੇ ਰਹਿਣਾ, ਸਿੱਖ ਨੂੰ ਕਦੇ ਅੱਖਾਂ ਮੀਚਣ ਨੂੰ ਨਹੀਂ ਗੁਰੂ ਨੇ ਕਿਹਾ। ਚਾਹੇ ਕਹਿੰਦਾ ਗੁਰੂ ਗੁਰਦੁਆਰੇ ਵਿੱਚ ਬੈਠੋ, ਲੇਕਿਨ ਉੱਥੇ ਵੀ ਅੱਖਾਂ ਖੋਲ ਕੇ ਰੱਖੋ। ਸਿੱਖ ਨੂੰ ਇਹ ਹਦਾਇਤ ਹੈ ਗੁਰੂ ਦੀ। ਜੇ ਤੁਸੀਂ ਗੁਰੂ ਦੀ ਹਦਾਇਤ ਮੰਨਦੇ ਹੈ, ਗੁਰੂ ਦੇ ਸਿਧਾਂਤ ਨੂੰ ਮੰਨਦੇ ਹੈ, ਫਿਰ ਆ ਜਾਓ। ਸਿਰ ਧਰ ਗਏ ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਹਾਡੇ ਕਾਜ ਗੁਰੂ ਨੇ ਸਾਰੇ ਸਿੱਧ ਕਰ ਦੇਣੇ ਆ। ਪਰ ਲੇਕਿਨ ਮੈਂ ਤੁਹਾਨੂੰ ਇੱਕ ਅੱਧੀ ਹੋਰ ਬੇਨਤੀ ਵੀ ਕਰ ਦਵਾਂ ਵੀ ਜਿਸ ਤਰ੍ਹਾਂ ਸਰਕਾਰ ਚਾਲਾਂ ਚੱਲ ਰਹੀ ਹੈ ਨਾ ਗ੍ਰੰਥ ਸਾਹਿਬ ਤੋਂ ਸਾਨੂੰ ਤੋੜਨ ਲਈ, ਇਸ ਦੇ ਲਈ ਸਾਨੂੰ ਬਹੁਤ ਸੁਚੇਤ ਹੋਣਾ ਪੈਣਾ। ਬੀਬੀਆਂ, ਭੈਣਾਂ, ਬਜ਼ੁਰਗ, ਨੌਜਵਾਨ ਜਿੰਨੇ ਵੀ ਹੈ, ਸੰਤ ਭਿੰਡਰਾਂ ਵਾਲੀ ਦੀ ਜਿਹੜੇ ਸੋਚ ਤੇ ਚੱਲ ਰਹੇ ਹੈ, ਅੰਮ੍ਰਿਤਪਾਲ ਦੀ ਸੋਚ ਤੇ ਚੱਲ ਰਹੇ ਹੈ। ਪਹਿਲਾਂ ਲੋਕ ਮੈਂ ਬਹੁਤ ਕਹਿੰਦੇ ਸੁਣੇ, ਇੱਕ ਨਹੀਂ ਕਹਿੰਦਾ ਸਾਨੂੰ ਕੋਈ ਆਗੂ ਨਹੀਂ ਮਿਲਿਆ। ਸਾਧ ਸੰਗਤ ਜੀ, ਜੇ ਹੁਣ ਆਗੂ ਮਿਲਿਆ ਫਿਰ ਤੁਹਾਨੂੰ ਲੱਤਾਂ ਖਿੱਚਣ ਦਾ ਬਹੁਤ ਟਾਈਮ ਮਿਲ ਗਿਆ। ਹੁਣ ਤੁਸੀਂ ਦੱਸੋ, ਇਹ ਜਿਹੜੇ ਲੋਕ ਇੱਥੇ ਚਾਉਂ ਚਾਉਂ ਕਰਦੇ ਫਿਰ ਰਹੇ ਹੈ, ਕਹਿੰਦੇ ਜੀ 1 ਮਿੰਟ ਲੱਗੇਗਾ ਕਾਊਂਟਰ ਨੂੰ, ਫਲਾਣਾ ਹੋਏਗਾ। ਉਹ ਤੁਸੀਂ ਦੇਖੋ ਤਾਂ ਸਹੀ ਜਰਾ ਸਿੱਖ ਨੂੰ ਕਿਸੇ ਨੂੰ ਹੱਥ ਪਾ ਕੇ, ਫਿਰ ਤੁਹਾਨੂੰ ਸਿੱਖ ਦੱਸਦਾ ਵੀ ਖੜਕਦੀ ਕੀ ਹੁੰਦੀ ਹੈ ਚੀਜ਼ ਇਹ ਸਾਡੇ ਕੋਲ ਜਿਹੜੀ ਗੁਰੂ ਨੇ ਬਖਸ਼ੀ ਹੈ। ਅਸੀਂ ਤਾਂ ਗੁਰੂ ਲੋਕ ਹੁਣ ਵੀ, ਸਾਧ ਸੰਗਤ ਹੁਣ ਵੀ ਇਹਨਾਂ ਦੇ ਪੈਰਾਂ ਥੱਲੇ ਹੱਥ ਰੱਖਣਗੇ। ਲੇਕਿਨ ਹੁਣ ਪਤਾ ਨਹੀਂ ਕਿਹੜੀ ਇਹਨਾਂ ਨੂੰ ਸੋਚ ਪੈ ਗਈ, ਕੀ ਇਹਨਾਂ ਨੂੰ ਫਿਕਰ ਲੱਗਿਆ ਕਿ ਜਗਤਾਰ ਸਿੰਘ ਹਵਾਰਾ ਕਿਤੇ ਬਾਹਰ ਆ ਕੇ ਸਾਡੀਆਂ ਕੁਰਸੀਆਂ ਨੂੰ ਨਾ ਪੈ ਜਾਵੇ। ਉਹ ਸਾਡੇ ਇਹੋ ਜਿਹੇ ਸਿੰਘ ਨਹੀਂ ਹੈ। ਉਹ ਸਾਡੇ ਤਾਂ ਭਿੰਡਰਾਂ ਵਾਲੇ ਸੰਤ ਨੇ ਕੋਈ ਕੁਰਸੀ ਮੰਗੀ ਸੀ, ਕੋਈ ਲਾਲਚ ਸੀ, ਕੋਈ ਗੁਰੂ ਨੂੰ ਸਾਡੇ ਨੂੰ ਚਾਰੇ ਸਾਹਿਬਜ਼ਾਦੇ ਵਾਰ ਤੇ ਮਾਤਾ ਵਾਰ ਦੀ, ਪਿਤਾ ਵਾਰ ਦਿਆ। ਦੱਸੋ ਕੋਈ ਲਾਲਚ ਸੀ ਗੁਰੂਆਂ ਨੂੰ? ਸਾਧ ਸੰਗਤ ਜੀ, ਸਾਨੂੰ ਇਹੀਆਂ ਜਿਹੀਆਂ ਗੱਲਾਂ ਵਿੱਚ ਨਾ ਲਿਆਇਓ। ਮੇਰੀ ਰਣਜੀਤ ਸਿੰਘ ਨੂੰ, ਹੋਰ ਜਥੇਬੰਦੀਆਂ ਨੂੰ ਵੀ ਅਪੀਲ ਹੈ ਵੀ ਹੁਣ ਇੱਕ ਝੰਡੇ ਥੱਲੇ ਆ ਜਾਓ। ਜਿਹੜਾ ਹੁਣ ਇਹ ਮੁਕਾਬਲਾ ਹੋਣਾ ਸਰਕਾਰ ਨਾਲ ਬਹੁਤ ਖਤਰਨਾਕ ਹੈ। ਮੈਂ ਤੁਹਾਨੂੰ ਸੱਚੀ ਗੱਲ ਕਹੂੰਗਾ, ਉਹੀ ਵਿਹਲੇ ਇੱਥੇ ਪੋਚੇ ਦੇਈ ਜਾਵੇ ਕੋਈ, ਉਹ ਗੱਲ ਬਿਲਕੁਲ ਝੂਠ ਹੈ। ਸਰਕਾਰ ਬਹੁਤ ਜ਼ਬਰਦਸਤ ਹੈਗੀ। ਸਰਕਾਰ ਦੀ ਟੱਕਰ ਜਿਹੜੀ ਸਿੱਖਾਂ ਨਾਲ ਹੈ ਨਾ, ਕੋਈ ਛੋਟੀ ਮੋਟੀ ਨਹੀਂ ਹੈ। ਵਿਉਂਤਬੰਦੀ ਅਸੀਂ ਘੜਨੀ ਹੈ। ਜਿਹੜੇ 31 ਸਾਡੇ ਇੱਥੇ ਮੈਂਬਰ ਹੈਗੇ, ਉਹਨਾਂ ਨੂੰ ਵੀ ਮੇਰੀ ਪੁਰਜੋਰ ਅਪੀਲ ਹੈ ਵੀ ਸਾਧ ਸੰਗਤ ਜੀ ਆ ਕੇ ਸਾਧ ਸੰਗ ਵਿੱਚ ਸਿਰ ਜੋੜ ਕੇ ਬੈਠੋ। 31 ਨਹੀਂ, 51 ਨਹੀਂ, ਤੁਸੀਂ 101 ਬੈਠੋ। ਗੁਰੂ ਦੇ ਸਾਹਮਣੇ ਬੈਠ ਕੇ ਆਪਣੀਆਂ ਵਿਚਾਰਾਂ ਕੱਢੋ, ਫਿਰ ਵਿਉਂਤਬੰਦੀ ਬਣਾਓ। ਦੇਖੋ ਸਰਕਾਰ ਨੂੰ ਅਸੀਂ ਕਿਸ ਤਰ੍ਹਾਂ ਢਾਉਣਾ। ਸਰਕਾਰ ਰੋਜ਼ ਵਿਉਂਤਬੰਦੀਆਂ ਤੁਹਾਡੇ ਵਿਰੁੱਧ ਬਣਾ ਰਹੀ ਹੈ ਜਾਂ ਨਹੀਂ, ਤੁਸੀਂ ਆਪ ਦੱਸੋ। ਇਸ ਕਰਕੇ ਜੇ ਅਸੀਂ ਇਹਨਾਂ ਦਾ ਮੁਕਾਬਲਾ ਕਰਨਾ ਤਾਂ ਸਾਨੂੰ ਇਕਜੁੱਟ ਹੋਣਾ ਪਊਗਾ, ਨੌਜਵਾਨੀ ਨੂੰ ਅੱਗੇ ਆਉਣਾ ਪਊਗਾ। ਫਿਰ ਅਸੀਂ ਇਹਨਾਂ ਸਰਕਾਰਾਂ ਦੇ ਨਾਲ ਟੱਕਰ ਲੈ ਸਕਾਂਗੇ। ਤਾਂ ਅਸੀਂ ਇਹਨਾਂ ਸਿੰਘਾਂ ਨੂੰ ਜਿਹੜੇ ਹੈਗੇ ਅੰਦਰ ਬੈਠੇ, ਅਸੀਂ ਹੱਕ ਮਿਲेंगे ਸਾਨੂੰ। ਇੱਥੇ ਕਰਨਾਟਕ ਤੋਂ ਇੱਕ ਵਕੀਲ ਆਇਆ ਸੀ, ਕਈ ਦਿਨ ਹੋ ਗਏ, ਤੁਸੀਂ ਸੁਣਿਆ ਹੋਣਾ ਉਹਦੀ ਸਪੀਚ, ਕਿੰਨੀ ਉਹਨੇ ਗੱਡ ਕੇ ਸਪੀਚ ਕਹੀ ਸੀ। ਕੋਈ ਕਿਸੇ को कहता राज ना दे है, जो ले है निज बल से ले है। उस व्यक्ति का इत्थे भाषण तुसी कट के देख लो, किस तरह सानू सचेत करके गया हो। इस करके साध संगत दी उसी वकील दी मन लो जिहड़ी तुहानू कह के गया। इस तरह हक मिली जाओगे, तुसी आप दस दो, जूझना पएगा। कोई गल नहीं, खालसा जूझदा आया, पहला तो ही टक्कर लेंदा आया, बीबियां दी इज्जतां बचाउंदा आया इन्हां तुरकां तो। ਉਹ ਫਿਰ ਹੁਣ ਸਾਡੇ ਨਾਲ ਗੁਰੂ ਜੀ ਨਾਲ ਬੈਠੇ हैं, क्यों सानू ये सारा कुछ बख्शणगे नहीं। जब असी रोज अरदास करते हैं, हुण भी अरदास करनी है, लगातार अरदासां भी करो ते अपने सिखां नूं, अपने ਸਿੰਘਾਂ नूं, अपने नौजवानों नूं प्रेरो भी। होश जोश
ਤੇ ਰੋਸ ਤਿੰਨੇ ਮਿਲਾ ਕੇ ਚੱਲੋ। ਫਿਰ ਕਿਸੇ ਦੀ ਜ਼ਰੂਰਤ ਨਹੀਂ ਹੈ ਵੀ ਤੁਹਾਡੇ ਮੋਰਚੇ ਨੂੰ। ਸਤਿ ਸ੍ਰੀ ਅਕਾਲ। ਵੀ ਇਸ ਮੋਰਚੇ ਨੂੰ ਕੋਈ ਹਿਲਾ ਵੀ ਸਕਦਾ ਹੋਵੇ, ਕੋਈ ਹਲੂਣਾ ਵੀ ਦੇ ਸਕੇ। ਅੰਬ ਦੀ ਟਾਹਣੀ ਮੰਗੋ, ਜੇ ਅੰਬ ਦੇ ਫਲ ਪੱਕੇ ਹੋਏ ਐ, ਜੇ ਉਹਨੂੰ ਕੋਈ ਹਲੂਣੇ ਦੀ ਟਾਹਣੀ ਨੂੰ ਹਲੂਣ ਦੇਵੇ ਤਾਂ ਪੱਕ ਥੱਲੇ ਗਿਰ ਜਾਂਦੇ ਆ ਪੱਕੇ ਹੋਏ ਫਲ। ਇਸ ਤਰ੍ਹਾਂ ਇਹ ਮੋਰਚਾ ਨਹੀਂ ਹੈ, ਇਹ ਮੋਰਚਾ ਹਲੀ ਪੱਕ ਰਿਹਾ। ਇਹ ਸਟੇਜ ਇਹਦੀ ਇਸ ਤਰ੍ਹਾਂ ਹੀ ਖੜੀ ਰਹੇਗੀ। ਗ੍ਰੰਥ ਸਾਹਿਬ ਨੂੰ ਅੱਜ ਤੱਕ ਨਾ ਨਿਵਾਉਣ ਵਾਲਾ ਕੋਈ ਜੰਮਿਆ, ਨਾ ਇਹ ਕੋਈ ਜੰਮੇਗਾ। ਇਹਨਾਂ ਸਰਕਾਰਾਂ ਨੂੰ ਅਸੀਂ ਲਾਹਣਤਾਂ ਪਾਵਾਂਗੇ, ਪਿਛਲੀਆਂ ਨੂੰ ਵੀ ਆਪਣਿਆਂ ਨੂੰ ਪਾਵਾਂਗੇ ਅਸੀਂ। ਕੋਈ ਬੜੀ ਗੱਲ ਨਹੀਂ ਹੈ, ਕਹਿਣਾ ਚਾਹੀਦਾ ਹੈ। ਸੱਚੀ ਗੱਲ ਕਹਿ ਦਿਓ ਗੁਰੂ ਦੇ ਸਾਹਮਣੇ, ਲੇਕਿਨ ਝੂਠ ਨਾ ਬੋਲੋ। ਝੂਠ ਤੋਂ ਸਾਡੇ ਗੁਰੂ ਨੂੰ ਇੰਨੀ ਅਲਰਜੀ ਹੈ। ਗੁਰੂ ਜੀ ਜੋ ਗੁਰੂ ਦੇ ਦਰਬਾਰ ਵਿੱਚ ਆਉਂਦਾ ਸੀ ਨਾ ਬੰਦਾ, ਗੁਰੂ ਜਾਣੀ ਜਾਣ ਸੀ। ਜਦ ਕਟੋਜੀਏ ਦੇ ਬੰਦੇ, ਭੀਮ ਚੰਦ ਦੇ ਬੰਦੇ ਗੁਰੂ ਕੋਲ ਪਹੁੰਚੇ ਹੈ ਨਾ, ਵੱਡੇ ਵੱਡੇ ਵਕੀਲ ਜਿਹੜੇ ਬਹੁਤ ਚਲਾਕ ਗਵਾਉਂਦੇ ਸੀ ਆਪਣੇ ਆਪ ਦੇ ਵਿੱਚ, ਜਦ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਵਿੱਚ ਆਏ ਨਾ, ਗੁਰੂ ਜੀ ਨੇ ਹੱਸ ਕੇ ਕਿਹਾ ਉਹਨਾਂ ਨੂੰ, ਉਹ ਭਾਈ ਤੁਸੀਂ ਇਹ ਜਿਹੜਾ ਪਖੰਡ ਹੈ ਛੱਡ ਦਿਓ। ਤੁਸੀਂ ਜਿਹੜੀ ਭੀਮ ਸੈਨ ਨਾਲ ਕਹਿੰਦੇ ਸਲਾਹ ਕਰਕੇ ਉੱਥੇ ਆਏ ਐ, ਉਹ ਮੇਰੇ ਨਾਲ ਗੱਲ ਕਰੋ। ਮੇਰੇ ਨਾਲ ਇੱਥੇ ਆ ਕੇ ਝੂਠ ਪਖੰਡ ਨਾ ਰਚਾਓ। ਜਿਹੜੀਆਂ ਚੀਜ਼ਾਂ ਤੇ ਤੁਹਾਡੀ ਅੱਖ ਹੈ, ਉਹ ਪ੍ਰਸਾਦੀ ਹਾਥੀ, ਉਹ ਛਤਰ ਬਾਬਾ ਜੀ ਦਾ, ਉਹ ਸ਼ਾਸਤਰ, ਇਹ ਤੁਹਾਨੂੰ ਬਿਲਕੁਲ ਨਹੀਂ ਮਿਲਣਗੇ। ਗੁਰੂ ਜੀ ਨੇ ਠੋਕ ਕੇ ਜਵਾਬ ਦਿੱਤਾ ਸੀ ਕਿ ਨਹੀਂ ਦਿੱਤਾ ਸੀ? ਇਸ ਕਰਕੇ ਜਿਹੜਾ ਇਹ ਸਾਤੋਂ ਰਸਤਾ ਮੰਗ ਰਹੇ ਹੈ, ਅਸੀਂ ਠੋਕ ਕੇ ਜਵਾਬ ਦਿੰਦੇ ਹਾਂ। ਸਾਡੇ ਵੱਲੋਂ ਤਾਂ ਰਸਤਾ ਗੁਰੂ ਨੇ ਖੋਲਿਆ ਹੋਇਆ ਹੀ ਹੈ। ਉਹ ਤੁਸੀਂ ਐਡੇ ਐਡੇ ਬੈਰੀਗੇਟ ਲਾ ਕੇ ਰਸਤਾ ਆਪਣੇ ਆਪ ਬੰਦ ਕਰਿਆ ਹੋਇਆ। ਉਹ ਤੁਸੀਂ ਤਾਂ ਸਾਨੂੰ ਸਿਰਫ ਬਦਨਾਮ ਕਰ ਰਹੇ ਹੈ। ਇਸ ਕਰਕੇ ਕਰੀ ਜਾਓ ਸਾਨੂੰ ਬਦਨਾਮ। ਤੁਸੀਂ 40 ਸਾਲ ਤੋਂ 70 ਸਾਲ ਤੋਂ ਸਾਨੂੰ ਬਦਨਾਮ ਹੀ ਕਰਦੇ ਆਏ ਹੈ। ਲੇਕਿਨ ਹੁਣ ਸਾਡੀ ਜਿਹੜੀ ਕੌਮ ਹੈ ਉਹ ਸੁਚੇਤ ਹੋ ਗਈ ਹੈ, ਜਾਗ ਗਈ ਹੈ। ਦੀਪ ਸਿੱਧੂ ਨੇ ਚਿੜਕ ਲਾ ਦੀ ਹੈ। ਹੋਰ ਵੀ ਜਿੰਨੇ ਮੂਸੇਵਾਲਾ ਨੇ ਪੱਗ ਬੰਨਣੀ ਸਾਰੇ ਸਿੱਖਾਂ ਨੂੰ ਸਿਖਾ ਦੀ ਹੈ। ਤੇ ਹੁਣ ਸਾਡੇ ਨਾਲ ਗੁਰੂ ਦੀਆਂ ਫੌਜਾਂ ਡਟੀਆਂ ਹੋਈਆਂ, ਅੰਮ੍ਰਿਤਪਾਲ ਡਟਿਆ ਹੋਇਆ। ਅਸੀਂ ਕਿਸੇ ਦੇ ਲੈਣ ਵਾਲੇ ਹੁਣ ਗੁਰੂ ਦੇ ਨਾਲ ਅਸੀਂ ਡਟ ਕੇ ਬੈਠੇ ਹਾਂ। ਇਸ ਤਰ੍ਹਾਂ ਹੀ ਗੱਜਾਂਗੇ, ਇਸ ਤਰ੍ਹਾਂ ਹੀ ਸੱਚ ਬੋਲਾਂਗੇ। ਝੂਠ ਦੇ ਅਸੀਂ ਨੇੜੇ ਨਹੀਂ ਜਾਣਾ। ਸੱਚ ਦੀ ਸਾਡੇ ਕੋਲ ਛੋਟੀ ਜੀ ਪੋਟਲੀ ਹੈ। ਸਾਧ ਸੰਗਤ ਜੀ, ਸੱਚ ਛੋਟਾ ਜਿਹਾ ਹੁੰਦਾ। ਇਹ ਲੋਕ ਪੰਡਾਂ ਝੂਠ ਦੀਆਂ ਸਿਰ ਤੇ ਨਹੀਂ ਫਿਰਦੇ ਐ। ਭਗਵਾਨ ਤਵਾਨ ਵਰਗੇ ਜਿਹੜੇ ਝੂਠ ਬੋਲ ਬੋਲ ਕੇ ਕਹਿੰਦੇ ਕੋਈ ਮੋਰਚਾ ਨਹੀਂ ਇੱਥੇ ਲੱਗੇਗਾ, ਮੈਂ ਬੀਬੀਆਂ ਨੂੰ 1100 ਰੁਪਈਆ ਹਰੇਕ ਮਹੀਨੇ ਦਵਾਂਗਾ। ਉਹ ਕਿੱਥੇ ਗਿਆ ਉਹਦਾ 1100? ਕਿੱਥੇ ਗਿਆ ਉਹਦਾ ਜਿਹੜਾ ਕਹਿੰਦਾ ਸੀ ਕੋਈ ਮੋਰਚਾ ਨਹੀਂ ਲੱਗੇਗਾ, ਨਾਲੇ ਹੱਥ ਬੰਨ੍ਹਦਾ ਸੀ? ਤੁਸੀਂ ਫੋਟੋਆਂ ਦੀਆਂ ਕੱਢ ਕੇ ਦੇਖ ਲਓ। ਕਹਿੰਦਾ ਵੀ ਮੈਂ ਘਰ ਘਰ ਜਾਵਾਂਗਾ, ਘਰ ਘਰ ਬਜ਼ੁਰਗਾਂ ਦੇ ਪੈਰਾਂ ਨੂੰ ਹੱਥ ਲਾਵਾਂਗਾ। ਇੱਥੇ ਤੱਕ ਇਹਨੇ ਝੂਠ ਬੋਲਿਆ। ਅਸੀਂ ਤਾਂ ਉਹਨੂੰ ਕੈਪਟਨ ਨੂੰ ਇਹ ਕਹਿੰਦੇ ਸੀ, ਅਸੀਂ ਤਾਂ ਬਾਦਲਾਂ ਨੂੰ ਇਹ ਕਹਿੰਦੇ ਸੀ। ਇਹ ਤਾਂ ਸਭ ਤੋਂ ਵੱਡਾ ਪਖੰਡੀ ਮੈਂ ਕਹਿੰਦਾ ਨਿਕਲਿਆ। ਇੱਕ ਪੂਣੀ ਵੀ ਨਹੀਂ ਕੱਤੀ ਇੱਕ ਸਾਲ ਦੇ ਵਿੱਚ। ਸਾਰਾ ਜਿਹੜਾ ਗੋੜਾ ਲੋਗੜਿਆਂ ਨਾਲ ਭਰਿਆ ਪਿਆ, ਇੱਕ ਪੂਣੀ ਇਹ ਤੋਂ ਨਹੀਂ ਅੱਜ ਤੱਕ ਕੱਤੀ ਗਈ। ਸਾਧ ਸੰਗਤ ਜੀ, ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਆਲੇ ਇਹਨਾਂ ਦੀਆਂ ਗੱਲਾਂ ਵਿੱਚ ਬਹੁਤ, ਹੁਣ ਸਿੱਖ ਨਹੀਂ ਇਹਨਾਂ ਦੀਆਂ ਗੱਲਾਂ ਵਿੱਚ ਆਊਗਾ। ਜੇ ਸਿੱਖ ਹੋਏਗਾ ਅਸਲੀ, ਜੇ ਤੁਸੀਂ ਖੰਡੇ ਬਾਟੇ ਦੇ ਧਾਰਨੀ ਹੋਵੋਗੇ, ਸ਼ਾਸਤਰ ਧਾਰਨੀ ਹੋਵੋਗੇ, ਫਿਰ ਤੁਹਾਡੇ ਮਨ ਵਿੱਚ ਕੋਈ ਡਰ ਨਹੀਂ ਹੋਏਗਾ। ਕਿਸੇ ਦੀ ਜ਼ਰੂਰਤ ਨਹੀਂ ਵੀ ਇਹਨਾਂ ਸਿੰਘਾਂ ਨੂੰ ਕੋਈ ਅੰਦਰ ਹੁਣ ਰੱਖ ਲਵੇ। ਗੁਰੂ ਦੀ ਆਸ਼ੀਰਵਾਦ ਹੈਗੀ। ਤੁਸੀਂ ਚਿੰਤਾ ਨਾ ਕਰੋ, ਡਟੇ ਰਹੋ। ਜੋ ਵੀ ਮਹਾਰਾਜ ਕਰੇਗਾ ਕਰਦਾ ਗੁਰੂ ਹੈ। ਸਾਰੀ ਖੇਲ ਜਿਹੜੀ ਆਨੰਦਪੁਰ ਸਾਹਿਬ ਦੀ ਖੇਲ ਹੋਈ ਹੈ, ਉਹ ਵੀ ਗੁਰੂ ਦੀ ਖੇਡ ਹੈ। ਸਾਧ ਸੰਗਤ ਦੀ ਚਿੰਤਾ ਨਹੀਂ ਕਰਨੀ। ਚਿੰਤਾ ਕਾਹੇ ਕੀਜੀਏ ਜੋ ਅਨਹੋਣੀ ਹੋਏ। ਇਹ ਤਾਂ ਗੁਰੂ ਨੇ ਜਿਹੜੀ ਕਰਨੀ ਸੀ ਕਰ ਲਈ। ਹੁਣ ਤੁਸੀਂ ਡਟ ਜਾਓ। ਇੱਥੇ ਨੌਜਵਾਨੋ ਆਓ ਇਕੱਠੇ ਹੋ ਕੇ, ਵਹੀਰਾਂ ਘੱਟ ਦੋ, ਇੱਥੇ ਸਪੋਰਟ ਕਰੋ ਆ ਕੇ। ਇਹ 31 ਮੈਂਬਰੀ ਕਮੇਟੀ ਦੀ ਵਿਚਾਰੇ ਡਟੇ ਹੋਏ ਹੈ। ਉਹ 31 ਮੈਂਬਰਾਂ ਨੂੰ ਵੀ ਇੱਥੇ ਖੜੇ ਕਰੇ ਕਰੋ, ਨਾਲ ਰੱਖੇ ਕਰੋ। ਮੇਰੀ ਅਪੀਲ ਹੈ ਹੱਥ ਬੰਨ੍ਹ ਕੇ, ਇਹ ਮੇਰੇ ਦਿਲ ਦਾ ਦਰਦ ਹੈ ਵੀ ਸਾਰਿਆਂ ਨੂੰ 31 ਤੁਸੀਂ ਸਿਰ ਜੋੜ ਕੇ ਬੈਠੋ। ਫਿਰ ਰਾਜਾ ਰਾਜ ਸਿੰਘ ਹੁਣ ਬੈਠੇ ਹੈ, ਇਹ 51 ਹੋ ਜਾਣਗੇ। ਫਿਰ ਮੈਂ ਪਹਿਲਾਂ ਦੁਹਰਾ ਰਿਹਾ ਇਹ ਗੱਲ ਨੂੰ,
ਵੀ ਤਾਂ ਹੀ ਕੁਛ ਨਾ ਕੁਛ ਸਾਡਾ ਇੱਥੇ ਆਉਣ ਤੇ ਜਿਹੜਾ ਹੈਗਾ ਇਹ ਮੋਰਚੇ ਨੂੰ ਬਲ ਮਿਲੇਗਾ। ਮੋਰਚਾ ਬਲ ਨਾਲੇ ਚੱਲਣਾ, ਮੋਰਚਾ ਏਕੇ ਨਾਲ ਚੱਲਣਾ। ਇਹ ਸਾਡੇ ਵਰਗੇ ਯੋਧੇ ਜਿਹੜੇ ਭਿੰਡਰਾਂ ਵਾਲਿਆਂ ਦੇ ਸਾਥੀ ਰਹੇ ਹੈ, ਉਹਨਾਂ ਦਾ ਅਸੀਂ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ। ਹੋਰ ਵੀ ਜਿਹੜੀ ਜਥੇਬੰਦੀਆਂ ਜਿਹੜੇ ਮਰ ਜੀਵੜੇ ਇੱਥੇ ਆਉਂਦੇ ਆ, ਜਿਹੜਿਆਂ ਦੀਆਂ ਕੁਰਬਾਨੀਆਂ ਦੇਸ਼ ਦੇ ਲਈ, ਆਪਣੀ ਕੌਮ ਦੇ ਲਈ, ਉਹਨਾਂ ਦੇ ਵੀ ਇੱਥੇ ਸਤਿਕਾਰ ਇੱਕ ਕਮੇਟੀ ਵੱਲੋਂ ਪੂਰਾ ਕਰਿਆ ਜਾਂਦਾ। ਮਹਾਰਾਜ ਜੀ, ਸਾਧ ਸੰਗਤ ਜੀ, ਜੇ ਕੋਈ ਕਮੇਟੀ ਵੱਲੋਂ ਭੁੱਲ ਚੁੱਕ ਵੀ ਹੋ ਜੇ ਕਰਦੀ ਹੈ, ਲੇਕਿਨ ਗੁੱਸਾ ਨਾ ਕਰਿਓ। ਇੱਥੇ ਸਾਧ ਸੰਗਤ ਜੀ, ਮੈਂ ਸੱਚ ਬੋਲ ਦਵਾਂ, ਕਈ ਬੰਦੇ ਇੱਥੇ ਬਹੁਤ ਹੰਕਾਰ ਵਿੱਚ, ਗੁੱਸੇ ਵਿੱਚ ਰਹਿੰਦੇ ਐ। ਉਹ ਮੈਂ ਕਹਿੰਦਾ ਸਿੱਖ ਨੂੰ ਤਾਂ ਉਹ ਗੁੱਸਾ ਗੁਰੂ ਨੇ ਦੱਸਿਆ ਹੀ ਨਹੀਂ। ਜਿਹੜਾ ਅਕਾਲ ਤਖਤ ਦਾ ਜਥੇਦਾਰ ਕਹਿ ਗਿਆ ਨਾ, ਇੱਕ ਗੱਲ ਤੁਸੀਂ ਵੀ ਸੁਣਿਆ ਹੋਣਾ, ਕਹਿੰਦਾ ਬਦਦੁਆ ਦੇ ਦਿਓ। ਉਹ ਦੱਸੋ ਤੁਸੀਂ ਵੀ ਸਾਡੇ ਗੁਰੂਆਂ ਨੇ ਕਦੇ ਕਿਸੇ ਨੂੰ ਬਦਦੁਆ ਦਈ ਹੈ? ਸਾਧ ਸੰਗਤ ਜੀ, ਗੁਰੂਆਂ ਨੇ ਕਿਸੇ ਨੂੰ ਬਦਦੁਆ ਨਹੀਂ ਦੇਈ। ਗੁਰੂਆਂ ਨੇ ਤਾਂ ਲਲਕਾਰਿਆ। ਜੇ ਕੋਈ ਗੁਰੂਆਂ ਦੇ ਸਾਹਮਣੇ ਆਇਆ ਤਾਂ ਉਹਨਾਂ ਨੇ, ਗੁਰੂ ਨੇ ਖੜਕ ਨਾਲ ਜਵਾਬ ਦਿੱਤਾ ਤੇ ਆਪਣਾ ਫੈਸਲਾ, ਆਪਣੇ ਹੱਕ ਆਪ ਲਏ ਹੈ। ਸਾਧ ਸੰਗਤ ਜੀ, ਜੇ ਕੋਈ ਗਲਤੀ ਮਲਤੀ ਹੋ ਗਈ ਹੋਵੇ ਤਾਂ ਮਾਫੀ ਦਿਓ। ਵੱਧ ਘੱਟ ਬੋਲ ਹੋ ਜਾਂਦਾ, ਗੁਰੂ ਜੀ ਆਪ ਬਖਸ਼ਣਹਾਰ ਹੈ। ਅਸੀਂ ਰੋਜ਼ ਅਰਦਾਸ ਕਰਦੇ ਹਾਂ ਵੀ ਗੁਰੂ ਜੀ ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਤਾਂ ਹੀ ਅਸੀਂ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਮੋਹਰ ਸਿੰਘ ਜੀ ਭਾਗੋ ਮਾਜਰਾ, ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ। ਕਿਉਂਕਿ ਪਹਿਲੇ ਦਿਨ ਤੋਂ ਹੀ ਹੈ ਸਿੰਘੜੀ ਸਮੇਤ ਇੱਥੇ ਹਾਜ਼ਰੀਆਂ ਭਰਦੇ ਆ ਤੇ ਸੇਵਾਵਾਂ ਨਿਭਾਉਂਦੇ ਆ। ਮਹਾਰਾਜ ਦੇ ਤਾਬੇ ਵੀ ਸੇਵਾ ਕਰਦੇ ਆ, ਜਿਹੜੀ ਮਰਜ਼ੀ ਸੇਵਾ ਨੂੰ ਮਿਲ ਜਵੇ ਭੱਜ ਕੇ ਕਰਦੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰਾਂ ਕਰਨੈਲ ਸਿੰਘ ਜੀ ਖਲੌਰ, ਜੋ ਵਿਚਕਾਰ ਬੈਠੇ ਹੋਣ, ਤੇ ਤੇ 2 ਮਿੰਟ ਲਈ ਇਹ ਆਪਣੇ ਵਿਚਾਰ ਸਾਂਝੇ ਕਰਨਗੇ। ਸਿਰਫ 2 ਮਿੰਟ ਲਾਣੇ ਆ, ਕਿਉਂਕਿ ਕਵਿਤਾ ਦਾ ਸਮਾਂ ਨਹੀਂ ਹੈਗਾ ਹੁਣ, ਕਿ ਸਮਾਂ ਬਹੁਤ ਹੋ ਚੁੱਕਿਆ ਹੈ। ਢਾਡੀ ਜਥਾ ਹੀ ਬਹੁਤ ਦੇਰ ਤੋਂ ਜਿਹੜਾ ਬੈਠਾ ਹੈ, ਤੇ ਬਾਕੀਆਂ ਤੋਂ ਬੁਲਾਰਿਆਂ ਤੋਂ ਅਸੀਂ ਕਿਵੇਂ ਚਾਹਾਂਗੇ, ਕਿਉਂਕਿ 4 ਵਜੇ ਸਟੇਜ ਦੀ ਸਮਾਪਤੀ ਹੋ ਜਾਂਦੀ ਹੈ। ਤੇ ਸਾਡੇ ਵਿਚਕਾਰ ਢਾਡੀ ਜਥਾ ਸ੍ਰੀ ਚਮਕੌਰ ਸਾਹਿਬ ਵਾਲਾ ਬਲਵੰਤ ਸਿੰਘ ਸਾਬਰੀ ਉਹ ਵੀ ਪਹੁੰਚੇ ਹੈਗੇ। ਉਹਨਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਉਹ ਜ਼ਰੂਰ ਹਾਜ਼ਰੀ ਭਰਨ, ਕਿਉਂਕਿ ਉਸ ਸਟੇਜ ਦੀ ਸਮਾਪਤੀ ਹੋ ਜਾਂਦੀ ਹੈ। ਸਵੇਰ ਤੋਂ ਸਾਊਂਡ ਚੱਲ ਰਿਹਾ ਹੈ ਤੇ ਕੈਮਰੇ ਵਾਲੇ ਵੀਰ ਵੀ ਖੜੇ ਆ ਸਵੇਰ ਤੋਂ। ਸੋ ਇਸ ਕਰਕੇ 4 ਵਜੇ ਸਮਾਪਤੀ ਹੋ ਜਾਂਦੀ ਹੈ ਸਟੇਜ ਦੀ। ਫਿਰ ਵੀ ਅਸੀਂ ਬੁਲਾਰਿਆਂ ਨੂੰ ਸਮਾਂ ਦਿੰਦੇ ਹਾਂ ਵੱਧ ਤੋਂ ਵੱਧ। ਤੇ ਹੁਣ ਭਾਈ ਸਾਹਿਬ ਆਪ ਨੂੰ ਢਾਡੀ ਵਾਰਾਂ ਦੁਆਰਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਖਾਲਸੇ ਨੇ ਸਦਾ ਚੜ੍ਹਦੀ ਕਲਾ ਵਿੱਚ ਰਹਿਣਾ। ਮੇਰੇ ਪੰਥ ਖਾਲਸੇ ਨੇ ਸਦਾ ਚੜ੍ਹਦੀ ਕਲਾ ਵਿੱਚ ਰਹਿਣਾ।
ਮਜ਼ਲੂਮਾਂ ਦੀ ਮੇਰੀ ਇਸ ਕੌਮ ਨੇ ਕਰਨੀ। ਡਰ ਮੰਨਣ ਮਾਲਕ ਦਾ ਇਹਨਾਂ ਨੂੰ ਹੋਰ ਕਿਸੇ ਦਾ ਡਰ ਨਹੀਂ। ਰਾਖੀ ਮਜ਼ਲੂਮਾਂ ਦੀ ਮੇਰੀ ਇਸ ਕੌਮ ਨੇ ਕਰਨੀ। ਡਰ ਮੰਨਣ ਮਾਲਕ ਦਾ ਇਹਨਾਂ ਨੂੰ ਹੋਰ ਕਿਸੇ ਦਾ ਡਰ ਨਹੀਂ। ਸਾਜੀ ਕੌਮ ਅਨੋਖੀ ਮੈਂ ਹੋ ਸਾਜੀ ਕੌਮ ਅਨੋਖੀ ਮੈਂ ਇਸ ਦੇ ਵਿੱਚ ਸਨਾਦੀ ਬਹਿਣਾ। ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ। ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ। ਬੰਦ ਬੰਦ ਕਟਬਾ ਬਣ ਕੇ ਜਾਣ ਕੇ ਨਾਲ ਯਾਰਿਆਂ ਚੀਰੇ। ਖੋਪਰੀਆਂ ਲਹਾਵਣਗੇ ਹੱਸ ਕੇ ਚਰਨ ਚਰਖੜੀ ਹੀਰੇ। ਖੋਪਰੀਆਂ ਲਹਾਵਣਗੇ ਹੱਸ ਕੇ ਚਰਨ ਚਰਖੜੀ ਹੀਰੇ। ਬਦਲਾ ਹੈ ਜ਼ਾਲਮ ਤੋਂ ਹੋ ਬਦਲਾ ਹੈ ਜ਼ਾਲਮ ਤੋਂ ਇੱਕ ਤੇ 21 ਤਾਲੀ ਲੈਣਾ। ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ। ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ। ਕੌਮੀ ਮਰਜੀ ਬੜਿਆ ਇਹ ਨਾ ਹੱਸ ਹੱਸ ਮੌਤ ਵੇ ਆਉਣੀ। ਜੋ ਕੋਈ ਨਹੀਂ ਕਰ ਸਕਿਆ ਸਿੰਘਾਂ ਨੇ ਉਹ ਗੱਲ ਕਰ ਵਿਖਾਉਣੀ। ਜੋ ਕੋਈ ਨਹੀਂ ਕਰ ਸਕਿਆ ਸਿੰਘਾਂ ਨੇ ਉਹ ਗੱਲ ਕਰ ਵਿਖਾਉਣੀ। ਜੋ ਪੂਰੇ ਸਿੰਘ ਮੇਰੇ ਹੋ ਜੋ ਪੂਰੇ ਸਿੰਘ ਮੇਰੇ ਕਦੇ ਨਾ ਕਿਸੇ ਯੁੱਗ ਵਿੱਚ ਢਹਿਣਾ। ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ। ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ। ਸਾਨੂੰ ਤਿੱਖੀ ਤਲਵਾਰ ਨੇ ਜਨਮ ਦਿੱਤਾ। ਸਾਨੂੰ ਤਿੱਖੀ ਤਲਵਾਰ ਨੇ ਜਨਮ ਦਿੱਤਾ। ਗੁੜਤੀ ਮਿਲੀ ਏ ਖੰਡੇ ਦੀ ਤਾਰ ਵਿੱਚੋਂ। ਹੋ ਸਾਬਤ ਸੂਰਤ ਸਿਰ ਦਸਤਾਰ ਸੋਹਣੀ। ਸਾਡਾ ਵੱਖਰਾ ਏ ਰੂਪ ਸੰਸਾਰ ਵਿੱਚੋਂ। ਬਿਨ ਸਿਰ ਤੋਂ ਲੜਨਾ ਹੈ ਮੱਥੇ ਨਾਲ ਹਾਥੀਆਂ ਲਾਉਣੇ। ਯੋ ਯਾਵਰ ਜ਼ੁਲਮ ਕਰੇ ਖਾਲਸੇ ਇੱਕ ਇੱਕ ਕਰਮ ਪਾਉਣੇ। ਜਾਬਰ ਜ਼ੁਲਮ ਕਰੇ ਖਾਲਸੇ ਇੱਕ ਇੱਕ ਕਰਮ ਪਾਉਣੇ। ਸੱਚ ਦੇ ਬਣਜਾਰੇ ਨੇ ਤਾਈਓ ਹਰ ਕੌਮ ਨੇ ਖਹਿਣਾ। ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ। ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ।
ਵਿੱਚ ਮੁਸੀਬਤ ਨਾ ਡੋਲੂ ਬੱਬਰ ਖਾਲਸਾ ਮੇਰਾ ਇਹ ਅਣਥੱਕ ਯੋਧੇ ਨੇ ਜਿਸ ਦਾ ਪਰਬਤ ਵਰਗਾ ਜੇਰਾ ਇਹ ਅਣਥੱਕ ਯੋਧੇ ਨੇ ਜਿਸ ਦਾ ਪਰਬਤ ਵਰਗਾ ਜੇਰਾ ਜ਼ਬਰ ਤੇ ਜ਼ੁਲਮਾਂ ਨੂੰ ਜ਼ਾਬਰ ਤੇ ਜ਼ੁਲਮਾਂ ਨੂੰ ਕਦੇ ਨਾ ਇਸ ਖਾਲਸੇ ਸਹਿਣਾ ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਰਾਜ ਕਰਨਾ ਖਾਲਸੇ ਨੇ ਅਜੇ ਤਾਂ ਸੀਸ ਪੇਟ ਬਹੁ ਚੜਨਾ ਅਜ ਸ਼ਮਾ ਭੜਕ ਰਹੀ ਭਾਮਟ ਹੈ ਪਾਰਸ ਨੇ ਸੜਨਾ ਅਜ ਸ਼ਮਾ ਭੜਕ ਰਹੀ ਭਾਮਟ ਹੈ ਪਾਰਸ ਨੇ ਸੜਨਾ ਚੰਦ ਸੂਰਜ ਜੋ ਚਮਕੂ ਸਿੱਖੀ ਸਿਦਕ ਸਿੱਖੀ ਦਾ ਗਹਿਣਾ ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਮੇਰੇ ਪੰਥ ਖਾਲਸੇ ਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਬਾਹ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ ਬਾਹ ਬਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਪ੍ਰਗਟਿਓ ਖਾਲਸਾ परमात्म की मौज खालसा अकाल पुरख की फौज खालसा मेरो रूप है खास खालसे मैं हूं करूं निवास खालसा मेरो पिंड प्राण खालसा मेरी जान की जान प्यार वाले ਅੱਜ ਜੁੜਿਓ ਜਿੰਨੇ ਵੀ ਭਾਗਾਂ ਵਾਲੇ ਹੋ ਕਰਮਾਂ ਵਾਲੇ ਹੋ ਕਿਉਂਕਿ ਜਿਹੜੇ ਕੌਮੀ ਇਨਸਾਨ ਮੋਰਚੇ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹੋ ਨਾ ਆਪਣੇ ਜੀਵਨ ਦੀਆਂ ਘੜੀਆਂ ਸਵਾਸਾਂ ਦੀ ਪੂੰਜੀ ਨੂੰ ਸਫਲਾ ਕਰ ਰਹੇ ਹੋ ਸਭ ਕਹਿੰਦੇ ਨੇ ਬੜਭਾਗੀ ਹਰ ਸੰਗਤ ਪਾਵੇ ਭਾਗਹੀਣ ਭਰਮ ਚੋਟਾਂ ਖਾਵੇ बिन भागा सत संग ना लभै बिन संगत मैल भरीजै जियो ए बिना कर्मा बिना भागा तो प्यार वाले समा प्राप्त नहीं होता कबीर साहब कहते ने कबीर एक घड़ी आधी घड़ी आधी होते आद भगतन सेती गोटे जो किन्ना सोला इत्थे प्यार वाले गुरु महाराज के चरणों के विच आके जिहड़े जुड़ते ना अपनियां हाजरियां लवाउंदे उन्हां दे चंगे कर्म ने उन्हां नूं कोई घाट नहीं रहिंदी आखो सतनाम श्री वाहिगुरू सो दिओ प्यार दा सबूत बाजा वाले सतगुरु जी प्रमाण करते ने आगा आबत सिंह जो भावे वाहिगुरू जी की फतेह बुलावे कहने जदों खालसे ने खालसे नूं मिलना ना गज बज के फतेह बुलाउणी है ये नहीं कि ढिल्ली जी फतेह बुला देनी बाजा वाले सतगुरु जियां नूं भाई मनी सिंह जियां ने बचन कीते सतगुरु जी फतेह बुलाउणी लाजमी है जरूरी है महाराज कहंदे अत जरूरी बड़ी लाजमी पातशाह किन्नी क कहने जेड़ा गज के फतेह बुलाउंदा ना गज के ओदे वल साडा मुख हुंदा साहबा सामने वाला फतेह बुलाउंदा अगे बैठे ओ फतेह दा जवाब दिंदे किरपा नहीं हुंदी कहने सज्जा मोढा पातशाह
ਕਈ ਹੌਲੇ ਜੇ ਬੋਲਦੇ ਨੇ, ਢਿੱਲਾ ਜਾ ਬਈ ਕਿਤੇ ਨਾਲ ਦਾ ਗੁਆਂਢੀ ਨਾ ਸੁਣ ਲਵੇ। ਉਹਦੇ ਉੱਤੇ ਕਿਹੜੀ ਕਿਰਪਾ ਕਰਦੇ ਹੋ? ਕਹਿੰਦੇ ਖੱਬਾ ਮੋਢਾ। ਹੁਣ ਪਿਆਰ ਵਾਲਿਓ, ਮੋਢਾ ਲੱਗ ਜਾਣਾ ਕੋਈ ਛੋਟੀ ਮੋਟੀ ਗੱਲ ਨਹੀਂ। ਮੋਢਾ ਲੱਗਿਆ ਮੱਖਣ ਸ਼ਾਹ ਲੁਬਾਣੇ ਦੇ ਬੇੜੇ ਨੂੰ। ਉਹ ਕਹਿੰਦਾ ਦੁਨੀਆ ਦੇ ਲੋਕੋ, ਜੇ ਨੌਵੇਂ ਪਾਤਸ਼ਾਹ ਮੇਰੇ ਬੇੜੇ ਨੂੰ ਮੋਢਾ ਨਾ ਲਾਉਂਦੇ ਮੈਂ ਡੁੱਬ ਕੇ ਮਰ ਜਾਣਾ ਸੀ। ਪਰ ਤੱਕਿਓ, ਜੇ ਗੁਰੂ ਪਾਤਸ਼ਾਹ ਨੇ ਮੋਢਾ ਲਾਇਆ ਨਾ, ਮੱਖਣ ਸ਼ਾਹ ਲੁਬਾਣੇ ਦਾ ਡੁੱਬਦਾ ਬੇੜਾ ਪਾਰ ਲੰਘਾਇਆ। ਤੇ ਮੱਖਣ ਸ਼ਾਹ ਲੁਬਾਣੇ ਨੇ ਵੀ ਫਿਰ ਨੌਵੇਂ ਪਾਤਸ਼ਾਹ ਨੂੰ ਪ੍ਰਗਟ ਕੀਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿੱਥੇ ਦੰਭੀ ਪਖੰਡੀ ਬਿਹਾਰ ਵਾਲਿਓ ਗੁਰੂ ਬਣੇ ਬੈਠੇ ਸੀ ਨਾ, ਨੌਵੇਂ ਪਾਤਸ਼ਾਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 26 ਸਾਲ 9 ਮਹੀਨੇ 13 ਦਿਨ ਭਜਨ ਬੰਦਗੀ ਕੀਤੀ। ਇਹ ਨਾ ਸਮਝੋ ਇਹ ਜਿਹੜਾ ਮੋਰਚਾ 7 ਜਨਵਰੀ ਤੋਂ ਆਰੰਭ ਹੋਇਆ ਤੇ 9 ਜਨਵਰੀ ਨੂੰ ਪਿਆਰ ਵਾਲਿਓ ਦਾਸਾਂ ਦੇ ਜਥੇ ਨੇ ਹਾਜ਼ਰੀ ਭਰੀ। ਪਰ ਕਈ ਸੋਚਦੇ ਨਾ ਵੀ ਸਾਨੂੰ ਸਰਕਾਰਾਂ ਢਾਹ ਲਾ ਰਹੀਆਂ, ਇਹ ਕਰ ਰਹੇ ਉਹ ਕਰ ਰਹੇ। ਬਹੁਤ ਕੁਝ ਹੋਣਾ, ਬਹੁਤ ਚਾਲਾਂ ਚੱਲਣੀਆਂ। ਅਜੇ ਤਾਂ ਟ੍ਰੇਲਰ ਹੈ, ਅਜੇ ਤਾਂ ਫਿਲਮ ਸ਼ੁਰੂ ਹੋਈ ਹੈ, ਅਜੇ ਤਾਂ ਡੀ ਐਂਡ ਬਾਕੀ ਹੈ। ਬਿਹਾਰ ਵਾਲਿਓ, ਇਹ ਕਿਸੇ ਦੀਆਂ ਗੱਲਾਂ ਚ ਆਉਣ ਨਾਲ ਕੁਝ ਨਹੀਂ ਬਣਨਾ। ਸਤਿ ਸ਼੍ਰੀ ਅਕਾਲ। ਉਹ ਜਿੱਥੇ ਗੁਰੂ ਦਾ ਖਾਲਸਾ ਡਟ ਗਿਆ ਨਾ, ਇਹ ਕੋਈ ਛੋਟੀ ਮੋਟੀ ਗੱਲ ਹੈ? ਇਹ ਕਿਤੇ ਖਾਲਸਾ ਐਵੇਂ ਨਹੀਂ ਪ੍ਰਗਟ ਹੋ ਗਿਆ, ਇਹ ਅਕਾਲ ਪੁਰਖ ਦੀ ਕਿਰਪਾ ਨਾਲ ਪ੍ਰਗਟ ਹੋਇਆ। ਕਿਤੇ ਨਿਹੰਗ ਸਿੰਘਾਂ ਨੂੰ ਕਰ ਲਿਓ ਬੇਨਤੀ ਵੀ ਆ ਜਾਓ, ਆਏ ਨਹੀਂ ਆਉਂਦੇ। ਇਹ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਆਉਂਦੇ ਨੇ। ਜੇ ਮਹਾਰਾਜ ਇਹਨਾਂ ਨੂੰ ਹੁਕਮ ਕਰਦਾ ਵੀ ਲਾਡਲੀਆਂ ਫੌਜਾਂ ਕਾਹਤੋਂ ਪੈਦਾ ਕੀਤੀਆਂ, ਤਨਖਾਹ ਮੰਗਦੇ ਆ, ਇਹ ਕਿਸੇ ਤੋਂ ਪੈਸੇ ਮੰਗਦੇ, ਧਨ ਦੌਲਤ ਮੰਗਦੇ। ਬਿਹਾਰ ਵਾਲਿਓ, ਇਹ ਪਿਆਰ ਸਤਿਕਾਰ ਬਾਜਾਂ ਵਾਲੇ ਸਤਿਗੁਰ ਦੀ ਚਲਾਈ ਮਰਿਆਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ, 328 ਸਰੂਪਾਂ ਦਾ ਇਨਸਾਫ, ਕੌਮੀ ਇਨਸਾਫ ਮੋਰਚੇ ਦੇ ਅੰਦਰ ਬਰਗਾੜੀ ਕਾਂਡ ਦੇ ਵਿੱਚ, ਬਾਈਬਲ ਕਾਂਡ ਦੇ ਵਿੱਚ ਜਿਹੜੇ ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਪਿਆਰ ਵਾਲਿਓ ਗੰਦੇ ਪਾਣੀ ਦਾ ਵਿਛਾੜਾ ਮਾਰੀਆਂ, ਉਦੋਂ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਨਜ਼ਰ ਆਇਆ ਵੀ ਉਦੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੀ। ਜਿਹੜੇ ਅੱਜ ਗੱਲਾਂ ਕਰਦੇ, ਅੱਜ ਜਿਹੜੇ ਕੁੱਤੇ ਪਾਲ, ਉਹ ਬਾਬੇ ਅੱਜ ਬਘਿਆੜੀ ਕੁੱਤੇ ਵਰਗਾ ਮੂੰਹ ਕਰਕੇ ਜਿਹੜੇ ਕਹਿੰਦੇ ਮਹਾਰਾਜ ਦੀ ਢਾਲ, ਉਹ ਬਾਪੂ ਤਾਂ ਅੱਜ ਵੀ ਸਾਡੇ ਨਾਲ ਹੈ। ਉਹ ਕਿਹੜਾ ਜੰਗ ਹੈ, ਕਿਹੜਾ ਯੁੱਧ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਜਿੱਤਿਆ ਗਿਆ? ਸਤਿ ਸ਼੍ਰੀ ਅਕਾਲ। ਉਹ ਸਿੰਘਾਂ ਨੇ ਵੱਡੇ ਵੱਡੇ ਜੰਗਾਂ ਦੇ ਵਿੱਚ, ਯੁੱਧਾਂ ਦੇ ਵਿੱਚ, ਵੱਡੇ ਘੱਲੂਘਾਰਿਆਂ ਦੇ ਵਿੱਚ ਮਾਰੇ ਸਰੂਪ ਨਾਲ ਰੱਖੇ। ਜਿੱਥੇ 2 ਸਰੂਪ ਅਗਨ ਭੇਟ ਹੋਏ, ਕਿਸੇ ਨੇ ਭਾਈ ਜੱਸਾ ਸਿੰਘ ਆਹਲੂਵਾਲੀਆ ਨੂੰ ਕਿਹਾ ਵੀ ਭਾਈ ਸਾਹਿਬ ਕੀ ਹੋਇਆ? ਉਹ ਭਲਿਓ, ਮਹਾਰਾਜ ਤੋਂ ਬਿਨਾਂ ਕੋਈ ਕਾਰਜ ਨਹੀਂ ਹੁੰਦਾ, ਕਿਉਂਕਿ ਸਤਿਗੁਰ ਪੂਰਾ ਜਿਹੜਾ ਹੈ, ਪੂਰਾ ਪ੍ਰਭ ਆਰਾਧਿਆ ਪੂਰਾ ਜਾਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਨਾ ਗੁਰੂ ਗ੍ਰੰਥ ਸਾਹਿਬ ਬਿਨਾ ਰਾਗੀ ਕੀਰਤਨ ਕਰ ਸਕਦੇ, ਨਾ ਗੁਰੂ ਗ੍ਰੰਥ ਸਾਹਿਬ ਬਿਨਾ ਅੰਮ੍ਰਿਤ ਸੰਚਾਰ ਹੋ ਸਕਦਾ। ਇਹ ਪਿਆਰ ਵਾਲਿਓ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰਬਾਰ ਹੈ। ਇੱਥੋਂ ਪਿੰਡਾਂ ਤੋਂ, ਨਗਰਾਂ ਤੋਂ, ਸ਼ਹਿਰਾਂ ਤੋਂ ਜੁੜੇ ਹੋ। ਪਰ ਪਿਆਰਿਓ, ਕਿਸੇ ਦੀ ਗੱਲ ਚ ਆਉਣ ਦੀ ਲੋੜ ਨਹੀਂ। ਤੱਕਿਓ, ਕਿਸੇ ਸ਼ਹਿਰ ਨੇ ਲਿਖਿਆ, ਕਹਿੰਦਾ ਸ਼ਹਿਰਾਂ ਦੇ ਜਬਾੜਿਆਂ ਚ ਸਦਾ ਗਰਜਦੀ ਆਵਾਜ਼ ਨਿਕਲੇ, ਮਿਆਉ ਮਿਆਉ ਕਰੀ ਜਾਣਾ ਕੰਮ ਹੁੰਦਾ ਬਿੱਲੀ ਦਾ। 2 ਸਿੰਘ ਆਪੇ ਵਿੱਚ ਫਤਿਹ ਦੀ ਸਾਂਝ ਪਾਉਂਦੇ, ਕੋਈ ਫਾਇਦਾ ਨਹੀਂ ਫਤਿਹ ਬੁਲਾਈ ਹੋਈ ਢਿੱਲੀ ਦਾ। ਉਹ ਜਿੱਥੇ ਜਿੱਥੇ ਸਿੰਘਾਂ ਨੇ ਗੱਜ ਗੱਜ ਬੁਲਾਈ ਫਤਿਹ, ਕਣ ਕਣ ਬੋਲਦਾ ਲਾਹੌਰੀਅਤ ਦਿੱਲੀ ਦਾ। ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਮੈਦਾਨ 'ਚ ਫਤਿਹ, ਜਿਹਦੇ ਸੰਗ 'ਚ ਫਤਿਹ, ਉਹਦੀ ਜੰਗ 'ਚ ਫਤਿਹ, ਜਿਹਦੇ ਬੁੱਲਾਂ 'ਚ ਫਤਿਹ, ਉਹਦੀ ਕਈ ਕੁੱਲਾਂ 'ਚ ਫਤਿਹ, ਜਿਹਦੀ ਰੰਗ 'ਚ ਫਤਿਹ, ਉਹਦੀ ਜੱਗ 'ਚ ਫਤਿਹ। ਜਿਹੜਾ ਫਤਿਹ ਬੁਲਾਉਂਦਾ ਢਿੱਲੀ, ਉਹਨੂੰ ਕਦੇ ਨਾ ਫਤਿਹ ਮਿਲੀ। ਜਿਹੜਾ ਫਤਿਹ ਬੁਲਾਉਂਦਾ ਗੱਜ ਕੇ, ਉਹਨੂੰ ਫਤਿਹ ਮਿਲਦੀ ਭੱਜ ਕੇ। ਬੈਠੋ ਜੀ ਸੱਜ ਕੇ, ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦੀਆਂ ਸੰਗਤਾਂ ਵੱਲੋਂ ਬੇਅੰਤ ਮਾਣ ਸਨਮਾਨ ਸਤਿਕਾਰਯੋਗ ਵੀਰ ਬਜ਼ੁਰਗ ਮਾਤਾਵਾਂ ਬੱਚੇ ਭੈਣਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਗੁਰੂ ਦੇ ਮੀਤ ਗ੍ਰੰਥੀ ਸਾਹਿਬਾਨ 11 ਫੇਸ ਤੋਂ ਭਾਈ ਗੁਰਦੇਵ ਸਿੰਘ ਜੀ ਸਾਡਾ ਵੀਰ ਭੋਲਾ ਜੀ ਚੁੰਨੀ ਤੋਂ ਹੋਰ ਜਿੰਨੇ ਵੀ ਆਪ ਜੁੜੇ ਹੋ ਜਿਨ੍ਹਾਂ ਦੇ ਨਾਂ ਸਤਿਗੁਰੂ ਜਾਣਦੇ ਨੇ ਕਿੰਨੇ ਗੁਰੂ ਦੀਆਂ ਸੰਸਥਾਵਾਂ ਕਾਰ ਸੇਵਾ ਵਾਲੇ ਮਹਾਪੁਰਸ਼ ਸੱਚਖੰਡ ਨੰਦੇੜ ਸਾਹਿਬ ਦੀ ਧਰਤੀ ਤੋਂ ਅੰਬ ਸਾਹਿਬ ਤੋਂ ਕਾਰ ਸੇਵਾ ਵਾਲੇ ਮਹਾਪੁਰਸ਼ ਬਾਬਾ ਮੋਗਾ ਸਾਹਿਬ ਜਿਨ੍ਹਾਂ ਨੂੰ ਪਿਆਰ ਦੇ ਨਾਲ ਕਹਿੰਦੇ ਗੁਰੂ ਕੇ ਲੰਗਰਾਂ ਦੀ ਸੇਵਾ ਸੁਹਾਣੇ ਤੋਂ ਕੁੰਬੜੇ ਵਾਲੇ ਜਥੇਦਾਰ ਬਾਬਾ ਲਖਵੀਰ ਸਿੰਘ ਜੀ ਤੇ ਪਿਆਰ ਵਾਲਿਓ ਜਿਹੜੇ ਜਥੇਦਾਰ ਸਵਰਗਵਾਸੀ ਬਾਬਾ ਗੁਰਦੇਵ ਸਿੰਘ ਜੀ ਦੇ ਲਾਡਲੇ ਸੁਪੁੱਤਰ ਪਿਆਰ ਵਾਲਿਓ ਝੜੀ ਸਾਹਿਬ ਤੋਂ ਕਿੰਨੀਆਂ ਹੀ ਸੰਪਰਦਾਵਾਂ ਕਿੰਨੇ ਨਗਰਾਂ ਤੋਂ ਦਾਸ ਤੇ ਨਗਰ ਖੇੜੀ ਤੋਂ ਬਜੇਹੜੀ ਤੋਂ ਕਿੰਨੇ ਇਲਾਕੇ ਦੂਰ ਦਰਾਡੇ ਤੋਂ ਪੂਰੇ ਪੁਆਧ ਦੇ ਇਲਾਕੇ ਦੀਆਂ ਸੰਗਤਾਂ ਜੁੜ ਬੈਠੀਆਂ ਨੇ ਇਹ ਨਾ ਸਮਝੋ ਵੀ ਗਿਣਤੀ ਘੱਟ ਹੈ ਇਹੀ ਤਾਂ ਸਾਡੇ ਮਨਾਂ ਦੇ ਅੰਦਰ ਵਹਿਮ ਹੈ ਉਹ ਪਿਆਰ ਵਾਲਿਓ ਬਹੁਤੇ ਡੂਮਾਂ ਦੇ ਵਿੱਚ ਕਹਿੰਦੇ ਢੱਡ ਨਹੀਂ ਵੱਜਦੀ 10 ਲੱਖ ਟਿੱਡੀ ਦਾ ਚੜ ਕੇ ਆ ਗਿਆ ਸੀ ਚਮਕੌਰ ਸਾਹਿਬ ਦੀ ਗੜੀ ਦੇ ਵਿੱਚ ਕਿੰਨੇ ਸਿੰਘ ਸੀ ਇਤਿਹਾਸਕਾਰਾਂ ਨੇ 44 ਗਿਣਤੀ ਦੱਸਿਆ ਉਹਨਾਂ ਨੇ 10 ਲੱਖ ਨੂੰ ਭਾਜੜਾਂ ਪਵਾਤੀਆਂ ਤੇ ਇੱਥੇ ਗੱਲੇ ਕਿਹੜੀ ਹੈ ਤੇ ਪਿਆਰਿਓ ਆਪਾਂ ਨੇ ਨਾ ਆ ਜਿਹੜੇ ਸਾਡੇ ਵੀਰ ਕਹਿੰਦੇ ਸਲਾਹਾਂ ਕਰਦੇ ਮੈਂ ਤੁਹਾਨੂੰ ਸਲਾਹਾਂ ਦਾ ਹੀ ਪ੍ਰਸੰਗ ਸੁਣਾਉਣਾ ਆ ਜਿਹੜੇ ਬਿਉਂਤਾਂ ਬਣਾਉਨੇ ਵੀ ਕਿਵੇਂ ਬਾਜਾਂ ਵਾਲਾ ਬਿਉਂਤਾ ਫੇਲ ਕਰਦਾ ਏ ਤੱਕਿਓ ਤੁਹਾਡੇ ਦਰਮਿਆਨ ਕਹੇ ਜਾ ਰਹੇ ਆ ਪਿਆਰ ਵਾਲੇ ਉਹ ਸਮੇਂ ਦੀ ਗੱਲ ਜਦੋਂ ਬਾਜਾਂ ਵਾਲੇ ਸਤਿਗੁਰੂ ਜੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ ਹੁਣ ਮਹਾਰਾਜ ਨੇ ਇਹ ਜਿਹੜੀ ਧਰਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜ਼ਮੀਨ ਮੁੱਲ ਖਰੀਦੀ ਰਾਣੀ ਚੰਪਾ ਤੋਂ ਪਿਆਰ ਵਾਲਿਓ ਜਿਹੜੀ ਇਹ ਧਰਤੀ ਮੁੱਲ ਖਰੀਦੀ 500 ਮੋਹਰਾਂ ਦੇ ਕੇ ਇਸ ਧਰਤੀ ਦਾ ਨਾਂ ਪਹਿਲਾਂ ਮਾਖੋਵਾਲ ਦੀ ਧਰਤੀ ਸੀ ਮਾਤਾ ਨਾਨਕੀ ਜੀ ਨਾਂ ਤੇ ਚੱਕ ਨਾਨਕੀ ਰੱਖਿਆ ਜਦੋਂ ਬਾਲਾ ਪ੍ਰੀਤਮ ਪਿਆਰ ਵਾਲੇ ਪਟਨਾ ਸਾਹਿਬ ਤੋਂ ਆਏ ਕਹਿੰਦੇ ਪਾਤਸ਼ਾਹ ਪਿਤਾ ਜੀ ਬੜਾ ਆਨੰਦ ਆ ਗਿਆ ਮਹਾਰਾਜ ਨੇ ਇਸ ਧਰਤੀ ਦਾ ਨਾਂ ਆਨੰਦਪੁਰ ਸਾਹਿਬ ਰੱਖ ਦਿੱਤਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਤੇ ਪਿਆਰ ਵਾਲਿਓ ਫਿਰ ਮਹਾਰਾਜ ਨੇ ਇੱਥੇ ਤੇ ਫਿਰ ਬਾਜਾਂ ਵਾਲੇ ਸਤਿਗੁਰ ਨੇ 4 ਕਿਲੇ ਬਣਵਾਏ ਹੋਲਗੜ੍ਹ ਲੋਹਗੜ੍ਹ ਆਨੰਦਗੜ੍ਹ ਤਾਰਾਗੜ੍ਹ ਸਤਿ ਸ਼੍ਰੀ ਅਕਾਲ ਤੇ ਕੇਸਗੜ੍ਹ ਸਾਹਿਬ ਦੇ ਮੈਦਾਨ ਦੇ ਵਿੱਚ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤੇ ਪਿਆਰਿਓ ਤੇ ਕਈ ਪਤਾ ਕੀ ਕਹਿੰਦੇ ਨੇ ਵੀ ਮਹਾਰਾਜ ਨੇ ਬੱਕਰੇ ਬੰਨੇ ਸੀ ਉਹ ਭਲਿਓ ਜੇ ਬੱਕਰੇ ਬੰਨੇ ਹੁੰਦੇ ਤਾਂ ਗੁਰੂ ਦੇ ਲਾਡਲੇ ਸਿੰਘ ਖੂਨਖਰ ਹਾਥੀਆਂ ਨਾਲ ਕਿਵੇਂ ਲੜਦੇ ਆ ਸਵਾ ਲੱਖ ਸੇ ਏਕ ਲੜਾਊ ਤਬ ਗੋਬਿੰਦ ਸਿੰਘ ਨਾਮ ਕਹਾਊ ਇਹ ਬਚਨ ਚਮਕੌਰ ਸਾਹਿਬ ਦੀ ਗੜੀ ਚ ਕਿਤੇ ਪੂਰਾ ਹੋ ਜਾਂਦਾ ਇੱਥੇ ਬਥੇਰੇ ਕਿੰਤੂ ਪਰੰਤੂ ਵਾਲੇ ਨੇ ਇੱਥੇ ਵੱਡੇ ਪੜ੍ਹਾਈਆਂ ਵਾਲੇ ਪ੍ਰੋਫੈਸਰ ਨੇ ਜਿਹੜੇ ਲੋਕਾਂ ਨੂੰ ਮਿਥਿਆਸ ਦੇ ਨਾਲ ਜੋੜਦੇ ਨੇ ਪਰ ਤੱਕਿਓ ਹੁਣ ਮਹਾਰਾਜ ਦੇ ਦਰ ਤੇ ਆਸਾਮ ਦੇ ਰਾਜੇ ਨੇ ਚੰਦਨ ਦੀ ਚੌਂਕੀ 5 ਕਲਾ ਸ਼ਾਸਤਰ ਜੀ ਦਾ ਇੱਕ ਬਟਨ ਦੱਬੇ ਤੇ 5 ਸ਼ਾਸਤਰ ਨਿਕਲਦੇ ਆ ਜਿਹੜਾ ਅੱਜ ਚੰਦੋਆ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸੋਭਾ ਪਾਉਂਦਾ ਨਾ ਬਾਜਾਂ ਵਾਲੇ ਨੂੰ ਚੰਦੋਆ ਸਾਹਿਬ ਚੰਦਨ ਦੀ ਚੌਂਕੀ ਪ੍ਰਸ਼ਾਦੀ ਹਾਥੀ ਜਿਵੇਂ ਬਾਬਾ ਜੀ ਚੌਰ ਕਰਦੇ ਨਾ ਉਹ ਪ੍ਰਸ਼ਾਦੀ ਹਾਥੀ ਮਹਾਰਾਜ ਨੂੰ ਚੌਰ ਕਰਦਾ ਸਤਿਗੁਰੂ ਦੇ ਚਰਨ ਧੋਂਦਾ ਇਨਸਾਨਾਂ ਵਾਂਗ ਸੇਵਾ ਦੇ ਵਿੱਚ ਤਤ ਭਰ ਰਹਿੰਦਾ ਆ ਪਹਾੜੀ ਰਾਜਾ ਨੇ ਇਹਨਾਂ ਚੀਜ਼ਾਂ ਦੀ ਮੰਗ ਕੀਤੀ ਸੀ ਸਤਿਗੁਰ ਕਹਿੰਦੇ ਸੰਗਤ ਦੀਆਂ ਸੰਗਤ ਚਾਹੇ ਦੇ ਦੇਵੇ ਸੀ ਕੌਣ ਹੁੰਨੇ ਆ ਸਾਡੀ ਕੋਈ ਵਸਤ ਨਹੀਂ ਮੇਰਾ ਮੁਝਮੇ किछ नहीं जो किछ है सो तेरा तेरा तुझको सौंपते क्या लग गए मेरा पर प्यार वाले ये जिन्नी बारी भी चढ़ के आए ना हार दा मुंह वेखना पिया भीम चंद ने अपने वजीर देवी चंद नूं भेजा जा वेख के आ
ਉਹਨੇ ਸਾਰਾ ਕੁਝ ਵੇਖਿਆ। ਉਹ ਮਹਾਰਾਜ ਦਾ ਉਪਾਸ਼ਕ ਸੀ, ਸ਼ਰਧਾਲੂ ਸੀ। ਉਹਨੇ ਨਮਸਕਾਰ ਕੀਤੀ, ਸਤਿਕਾਰ ਕੀਤਾ, ਲੰਗਰ ਪ੍ਰਸ਼ਾਦਾ ਛਕਿਆ ਤੇ ਦੇਖਿਆ ਵੀ ਲੱਖਾਂ ਦਾ ਠਾਠਾਂ ਦਾ ਇਕੱਠ ਮਾਰਦਾ ਸੰਗਤਾਂ ਆ ਰਹੀਆਂ ਨੇ। ਸੰਗਤਾਂ ਧਨ ਦੌਲਤਾਂ ਚੜਾਉਂਦੀਆਂ, 14 ਲੰਗਰ ਚੱਲਦੇ। ਅੱਜ ਕਿਹੜੇ ਕੌਮੀ ਇਨਸਾਫ ਮੋਰਚੇ 'ਚ ਘੱਟ ਲੰਗਰ ਚੱਲਦੇ ਨੇ? ਅੱਜ ਵੀ ਵਾਧੂ ਲੰਗਰ ਚੱਲਦੇ ਨਾ। ਇਹ ਕਿਰਪਾ ਕਿਹਦੀ ਹੈ? ਬਾਬੇ ਨਾਨਕ ਦੀ। ਜੇ ਕੋਈ ਕਹਿ ਦੇਵੇ ਵੀ ਮੈਂ ਭਾਈ ਚੀਨੀ ਦੀਆਂ ਬੋਰੀਆਂ ਜਾਂ ਆਟੇ ਦੀ ਬੋਰੀ ਜਾਂ ਦਾਲਾਂ ਭੇਜਦਾ, ਆਪਾਂ ਕੁਝ ਨਹੀਂ ਕਰ ਸਕਦੇ। ਉਹ ਆਪਣਾ ਤਾਂ ਸਰੀਰ ਵੀ ਆਪਣਾ ਨਹੀਂ, ਕੀ ਪਤਾ ਕਦੋਂ ਇਹਦੀ ਫੂਕ ਨਿਕਲ ਜਾਣੀ। ਜਿਵੇਂ ਕਹਿੰਦੇ ਸਾਹਬੇ ਕੇ ਨਾ ਆਵੇ ਰਾਮ। ਉਹ ਆਪਾਂ ਵੱਡੀਆਂ ਗੱਡੀਆਂ ਦੀ, ਮੋਟਰਾਂ ਕਾਰਾਂ ਦੀ, ਪਿਆਰ ਵਾਲਿਓ ਫਰਿੱਜਾਂ ਦੀ, ਟੀਵੀਆਂ ਦੀ, LCDਆਂ ਦੀ ਗਾਰੰਟੀ ਲੰਨੇ, ਪਰ ਆਪਣੀ ਗਾਰੰਟੀ ਕਿਹਨੇ ਦਿੱਤੀ ਹੈ? ਤੇ ਪਿਆਰਿਓ ਪਰ ਤੱਕਿਓ, ਇਹਨਾਂ ਨੇ ਜਿਨ੍ਹਾਂ ਨੇ ਵੀ ਬਿਉਂਤਾਂ ਬਣਾਈਆਂ ਨਾ, ਉਹਨਾਂ ਦੀਆਂ ਕਦੇ ਬਿਉਂਤਾਂ ਕਾਮਯਾਬ ਨਹੀਂ ਹੋਈਆਂ। ਪਹਾੜੀ ਰਾਜੇ ਜਦੋਂ ਬਾਜਾ ਵਾਲੇ ਨੇ ਰਣਜੀਤ ਨਗਾਰਾ ਮੜਿਆ ਸੀ ਨਾ, ਭਾਈ ਨੰਦ ਚੰਦ ਨੇ ਤਿਆਰ ਕੀਤਾ। ਸ਼ਹਿਰ ਕਨਾ ਲਾ ਚੋਟਾ ਰਣਜੀਤ ਨਗਾਰੇ, ਮੇਰੇ ਸਤਿਗੁਰ ਕਲਗੀਧਰ ਨਿਤ ਚੜ੍ਹਦੇ ਸ਼ਿਕਾਰ ਨੂੰ ਨਾਲ ਲੈ ਸਿੰਘ ਸਰਦਾਰ, ਚੜ੍ਹਦੀ ਕਲਾ ਵੇਖ ਹਜੂਰ ਦੀ ਰਾਜੇ ਸਰਦੇ ਬਾਈ ਧਾਰ। ਬਈ ਦਰਦੀ ਵਿੱਚ ਜਹਾਨ ਦੇ ਸਤਿਗੁਰ ਦੀ ਹੋਈ ਜੈ ਜੈਕਾਰ। ਅੱਜ ਵੀ ਕੀ ਹੈ? ਬਾਜਾਂ ਵਾਲੇ ਸਤਿਗੁਰ ਨੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਨਾ, ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। गुरु ग्रंथ जी मानियो प्रगट गुरां की देहे, जो प्रभ को मिलबो चाहे कोई शब्द में लेहे। ओ जेड़ा गुरु दी बाणी पढ़दा, बाणी सुनदा, सब कने सुनिया मन्निया मन कीता पाओ, अंतरगा तीर्थ मल ना हो, सब गुण तेरे मैं नाही कोई, बिन गुण कीता भगत ना हो। ओ बापू दे दर दे उत्ते जुड़दे हो, फिर बापू ते भरोसा है भी जेड़ा गुरु ग्रंथ साहिब महाराज है, ਇਹਦੇ ਦਰ ਤੇ ਨਾ ਥੋੜਾ ਜਿਹਾ ਸਮਾਂ ਲੱਗਦਾ, ਦੇਰ ਹੈ, ਹਨੇਰ ਨਹੀਂ। ਘਮਾਰ ਵੀ ਭਾਂਡਾ ਤਿਆਰ ਕਰਕੇ ਉਹਨੂੰ ਟਣਕਾ ਕੇ ਵੇਖਦਾ ਪੱਕਾ ਕਿ ਕੱਚਾ। ਬਾਪੂ ਵੀ ਵੇਖਦਾ ਵੀ ਇਹ ਸਿੰਘ ਪੱਕਾ ਮੋਰਚਾ ਲਾਈ ਬੈਠੇ ਆ, ਤੇ ਪਿਆਰ ਵਾਲਿਓ ਇਹ ਸਾਡੀ ਅਗਵਾਈ ਕਰ ਰਿਹਾ। ਪਰ ਤੱਕਿਓ ਪਹਾੜੀ ਰਾਜਿਆਂ ਨੇ ਜਦੋਂ ਵੀ ਬਿਉਂਤਾਂ ਬਣਾਈਆਂ ਉਹਦੀ ਹਾਰ ਖਾਣੀ ਪਈ। ਤੱਕਿਓ ਹੁਣ 22 ਧਰ ਦੇ ਪਹਾੜੀ ਰਾਜੇ ਇਕੱਠੇ ਹੋ ਗਏ, ਕਹਿਣ ਲੱਗੇ ਆਪਾਂ ਨੇ ਹੁਣ ਇੱਕ ਕੰਮ ਕਰਨਾ ਹੈ, ਬਾਜਾਂ ਵਾਲੇ ਸਤਿਗੁਰ ਨੂੰ ਪਕੜਨਾ ਹੈ। ਉਹਦੀ ਤਾਕਤ ਦਿਨ ਪਰ ਦਿਨ ਵੱਧਦੀ ਜਾਂਦੀ ਹੈ, ਉਹ ਇੱਕ ਦਿਨ ਸਾਡੇ ਉੱਤੇ ਰਾਜ ਕਰੇਗਾ। ਜਦੋਂ ਰਣਜੀਤ ਨਗਾਰੇ ਦੇ ਚੋਟਾਂ ਮਾਰਦੇ ਸੀ ਨਾ, ਇੰਜ ਲੱਗਦਾ ਸੀ ਵੀ ਨਾਲ ਦਾ ਗੁਆਂਢੀ ਰਾਜਾ ਹਮਲਾ ਕਰ ਰਿਹਾ, ਸਾਡੇ ਤੇ ਹੱਲਾ ਕਰਕੇ ਆ ਰਿਹਾ ਏ। ਉਹਨਾਂ ਨੂੰ ਡਰ ਪੈਣ ਲੱਗਿਆ ਵੀ ਜੇ ਮਹਾਰਾਜ ਦੀ ਤਾਕਤ ਵੱਧ ਗਈ, ਆਪਣਾ ਸਾਰਾ ਕੁਝ ਮਲੀਆਂ ਮੇਟ ਹੋ ਜਾਣਾ। ਪਰ ਇੱਕ ਗੱਲ ਨੋਟ ਕਰ ਲਿਓ, ਇਹ ਉਹ ਪਿਆਰ ਵਾਲਿਓ ਗਦਾਰ ਲੋਕ ਸੀ, ਇਹ ਉਹ ਪਾਪੀ ਰਾਜੇ ਸੀ ਜਿਨ੍ਹਾਂ ਦੇ ਵਡੇਰਿਆਂ ਨੂੰ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰਵਾਇਆ ਸੀ। ਪਿਆਰਿਓ ਇਹ ਉਹਨਾਂ ਦੇ ਪਰਿਵਾਰਾਂ ਚੋਂ ਸੀ ਭਾਈ 22 ਧਰ ਦੇ ਪਹਾੜੀ ਰਾਜੇ। ਪਰ ਤੱਕਿਓ ਇੱਕ ਦਿਨ ਇਹਨਾਂ ਨੇ ਇੱਕ ਮੁੱਠ ਹੋ ਕੇ ਇਹਨਾਂ ਨੇ ਕੀ ਕੀਤਾ, ਇੱਕ ਮੀਟਿੰਗ ਕੀਤੀ, ਇੱਕ ਇਹਨਾਂ ਨੇ ਵਿਉਂਤਬੰਦੀ ਕੀਤੀ। ਜਿਹੜਾ ਕੇਸਰੀ ਚੰਦ ਜਸਵਾੜੀਆ, ਇਹ ਕਹਿੰਦਾ ਮੇਰੇ ਕੋਲ ਇੱਕ ਖੂਨਖਾਰ ਹਾਥੀ ਹੈ, ਉਹ ਐਡਾ ਹਾਥੀ ਤਾਕਤਵਰ ਹੈ, ਇਲਾਕੇ 'ਚ ਉਹਦੀ ਦਹਿਸ਼ਤ ਹੈ, ਉਹ ਤੋਂ ਦੁਨੀਆ ਖੌਫ ਖਾਂਦੀ ਹੈ, ਡਰਦੀ ਹੈ। कहने की करूंगा हाथी की करेगा? ते बड़े बड़िया ने महत पवा दी है, छक्के छुड़ा देते, तेरा हाथी की करेगा? हाथियों नाल जंग जिते जाते ने। कहना तुहानू सुनो मेरी गल, की करूंगा? जिवें केसरी चंद जसवाड़िया समझा रहा, दस रहा, दा ढाड़ी जथा इउं बिने करया जी। हाथी कल सवेर नू मध नाल रजाइए, हाथी कल सवेर नू मध नाल रजाइए। हो हाथी कल सवेर नू, हाँ
ਪਾਈਏ ਹਾਂ ਮੱਥੇ ਤਵੀਆਂ ਬੰਨ ਕੇ ਚੁੱਲ੍ਹੇ ਉੱਤੇ ਪਾਈਏ ਉਹਦੇ ਮੱਥੇ ਤਵੀਆਂ ਬੰਨ ਕੇ ਮੱਥੇ ਤਵੀਆਂ ਬੰਨ ਕੇ ਝੋਲੇ ਉੱਤੇ ਪਾਈਏ ਤੋੜ ਦਰਵਾਜ਼ਾ ਕਿਲੇ ਦਾ ਲਾਂਘੇ ਅੰਦਰ ਜਾਈਏ ਤੋੜ ਦਰਵਾਜ਼ਾ ਕਿਲੇ ਦਾ ਲਾਂਘੇ ਅੰਦਰ ਜਾਈਏ ਹੋ ਤੋੜ ਦਰਵਾਜ਼ਾ ਕਿਲੇ ਦਾ ਤੋੜ ਦਰਵਾਜ਼ਾ ਕਿਲੇ ਦਾ ਲਾਂਘੇ ਅੰਦਰ ਜਾਈਏ ਜਿਉਂਦਾ ਪਕੜ ਗੋਬਿੰਦ ਸਿੰਘ ਦਿੱਲੀ ਪਹੁੰਚਾਈਏ ਜਿਉਂਦਾ ਪਕੜ ਗੋਬਿੰਦ ਸਿੰਘ ਵਿੱਚ ਦਿੱਲੀ ਪਹੁੰਚਾਈਏ ਜਿਉਂਦਾ ਪਕੜ ਗੋਬਿੰਦ ਸਿੰਘ ਦਿੱਲੀ ਪਹੁੰਚਾਈਏ ਜਿਉਂਦਾ ਪਕੜ ਗੋਬਿੰਦ ਸਿੰਘ ਦਿੱਲੀ ਪਹੁੰਚਾਈਏ ਇਸ ਤਰੀਕੇ ਨਾਲ ਇਹਨਾਂ ਦੀ ਅਲਖ ਮਟਾਈਏ ਇਸ ਤਰੀਕੇ ਨਾਲ ਇਹਨਾਂ ਦੀ ਅਲਖ ਮਟਾਈਏ ਹਾਂ ਇਸ ਤਰੀਕੇ ਨਾਲ ਇਹਨਾਂ ਦੀ ਅਲਖ ਮਟਾਈਏ ਅਤੀ ਸਤਿਕਾਰਯੋਗ ਪਿਆਰ ਵਾਲਿਓ ਪਿੰਡ ਡਡਹੇੜੀ ਗੋਬਿੰਦਗੜ੍ਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੋ ਭਾਰੀ ਗਿਣਤੀ ਦੇ ਅੰਦਰ ਸੰਗਤਾਂ ਇਸ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚੀਆਂ ਨੇ ਤੇ ਲੰਗਰ ਲੈ ਕੇ ਆਏ ਨੇ ਉਹਨਾਂ ਨੂੰ ਪਹੁੰਚਣ ਤੋਂ ਜੀਓ ਆਇਆ ਧੰਨਵਾਦ ਸਤਿਗੁਰੂ ਜੀ ਕਿਰਪਾ ਕਰਨ ਇਸੇ ਤਰ੍ਹਾਂ ਹੀ ਇਸ ਮੋਰਚੇ ਦੇ ਵਿੱਚ ਸਮੂਹ ਸੰਗਤਾਂ ਨੂੰ ਆਉਣ ਦਾ ਬਲ ਬਖਸ਼ਣ ਚੜ੍ਹਦੀ ਕਲਾ ਬਖਸ਼ੇ ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ ਕਰਕੇ ਨੇ ਹੱਲ ਕਰੇ ਮੇਰਾ ਸਤਿਗੁਰੂ ਜੀ ਦਰ ਤੇ ਹਾਜ਼ਰੀ ਪ੍ਰਵਾਨ ਕਰੇ ਪਿਆਰ ਵਾਲਿਓ ਹੁਣ ਜਦੋਂ ਨਾ ਇਹ ਕਹਿਣ ਲੱਗੇ ਤੇਰਾ ਹਾਥੀ ਕੀ ਕਰੇਗਾ ਓਏ ਇੱਥੇ ਦਾ ਵੱਡੇ ਵੱਡਿਆਂ ਨੂੰ ਨੇ ਛੱਕੇ ਛੁਡਾ ਦਿੱਤੇ ਕਿੰਨੀ ਵਾਰੀ ਫੌਜਾਂ ਚੜ ਕੇ ਗਈਆਂ ਤੇ ਮੂੰਹ ਦੀ ਹਾਰ ਖਾਣੀ ਪਈ ਐ ਤੇ ਪਿਆਰ ਵਾਲਿਓ ਉਹ ਕਹਿੰਦਾ ਤੁਸੀਂ ਮੇਰੀ ਗੱਲ ਪੂਰੀ ਸੁਣੋ ਉਹ ਖੂਨਖਾਰ ਹਾਥੀ ਹੈ ਉਹ ਤੋਂ ਇਲਾਕਾ ਡਰਦਾ ਏ ਕੰਬਦਾ ਏ ਕਹਿੰਦੇ ਫੇਰ ਕਹਿੰਦਾ ਉਹਨੂੰ ਮੱਟਾਂ ਦੇ ਮੱਟ ਸ਼ਰਾਬ ਦੇ ਪਿਆ ਕੇ ਪੂਰਾ ਨਸ਼ੇ ਦੇ ਵਿੱਚ ਟੈਟ ਕਰਕੇ ਐਨ ਤੁੰਨ ਕਰਕੇ ਉਹਨੂੰ ਅੱਗੇ ਲਾਵਾਂਗੇ ਕਹਿੰਦੇ ਓਏ ਹਾਥੀ ਦਿਆਂ ਜਿਹੜਾ ਸੁਣ ਤੇ ਬਾਹਰ ਹੋ ਸਕਦਾ ਸਰੀਰ ਤੇ ਬਾਹਰ ਹੋ ਸਕਦਾ ਕਹਿੰਦਾ ਉਹਦੇ ਸਰੀਰ ਤੇ ਲੋਹੇ ਦਾ ਝੁੱਲ ਪਾਵਾਂਗੇ ਕਹਿੰਦੇ ਠੀਕ ਹੈ ਸੁਣ ਦੇ ਨਾਲ ਤਲਵਾਰਾਂ ਬੰਨਾਂਗੇ ਕਹਿੰਦੇ ਫੇਰ ਕਹਿੰਦੇ ਉਹਦੇ ਮੱਥੇ ਦੇ ਉੱਤੇ ਵਾਰ ਹੋ ਜੂ ਕਹਿੰਦਾ ਮੱਥੇ ਤੇ 7 ਤਬੀਆਂ ਬੰਨਾਂਗੇ ਉਹਦੀ ਪੂੰਛ ਨਾਲ ਤਲਵਾਰਾਂ ਬੰਨਾਂਗੇ ਆ ਜਿਹੜੀ ਸਾਡੇ ਕੋਲ ਇਹਨਾਂ ਨੂੰ ਸ੍ਰੀ ਸਾਹਿਬ ਕਹਿੰਦੇ ਜਾਂ ਕਿਰਪਾਨ ਕਹਿੰਦੇ ਜਿਹੜੀ ਬੈਰੀ ਕੋਲੋਂ ਦੀ ਉਹ ਤਲਵਾਰ ਕਹਿੰਦੇ ਨੇ ਪਰ ਤੱਕਿਓ ਪਿਆਰ ਵਾਲਿਓ ਹੁਣ ਇਹ ਕਹਿੰਦੇ ਫੇਰ ਕਹਿੰਦੇ ਇਹਨੂੰ ਅੱਗੇ ਲਾ ਕੇ ਲੈ ਜਾਵਾਂਗੇ ਤੇ ਇਧਰ ਔਰੰਗਜ਼ੇਬ ਤੋਂ ਫੌਜ ਮੰਗਾਉਨੇ ਆ ਦੀਨਾ ਬੇਗ ਨੂੰ ਬੁਲਾਉਨੇ ਆ ਤੇ ਪਿਆਰ ਵਾਲਿਓ ਹਾਥੀ ਨੇ ਕਹਿੰਦੇ ਕਿਲੇ ਦਾ ਦਰਵਾਜ਼ਾ ਤੋੜ ਦੇਣਾ ਆਪਾਂ ਨੇ ਅੰਦਰ ਜਾ ਕੇ ਮਹਾਰਾਜ ਨੂੰ ਫੜ ਲੈਣਾ ਕਹਿੰਦੇ ਬੜੀ ਵਧੀਆ ਸਕੀਮ ਹੈ ਸੌਖਾ ਹੀ ਹੈ ਬਾਜਾਂ ਵਾਲੇ ਨੂੰ ਫੜਨਾ ਕਹਿੰਦੇ ਓਏ ਕਿਸੇ ਸ਼ਾਇਰ ਨੇ ਲਿਖਿਆ ਕਹਿੰਦੇ ਮਹਾਬਲੀ ਮਹਾਨ ਤਪਸਵੀ ਪਿਤਾ ਪੰਥ ਦਾ ਇੱਕ ਅਕਾਲ ਦਾ ਪੁੱਤ ਮਾਂ ਗੁਜਰੀ ਦੇ ਦੁੱਧਰੀ ਮਹਾਸ਼ਕਤੀ ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ
अल्लाह जारखा जोगी लिखदा कहना ना कहूं अब की ना कहूं तब की बात कहूं जब की अगर गुरु गोबिंद सिंह नाते जगत में सुन्नत होती सब की। ते प्यार वालिओ सत श्री अकाल। हुण तकियो इन्हां ने की कीता स्कीम बनाई ते महाराज नूं आके ना एक गुरु पातशाह दा सूहिया सिख जिहदा नाम है भाई चातर सिंह बराड़, उन्हें आके सारी मिथ्या सुनाई, सारी गलबात दसी। आख्या बाजा वाले सतगुरु महाराज पहाड़ी राजे एक स्कीम बना रहे ने, वो कल नूं चढ़ के आउण दी स्कीम बनाउंदे ने भी एक खूनखार हाथी नूं लेके आउणा है ते उस दे नाल किले दा दरवाजा तड़वा देना है। महाराज कहंदे आउण दो कोई गल नहीं, कहने गोरा क्या घबरो ना खालसा जी नाल फील दे लड़ेगा, फील साडा मार मार के फौजां पहाड़ियां दी उत्ते धरती दे धरेगा, फील साडा सिर कद्दूआं वांग उतार सुट्टू हथ तेग जा फड़ेगा, फील साडा रमता भज्जिया किसे नूं लभना नहीं, रस्ता भज्जिया किसे नूं लभना नहीं, रण भूमि जा बड़ेगा, फील साडा। ते प्यार वालिओ महाराज कहंदे कोई गल नहीं खालसा जी घबरने की लोड़ नहीं, हाथी दे नाल साडा हाथी लड़ेगा, हाथी मुकाबला करेगा। कहने लगे सतगुरु अपना हाथी मंद राजा प्रशादी हाथी उन्हां दे हाथी दा किवें मुकाबला कर लू? ओह कहने ना प्रशादी हाथी थोड़ी, कहने महाराज कई हाथी तुसीं रागियां नूं ढाडियां नूं सन्मान दे विच तोहफे दे विच उन्हां नूं बख्श दिते ने, फिर केड़ा हाथी? कहने वो सामने बैठा। बिहार वालिओ महाराज नूं कहने ना दसो, कहने दुनी चंद मसंद जिहड़ा बैठा कोठड़ी च ते ढिड बरैडे च लड़कदा। इतिहासकारां ने 6.5 मन पक्का भार दसिया, भाव 2.5 क्विंटल वजन। ते प्यार वालिओ शहर लिखदा कहना खाण पीण दा एडा शकीन सी ओ, जो कुछ हाथ आउंदा खा जांदा, जे कोई ना जग च दुध पा के लिया पी लो, कहना मेरे कन्न च पाउण लई लिया कि पिलाउण लई लिया। खाण पीण दा एडा शकीन सी ओ, जो कुछ हाथ आउंदा खा जांदा, रख के गोडा रख के गोडियां ते पीपा दुध दा ढीक ला के सारा ही चढ़ा जांदा। जदों संध्या वेले बनदी सरदियाई बई मट्टां दे मट खपा जांदा, लंगर बल जदों पाउंदा चाले ओनू वेख के लंगर ही चाले पा जांदा। महाराज कहंदे ओ दुनी चंद लड़ेगा, कहना सच्चे पातशाह मेरा एडा भारा शरीर किते हाथी ने मेरे शरीर उत्ते पैर रखता टमैटे मंग फेंक के रख देना, मेरी चटनी बना देनी। महाराज मैं नहीं लड़ सकता, नाले मैनू की पता लड़ाई दा, मैं तो जे लंगर बजवे ओदी बेअदबी हुंदी ओ छक लन्ना। महाराज कई बारी देग बनाउणी पैंदी है, फिर कौन करू ये कारज? महाराज कहने सारे कारज हो जूगे, पर एक गल है ये तां ही लड़ना। ते प्यार वालिओ तकियो दुनी चंद मसंद अपने साथियों कहने लगा भी वीरो अज मेरी बारी आई है, कल तुहाडी भी आउणी है, इथों अख बचा के लंघ चलीए। भाई दया सिंह भाई आलम सिंह गुरु दे चौण में सिंह कहने दुनी चंदा कारज सतगुर दा करना, महाराज ने तेनू मुफ्त दी वडियाई मिलती, कहना तुसीं ले लो मैनू लोड़ ही कोई, मैनू पता तुसीं मैनू मराउणे नूं फिरदे हो, तुहानू चंगा नहीं लगता। पर तकियो प्यार वालिओ दुनी चंद मसंद अपने साथियों नूं की कहंदा है? ओ कहंदा इंज करो एक रस्सा लियाओ, रस्सा लियांदा ओ किले दे उत्ते बन्निया गया, बन के थल्ले डे गया, कहना राते रात अपने हरण हो जाना। ते प्यार वालिओ कहना पहला मैनू उतर दो, नाल दे कहंदे ये नहीं हो सकता। तकियो जिवें ओदे नाल दे साथी उतरदे ने ते दुनी चंद जिवें उतर रहा, ओ समय दा सारा सीन ढाडी कला दी बन गई अलगोजे जथा। इउं कह रहा जी
ਹੋ ਓ ਅੱਖ ਬਚਾ ਕੇ ਗੁਰਾਂ ਤੋਂ ਅੱਖ ਬਚਾ ਕੇ ਗੁਰਾਂ ਤੋਂ ਇੱਕ ਚੁੱਕਿਆ ਰਸਾਈ ਉਹਨੇ ਅੱਖ ਬਚਾ ਕੇ ਗੁਰਾਂ ਤੋਂ ਇੱਕ ਚੁੱਕਿਆ ਰਸਾਈ ਹੋ ਚੜ ਗਿਆ ਉੱਤੇ ਕਿਲੇ ਦੇ ਬਾਹੋ ਦਾ ਹੀ ਨਸਾਈ ਵੇ ਚੜ ਗਿਆ ਉੱਤੇ ਕਿਲੇ ਦੇ ਬਾਹੋ ਦਾ ਹੀ ਨਸਾਈ ਹੋ ਉਹ ਥੱਲੇ ਉਤਰਨ ਵਾਸਤੇ ਉਹਨੇ ਲੱਕ ਮੂੰਹ ਕਸਾਈ ਥੱਲੇ ਉਤਰਨ ਵਾਸਤੇ ਉਹਨੇ ਲੱਕ ਮੂੰਹ ਕਸਾਈ ਹੋ ਛੇਮਣ ਪੱਕਾ ਭਾਰ ਸੀ ਟੁੱਟ ਗਿਆ ਰਸਾਈ ਬਈ ਛੇਮਣ ਪੱਕਾ ਭਾਰ ਸੀ ਟੁੱਟ ਗਿਆ ਰਸਾਈ ਹੋ ਉਹਨੂੰ ਜਾਨ ਬਚਾਉਂਦਾ ਵੇਖ ਕਾਲ ਭਗਵਾਨ ਵੀ ਹਸਾਈ ਉਹਨੂੰ ਜਾਨ ਬਚਾਉਂਦਾ ਵੇਖ ਕਾਲ ਭਗਵਾਨ ਵੀ ਹਸਾਈ ਉਹਨੂੰ ਜਾਨ ਬਚਾਉਂਦਾ ਵੇਖ ਕਾਲ ਭਗਵਾਨ ਵੀ ਹਸਾਈ ਹੋ ਰਮਤਾ ਟੁੱਟੀ ਲੱਤ ਘੜੀ ਜਾ ਕੇ ਸੱਪ ਡਸਾਈ ਬਈ ਰਮਤਾ ਟੁੱਟੀ ਲੱਤ ਘੜੀ ਜਾ ਕੇ ਸੱਪ ਡਸਾਈ ਉਹ ਰਮਤਾ ਟੁੱਟੀ ਲੱਤ ਕਰੀ ਜਾ ਕੇ ਸੱਪ ਡਸਾਈ ਉਹ ਰਮਤਾ ਟੁੱਟੀ ਲੱਤ ਕਰੀ ਜਾ ਕੇ ਸੱਪ ਡਸਾਈ ਕਰੀ ਜਾ ਕੇ ਸੱਪ ਡਸਾਈ ਕਰੀ ਜਾ ਕੇ ਸੱਪ ਡਸਾਈ ਹੁਣ ਪਿਆਰ ਵਾਲਿਓ ਇਹ ਨਾਲਦਿਆਂ ਨੂੰ ਕਹਿੰਦਾ ਵੀ ਆ ਰੱਸਾ ਬੰਨ ਲਿਆ ਕਹਿੰਦਾ ਆਪਾਂ ਅੱਖ ਬਚਾ ਕੇ ਲੰਘ ਜਾਣਾ ਅੱਜ ਮੇਰੀ ਵਾਰੀ ਹੈ ਕੱਲ੍ਹ ਤੁਹਾਡੀ ਵੀ ਆਉਣੀ ਤੇ ਪਿਆਰਿਓ ਕਹਿੰਦਾ ਪਹਿਲਾਂ ਮੈਨੂੰ ਉਤਰ ਦਿਓ ਕਿਲੇ ਤੋਂ ਉਹ ਕਹਿੰਦੇ ਤੂੰ ਭਾਰਾ ਰੱਸਾ ਮਾੜਾ ਜੇ ਤੂੰ ਉਤਰ ਗਿਆ ਰੱਸੇ ਨੇ ਟੁੱਟ ਜਾਣਾ ਅਸੀਂ ਉੱਤੇ ਰਹਿ ਜਾਣਾ ਤਾਂ ਥੱਲੇ ਡਿੱਗ ਪੈਣਾ ਤੈਨੂੰ ਕਿਸੇ ਨੇ ਚੱਕਣਾ ਆਖਰੀ ਨਗਮਾ ਬਾਹਰ ਕਹਿ ਕੇ ਖੇਮਾਰੇ ਜਾਚਕ ਹੋ ਜਾਣਾ ਤੱਕਿਓ ਇਹਦੇ ਨਾਲ ਦੇ ਕੱਲੇ ਕੱਲੇ ਕਰਕੇ ਲੱਕ ਨੂੰ ਰੱਸਾ ਬੰਨ ਕੇ ਰੱਸੇ ਨੂੰ ਪਕੜ ਕੇ ਕਿਲੇ ਦੇ ਉੱਤੋਂ ਥੱਲੇ ਉਤਰੇ ਤੇ ਪਿਆਰ ਵਾਲਿਓ ਜਦੋਂ ਇਹਦੀ ਵਾਰੀ ਆਈ ਨਾ ਇਹਨੇ ਆਪਣੇ ਲੱਕ ਨੂੰ ਬੰਨਿਆ ਰੱਸਾ ਤੇ ਥੱਲੇ ਉਤਰ ਲੱਗਿਆ ਜਦੋਂ ਥੋੜਾ ਜਿਹਾ ਥੱਲੇ ਆਇਆ ਆੜ ਕਾੜ ਕਰਦਾ ਵਿਚਾਲੇ ਤੋਂ ਰੱਸਾ ਟੁੱਟ ਗਿਆ ਇਹ ਧੜਮ ਦੇ ਕੇ ਥੱਲੇ ਡਿੱਗਿਆ ਇਹਦੇ ਆਪਣੇ ਸਰੀਰ ਦੇ ਵਜਨ ਦੇ ਨਾਲ ਇਹਦੀ ਲੱਤ ਤੇ ਵਜਨ ਆ ਗਿਆ ਇਹਦੀ ਲੱਤ ਟੁੱਟ ਗਈ ਰਾਟ ਪਾਉਂਦਾ ਚੰਗਿਆੜਾ ਮਾਰਦਾ ਹੁਣ ਇਹੋ ਜਿਹੇ ਭਾਰੀ ਬੰਦੇ ਨੂੰ ਜਾਂ ਤਾਂ ਰੱਬ ਚੁੱਕੇ ਜਾਂ ਕਰੇਨ ਇਹ ਚੁੱਕਣਾ ਕਿਹੜੇ ਸੌਖਾ ਹੀ ਹੈ ਹੁਣ ਨਾਲ ਦੇ ਮੂੰਹ ਤੇ ਹੱਥ ਰੱਖਣਾ
ਇੱਕ ਦੇ ਚੁੱਪ ਆਉਂਦਾ ਦੇ ਮੂੰਹ 'ਚ ਕੱਪੜੇ ਦਿੱਤੇ, ਇਹਨੂੰ ਚੁੱਪ ਕਰਾਇਆ। ਪਿਹਾਰ ਵਾਲਿਓ ਇਹਨੂੰ ਚੁੱਕ ਕੇ ਮਸਾਂ ਹੀ ਇਹਦੇ ਪਿੰਡ ਪਹੁੰਚਾਇਆ। ਘਰ ਜਾ ਕੇ ਕਹਿੰਦਾ ਮੈਨੂੰ ਪਿੱਛੇ ਕੋਠੜੀ 'ਚ ਬੰਦ ਕਰ ਦਿਓ। ਕਹਿੰਦੇ ਜੰਗ ਜਿੱਤਿਆ ਗਿਆ। ਕਹਿੰਦਾ ਤੁਸੀਂ ਬਹੁਤੀਆਂ ਗੱਲਾਂ ਨਾ ਕਰੋ, ਛੱਡੋ ਜੰਗ ਦੀ, ਮੈਂ ਜਾਨ ਬਚਾ ਕੇ ਆਇਆ। ਪਿੱਛੇ ਕੋਠੜੀ ਦੇ ਵਿੱਚ ਪਿਆਰ ਵਾਲਿਓ ਕੋਠੜੀ 'ਚੋਂ ਸੱਪ ਨਿਕਲਿਆ। ਬਾਹਰੋਂ ਇਹਨੇ ਜਿੰਦਾ ਲਵਾ ਦਿੱਤਾ। ਸੱਪ ਨੇ ਇਹਦੇ ਡੰਗ ਮਾਰਿਆ ਤੇ ਮਰ ਗਿਆ। ਮੂਸਾ ਭੱਜਾ ਮੌਤ ਤੋਂ, ਅੱਗੇ ਮੌਤ ਖੜੀ। ਸਭ ਕਹਿੰਦੇ ਬੇਮੁਖੋ ਰਾਮ ਤੋਂ ਲੱਗਣ ਜਨਮ ਵਿਜੋਗ, ਖਿਨਵੇਂ ਕੌੜੇ ਹੋਏਗੇ ਜਿੱਤੜੇ ਮਾਇਆ ਭੋਗ। ਤੇ ਪਿਆਰ ਵਾਲਿਓ ਹੁਣ ਸਤਿਗੁਰੂ ਕਹਿੰਦੇ ਆਪਾਂ ਨਿਤ ਪੜ੍ਹਦੇ ਆ, ਨਿਤ ਸੁਣਦੇ ਆ, ਸੋਚੈ ਸੋਚ ਨਾ ਹੋਵੇ। ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨਾ ਹੋਵੀ। ਜੇ ਲਾਇ ਰਹਾ ਲਿਵ ਧਾਰ, ਭੁੱਖਿਆਂ ਭੁੱਖ ਨਾ ਉਤਰੀ। ਜੇ ਬੰਨਾ ਪੁਰੀਆਂ ਭਾਰ, ਸਹਿਜ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਹਲ। ਪਿਆਰ ਵਾਲਿਓ ਕੁਝ ਨਹੀਂ ਬਣਦਾ ਸੋਚੇ ਤੋਂ। ਜੋ ਮਰਜ਼ੀ ਸਕੀਮਾਂ ਸੋਚੀ ਜਾਵੇ, ਸਰਕਾਰ ਜਿਹੜੀ ਮਰਜ਼ੀ ਆ ਜਾਵੇ, ਜੇ ਕਹੇ ਨਾ ਗੁਰੂ ਦੇ ਖਾਲਸੇ ਦੇ ਖਾਤਰ ਇਹਨਾਂ ਨੂੰ ਵੀ ਇਹ ਜਾਕੜ ਕੇ ਰੱਖ ਲੈਣਗੇ, ਇਹਨਾਂ ਨੂੰ ਬੰਦ ਕਰ ਲੈਣਗੇ, ਇਹ ਕਦੇ ਨਹੀਂ ਹੋ ਸਕਦਾ। ਨਾ ਇਹ ਡੱਕੇ ਜਾ ਸਕਦੇ, ਨਾ ਵੱਢੇ ਜਾ ਸਕਦੇ, ਨਾ ਮੁਕਾਏ ਜਾ ਸਕਦੇ, ਨਾ ਇਹ ਝੁਕਾਏ ਜਾ ਸਕਦੇ। ਕਿਉਂ? ਖਾਲਸਾ ਆਜ਼ਾਦ ਹੈ, ਇਹਨੇ ਰਹਿਣਾ ਹੈ ਆਜ਼ਾਦ ਸਦਾ। ਸੰਗਲ ਗੁਲਾਮੀ ਵਾਲਾ ਤੋੜਿਆ ਸ਼ਹੀਦਾਂ ਨੇ। ਤੇ ਪਿਆਰ ਵਾਲਿਓ ਹੁਣ ਤੱਕਿਓ, ਜਦੋਂ ਮਹਾਰਾਜ ਨੂੰ ਦੱਸਿਆ ਸਤਿਗੁਰੂ ਦੁਨੀ ਚੰਦ ਮਸੰਦ ਭੱਜ ਗਿਆ। ਸਭ ਕਹਿੰਦੇ ਭੱਜਣਾ ਹੀ ਸੀ, ਕੱਚਾ ਪਿੱਲਾ ਸੀ, ਉਹਨੇ ਕਿਹੜੇ ਅੰਮ੍ਰਿਤ ਛਕਿਆ। ਉਹ ਕੱਚੇ ਪਿੱਲੇ ਭੱਜਦੇ ਹੀ ਹੁੰਦੇ ਨੇ। ਜਿਹੜਾ ਗੁਰੂ ਦਾ ਖਾਲਸਾ ਨਾ, ਜਿਹਨੇ ਅੰਮ੍ਰਿਤ ਪਾਨ ਕੀਤਾ ਏ, 5 ਕੱਕਿਆਂ ਦਾ ਧਾਰਨੀ ਹੈ, ਨਿਤਨੇਮੀ ਏ। ਮਹਾਰਾਜ ਕਹਿੰਦੇ ਉਹ ਸੂਰਮਾ, ਉਹ ਬੱਬਰ ਸ਼ੇਰ ਹਾਥੀ ਦਾ ਮੁਕਾਬਲਾ ਕਰੇਗਾ। ਕਹਿਣ ਲੱਗੇ ਮਹਾਰਾਜ ਕਿਹੜਾ? ਸਾਹਮਣੇ ਬੈਠਾ ਬਾਬਾ ਬਚਿੱਤਰ ਸਿੰਘ ਸੂਰਮਾ। ਮਾਦਰੇ ਜੇ ਕਦਰ ਅਦਾਸ ਮੰਗ। ਸਤਿ ਸ਼੍ਰੀ ਅਕਾਲ। ਤੇ ਪਿਆਰ ਵਾਲਿਓ ਕਹਿਣ ਲੱਗੇ ਬਾਬਾ ਬਚਿੱਤਰ ਸਿੰਘ ਹਾਥੀ ਦਾ ਮੁਕਾਬਲਾ ਕਰੇਗਾ। ਬਾਬਾ ਬਚਿੱਤਰ ਸਿੰਘ ਮਹਾਰਾਜ ਦੇ ਕੋਲੇ ਆਇਆ, ਸਤਿਗੁਰੂ ਜੀ ਨੂੰ ਨਮਸਕਾਰ ਕੀਤੀ, ਫਤਿਹ ਬੁਲਾਈ। ਮਹਾਰਾਜ ਨੇ ਛਾਤੀ ਦੇ ਨਾਲ ਲਾਇਆ ਤੇ ਜੋਧੇ ਨੂੰ ਇੱਕ ਨਾਗਣੀ ਵਰਸ਼ਾ ਦਿੱਤਾ, ਜਿਹੜਾ ਅੱਜ ਵੀ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਵਿਖੇ ਮੌਜੂਦ ਹੈ। ਤੇ ਪਿਆਰ ਵਾਲਿਓ ਸੰਗਤਾਂ ਦਰਸ਼ਨ ਦਿਦਾਰੇ ਕਰਦੀਆਂ ਨੇ। ਤੇ ਪਿਆਰਿਓ ਇੱਕ ਫਰਤੀਲਾ ਉੱਡਣਾ ਘੋੜਾ ਦਿੱਤਾ ਬਾਜਾਂ ਵਾਲੇ ਸਤਿਗੁਰ ਜੀਆਂ ਨੇ। ਤੇ ਪਿਆਰਿਓ ਮਹਾਰਾਜ ਕਹਿਣ ਲੱਗੇ ਬਚਿੱਤਰ ਸਿੰਘ ਮੈਨੂੰ ਤੇਰੇ ਉੱਤੇ ਮਾਣ ਹੈ ਜੋਧਿਆ। ਤੇ ਪਿਆਰ ਵਾਲਿਓ ਬਾਬਾ ਬਚਿੱਤਰ ਸਿੰਘ ਕਹਿਣ ਲੱਗਾ ਸਤਿਗੁਰੂ ਪਾਤਸ਼ਾਹ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਸੋ ਤੇਰਾ, तेरा तुझको सौंपते क्या लगा है। मेरा महाराजा मेरा तो शरीर भी नहीं, ये कृपा तुहाडी है, ये तुसी रहमतां करनिया, तुसी कला वरताउणी है, कारज तुहाडा करना तुसी। मैं तो एक तुहाडा भेजे होए ने एक सेवक है निमाणा जा। ते प्यार वालिओ कहने जे तुहाडा सिर ते मेहर भरिया तरिया ना पातशाह, ये पहाड़ियां दा हाथी तां की मैं इंद्र दे हाथी नूं भी भजा देंगा। हुण साहिबां ने उहनूं सत्कारिया, उहनूं प्यारिया ते प्यार वालिओ ਉਹਦੇ ਸਿਰ ਤੇ ਮੇਰ ਭਰਿਆ ਹੱਥ ਰੱਖਿਆ, ਉਹਨੂੰ ਨਾਗਣੀ ਵਰਸ਼ਾ ਦਿੱਤਾ, ਉਹਨੂੰ ਫਰਤੀਲਾ ਘੋੜਾ ਦਿੱਤਾ। ਆ ਖੁੱਲਿਆ ਕਿਲੇ ਦਾ ਦਰਵਾਜ਼ਾ, ਤਕੜ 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 ਕਰਦਾ ਘੋੜਾ ਭਜਾਉਂਦਾ ਜੋਦਾ ਜਾ ਰਿਹਾ, ਪੜਦਾ ਜਾ ਰਿਹਾ। ਦੇਖ ਬਾਬਰ ਮੋਹੇ ਹੈ शुभ कर्म ते कब हूं ना डरूं, ना डरूं सौ जब जाए लरूं, निश्चय करे अपनी जीत करूं, अर्थ को अपने मन को ए लालच हो गुणताओं चरूं। जब आपकी औज निधान बने अति रण में तब जूझ मरूं। अग्यो सामने खून खर हाथी आ रहा, ओ कुक्का मारदा आ भजे आ रहा। ते प्यार वालिओ जोधा पड़दा है सूरा सो पहचानी है,
जो लड़ाए दीन के हेत पुरजा पुरजा कट मरे कबू ना छाड़े खेत गगन मामा बाजू पर निशाना कहो खेत जो मांडो सूरमा अब चूचन को तो आ सामने हाथी आ 14 कच्चियां घोड़े दिया बांका ते हाथी दे मत्थे दे उत्ते घोड़े दे टकाए पाड़ होया पप्पा दे भार ते बाबा बचेतर सिंह ने छट के जयकारा मार के ललकारा हाथी दे मत्थे नागणी है बचेतर सिंह रोठ ने सारा सूरमे ने जोर लगा के लग कई तवियां नू चीर के लग कई तवियां नू चीर के दस गई सी मथे विच जाके धार निकली मथे विचों खून दी मथे विचों खून दी हाथी रोपिया सी उच्ची गुर ला के ओने जोर नाल चीका मारिया ओने जोर नाल चीका मारिया पिछे मुड़िया सी मुखड़ा पुआ के हल्ला खालसे दी फौज ने बोलिया खालसे दी फौज ने बोलिया मुखो सत श्री अकाल बुला के सिर ला लिया हो मेरी याद सिर ला लिया उदय सिंह राठ ने और राजे केसरी ते बाहर चला के जंग जित ली गुरु दे लाडले सिंह जित के गुरु दे लाडले ओ बाजी दस के मैदान हर खा के याद और बाजग रहंदियां हरदा तेरियां जग विच रहंदियां बचेतर सिंह तेरियां हां जी हां वारा तुरिया जा हण तकिया प्यार वालिओ बाबा बचेतर सिंह जी ने पब्बां दे भार होए मत्थे दे विच ਉਹ ਜਿਹੜੀਆਂ ਮੱਥੇ ਤੇ 7 ਤਵੀਆਂ ਬੰਨੀਆਂ ਸੀ ਨਾ ਪਿਆਰ ਵਾਲਿਓ ਜੋਧੇ ਨੇ ਨਾਗਣੀ ਵਰਸ਼ਾ ਤਵੀਆਂ ਦੇ ਵਿੱਚ ਦੀ ਲਗਾ ਦਿੱਤਾ ਤੇ ਜਦੋਂ ਨਾ
ਖੂਨ ਦੀ ਧਾਰ ਨਿਕਲੀ ਜਿਵੇਂ ਬੀਬੀਆਂ ਦਹੀਂ ਰਿੜਕਦੀਆਂ, ਐ ਘੁਮਾ ਦਿੱਤੀ ਨਾਗਣੀ ਤੇ ਹਾਥੀ ਮਾਰੇ ਝੰਗਿਆੜਾ, ਆ ਖਿੱਚੀ ਨਾਗਣੀ ਚਾਹੁੰਦੇ ਨੇ ਤੇ ਪਿਆਰ ਵਾਲਿਓ ਤੇ ਹਾਥੀ ਪਿੱਛੇ ਨੂੰ ਭੱਜਿਆ, ਪਹਾੜੀਆਂ ਦੀ ਫੌਜ ਨੂੰ ਦੌੜਦਾ ਹੋਇਆ ਤੇ ਪਿਆਰਿਓ ਅਦੀਨਾ ਵੇਗ ਆ ਸਿੰਘਾਂ ਨੇ ਬੋਲਿਆ ਹੱਲਾ, ਅੱਧੀ ਕ ਫੌਜ ਮਰਵਾ ਕੇ ਦਿੱਲੀ ਵਾਲੇ ਭੱਜ ਚੱਲਿਆ ਤੇ ਪਿਆਰਿਓ ਜਦੋਂ ਨਾ ਦੇਖਿਆ ਕੇਸਰੀ ਚੰਦ ਜਿਹੜਾ ਕਹਿੰਦਾ ਖੂਨਖਾਰ ਹਾਥੀ ਹੈ, ਜਿਹੜਾ ਸਕੀਮਾਂ ਬਣਾਉਂਦਾ ਸੀ ਵੀ ਖੂਨਖਾਰ ਹਾਥੀ ਨੂੰ ਕੋਈ ਰੋਕ ਨਹੀਂ ਸਕਦਾ, ਬਾਬਾ ਉਹਦੇ ਸਿੰਘ ਕਹਿਣ ਲੱਗਿਆ ਆ ਜਾ ਜ਼ਾਲਮਾ ਘਰ ਬਾਰ। ਉਹਨੇ ਪਹਿਲਾ ਵਾਰ ਕੀਤਾ ਵੀ ਗਿਆ ਖਾਲੀ, ਦੂਜਾ ਕੀਤਾ ਵੀ ਗਿਆ ਖਾਲੀ, ਤੀਜਾ ਕਰਕੇ ਭੱਜਣ ਲੱਗਿਆ। ਓ ਬਾਬਾ ਉਹਦੇ ਸਿੰਘ ਕਹਿੰਦਾ ਭੱਜਦੇ ਦੇ ਬਾਰ ਨਹੀਂ ਕਰਦੇ, ਖੜ ਆ ਤਿੰਨ ਕੀਤੇ ਇਕਲੇ। ਬਾਬਾ ਉਹਦੇ ਸਿੰਘ ਨੇ ਕੀਤਾ ਸ੍ਰੀ ਸਾਹਿਬ ਦਾ ਵਾਰ, ਆ ਕੱਦੂ ਮੰਗ ਸਿਰ ਝਟਕਾ ਕੇ ਸੁੱਟ ਦਿੱਤਾ। ਜਿਹੜਾ ਕਰਪਾ ਵਰਛਾ ਨਾ, ਸਤਿ ਸ਼੍ਰੀ ਅਕਾਲ, ਟੱਕ ਕੇ ਉਹ ਟੰਗ ਕੇ ਕਰਪੇ ਵਰਛੇ ਦੇ ਉੱਤੇ ਸਿਰ ਬਾਜਾਂ ਵਾਲੇ ਦੇ ਚਰਨਾਂ ਦੇ ਵਿੱਚ ਲਿਆ ਕੇ ਰੱਖਤਾ। ਮਹਾਰਾਜ ਆਹੀ ਭੁੜਕਦਾ ਸੀ, ਆਹੀ ਬਹੁਤਾ ਬੋਲਦਾ ਸੀ, ਆ ਕਰਤੀ ਇਹਦੀ ਬੋਲਣੀ ਬੰਦ ਤੇ ਪਿਆਰ ਵਾਲਿਓ ਮਹਾਰਾਜ ਨੇ ਜੈਕਾਰੇ ਛੱਡੇ, ਖਾਲਸੇ ਦਾ ਮਾਣ ਸਨਮਾਨ ਕੀਤਾ ਤੇ ਪਿਆਰ ਵਾਲਿਓ ਫੇਰ ਸਤਿਗੁਰੂ ਜੀ ਨੇ ਆਪਣੇ ਖਾਲਸੇ ਨੂੰ ਵਡਿਆਈਆਂ ਦਿੱਤੀਆਂ। ਖਾਲਸੇ ਦੀ ਜਿੱਤ ਹੋਈ, ਪਹਾੜੀਆਂ ਦੀ ਹਾਰ ਹੋਈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਿਹਾਰ ਵਾਲਿਓ ਕਾਰ ਸੇਵਾ ਵਾਲੇ ਮਹਾਪੁਰਸ਼ ਭਾਈ ਮੋਗਾ ਜੀ ਉਹਨਾਂ ਤੋਂ ਅੰਬ ਸਾਹਿਬ ਤੋਂ ਬੇਅੰਤ ਮਾਣ ਤੇ ਹਜੂਰ ਸਾਹਿਬ ਵਾਲੇ ਮਹਾਪੁਰਸ਼ ਜਿਹੜੇ ਸ਼ੁਰੂ ਤੋਂ ਹੀ ਡਟੇ ਨੇ ਲੰਗਰਾਂ ਦੇ ਵਿੱਚ, ਮੰਦਰਾਂ ਦੇ ਵਿੱਚ। ਪਿਆਰ ਵਾਲਿਓ ਬੇਅੰਤ ਸੇਵਾਵਾਂ ਉਹਨਾਂ ਵੱਲੋਂ ਬੇਅੰਤ ਮਾਣ ਸਨਮਾਨ, 100 ਲੱਖ ਦਮੜੇ, ਇਤਿਹਾਸ ਦਾ ਮਾਣ ਸਨਮਾਨ, ਹੋਰ ਵੀਰ ਬਜ਼ੁਰਗ ਮਾਤਾਵਾਂ ਬੱਚੇ ਭੈਣਾਂ ਜਿਨ੍ਹਾਂ ਵੱਲੋਂ ਇਤਿਹਾਸ ਦਾ ਮਾਣ ਸਨਮਾਨ ਕੀਤਾ ਗਿਆ, ਜਿਹੜੇ ਲੰਗਰਾਂ 'ਚ ਸੇਵਾ ਕਰ ਰਹੇ ਨੇ, ਜਿਹੜੇ ਤਨ ਮਨ ਧਨ ਦੇ ਨਾਲ ਦਿਨ ਰਾਤ ਸੇਵਾ ਕਰ ਰਹੇ ਨੇ। ਪਿਆਰ ਵਾਲਿਓ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਹਿੱਸਾ ਪਾ ਰਹੇ ਨੇ। ਜਿਵੇਂ ਵੀ ਪਾ ਰਹੇ ਹੋ, ਕੋਈ ਹਾਜ਼ਰੀਆਂ ਲਵਾ ਕੇ ਪਾ ਰਿਹਾ, ਕੋਈ ਧਨ ਦੌਲਤ ਦੇ ਨਾਲ, ਤਨ ਮਨ ਧਨ ਦੇ ਨਾਲ, ਜਿਵੇਂ ਵੀ ਸਤਿਗੁਰ ਸੇਵਾ ਲੰਦਾ, ਜਿਨੇ ਵੀ ਸੇਵਾ ਕਰਿਓ ਸਾਰੇ ਨੂੰ ਜੀਓ ਆਇਆ, ਤਹਿ ਦਿਲੋਂ ਧੰਨਵਾਦ। ਸਕੱਤਰ ਸਾਹਿਬ ਦਾ ਧੰਨਵਾਦ, ਹਜ਼ਾਰਾਂ ਪਿਆਰ ਵਾਲਿਓ ਹਵਾਰਾ ਸਾਹਿਬ ਦੇ ਪਿਤਾ ਜੀ ਦਾ, ਸਮੂਹ ਮੈਨੇਜਮੈਂਟ ਦਾ, ਇੱਥੇ ਦੀ ਸਮੁੱਚੀ ਮੈਨੇਜਮੈਂਟ ਜਿੰਨੇ ਵੀ ਜੁੜੇ ਹੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਬੁੱਢਾ ਦਲ, ਤਰਨਾ ਦਲ, ਜਿੰਨੇ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਕਾ ਸੇਵਾ ਵਾਲੇ ਮਹਾਪੁਰਸ਼ਾਂ ਦਾ ਤੇ ਪਿਆਰ ਵਾਲਿਓ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਦਾਸ ਜਸਮੇਰ ਸਿੰਘ ਖੇੜੀ, ਨੇੜੇ ਗੜਾਂਗਾ, ਜ਼ਿਲ੍ਹਾ ਮੋਹਾਲੀ। ਕਿਉਂਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਕਹਿੰਦੇ ਇੱਕ ਹੋਰ ਕੋਈ ਗੱਲ ਨਹੀਂ ਬਾਬਾ ਜੀ ਫਿਕਰ ਨਾ ਕਰੋ, ਜਦ ਅਸੀਂ ਆਉਂਦੇ ਨਾ ਟਾਈਮ ਨਹੀਂ ਵੇਖਦੇ, ਨਾ ਸਾਡੇ ਪ੍ਰਬੰਧਕ ਇੰਨੇ ਪਿਆਰ ਵਾਲੇ ਵੀ ਸਾਨੂੰ ਕਦੇ ਸਮੇਂ ਦੀ ਬੰਦਸ਼ ਦਿੰਦੇ। ਇਹ ਪਿਆਰ ਹੈ ਕਿਉਂਕਿ ਇਹ ਚੌਥੀ ਹਾਜ਼ਰੀ ਤੁਹਾਡੇ ਪਿਆਰ ਦੇ ਨਾਲ ਆ। ਮਹਾਰਾਜ ਕਿਰਪਾ ਰੱਖੇ, ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖੇ। ਇਹ ਅਸੀਂ ਹੋਰ ਆਪਣੇ ਢਾਡੀ ਵੀਰਾਂ ਨੂੰ ਇਸ ਪਿਆਰ ਵਾਲਿਓ ਮੀਡੀਆ ਰਾਹੀਂ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਜਥੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਹਾਜ਼ਰੀ ਭਰੋ। ਇੱਕ ਬੇਨਤੀ ਹੈ, ਚਾਹੇ ਦਾਸ ਨਾਲ ਸੰਪਰਕ ਕਰੋ, ਸੰਪਰਕ ਕਰਕੇ ਆਓ ਵੀਰੋ। ਇਹ ਨਾ ਵੀ ਬਿਨਾਂ ਦੱਸੇ ਤੋਂ ਆ ਜਾਂਦੇ, ਕਈ ਵਾਰੀ ਜਥੇ ਵੱਧ ਵੀ ਜਾਂਦੇ ਨੇ, ਬੋਲਣੇ ਵਾਲੇ ਪ੍ਰਚਾਰਕ ਵੱਧ ਜਾਂਦੇ ਨੇ, ਕਈਆਂ ਨੂੰ ਘੱਟ ਸਮਾਂ ਮਿਲਦਾ। ਜੇ ਆਪਾਂ ਦੱਸ ਕੇ ਆਵਾਂਗੇ ਫਿਰ ਵੱਧ ਸਮਾਂ ਮਿਲੇਗਾ, ਪਿਆਰ ਦੇ ਨਾਲ ਹਾਜ਼ਰੀ ਵੀ ਭਰਾਂਗੇ ਤੇ ਸੰਗਤਾਂ ਦੇ ਦਰਮਿਆਨ ਆਪਾਂ ਇਤਿਹਾਸ ਵੀ ਸਰਵਣ ਕਰਾ ਸਕਾਂਗੇ। ਤੇ ਨੌਜਵਾਨ ਵੀਰਾਂ ਨੂੰ, ਜਿਨੇ ਵੀ ਪਿੰਡਾਂ ਸ਼ਹਿਰਾਂ ਦੀ ਸੰਗਤ ਆ ਭਾਈ, ਵੱਧ ਤੋਂ ਵੱਧ, ਇਹ ਸਾਡਾ ਕਿਸੇ ਦਾ ਮੋਰਚਾ ਨਹੀਂ, ਇਹ ਸਭ ਦਾ ਸਾਂਝਾ ਮੋਰਚਾ। ਸਾਹਿਬ ਕਹਿੰਦੇ ਇਹ ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇ ਚੌ ਵਰਨਾ ਕੋ ਸਾਂਝਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਿਆਂ ਦਾ ਸਾਂਝਾ ਏ, ਇਹ ਇਕੱਲੇ ਸਿੱਖਾਂ ਦਾ ਗੁਰੂ ਨਹੀਂ। ਮਹਾਰਾਜ ਕਹਿੰਦੇ ਆਗਿਆ ਪਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦੇ ਵਿੱਚ ਆਓ, ਕੌਮੀ ਇਨਸਾਫ ਮੋਰਚੇ ਦੇ ਵਿੱਚ ਹਾਜ਼ਰੀ ਭਰੋ। ਦਾਸ ਜਸਮੇਰ ਸਿੰਘ ਖੇੜੀ, ਨੇੜੇ ਗੜਾਂਗਾ, ਜ਼ਿਲ੍ਹਾ ਮੋਹਾਲੀ। ਬੀਬੀ ਦਲਜੀਤ ਕੌਰ, ਬੀਬੀ ਬਲਦੀਪ ਕੌਰ, ਇੱਕੋ ਲਾਹੇ ਵਾਲੀਆਂ ਬੀਬੀਆਂ, ਨੇੜੇ ਖੰਨਾ। ਗੁਰਨਾਮ ਸਿੰਘ ਗੋਲਡੀ ਸਰੰਗੀਬਾਦ, ਗੁਰੂਗੜ੍ਹ ਮਾਛੀਵਾੜਾ ਸਾਹਿਬ,
ਤੇ ਪਿਆਰ ਵਾਲਿਓ ਖੇੜੀ ਜ਼ਿਲ੍ਹਾ ਮੋਹਾਲੀ ਦਾ ਜਥਾ ਖਿਮਰ ਜਾ ਚੁੱਕਾ ਹੈ। ਬੋਲਦਿਆਂ ਕੋਲ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਸੰਗਤ ਗੁਰੂ ਬਖਸ਼ਣਯੋਗ ਨੇ। ਬੁਲਾਓ ਫਤਿਹ ਪਾਓ ਫਤਿਹ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਜਸਮੇਰ ਸਿੰਘ ਜੀ ਖੇੜੀ, ਜਿਨ੍ਹਾਂ ਨੇ ਆਪ ਜੀ ਨੂੰ ਗੁਰ ਇਤਿਹਾਸ ਦੇ ਨਾਲ ਜੋੜਿਆ ਅਤੇ ਸੰਗਤਾਂ ਦੇ ਵੀ ਜੋਸ਼ ਭਰਿਆ, ਅਤੇ ਢਾਡੀ ਦੀਆਂ ਵੀ ਜੋ ਵੰਨਗੀਆਂ ਉਹ ਸਾਰੇ ਤੁਹਾਨੂੰ ਦਿਖਾ ਗਏ ਹੈ। ਤੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦੇ ਗਾਂ ਵਾਸਤੇ ਵੀ ਇਸ ਤਰ੍ਹਾਂ ਹੀ ਇਸ ਮੋਰਚੇ ਨੂੰ ਸਮਰਪਿਤ ਸੇਵਾਵਾਂ ਨਿਭਾਉਣਗੇ। ਸੋ ਸਾਡੇ ਵਿਚਕਾਰ ਭਾਈ ਪ੍ਰੀਤਮ ਸਿੰਘ ਜੀ ਕਵੀਸ਼ਰ ਜਥਾ ਉਹ ਪਹੁੰਚਿਆ ਹੈ। ਸਮਾਂ ਤਾਂ ਹੋ ਚੁੱਕਿਆ ਹੈ, ਪਰ ਇਹ ਕਹਿੰਦੇ ਦੂਰੋਂ ਆਏ ਹੈਗੇ, ਸਾਨੂੰ 2 ਮਿੰਟ ਜ਼ਰੂਰ ਦਿਓ। ਸੋ ਇਹਨਾਂ ਨੂੰ ਵੀ ਆਪਾਂ ਹੁਣ ਨਾਰਾਜ਼ ਨਹੀਂ ਕਰਨਾ, 2 ਮਿੰਟ ਇਹਨਾਂ ਦੇ ਵੀ ਆਪਾਂ ਵਚਨ ਸਰਵਣ ਕਰਨੇ ਹੈਗੇ। ਤੇ ਅੱਜ ਮੈਂ ਬੇਨਤੀ ਕਰਾਂ ਕਿ ਅੱਜ ਦੇ ਦਿਨ 13 ਮਾਰਚ 1940 ਨੂੰ ਸ਼ਹੀਦ ਊਧਮ ਸਿੰਘ ਨੇ 21 ਸਾਲ ਬਾਅਦ ਜ਼ਿਲ੍ਹਿਆਂਵਾਲੇ ਬਾਗ ਦਾ ਜਿਹੜਾ ਬਦਲਾ ਜਨਰਲ ਡਾਇਰ ਤੋਂ ਲਿਆ ਸੀਗਾ। ਬੋਲੇ ਸੋ ਨਿਹਾਲ। ਇਹੋ ਜਿਹੇ ਪੰਜਾਬ ਦੇ ਯੋਧੇ ਜਿਹੜੇ ਕਿ ਸਾਡੇ ਨਾਲ ਹੋਈਆਂ ਵਧੀਕੀਆਂ ਨੂੰ ਕਦੇ ਭੁੱਲਦੇ ਨਹੀਂ ਹੈ। 21 ਸਾਲ ਬਾਅਦ ਜਾ ਕੇ ਵੀ ਉਹਨਾਂ ਜਨਰਲ ਡਾਇਰ ਤੋਂ ਜਾ ਕੇ ਬਦਲਾ ਲੈ ਲਿਆ ਸੀਗਾ। ਸੋ ਇਸ ਕਰਕੇ ਇਹ ਸਿੱਖ ਕੌਮ ਕਦੇ ਵੀ ਜਿਹੜਾ ਨਿਉਂਦਾ ਰੱਖਦੀ ਨਹੀਂ ਹੈ, ਮੋੜਦੀ ਹੈਗੀ। ਸੋ ਉਹ ਸ਼ਹੀਦ ਨੂੰ ਸਾਡੀਆਂ ਲੱਖ ਲੱਖ ਉਹਨਾਂ ਨੇ ਇਸ ਕੌਮ ਦਾ ਜਿਹੜਾ ਸਿਰ ਉੱਚਾ ਕੀਤਾ ਹੈ। ਸੋ ਉਹਨਾਂ ਦੀ ਸ਼ਹੀਦੀ ਨੂੰ ਲੱਖ ਲੱਖ ਪ੍ਰਣਾਮ। ਆਓ ਇਹਨਾਂ ਪਾਸੋਂ ਆਪਾਂ 2 ਮਿੰਟ ਲਈ ਵਿਚਾਰਾ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਬੁਲਾਓ, ਆਪਣਾ ਆਪਣਾ ਮੁੱਖ ਕਰੋ ਪਿੱਤਰ, ਸਾਰੇ ਇੱਕ ਵਾਰ ਲਵਾਓ ਹਾਜ਼ਰੀ। ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੁਣੋ ਖਾਲਸਾ ਜੀ ਧਿਆਨ ਦੇ ਕੇ ਬਾਤ ਸਾਰੀ ਹੈ। ਸੁਣੋ ਖਾਲਸਾ ਜੀ ਧਿਆਨ ਦੇ ਕੇ ਬਾਤ ਸਾਰੀ ਹੈ। ਪਹਿਲਾਂ ਦਿੱਤੀ ਕੁਰਬਾਨੀ ਮਿਲੀ ਸਰਦਾਰੀ ਹੈ। ਕਿਸ ਗੜੀ ਦੇ ਮੈਦਾਨ, ਕਿਸ ਗੜੀ ਦੇ ਮੈਦਾਨ ਖੇਡਾਂ ਹੋਈਆਂ ਨਿਆਰੀਆਂ। ਸਾਨੂੰ ਮਿਲੀਆਂ ਮੁਫਤ ਨਹੀਂ ਉਹ ਸਰਦਾਰੀਆਂ। ਸਾਨੂੰ ਮਿਲੀਆਂ ਮੁਫਤ ਨਹੀਂ ਉਹ ਸਰਦਾਰੀਆਂ। ਸਰਦਾਰੀਆਂ ਕਈਆਂ ਖੋਪਰ ਲੁਹਾਏ, ਕਈਆਂ ਤਨ ਚਿਰਬਾਏ। ਪੁੱਤ ਮਾਵਾਂ ਦੀਆਂ ਗੋਦਾਂ ਗੋਦਾਂ ਚੋਂ ਕਢਾਏ। ਕਈਆਂ ਖੋਪਰ ਲੁਹਾਏ, ਕਈਆਂ ਤਨ ਚਰਵਾਏ। ਮਾਮਾ ਬੱਚਿਆਂ ਦੇ ਟੋਟੇ ਕੁਰਬਾ ਝੋਲੀ ਚ ਪਵਾਏ। ਮੁਖੋ ਸੀਨਾ ਉਚਾਰੀ, ਸੀਨਾ ਉਚਾਰੀ, ਮੁਖੋ ਸੀਨਾ ਉਚਾਰੀ। ਕਈਟਾਂ ਸਹਾਰੀਆਂ ਸਾਨੂੰ ਮਿਲੀਆਂ ਮੁਫਤ ਨਹੀਂ ਸਰਦਾਰੀਆਂ। ਸਾਨੂੰ ਮਿਲੀਆਂ ਮੁਫਤ ਨਹੀਂ ਸਰਦਾਰੀਆਂ। ਸਰਦਾਰੀਆਂ ਜੇ ਕਰਾਉਂਦਾ ਨਹੀਂ ਯਕੀਨ ਪੁੱਛੋ ਸਰਦਾ ਕਿਨਾਰੇ ਤੋਂ। ਜੇ ਕਰਾਉਂਦਾ ਨਹੀਂ ਯਕੀਨ ਪੁੱਛੋ ਸਰਸਾ ਕਿਨਾਰੇ ਤੋਂ। ਉਹ ਜਾਣੂ ਇਤਿਹਾਸ ਸਾਡੇ ਸਾਰੇ ਤੋਂ। ਉਦੋਂ ਖਾਲਸੇ ਨੇ ਛਾਲਾ ਇਸ ਤਰ੍ਹਾਂ ਸਿਮਾਰੀਆਂ, ਇਸ ਤਰ੍ਹਾਂ ਸਿਮਾਰੀਆਂ। ਸਾਨੂੰ ਮਿਲੀਆਂ ਮੁਫਤ ਨਹੀਂ ਸਰਦਾਰੀਆਂ। ਸਾਨੂੰ ਮਿਲੀਆਂ ਮੁਫਤ ਨਹੀਂ ਸਰਦਾਰੀਆਂ। ਸਰਦਾਰੀਆਂ ਜੇ ਕਰਾਉਂਦਾ ਨਹੀਂ ਯਕੀਨ ਪੁੱਛੋ ਗੜੀ ਚਮਕੌਰ ਨੂੰ। ਉਹ ਦੱਸੂਗੀ ਹਵਾਲ ਕਰਕੇ
ਸੁਣੋ ਗੌਰ ਨੂੰ ਜੇਕਰ ਆਉਂਦਾ ਨਹੀਂ ਯਕੀਨ ਪੁੱਛੋ ਗੜੀ ਚਮਕੌਰ ਨੂੰ ਉਹ ਦੱਸੂਗੀ ਹਵਾਲ ਕਰਕੇ ਸੁਣੋ ਗੌਰ ਨੂੰ ਉਦੋਂ ਖਾਲਸੇ ਨੇ ਤੇਗਾ ਉਦੋਂ ਖਾਲਸੇ ਨੇ ਤੇਗਾ ਇਸ ਤਰ੍ਹਾਂ ਸਿਮਾਰੀਆਂ ਸਾਨੂੰ ਮਿਲਿਆ ਮੁਫਤ ਨਹੀਂਓ ਸਰਦਾਰੀਆਂ ਸਾਨੂੰ ਮਿਲਿਆ ਮੁਫਤ ਨਹੀਂਓ ਸਰਦਾਰੀਆਂ ਜੇਕਰ ਆਉਂਦਾ ਨਹੀਂ ਯਕੀਨ ਪੁੱਛੋ ਸਰਹੰਦ 'ਚ ਜਿੱਥੇ ਲਾਡਲੇ ਗੁਰਾਂ ਦੇ ਦੋ ਚਣਾ ਤੇ ਕੰਧ 'ਚ ਜੇਕਰ ਆਉਂਦਾ ਨਹੀਂ ਯਕੀਨ ਪੁੱਛੋ ਸਰਹੰਦ 'ਚ ਜਿੱਥੇ ਲਾਡਲੇ ਗੁਰਾਂ ਦੇ ਦੋ ਚੁਣਾ ਤੇ ਕੰਧ 'ਚ ਉਦੋਂ ਖਾਲਸੇ ਤੇ ਨੀਆਂ ਪੱਕੀਆਂ ਉਸਾਰੀਆਂ ਸਾਨੂੰ ਮਿਲਿਆ ਮੁਫਤ ਨਹੀਂਓ ਸਰਦਾਰੀਆਂ ਸਾਨੂੰ ਮਿਲਿਆ ਮੁਫਤ ਨਹੀਂਓ ਸਰਦਾਰੀਆਂ। ਆਖਰੀ ਪੈਰਾ ਕਹਿ ਰਿਹਾ ਸਾਹਿਬ ਜੀ ਤੁਹਾਨੂੰ ਕਹੇ ਮਸਤਾਨਾ ਪਾਇਓ ਸਿੰਘ ਸਜ ਜਾਓ ਤੁਹਾਨੂੰ ਕਹੇ ਮਸਤਾਨਾ ਪਾਇਓ ਸਿੰਘ ਸਜ ਜਾਓ ਬਣੋ ਗੁਰੂ ਵਾਲੇ ਗੁਰੂ ਦੀ ਸ਼ਰਨ ਲੱਗ ਜਾਓ ਤੁਹਾਡੀ ਕਰਨੀ ਤਾਰੀਫ ਸੁਬਰਨ ਲਖਾਰੀਆਂ ਸਾਨੂੰ ਮਿਲੀਆਂ ਮੁਫਤ ਨਹੀਂਓ ਸਰਦਾਰੀਆਂ ਸਾਨੂੰ ਮਿਲੀਆਂ ਮੁਫਤ ਨਹੀਂਓ ਸਰਦਾਰੀਆਂ ਸੋ ਸਾਰੇ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਭਾਈ ਰਾਤ ਦਿਨ ਕਰਕੇ ਤੁਹਾਡੀ ਸੇਵਾ ਨਿਭਾ ਰਹੇ ਨੇ ਸੰਗਤਾਂ ਦਾ ਬਹੁਤ ਧੰਨਵਾਦ ਆ ਭਾਈ ਸੋ ਸਭ ਦਾ ਹੀ ਧੰਨਵਾਦ ਆ ਮੈਂ ਆਓ ਪਿਆਰ ਨਾਲ ਅੱਗਾ ਨਾ ਜਾਵਾਂ ਬਹੁਤ ਸਮਾਂ ਲਵਾਂ ਸੋ ਕੋਟੋਂ ਕੋ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੋ ਆਓ ਪਿਆਸ ਕਾਦ ਨਾਲ ਭੁੱਲ ਚੁੱਕਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬੇਨਤੀ ਕਰਾਂ ਕੱਲ ਨੂੰ ਹੋਰ ਖੁੱਲ੍ਹਾ ਸਮਾਂ ਨਾਲ ਦਿੱਤਾ ਜਾਵੇਗਾ ਸੋ ਹੁਣ ਸਟੇਜ ਦੀ ਸਮਾਪਤੀ ਹੈ ਤੇ 6 ਵਜੇ ਫਿਰ ਰਹਿਰਾ ਸਾਹਿਬ ਦੇ ਪਾਠ ਹੋਣਗੇ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਫਿਰ 6 ਵਜੇ ਪਹੁੰਚ ਕੇ ਹਾਜ਼ਰੀਆਂ ਲਵਾਉਣੀਆਂ ਸਾਰੀਆਂ ਸੰਗਤਾਂ ਦਾ ਜਿਹੜੀਆਂ ਦੂਰੋਂ ਨੇੜੇ ਚੱਲ ਕੇ ਆਈਆਂ ਸਾਰਿਆਂ ਜੀ ਆਇਆਂ ਧੰਨਵਾਦ ਜੇ ਕਿਸੇ ਵੀਰ ਨੂੰ ਸਮਾਂ ਨਾ ਦਿੱਤਾ ਗਿਆ ਸੋ ਅਸੀਂ ਖਿਮਾ ਚਾਹਾਂਗੇ ਤੇ ਕੱਲ ਨੂੰ ਉਹਨਾਂ ਨੂੰ ਸਮਾਂ ਦਿੱਤਾ ਜਾਵੇਗਾ ਸੋ ਸਾਰੀਆਂ ਜਥੇਬੰਦੀਆਂ ਦਾ ਸਾਰੇ ਸੇਵਾਦਾਰਾਂ ਦਾ ਜਿੱਥੇ ਜਿੱਥੇ ਵੀ ਆਪ ਸੇਵਾ ਨਿਭਾ ਰਹੇ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਧੰਨ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਨ੍ਹਾਂ ਨੇ ਸਾਨੂੰ ਇਸ ਸੇਵਾ ਦੇ ਵਿੱਚ ਲਾਇਆ ਹੈ ਅਤੇ ਆਪ ਹੀ ਬਖਸ਼ਾਂ ਕਰਨਗੇ ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ ਸਭਨਾ ਕੰਮ ਆਪਿਓ ਆਪ ਹੈ ਆਪੇ ਸਾਰ ਕਰੇ ਗੁਰੂ ਸਾਹਿਬ ਆਪ ਹੀ ਕਿਰਪਾ ਕਰਨ ਸਾਨੂੰ ਇਹ ਸਫਲਤਾ ਬਖਸ਼ਣ ਜਲਦੀ ਤੋਂ ਜਲਦੀ ਤਾਂ ਕਿ ਸਾਰੀਆਂ ਸੰਗਤਾਂ ਸੇਵਾਵਾਂ ਨਿਭਾ ਕੇ ਆਪਣੇ ਆਪਣੇ ਘਰਾਂ ਨੂੰ ਜਾਣ ਚੜ੍ਹਦੀ ਕਲਾ ਬਖਸ਼ਣ ਜੈਕਾਰਾ ਬੁਲਾਈਏ ਬੋਲੇ ਸੋਨਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੇਨਤੀ ਜਿਹੜੇ ਵੀਰ ਇੱਥੇ ਮੱਥਾ ਟੇਕ ਕੇ ਜਾਂਦੇ ਆ ਕਿਸੇ ਦਾ ਪੈਨ ਕਿਸੇ ਦੀ ਐਨਕ ਕਿਸੇ ਦਾ ਛੋਟਾ ਜਿਹਾ ਇੱਕ ਚਾਕੂ ਹੈ ਇਹਨਾਂ ਚੀਜ਼ਾਂ ਜਿਹੜੀਆਂ ਇੱਥੇ ਐਨਕਾਂ ਵਗੈਰਾ ਚਾਬੀਆਂ ਭੁੱਲ ਜਾਂਦੇ ਆ ਸੋ ਇੱਥੇ ਪਈਆਂ ਹੁੰਦੀਆਂ ਜਿਸ ਵੀਰ ਦੇ ਵੀ ਹੋਵੇ ਆਪਣੀ ਪਛਾਣ ਕੇ ਲਿਜਾ ਸਕਦਾ ਹੈ ਜੀ ਵਾਹਿਗੁਰੂ